शहर का टारगेट है। सखराज बड़ा दबे पेरी आंदा गल तो कोई जरूर है। पैंट बने है शहर का टारगेट है। अज ताश वाले ने भी दरिया दुरिया चेक दियां ते बैठे अज कुर्सियां डाही अज सारा देना थार थार ही होनी है। अज सारा देना थार थार ही होनी है मेरे वीर। भाई गोसल आ गई है। गोसल लखे गोसल है भाई इतने गोसल गोसल की टीम आवे जी। गोसल साढ़े कोल सतला पिंड का नाल है 2 किलोमीटर। प्रीत यार एरिया दे विच कुछ तो एडजस्टमेंट चाहिए है ना साथ दे आ गए कहना यह बोल पैंदा एक तो मेरा सुभा है जब मैं गल कर दिना। सद लो जी सरदी बड़े भाई बड़े भरा सद लो सदला सदला तेरे नाल नहीं जिदा मैनू पता तेरा नाल की दा नाल मैं गोसल दा चुगे कलां है जी चुगे कलां चुगे कलां दी टीम चक बख्तू चक फतेह सिंह कलां चुगे कलां गोसल फुल्लो मिठी चक बख्तू इन्हां टीमां दे इक प्लेयर स्टेज ते आओ जी करा साथ दिया करो भाई। यार पहले दिन तो वेख रहा मैं टीमां ने इन्ना क खराब किया ना प्रबंध कहना दिल नहीं करना भी अगले साल भी टूरनामेंट करा दिए। मैं पहले दिन तो वेख रहा 14 टीम का पूल होना सी 14 तो 10 ही रह जांदियां सी। एडजस्टमेंट भाई प्रबंधक भी बहुत करते थे थोड़िया मीटिया एडजस्टमेंट स्टाफ की टीमों को भी कर दी चाहिए। पर एक गल देखिए जिथे बंदा नरम ही कुछ आता है दीपा कुछ करता अपने जे दीपे इतने होंगे ना कोई होर उन्हें ऐ कहना सी आ मैं नहीं बोलना जरा कोई कल असी सह पर तेरे नाल यारी पुरानी है भी रहा हूं थोड़ा बदलाव लेके आना पैना DD3 लै एक ਲੈ ਆਈ ਬਾਈ ਆਂਦਾ ਜੰਗਾ ਤੂੰ ਮੇਰਾ ਭਾਈ ਆ ਮੈਂ ਤੈਨੂੰ ਤਾਂ ਕਹਿਣਾ ਹੈ ਨਹੀਂ ਫਿਰ ਜੇ ਆਪਦੀ ਕਬਾਲਟੀ 'ਚ ਵਾਧਾ ਕਰਨਾ ਮੇਰੇ ਵਰਗਾ ਵੀ ਕਹੂ ਯਾਰ ਗੁਰੂ ਨਾਨਕ ਨੂੰ ਸੱਦੋ ਤੇ ਜੇ ਮੰਨ ਲੈ ਜਿੰਦਰ ਵਰਗੇ ਦਾ ਅੱਜ ਜੋੜ ਲੈ ਕਹੂ ਕਹੂ ਗੁਰੂ ਨਾਨਕ ਨੂੰ ਨਾ ਸੱਦੋ ਸਹੀ ਹੈ ਨਾ ਇਹ ਤੂੰ ਵੀਰ ਆ ਮੇਰਾ ਵੱਡੇ ਭਾਈ ਆ ਤੂੰ ਤੇ ਬਿੱਟੂ ਬਹੁਤ ਨਰਮ ਹੈ ਜਿਵੇਂ ਕਹਿੰਦੋਗੇ ਕਰਦੇ ਉਵੇਂ ਹੀ ਹੈ ਪਰ ਥੋੜੀ ਮੋਟੀ ਗੱਲ ਹੋ ਜਾਂਦੀ ਹੈ ਬਹੁਤ ਵੱਡਾ ਧੰਨਵਾਦ ਹੈ ਦੀਪਾ ਕਹਿੰਦੇ ਬਹੁਤ ਘੱਟ ਸੌਂ ਦਾ ਦਮ ਰੱਖਦਾ ਮੇਰੇ ਵੀਰੋ ਲਓ ਸਾਹਮਣੇ ਮੈਂ ਦੀ ਕਰੀਏ ਸ਼ੁਰੂਆਤ टीमां टास करो जी जिदा मर्जी एडजस्टमेंट करके कीदा मैच करवाना है रवि लखे भाई बाजी कुंडू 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 सिरसे वाला कुंडू है मेरे ना कुंडू लो सामने पहली बाल पाने के लिए कहते तैयार है मेरे वीर आओ सामने नौली अन कवरो लाउंदा जोर खेड दे मैदान दे अंदर सामने कहते भुलर है ते दूजे पासे कहिंदे सिलकी है डबली दी धरती है मेरे वीरो वड्डे वड्डे स्टारां दी धरती है डबली दे वजीर अली खान दीआं गल्लां चलीआं है ते सामने बाल पाउण दे लई कुंडू तैयार बरतियार है मेरे वीरो सिरसे वाला कुंडू कहिंदे बाल पाउण दे लई इस वेले तैयार है ते उधरले पासे कहिंदे भुल्लर किल्लिआं दी पिंडां नौजण दा आ पेंडी बाल ते खेडे शॉट दे नाल इस वेले वेखदे आ एक दो तीन ते चार दे वादे कर दिते है लैवी सिरसे वालिआ इन्ने नहीं बने इन्ने नहीं बने पहला चोटी दीआं पाउणीआं पैणीआं ते
ਗੱਲਾਂ ਫੇਰ ਹੋਣਗੀਆਂ ਵੀ ਗੱਲਾਂ ਹੋਣ ਜਲਾਲ ਦੀਆਂ ਦੇਵ ਦਾ ਫਿਰ ਡੋਲਿਆ ਜਿਹੜਾ ਤੇ ਬਾਲਾਂ ਜੇਰੇ ਨਾਲ ਪਾਉਣੀਆਂ ਪੈਣੀਆਂ ਚੋਬਰਾ ਮੈਂ ਜਬ ਵੱਡਾ ਤੇ ਜੋਰ ਅੱਡੀ ਚੋਟੀ ਵਾਲਾ ਲੱਗਣਾ ਬਾਲ ਪਾਉਣ ਦੇ ਲਈ ਕੁੰਡੂ ਤਿਆਰ ਆ ਸਾਹਮਣੇ ਸਾਹਮਣੇ ਕਹਿੰਦੇ ਕੁੰਡੂ ਹੈ ਮੇਰੇ ਵੀਰੋ ਭੁੱਲਰ ਨਾਮ ਹੈ ਤੇ ਗੱਲਾਂ ਕਦੇ ਕਿੱਲੇ ਵਾਲੀ ਮੰਡੀ ਦੀਆਂ ਕਦੇ ਕਿੱਲੇ ਵਾਲੀ ਪਿੰਡ ਦੀਆਂ ਹੋਈਆਂ ਜਿੱਥੋਂ ਦੇ ਕਹਿੰਦੇ ਕੁੱਕੀ ਉਸਤਾਦ ਦੀਆਂ ਗੱਲਾਂ ਜਿਹੜੀਆਂ ਚੱਲੀਆਂ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ ਕੁੰਡੂ ਹੈ 66 ਰਨ ਬਣਾਉਣੇ ਹੈ ਪਹਿਲਾ ਕੁਆਟਰ ਫਾਈਨਲ ਹੈ ਧਰਤੀ ਕਹਿੰਦਾ ਗਿੱਲ ਖੁਰਦ ਪਿੰਡ ਦੀ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਬਾਲ ਪਾਉਣ ਦੇ ਲਈ ਘਬਰੋ ਫਿਰ ਤਿਆਰ ਹੈ ਲੱਖੇ ਹੋਣੀਆਂ ਗੱਗੀ ਹੋਣੀ ਹੈ ਸ਼ੀਰਾ ਸਾਡਾ ਵੀਰ ਹੈ ਉਧਰ ਵਕੀਲ ਸਿੰਘ ਜੀ ਸਰਪੰਚ ਹੈ ਸੁਖਰਾਜ ਬਾਈ ਹੋਣੀ ਹੈ ਰਨ 2 ਦੇ ਜਿਹੜੇ ਵਧੇ ਹੈ ਅੰਪਾਇਰ ਖੜ ਕੇ ਨਹੀਂ ਸਰਨਾ ਕੋਈ ਨਾ ਕੋਈ ਤੇ ਕਰਨਾ ਪੈਣਾ ਹੈ ਅੰਪਾਇਰ ਖੜ ਕੇ ਨਹੀਂ ਸਰਨਾ ਆਇਆ ਤੇ ਕਹਿੰਦੇ ਗੋਪਾ ਵੀ ਹੈ ਤੇ ਗੋਪਾ ਕਿਉਂ ਆਇਆ ਵੀ ਰਿੰਪਾ ਆਇਆ ਹੋਇਆ ਚੱਕਾਂ ਵਾਲਾ ਹੈ ਬਾਲ ਕਹਿੰਦੇ ਫਿਰ ਜਿੰਦਰ ਜੀ ਕਰਿਓ ਗੱਲ ਲਓ ਸਬੜੇ ਬਾਲ ਕਹਿੰਦੇ ਫਿਰ ਕੁੰਡੂ ਕਹਿੰਦੇ ਦੌੜ ਦੇ ਲਈ ਤਿਆਰ ਹੈ ਆਓ ਸਬੜੇ ਬਾਲ ਪੈਂਦੀ ਆ ਨੌਜਵਾਨ ਦੀ ਉਧਰਲੇ ਪਾਸੇ ਬੱਲੇ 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 ਭੁੱਲਰ ਹੈ ਫਿਰ ਵੇਖਦੇ ਆ ਵੱਡੀ ਟਰਾਈ ਕਰ ਗਿਆ ਨੌਜਵਾਨ ਤੇ 2 ਦੇ ਜਿਹੜੇ ਵਾਧੇ ਆਪਣੀ ਟੀਮ ਦੇ ਹਿੱਸੇ ਆ ਖਿਡਾਰੀ ਨੇ ਕਹਿੰਦੇ ਕਰ ਦਿੱਤੇ ਆ ਖੇਡ ਦੇ ਮੈਦਾਨ ਦੇ ਵਿੱਚ ਵੀ ਆਪਣੇ ਮਿੱਤਰ ਪਿਆਰੇ ਤੇ ਖੂਨ ਚ ਰਚਿਆਂ ਦੀ ਆਪ ਸਮਾਂ ਕਰਾਉਂਦਾ ਪਰਖ ਝੂਠੇ ਸੱਚਿਆਂ ਦੀ ਕਦ ਮਤਰੇਈਆਂ ਮਾਵਾਂ ਵਰਗੀਆਂ ਆ ਛਾਵਾਂ ਕਰਦੀਆਂ ਨੇ ਦਿਲ ਵਿੱਚ ਪਈਆਂ ਦਰਾਰਾਂ ਸੱਜਣਾ ਔਖੇ ਭਰਦੀਆਂ ਨੇ ਦਿਲ ਵਿੱਚ ਪਈਆਂ ਦਰਾਰਾਂ ਸੱਜਣਾ ਕਿੱਥੇ ਭਰਦੀਆਂ ਨੇ ਗੱਲ ਤੇ ਸੱਚ ਹੈ ਜਿਹੜੀਆਂ ਦਿਲ ਚ ਪੈਂਦੀਆਂ ਨੇ ਉਹ ਭਰਿਆ ਨਹੀਂ ਕਰਦੀਆਂ ਮੇਰੇ ਵੀਰੋ ਭਰ ਜਾਂਦਾ ਇਹਦੀ ਡਾਟ ਹੋ ਚੁੱਕੀ ਹੈ ਭੁੱਲਰ ਹੈ ਹੁਣ ਕਹਿੰਦੇ ਸਿੰਘੇ ਵਾਲੇ ਪਿੰਡ ਵਾਲੇ ਕੁਝ ਸੋਚਦੇ ਆ ਵੀ ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਹੈ ਰੰਗਲੇ ਪੰਜਾਬ ਦੀ ਹੈ ਵੀ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ ਜਿੱਥੇ ਰੱਬ ਵਰਗੀਆਂ ਮਾਵਾਂ ਹੈ ਧਰਤੀ ਪੰਜ ਦਰਿਆ ਦੀ ਰਾਣੀ ਜਿਹਦਾ ਸ਼ਰਬਤ ਵਰਗਾ ਪਾਣੀ ਪੰਜੇ ਦਰਿਆਵਾਂ ਦੀ ਧਰਤੀ ਹੈ ਰੌਣਕਾਂ ਗਿੱਲ ਖੁਰਦ ਪਿੰਡ ਦੇ ਵਿੱਚ ਆ ਮੇਰੇ ਪੰਜਾਬੀ ਵੀਰੋ ਬਾਲ ਪੈ ਗਈ ਤੇ ਬਾਲ ਬਾਈ ਨਾ ਪੈਰ ਖੜੇ ਤੋਂ ਨਹੀਂ ਸਰਨਾ ਗੱਲਾਂ ਕੋਈ ਕਰਨਾ ਪੈਣਾ ਹੈ ਬਾਲ ਜਿਹੜੀ ਵਾਇਡਾ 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 ਮੇਰੇ ਮਿੱਤਰੋ ਲੱਖੇ ਨਾਲ ਪਿਆਰ ਵੀ ਬੜਾ ਹੈ ਤੇ ਚਰਚੇ ਵੱਡੇ ਹੁੰਦੇ ਆ ਕੁੰਡੂ ਕਹਿੰਦੇ ਬਾਲ ਪਾਉਣ ਦੇ ਲਈ ਫਿਰ ਇਸੇ ਲਈ ਕਹਿੰਦੇ ਧਿਆਨ ਵਰਤਿਆਰਾ ਖੇਡ ਦੇ ਗਰਾਊਂਡ ਦੇ ਵਿੱਚ ਵੀ ਇੱਕੋ ਰੱਸੇ ਬੰਨੀਆਂ ਨਾ ਜਾਣ ਕਦੇ ਯਾਰੀਆਂ ਕਈ ਵਾਰੀ ਆਪਣੇ ਵੀ ਕਰ ਜਾਂਦੇ ਮਾੜੀਆਂ ਦਿਨ ਵੇਲੇ ਜਿਹੜੇ ਵੀਰਾ ਵੀਰਾ ਕਹਿੰਦੇ ਆ ਰਾਤੋ ਰਾਤ ਹੁੰਦੇ ਆ ਮਾਹੌਲ ਚੇਂਜ ਨੀ ਧੱਕੇ ਖਾ ਕੇ ਪਤਾ ਲੱਗੇ ਦੁਨੀਆਦਾਰੀ ਦਾ ਹੁੰਦੇ ਨਾ ਬਦਾਮਾਂ ਨਾਲ ਦਿਮਾਗ ਤੇਜ ਨੀ ਹੁੰਦੇ ਨਾ ਬਦਾਮਾਂ ਨਾਲ ਦਿਮਾਗ ਤੇਜ ਨੀ ਉਹ ਸਾਹਮਣੇ ਕਹਿੰਦੇ ਮੁੰਡੇ ਨੇ ਬਾਲ ਪਾਈ ਅਤੇ ਫੈਸਲਾ ਆਨੰਦਗੜ੍ਹ ਕੋਟੜੇ ਵਾਲਾ ਤੇ ਚੱਕ ਬਖਤੂ ਵਾਲਾ ਕਹਿੰਦੇ ਰਲ ਮਿਲ ਕੇ ਕਰਨਗੇ ਮੇਰੇ ਵੀਰੋ ਨੱਟ ਆਊਟ ਦਾ ਜਿਹੜਾ ਇਸ਼ਾਰਾ ਹੋਇਆ ਹੈ ਬਾਜੀ ਓਵਰ ਹੋ ਗਿਆ ਬਾਈ ਇੱਕ ਉੱਟ ਦੇ ਕਿੰਨੇ ਹੋ ਗਏ ਵੀਰੇ ਆਸ਼ੂ ਨਾ ਰਨ ਹੈ ਇੱਕ ਓਵਰ ਦੀ ਖੇਡ ਸਮਾਪਤ ਤੇ 9 ਰਨ ਹੈ ਪੰਜ ਓਵਰਾਂ ਦੇ ਵਿੱਚ 57 ਰਹਿ ਗਏ ਹੈ ਲਖਿਆ ਮੈਂ ਕਰਾਉਣਾ ਵੀਰੇ ਹਜੇ ਤੇ ਸੋਚਣਗੇ ਵਿਚਾਰਨਗੇ ਮਨਦੀਪ ਫੌਜੀ ਕੋਲੇ ਆਉਣਗੇ ਫਿਰ ਟਿਕਾਣੇ ਲੱਭਣਗੇ ਪੰਜ ਓਵਰ 57 ਰਹਿ ਗਏ ਆ 57 ਰਹਿ ਗਿਆ ਲੱਖਾਂ ਕਸੂਤਾ ਫਸਿਆ ਮਰਜ਼ੀ ਨਹੀਂ ਕਰ ਸਕਦਾ ਜੇ ਕੋਈ ਫੈਸਲਾ ਕਰਦਾ ਤੇ ਫਿਰ ਫੋਨ ਸੱਤ ਸਮੁੰਦਰੋਂ ਪਾਰੋਂ ਆਉਂਦਿਆਂ ਤੇ ਗੇਮ ਘੁੰਮ ਜਾਂਦੀ ਹੈ ਆਓ ਸਾਹਮਣੇ ਚਰਚੇ ਵੱਡੇ ਹੁੰਦੇ ਆ ਬਾਲ ਪਾਉਣ ਦੇ ਲਈ ਦਾਹਬਾਲੀ ਦੀ ਧਰਤੀ ਦਾ ਕਹਿੰਦੇ ਸਿਲਕੀ ਤਿਆਰ ਵਰਤਿਆਰ ਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਪਰੇ ਸਿਲਕੀ ਦੇ ਸਾਹਮਣੇ ਆ ਸਿਰਸੇ ਵਾਲਾ ਸਿਰਸੇ ਵਾਲੇ ਦੀ ਕਹਿੰਦੇ ਬਾਲ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਕੀ ਨਾਂ ਇਹਦਾ ਬਈ ਰਬਾਡਾ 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 ਤੇ ਸਿਲਕੀ ਸਿਲਕੀ ਤੇ ਰਬਾਡਾ ਬਾਲ ਵਾਈਡ ਤੇ 10 ਬਣ ਗਏ ਮੈਨੂੰ ਲੱਗਦਾ 10 ਬਣ ਗਏ ਤੇ 56 ਰਹਿ ਗਏ ਆ ਬਾਲਾਂ 24 ਪੈਣੀਆਂ ਭੱਕੇ ਵਾਲਾ ਜੀਵਨ ਆਇਆ ਹੋਇਆ ਤੁਰਦਾ ਫਿਰਦਾ ਬਾਰਡਰ ਬਾਕਸ ਹੈ ਮੇਰੇ ਮਿੱਤਰੋ ਵੱਡਾ ਸੇਵਾਦਾਰ ਹੈ ਵੱਡੇ ਵੱਡੇ ਮੇਲਿਆਂ ਤੇ ਜਾਂਦਾ ਔਰ ਪਿਆਰ ਬੜਾ ਪ੍ਰਬੰਧਕਾਂ ਦੇ ਨਾਲ ਲਓ ਸਾਹਮਣੇ ਸਰਸੇ ਵਾਲਾ ਮੇਰੇ ਵੀਰੋ ਫਿਰ ਬਾਲ ਪਾਉਣ ਦੇ ਲਈ ਤਿਆਰ ਹੈ ਡੱਬਵਾਲੀ ਦਾ ਕਹਿੰਦੇ ਦੋਨੋਂ ਹਰਿਆਣੇ ਦੇ ਮੁੰਡੇ ਆ ਇੱਕ ਡੱਬਵਾਲੀ ਦਾ ਇੱਕ ਸਰਸੇ ਦਾ ਵੀ ਜਦ ਕੱਟਦਾ ਲੋਹਾ ਲੋਹੇ ਨੂੰ ਭਾਂਬੜ ਮੱਚੇ ਗਿਆ ਰਿਹਾ ਰਾਜੇ ਖੇਲੋ
ਹੌਸਲੇ ਦੀ ਜਿੱਤ ਹੁੰਦੀ ਮੁੱਲ ਪੈਂਦਾ ਨਹੀਂ ਫੋਕੇ ਉਹ ਲਲਕਾਰਿਆਂ ਦਾ ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ ਲੱਗਿਆ ਪਿਆ ਜ਼ੋਰ ਮੇਰੇ ਪੰਜਾਬੀ ਵੀਰੋ ਲੈ ਵੀ ਟਾਬਾਲੀ ਵਾਲਿਆ ਛੱਗੇ ਤੇ ਨੌਈਆਂ ਵੀ ਰਿਹਾ ਕੁਝ ਨਾ ਕੋਈ ਕਰਨਾ ਪੈਣਾ ਮਨੀਲਾ ਵਾਲੇ ਬਾਈ ਬਹਿੰਦੇ ਆ ਮੇਰੇ ਵੀਰੋ ਯੂਟਿਊਬ ਦੇ ਜ਼ਰੀਏ ਕਾਸਕੋ ਟੀਵੀ ਤੇ ਕਹਿੰਦੇ ਅੱਜ ਦਾ ਟੂਰਨਾਮੈਂਟ ਲਾਈਵ ਜਿਹੜਾ ਕੀਤਾ ਜਾ ਰਿਹਾ ਹੈ ਵੱਡੀਆਂ ਗੱਲਾਂ ਬਾਤਾਂ ਹੈ ਬਾਲ ਪਾਉਣ ਦੇ ਲਈ ਗੱਭਰੂ ਪੜ ਰਿਹਾ ਹੈ ਕਿੱਕਰ ਦੀ ਛਾਵੇਂ ਵੀ ਗੱਡੀ ਵਿੱਚ ਤੂੰ ਵੀ ਰੋਵੇਂਗੀ ਯਾਰ ਰੋਣਗੇ ਕਿੱਕਰ ਦੀ ਛਾਵੇਂ ਕੋਚ ਗੋਸਲ ਵਾਲਿਆ ਫਿੱਟ ਹੋ ਜਾਓਗੇ ਨਾ ਟੀ ਸ਼ਰਟਾਂ ਇੱਕੋ ਜਿਹੀਆਂ ਪਾ ਲਓ ਭਾਵੇਂ ਕਾਲੀਆਂ ਭਾਵੇਂ ਚਿੱਟੀਆਂ ਪ੍ਰੀਤ ਦੇ ਪਾਰੀ ਟੀ ਸ਼ਰਟ ਨਹੀਂ ਉਹਨੇ ਰੁੱਸ ਕੇ ਪਾਸੇ ਬਹਿ ਜਾਣਾ ਹੈ ਤੇ ਜੇ ਉਹ ਬਹਿ ਗਿਆ ਤੇ ਦੋ ਚਾਰ ਹੋਰ ਨਾਲ ਬੈਠਣਗੇ ਉਹ ਗੱਲਾਂ ਬਾਤਾਂ ਸਿਰੇ ਆ ਪ੍ਰੀਤ ਟੀ ਸ਼ਰਟ ਚਿੱਟੀ ਵਾਲਾ ਸਿੰਮਾ ਬਾਈ ਪੂਰੀ ਡਰੈਸ ਚ ਆਇਆ ਹੋਇਆ ਤੇ ਬਾਲਾ ਜੀ ਕਹਿੰਦੇ ਦੂਰੋਂ ਖੜਾ ਦਿਖਣਾ ਹੈ ਆਹ ਸਾਹਮਣੇ ਬਾਲ ਪਾਉਣ ਦੇ ਲਈ ਮੁੰਡਾ ਕਹਿੰਦੇ ਫਿਰ ਤਿਆਰ ਹੈ ਸਾਰੀ ਜ਼ਿੰਮੇਵਾਰੀ ਆ ਜੋੜੀ ਤੇ ਆ ਮੇਰੇ ਵੀਰੋ ਸਿੰਘੇ ਵਾਲੇ ਦਾ ਮੈਚ ਸਿਰਸੇ ਦੇ ਨਾਲ ਪਹਿਲਾ ਕੁਆਟਰ ਫਾਈਨਲ ਆ ਮੇਰੇ ਵੀਰੋ ਲੱਗਿਆ ਪਿਆ ਜ਼ੋਰ ਹੈ ਦੀ ਜ਼ੋਰ ਤੇ ਜਵਾਨੀ ਯਾਰ ਉਮਰਾਂ ਦਾ ਖੇਡ ਬਈ ਇਹਦੇ ਵਿੱਚ ਹੁੰਦਾ ਯਾਰੋ ਸਾਨਾ ਬੜਾ ਭੇੜ ਬਈ ਪੰਦਰਾਂ ਗੱਲਾਂ ਬਾਤਾਂ ਹੋ ਜਾਣਗੀਆਂ ਇੱਧਰ ਗੱਲ ਵੀਰੇ ਗੱਲ ਖਿਡਾਰੀ ਹੈ ਉਹ ਪੈਂਦੀ ਬਾਲ ਦੇ ਸਾਹਮਣੇ ਟੱਕਰ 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 ਤੁਹਾਡੇ ਵਾਲਾ ਪਿੰਡ ਦੱਬ ਜਾਣ ਰਨ ਦੋਈ ਹੈ ਦੋ ਰਨਾਂ ਦਾ ਜਿਹੜਾ ਵਾਧਾ ਚੁੱਕਿਆ ਮੇਰੇ ਵੀਰੋ ਬੈਂਕ ਵਾਲਾ ਕਹਿੰਦੇ ਆਈ ਸੀ ਆਈ ਸੀ ਬੈਂਕ ਵਾਲੇ ਕਹਿੰਦੇ ਲੱਖੇ ਦਾ ਧੰਨਵਾਦ ਹੈ ਸ਼੍ਰੀ ਪੰਚ ਦਾ ਫੌਜੀ ਦਾ ਗੱਗੀ ਦਾ ਉੱਧਰ ਵਕੀਲ ਸਰਪੰਚ ਉਹਨਾਂ ਦਾ ਸਖਰਾਜ ਬਾਈ ਹੁਣਾਂ ਦਾ ਸਾਰਿਆਂ ਦਾ ਧੰਨਵਾਦ ਹੈ ਅੱਜ ਦੇ ਮੇਲੇ ਦੇ ਲਈ ਵੱਡੇ ਯੋਗਦਾਨ ਹੈ ਮੇਰੇ ਵੀਰੋ ਬਾਲ ਕਹਿੰਦੇ ਫੇਰ ਦਵਿੰਦਰ ਕੋਈ ਨੂਰ ਦੇ ਗਾਣੇ ਸੁਣਨੇ ਪੈਣੇ ਆ ਵੀ ਰਹੇ ਲੰਭ ਦੀ ਬਹਾਨੇ ਯਾਰੀ ਟੁੱਟ ਗਏ ਗਹਿਰਾਣਾ ਦਿਲ ਲਾਉਣ ਦੀ ਮਾਰੀ ਤੇ ਭਗਤ ਵਾਲਾ ਵੀ ਨੇੜੇ ਹੋ ਗਿਆ ਹੌਸਲਾ ਦਿੱਤਾ ਪਾਣੀ ਪੀਤਾ ਮੇਰੇ ਮਿੱਤਰੋ ਟੱਕਰ ਬਰਾਬਰ ਦੀ ਹੈ ਉਹ ਵੇਖਦੇ ਆ ਸਾਹਮਣੇ ਸਿੰਘ ਵਾਲਾ ਪਿੰਡ ਹੈ ਤੇ ਦੂਜੇ ਪਾਸੇ ਸਿਰਸੇ ਸਿਟੀ ਦੇ ਨੌਜਵਾਨ ਹੈ ਆਹ ਬਾਲਾਂ ਪੈਂਦੀਆਂ ਆਹ ਸਾਹਮਣੇ ਵੇਖਦੇ ਆ ਭੁੱਲਰ ਕਹਿੰਦੇ ਤਿਆਰ ਬਾਲ ਪਾਉਣ ਦੇ ਲਈ ਕਹਿੰਦੇ ਰਬਾਡਾ ਸਿਰਸੇ ਵਾਲਾ ਰਬਾਡਾ ਸਿਰਸੇ ਵਾਲਾ ਰਬਾਡਾ ਸਿਰਸੇ ਵਾਲਾ ਬਾਲ ਫੇਰ ਟਕਾਣੇ ਦੀ ਮੇਰੇ ਮਿੱਤਰੋ ਸ਼ਾਟ ਬਣਿਆ ਤਾਂ ਜੀ ਸੌਖੇ ਨਹੀਂ ਬਣ ਦਿੰਦੋ ਕਿੰਨੇ ਬਣ ਗਏ ਦੱਸਿਓ ਇੱਕ ਰਹਿੰਦੀ ਹੈ ਇੱਕ ਰਹਿੰਦੀ ਹੈ ਤੇ ਰਬਾਡਾ ਮੇਰੇ ਵੀਰੋ ਫਿਰ ਬਾਲ ਪਾਉਣ ਦੇ ਲਈ ਤਿਆਰ ਹੈ ਇੱਕ ਪਾਸੇ ਸਰਸਾ ਕਹਿੰਦੇ ਵੱਡੀ ਸਿਟੀ ਹੈ ਮੇਰੇ ਵੀਰੋ ਦੂਜੇ ਪਾਸੇ ਮੁੰਡੇ ਪਿੰਡਾਂ ਚੋਂ ਆਏ ਆ ਪਰ ਸੌਖੇ ਕਿਉਂ ਨੀ ਬਾਬੇ ਸਿੰਘੇ ਵਾਲੀਆ ਕਹਿੰਦਾ ਸੁੱਟ ਕਿੱਥੇ ਸੁੱਟਦਾ ਰੱਖਣਾ ਤੈਨੂੰ ਬਾਹਰ ਹੀ ਆ ਸੁੱਟ ਕਿੱਥੇ ਸੁੱਟਦਾ ਰੱਖਣਾ ਤੈਨੂੰ ਬਾਹਰ ਹੀ ਓਵਰ ਸਮਾਪਤ ਹੈ ਕਿੰਨੇ ਵਾਰੀ ਵੀਹ ਚੌਵੀ ਆਸ਼ੂ ਜਿੰਦਲ ਸਾਡਾ ਭਰਾ ਪੁੱਜ ਆਇਆ ਜਿਹਨੇ ਐਮ ਕੇ ਮਾਨ ਕੋਟੜੇ ਵਾਲੇ ਦੇ ਬੱਲੇ ਤਿਆਰ ਕੀਤੇ ਆ ਨੂਨੂ ਕਿੱਥੇ ਨੂਨੂ ਚੌਕੇ ਮੇਰੇ ਨਾਲ ਸੰਪਰਕ ਰੇ ਕਰੀ ਚੌਕੇ ਵਾਲਾ ਕਹਿੰਦੇ ਟੇਢੀ ਪਾਗਲਾ ਸਰਦਾਰ ਵੀ ਆਇਆ ਹੋਇਆ ਹੈ ਕਿੰਨੇ ਬਣ ਗਏ ਜੀ ਦੋ ਓਵਰ ਚੌਵੀ ਬਣ ਗਏ ਜੀ ਚੌਵੀ ਬਣ ਗਏ ਤੇ ਬਿਆਲੀ ਰਹਿ ਗਏ ਹੈ ਬਾਲਾਂ ਚੌਵੀ ਹੈ ਰਨ ਉਨੇ ਰਹਿ ਗਏ ਜਿੰਨੇ ਕੱਲ ਪਿੰਡ ਵਾਲਿਆਂ ਨੇ ਬਣਾਉਣੇ ਸੀਗੇ ਬਿਆਲੀ ਰਹਿ ਗਏ ਹੈ ਓਵਰ ਵੀ ਉਨੇ ਰਹਿ ਗਏ ਛਿੜਿਆ ਹੈ ਚੌਵੀ ਬਾਲਾਂ ਬਿਆਲੀ ਮੈਚ ਜਿੱਤਣ ਦੇ ਲਈ ਤੇ ਉਹੋ ਜਿਹੇ ਵੇਲੇ ਕਹਿੰਦੇ ਫੌਜੀ ਬੱਲਾ ਲਾਉਣੋਂ ਹਟ ਗਿਆ ਸੀਗਾ ਗੱਡੀ ਕਹਿੰਦੇ ਸਲੋਅ ਹੋ ਗਈ ਸੀਗੀ ਚੌਵੀ ਬਾਲਾਂ ਤੇ ਬਿਆਲੀ ਰਹਿ ਗਏ ਹੈ
24 ਮਾਲਾਂ 42 ਰਹਿ ਗਿਆ, ਡੇਢ ਮੋਟਰਸਾਈਕਲ ਦਾ ਜੇਤੂ ਆ ਗਿਆ ਸਿਰਸੇ ਵਾਲਾ ਕਾਰਤਿਕ ਨਾਇਣ। ਇੱਕ ਸਾਂਝੇ ਤੌਰ ਤੇ ਮੋਟਰਸਾਈਕਲ ਜਿੱਤਿਆ, ਇੱਕ ਇਕੱਲੇ ਨੇ ਜਿੱਤਿਆ ਮੇਰੇ ਮਿੱਤਰੋ। ਇਹ ਹੈ ਸਿਰਸੇ ਵਾਲਾ ਕਾਰਤਿਕ, ਬੜੇ ਨਰਮ ਸੁਭਾਅ ਦਾ ਮਾਲਕ ਹੈ ਮੇਰੇ ਮਿੱਤਰੋ, ਤੇ ਤਜਰਬੇ ਦੀ ਘਾਟ ਕੋਈ ਨੀ, ਲੈਦਰ ਬੜੀ ਤਕੜੀ ਖੇਡਦਾ, ਯਈਏ ਨੂੰ ਸਿਰਸੇ ਵਾਲੇ ਨੂੰ ਉਸਤਾਦ ਮੰਨਦਾ ਆਪਣਾ, ਤੇ ਫਰੀਕੀਆਂ ਸਿੱਖੀਆਂ ਕਹਿੰਦੇ ਯਈਏ ਉਸਤਾਦ ਤੋਂ। ਇਹ ਹੈ ਕਹਿੰਦੇ ਕਾਰਤਿਕ ਸਲੂਜੋ ਪਰਿਵਾਰ ਦਾ ਪਹਿਲੀ ਵਾਰ ਤੇ ਪਹਿਲੀ ਕਹਿੰਦੇ ਵਾਈਡ ਬਾਜੀ ਫੈਸਲੇ ਕਰਦਾ ਮੇਰੇ ਮਿੱਤਰੋ ਚੱਕੋ। ਸਾਹਮਣੇ ਕਹਿੰਦੇ ਡੇਢ ਮੋਟਰਸਾਈਕਲ ਦਾ ਜੇਤੂ ਹੈ ਮੇਰੇ ਵੀਰੇ, ਇੱਕ ਸਾਂਝਾ ਜਿੱਤਿਆ ਕਾਰਤਿਕ ਸਰਸੇ ਵਾਲੇ ਕਿਸਾਨ ਸਪੋਰਟਸ ਵਾਲਿਆਂ ਦਾ ਚਹਿੱਤਾ ਹੈ ਮੇਰੇ ਵੀਰੋ, ਬਾਲ ਪਾਉਣ ਦੇ ਲਈ ਫਿਰ ਅੱਗੇ ਨੂੰ ਵਾਧਾ ਹੋਇਆ। ਡੈਰੀ ਸਿੰਘ ਵਾਲੀਆ ਘਰ ਵੱਖਰੀ ਗੱਲ ਨੋਈ ਜਾਂਦਾ, ਕੱਲ ਕਹਿੰਦੇ ਇਹੋ ਜਿਹਾ ਸ਼ਾਟ ਇੱਕ ਫੌਜੀ ਨੇ ਵੀ ਮਾਰਿਆ ਸੀਗਾ ਜਿਹਦੇ ਤੇ ਪਲੇਅਰ ਰਨ ਆਊਟ ਹੋਇਆ ਸੀ ਮੇਰੇ ਵੀਰੋ। ਉਹ ਸਾਹਮਣੇ ਸਿੰਗਲ ਦੇ ਕਹਿੰਦੇ ਵਾਧੇ ਆ, ਕਾਰਤਿਕ ਕਹਿੰਦੇ ਸਿਰਸੇ ਦੀ ਧਰਤੀ ਦਾ ਨੋਈਅਨ ਫਿਰ ਤਿਆਰ। ਉਹ ਭੁੱਲਰ ਆ ਗਿਆ ਸਾਹਮਣੇ, ਜਿੱਥੇ ਭੁੱਲਰ ਮੁੜ ਗਿਆ ਲੈ ਸਿਰਸੇ ਵਾਲਿਆ ਮੈਚ ਮੁੜ ਜਾਣਾ, ਜਿੰਨਾ ਚਿਰ ਭੁੱਲਰ ਖੜਾ ਹੋ ਕੁਝ ਵੀ ਸਕਦਾ, ਟੋਲਾ ਜਿਹੜਾ ਸਿਰਸਾ ਨੇੜੇ ਆ ਉਹਨਾਂ ਚਿਰ ਸਰਸਾ ਨੇੜੇ ਆ ਹੋ ਕੁਝ ਵੀ ਸਕਦਾ, ਹੋ ਕੁਝ ਵੀ ਸਕਦਾ ਹੋ। ਸਾਹਮਣੇ ਲਾਡੀ ਕੋਸ਼ਿਸ਼ ਕਰਦਾ, ਮੁੰਡਾ ਸਿੰਘ ਵਾਲੇ ਪਿੰਡ ਦਾ, ਲੈ ਵੀ ਲਾਡੀ ਬੱਲਾ ਚੋਪਾ ਤੇ ਲੋਕ ਗੱਲਾਂ ਕਰਦੇ ਆ, ਬੱਲਾ ਚੋਪਾ ਤੇ ਲੋਕ ਬੋਲ ਰਿਹਾ ਵੀ ਟੀਮ ਸਿਰਸੇ ਦੀ ਜਿੱਤ ਸਕਦੀ ਹੈ, ਪਰ ਸਾਹਮਣੇ ਮੈਚ ਬਾਹਲਾ ਤਗੜਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਸਿਰਸੇ ਵਾਲਾ ਬਾਲ ਪਾਉਣ ਦੇ ਲਈ ਫਿਰ ਨੌਜਵਾਨ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਜਿਹੜੇ ਤਲੀਆਂ ਤੇ ਚਾੜੇ ਉਹੀ ਲੱਤਾਂ ਖਿੱਚਦੇ ਨੇ, ਕਦੋਂ ਮਿੱਠੂ ਤੋਤੇ ਬਾਜਾਂ ਦੀ ਮੰਡੀ ਵਿੱਚ ਵਿਕਦੇ ਨੇ, ਅੱਛੇਰਾਂ ਵੱਲ ਨੂੰ ਅੱਖਾਂ ਕੱਢੇ ਬਾਗ ਕਤੀੜਾਂ ਦਾ ਗਜਾਂ ਨਾਲ ਹੀ ਮਿਣਿਆ ਜਾਂਦਾ, ਲੱਖ ਦੋ ਲੀਰਾਂ ਦਾ ਪੱਥਰ ਤਿੱਖਾ ਕਰਦੇ ਨੇ ਤੀਰਾਂ ਦੀਆਂ ਨੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਬੋਲਣ ਲਾਦਾ ਲੋਕਾਂ ਨੂੰ। ਬਾਈ ਯਾਰ ਗਲਾਸ ਜਿਹੜੀਆਂ ਟੀਮਾਂ ਕੋਲੇ ਹੈਗੇ ਕਰ ਦੋ ਯਾਰ ਪੁੱਛਦੇ, ਬਾਈ ਕਹਿੰਦਾ ਯਾਰ ਏਦਾਂ ਕਾਹਨੂੰ ਕਰਿਆ, ਜਿਹੜੀਆਂ ਟੀਮਾਂ ਕੋਲੇ ਗਲਾਸ ਆ ਜੀ ਪੁੱਛਦੇ ਕਰੋ ਕਰਾਂ, ਜਿਹੜੀਆਂ ਟੀਮਾਂ ਤੇ ਜਿਹੜੇ ਪਲੇਅਰ ਜਿਹੜੇ ਦਰਸ਼ਕ ਗਲਾਸ ਲੈ ਕੇ ਗਏ ਆ ਦੂਰ ਉਹ ਪੁੱਛਦੇ ਕਰ ਲਈ, ਆਪਾਂ ਪੁੱਛਦੇ ਕਰ ਲਈਏ। ਕ੍ਰਿਕਟ ਨੇ ਤਰੱਕੀ ਕਰ ਲਈ ਪਰ ਟੀਮਾਂ ਦੇ ਪਲੇਅਰਾਂ ਨੇ ਤੇ ਟੀਮਾਂ ਦੀ ਸੋਚ ਨੇ ਤਰੱਕੀ ਨਹੀਂ ਕੀਤੀ। ਉਹ ਵੀ ਸਮਾਂ ਸੀਗਾ ਜਦੋਂ ਨੀਲੇ ਢੋਲ ਦੇ ਨਾਲ ਰਬੜ ਦਾ ਗਲਾਸ ਬੰਨਿਆ ਹੁੰਦਾ ਸੀਗਾ ਰੱਸੀ ਨਾਲ, ਤੇ ਉੱਥੇ ਪਾਣੀ ਸਾਰੀਆਂ ਟੀਮਾਂ ਪੀਂਦੀਆਂ ਸੀਗੀਆਂ। ਹੁਣ ਪਾਣੀ ਵੀ ਫਿਲਟਰ ਆ ਤੇ ਲੰਗਰ ਦੇ ਪ੍ਰਬੰਧ ਵੀ ਆ, ਤੇ ਪ੍ਰਬੰਧਕ ਮੁੰਡੇ ਮਿੰਨਤਾਂ ਕਰਦੇ ਫਿਰਦੇ ਆ ਵੀ ਬਰਤਨ ਪਹੁੰਚਦੇ ਕਰਦੇ। ਕ੍ਰਿਕਟ ਨੇ ਤਰੱਕੀ ਕਰ ਲਈ ਹੈ ਤੇ ਟੀਮਾਂ ਨੇ ਤਰੱਕੀ ਨਹੀਂ ਕੀਤੀ। 3 ਓਵਰ 29 ਰਨ ਹੋ ਗਏ ਆ, 3 ਓਵਰ ਦੇ 29 ਬਣ ਗਏ ਆ ਤੇ 37 ਰਹਿ ਗਏ ਆ। 3 ਓਵਰ 29 ਬਣ ਗਏ ਤੇ 37 ਰਹਿ ਗਏ ਆ। ਗੋਗਿਆ ਜੀ ਤੇਰੇ ਕੋਲੇ ਗਲਾਸ ਪਿਆ ਹੋਇਆ ਨਾ ਕੋਈ, ਤੇ ਘੱਟੋ ਘੱਟ 10 ਬਾਲਾਂ ਦੀ ਪਲੰਟੀ ਲਾਉਣੀ ਆ ਤੈਨੂੰ। ਸਿੰਘੇ ਵਾਲੀਓ ਤੁਹਾਡੇ ਕੋਲੇ ਗਲਾਸ ਤਾਂ ਨੀ ਹੈਗਾ ਇੱਧਰ ਕੋਈ, ਫੁੱਲੋ ਮਿੱਠੀ ਜਸ਼ਨੇ ਇੱਧਰ ਕੋਈ ਗਲਾਸ ਜੇ ਹੈਗਾ ਤਾਂ ਕਰ ਦੋ ਜੀ, ਪੁੱਛਦਾ ਬਾਈ ਨੇ, ਮੇਰੀ ਬੇਨਤੀ ਆ। ਫਿਰ ਇਹਨਾਂ ਨੇ ਪਲੰਟੀਆਂ ਲਾ ਦੇਣੀਆਂ, ਫਿਰ ਤੁਸੀਂ ਕਹਿੰਦਾ ਗਲਾਸਾਂ ਦੀ ਪਲੰਟੀ ਲਾ ਦੀ ਸਾਨੂੰ। ਨਰਿੰਦਰ ਬਾਦਲ ਕੌਣ ਆ? ਪਵਨ, ਪਵਨ ਆ ਗਿਆ ਸਿਰਸੇ ਵਾਲਾ ਨਾਇਣ, ਖੇਡ ਦੇ ਮੈਦਾਨ ਦੇ ਵਿੱਚ ਬਾਲ ਪਾਉਣ ਦੇ ਲਈ ਕਹਿੰਦੇ ਤਿਆਰ ਆ ਮੇਰੇ ਮਿੱਤਰੋ। ਮੈਚ ਚੋਟੀ ਦਾ ਖੇਡਿਆ ਜਾ ਰਿਹਾ, ਭੁੱਲਰ ਆ ਸਾਹਮਣੇ ਨਾਇਣ, ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। 37 ਰਹਿ ਗਏ ਸਰ ਜੀ, 37 ਰਹਿ ਗਏ ਆ, 18 ਬਾਲਾਂ। ਦੀਪੇ ਦਾ ਹਾਲ ਮੈਨੂੰ ਮਾੜਾ ਲੱਗਦਾ, ਮੰਜਾ ਨੀ ਮਿਲ ਰਿਹਾ ਹੈ ਵੀ ਦੀਪਿਆ, ਅੱਜ ਤੇ ਹੀ ਬਹਿਣਾ ਪੈਣਾ, ਮੈਨੂੰ ਪਤਾ ਨਾ ਕੱਲ ਤੇਰੀਆਂ ਮਿਜੀ ਜਾਂਦੀਆਂ। ਆਹ ਸਾਹਮਣੇ ਇਹਨੇ ਤੁੰਗ ਵਾਲੀ ਬਾਹਰੇ ਨਜ਼ਾਰੇ ਲਏ ਆ, ਤੁੰਗ ਵਾਲੀ ਨੇ ਬਾਹਰ ਨਜ਼ਾਰੇ ਲਏ ਆ। ਲਓ ਸਾਹਮਣੇ ਬਾਲ ਪੈਣੀ ਆ ਰਹੀ ਹੈ, 18 ਬਾਲਾਂ ਕਹਿੰਦੇ 37 ਰਹਿ ਗਏ ਮੇਰੇ ਵੀਰੋ। ਪਹਿਲਾ ਇੱਕ
क्वार्टर फाइनल खेडा जा रहा है। मेला कहते किल खुरद पिंड का दस ग्यारह से बारह तरीक समाध भाई दी है। बारह नूरपुर चठिया के बड़ा मेला खेडा जाना है। होर ट्रैक्टर सीरीज के बच्चे है तेरह तो सतारह तरीक मेला कहते महेसरी संधु वाले करणवीर के पिंड होना है। फिर भी इक्की बई तेई चौबी भगत सिंह के एरिए खड़खड़ कलां के लागे करीहा पिंड आ मेरे वीरो। गल्ला कहते तीन तरीक न जगराऊ है। फिर कहते पंद्रह मई का मेला लड्डे है। इक्की बई का मेला भगवानपुरे है। उन्ती मई का मेला कहते बिलगे चा है जितों एकदम बलराज गल्ला करता हूं तू अड़गिया ते आ रहा है अल्हड़ की जान दे बने। फिर कहते लहरे दे विच मेला खेडा जाना है। इकताली पच्ची पराई होगा जा नरोल जा एक बारो आओ खेडा हो शॉट है ते बाल जी डॉट है। सतारा बाला कत्ती रह गए जिंदर सतारा बाला कत्ती रह गए मेरे मित्रों खेड़ दे मैदान दे विच मैच काला दर्जे का खेडा जा रहा है। वड्डियां वड्डियां टीमां बड़े बड़े प्लेयर भजे हुए बड़े मेले के बड़े प्रबंध है। आज सामने बाल पाने लई कहिंदे फिर इस वेले खिलाड़ी करे तैयार है। पैंदी बाल बल्ले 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 आओ सामने काली बाल नूं फील्ड करदा नायन ते सिंगल स्कोर दे जिहड़े वाधे अपनी टीम ने इसे नायन ने कर दिते है। लाडी आ गया सामने पवन दीआं बालां पै लाडी आ गया लै वी लाडी तेरे ते गल निक्के भाई सारी खड़ी है। सिंगे वाले दी टीम ने बड़ियां टीमां कहिंदे पूल च वी हराईआं है ते अज वी कहिंदे बल्ले बल्ले करा रहे है। जासुनी मुंडे आ लाडी हुणी ते गल्लां कहिंदे चलदीआं मेरे वीरो खेड दे मैदान दे अंदर मुंडा बाल पाउण दे लई तैयार है। आओ नौईयन गबरो ए वी जस गोरे वाले आ सिंगां लई आ ना जिहड़ा फग्गू कोले आ ते चर्चे कहिंदे हुंदे आ ओही आ ना जस होर दसी करा कितने जी लो सामने अगली बाल कहते फिर मेरे भीर बाल फिर डॉट है। बाजी ए रह गया भी तरह मैच है थोड़े इन्हों काली करा के रखा लाओ सामने मैच मैच जरा खिच के रखिए बाला चोटी दिया ला भी लाडी जे कितने उन्नी इक्की होगी गल नवजोत सिद्धू वाली होनी है सारा भांडा तेरे ते फुटना जोर लाना पैना नौजवान दलीलां दलूलां देण दा फायदा कोई नहीं क्योंकि वरिंदर ढिल वर्गे मूहरे अरे खड़े होंदे आ भी दस भाई कौन है। लाओ सामने कहिंदे बाल फिर पै गई है ओ बल्ले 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 बाल डैड बाल डैडा बाल डैडा बाल डैडा बाल डैडा बाल अरे इक गल जे उन्नी इक्की होगी दलीलां इत्थे नहीं दित्तियां जाणियां गुरु हर साहिब वाला और नाल कहिंदे आशु जिंद लाया होया जिंदगी दा मान है ते गल्लां कहिंदे बाजी दे मेले दे करियां है। ले वी बाजी ओ बाजी आशु आया होया आशु ऐन बड़े चर्चे वह भी हस रहा है कहना बिने भुचो का चुंडी का यार आया होया बिने भुचो का भरावान तो बढ़ के यार आया होया। जे किसी ने क्रिकेट का रिलेटड कोई नहीं समान लेना है निका भरा साडा आशु बल्ले बुल्ले लेने हैं बाला बुला लेनिया है कोई भी चीज क्रिकेट के रिलेटड लेनी है तो कहते आशु के नाल संपर्क कर सकते हो। भी आशु किन्ने रह गए भीरे किन्ने रह गए जी कत्ती रह गए कत्ती पैंती कत्ती रह गए जी कत्ती पैंती कत्ती हो गए पैंती रह गए कत्ती हो गए पैंती रह गए जिवें तुसीं कहना गल ओवें भी है जिवें आशू कहना गल ओवें भी है। लाओ सामने गल्लां टिकाने आ टिकाने आ टिकाने आ टिकाने आ बाल पैंदी आ सामने भुल्लर ते पवन पवन ते भुल्लर लाई तो उ बिने नहीं भी सी क्यों बाजी लाई तो उ बिने नहीं भी सी कॉपी लोग कहते बाल पाने लिए मुंडा फिर तैयार है। बिने होरी चैटिंग वाली कर दिया ते आशु कली अपडेट ही करता है
ਹਿੱਟ ਵਿਕਟ ਹੋਇਆ ਵਾਡੀ ਬਾਜੀ ਕੇ ਬੋਲਡ ਹਿੱਟ ਵਿਕਟ ਵੱਡਾ ਭਾਈ ਆ ਸਾਡਾ ਬਾਜੀ ਤੇ ਸੀਰੇ ਨੇ ਵੀ ਮੂੰਹ ਪਰਾਂ ਨੂੰ ਕਰ ਰੱਖਿਆ ਤੇ ਲੱਖੇ ਨੇ ਵੀ ਪਰਾਂ ਨੂੰ ਕਰ ਰੱਖਿਆ ਤੇ ਮੈਚਾਂ ਦਾ ਕੋਈ ਬਈ ਚੱਕ ਆ ਗਈ ਸਾਰੀ ਟੀਮ ਚੁੱਗੇ ਗਲਾਂ ਮੱਤੀ ਵਾਲਾ ਆ ਗਿਆ ਬਾਈ ਗੋਸਲ ਦੀ ਟੀਮ ਆ ਗਈ ਗੋਸਲ ਨੇੜੇ ਆ ਬਾਈ ਇੱਥੋਂ ਗੋਸਲ ਦੇ ਚੁੱਗੇ ਗਲਾ ਕੇ ਦਾਸ ਕਰੋ ਜੀ ਕਰਾਂ ਦੂਜੇ ਕੁਆਟਰ ਫਾਈਨਲ ਦੇ ਲਈ ਬਾਈ ਤੁਹਾਡੇ ਘਰ ਦਾ ਮੇਲਾ ਗਵਾਂਢ ਪਿੰਡਾਂ ਦਾ ਸਾਥ ਉਹਨਾਂ ਦੇ ਮੇਲੇ ਸਫਲ ਹੁੰਦੇ ਆ ਬੰਦਾ ਉਹਨਾਂ ਦਾ ਵੀ ਬਾਹਲਾ ਦੂਰੋਂ ਆ ਪਤਾ ਕੀ ਹੈ ਹੁਣ ਉਹ ਕਹਿ ਕਿਸੇ ਨੂੰ ਕੁਝ ਨਹੀਂ ਸਕਦੇ ਗੋਸਲ ਵੀ ਸਾਥੋਂ ਥੋੜੀ ਬਾਤ ਆ ਚੱਕ ਵੀ ਥੋੜੀ ਬਾਤ ਆ ਚੁੱਗੇ ਵਾਲੇ ਵੀ ਭਾਈ ਆ ਤੇ ਨਾਲ ਜਿਹੜੀਆਂ ਟੀਮਾਂ ਖੇਡੀ ਜਾਂਦੀਆਂ ਸਾਰੀ ਇੱਕੋ ਜਿਹੀਆਂ ਬਾਈ ਜਾਂਦਾ ਬੰਦੇ ਸੱਦ ਲਓ ਤੇ ਮੈਚ ਕਰਾ ਲਓ ਹੈਲੋ ਬਾਈ ਵੱਡੇ ਚੱਕ ਦਾ ਕੋਈ ਵੀ ਪਲੇਅਰ ਹੈਗਾ ਤਾਂ ਸਾਡੇ ਨਾਲ ਆ ਕੇ ਮਿਲੇ ਤੇ ਚੱਕ ਬਖਤੂ ਦੋਨੇ ਟੀਮਾਂ ਆ ਕੇ ਟੌਸ ਕਰ ਲਓ ਭਰਾਵੋ ਫੇਰ ਨਾ ਕੇ ਸਾਨੂੰ ਕੱਟਤਾ ਫੋਨ ਲਾਈ ਜਾਂਦੇ ਫੋਨ ਨਹੀਂ ਚੱਕਦੇ ਤੁਸੀਂ ਇਹ ਤੁਹਾਨੂੰ ਲਾਸਟ ਕਾਲ ਆ ਗਈ ਠੀਕ ਹੈ ਨਹੀਂ ਬਾਈ ਰਹਿਣ ਦਿਓ ਲਓ ਸਾਹਮਣੇ ਓਵਰ ਸਮਾਪਤ ਹੋਇਆ ਤੇ ਕਿੰਨੇ ਸਕੋਰ ਕਿੰਨੇ ਬਣ ਗਏ ਜੀ ਕਿੰਨੇ ਰਹਿ ਗਏ ਆਸ਼ੂ ਜੀ ਇੱਕ ਮਿੰਟ ਮੈਂ ਸਕੋਰ ਦੱਸ ਦੇ ਬਾਕੀ ਜੇ ਮਰਜ਼ੀ ਕਰਾ ਲਈ 37 ਹੋ ਗਏ 31 ਰਹਿ ਗਏ ਸੋਰੀ 29 ਰਹਿ ਗਏ सामने मैच बड़ा तगड़ा खेडिया जा रहा है यह है सिरसे वाला घड़े कार्तिक 12 बाला और 29 रह गए 12 बालों 29 रह गए मेरे वीर 12 बालों के 29 रन जो मैच जितने के लिए चाहिए है ਜਿੰਦਰਾ ਧਿਆਨ ਨਾਲ ਚੱਲ ਕੇ ਤੇ ਕੱਲ ਨੂੰ ਕੁਝ ਹੋਰ ਹੀ ਨਾ ਹੋ ਜੇ ਜਿੰਨਾ ਜ਼ੋਰ ਲਾਏਗਾ ਉਹਨਾਂ ਸਾਊਂਡ ਬੈਠੂਗਾ ਜਿੰਨਾ ਪਿਆਰ ਨਾਲ ਬੋਲੇਗਾ ਉਹਨਾਂ ਵਧੀਆ ਚੱਲੂਗਾ 11 ਬਾਲਾਂ ਤੇ 29 ਰਹਿ ਗਏ ਇਹਨੂੰ ਕੁਛ ਨਹੀਂ ਆਉਂਦਾ ਨਾ ਸੋ ਤੋਂ ਬਕਸਾ ਚੜੇ ਖੜ ਜਾ ਕਮਲ ਯਾਰ ਤੂੰ ਵੀਰੇ ਖੜ ਜਾ ਯਾਰ ਬਾਈ ਯਾਰ ਖੜ ਦੋ ਜੀ ਬਹੁਤ ਵੱਡਾ ਧੰਨਵਾਦ ਆਸ਼ੂ ਕਹਿੰਦਾ ਯਾਰ ਕਮਲ ਓਵਰ ਹੀ ਨਹੀਂ ਪਵਾਇਆ ਮੈਂ ਕਿਹਾ ਜੇ ਕਮਲ ਓਵਰ ਪਵਾ ਲਿਆ ਸਰਸਾ ਬਾਹਲੀ ਨੇੜੇ ਹੈ 11 ਬਾਲਾਂ 29 ਰਹਿ ਗਏ ਆ ਮੇਰੇ ਵੀਰੋ 29 ਰਹਿ ਗਏ ਆ ਉਧਰ ਬਾਈ ਸਟੇਜ ਤੇ ਪਾਣੀ ਪਾਉਣ ਦਾ ਕਰੋ ਜੀ ਲਾਈਵ ਵਾਲੇ ਬਾਈ ਵੀ ਇੱਥੇ ਬੈਠੇ ਆ ਜਿਹੜਾ ਕਾਸਕੋ ਟੀਵੀ ਐਡੇ ਵੱਡੇ ਮੇਲੇ ਨੂੰ ਯੂਟਿਊਬ ਤੇ ਵਰਲਡ ਵਾਈਡ ਕਰ ਰਿਹਾ ਪੂਰੀ ਦੁਨੀਆ ਦੇ ਵਿੱਚ ਗੱਲਾਂ ਹੋ ਰਹੀਆਂ ਬਾਈ ਆਏ ਹੋਏ ਆ ਸਾਡੇ ਕਾਸਕੋ ਟੀਵੀ ਵਾਲੇ ਪਾਣੀ ਪਾਉਣ ਦਾ ਕਰਦੇ ਹੋ ਜੀ ਸਟੇਜ ਦੇ ਉੱਪਰ ਔਰ ਪਹਿਲੀ ਬਾਲ ਜਿਹੜੀ ਡਾਊਟ ਹੋ ਚੁੱਕੀ ਆ ਜੀ ਇਹ ਵੀ ਬਾਡੀ ਪਹਿਲੀ ਡਾਊਟ ਹੈ ਬਾਜੀ ਡਾਊਟ ਆ ਬਾਈ ਬਾਲਾਂ ਕਿੰਨੀ ਹੋ ਗਈਆਂ 2-1 2 ਹੋ ਗਈਆਂ ਲਓ ਸਾਹਮਣੇ ਵੇਖਦੇ ਹਾਂ 10 ਬਾਲਾਂ 29 ਰਹਿ ਗਏ ਮੈਨੂੰ ਲੱਗਦਾ ਹੈ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਬਾਲ ਪਾਉਣ ਦੇ ਲਈ ਫਿਰ ਕਹਿੰਦੇ ਸਿਰਸੇ ਬਾਲ ਕੱਟਦੇ ਗਏ ਛੱਬੀ
13 ਦੂਣਾ 26 ਤੇ 26 ਰਹਿਣ ਦੇ ਆ ਸਾਡੀ ਜਿੱਥੇ ਲੱਗੀ ਆ ਤੇ ਲੱਗੀ ਰਹਿਣ ਦੇ ਲੋਕੀ ਕਹਿੰਦੇ ਠੱਗੀਆਂ ਤੇ ਠੱਗੀ ਰਹਿਣ ਦੇ ਆਓ ਸਾਹਮਣੇ ਸੱਤ ਵਾਲਾ 26 ਸੱਤ ਵਾਲਾ 26 ਸੱਤ ਵਾਲਾ 26 26 26 ਹੁਣ 25 ਰਹਿ ਗਏ ਆ ਛੇ ਵਾਲਾ 25 ਰਹਿ ਗਏ ਮੈਚ ਕਿੱਥੋਂ ਕਿੱਥੇ ਆ ਗਿਆ ਬਾਲਾ ਸਿੰਘੇ ਵਾਲਿਆਂ ਨੇ ਵੀ ਬਹੁਤ ਤਗੜੀਆਂ ਪਾਈਆਂ ਤੇ ਬਾਲਾ ਕਹਿੰਦੇ ਸਰਸੇ ਵਾਲੇ ਨੇ ਵੀ ਬਹੁਤ ਚੰਗੀਆਂ ਪਾਈਆਂ ਜਦੋਂ ਭੁੱਲਰ ਖੜਾ ਸੀ ਉਹ ਲੱਗਦਾ ਸੀਗਾ ਵੀ ਸਿੰਘੇ ਵਾਲਾ 4 ਓਵਰਾਂ ਦੇ ਵਿੱਚ ਜਿੱਤ ਜੂਗੀ ਪਰ ਹੁਣ ਮੈਨੂੰ ਲੱਗਦਾ ਕਮਲ ਅਰਦੀ ਸਾਰੇ ਝਾਕਣਗੇ ਜ਼ਰੂਰ ਹਾਂ ਕਾਊਟ ਕੱਲ੍ਹ ਵੀ ਹੋਇਆ ਸੀਗਾ ਜਦੋਂ ਕਾਕਾ ਆਊਟ ਹੋਇਆ ਮੈਚ ਧੋਬੀ ਪਲਟਾ ਖਾ ਗਈ ਸੀਗੀ ਛੇ ਓਵਰ ਛੇ ਬਾਲਾ ਉਹ ਦੇ ਦਿੱਤਾ ਤੇਰੀ ਯਾਰ ਨੂੰ ਉਵਰ ਖੁਸ਼ਾਂ ਲੈ ਆਸ਼ੂ ਕਮਲਾ ਉਹ ਕਮਲਾ ਕਮਲ ਨੇ ਨੀ ਪਾਇਆ ਉਵਰ ਉਹਦਾ ਮੈਂ ਹੋਰ ਪਾਤਾ ਆਸ਼ੂ ਕਹੀ ਜਾਂਦਾ ਯਾਰ ਕਮਲ ਨੂੰ ਬਾਲ ਪਾਉਣੀ ਹੈ ਸੁਖਲੀਨ ਹੱਥ ਮਾਰ ਸੁਖਲੀਨ ਨੰਨੀ ਨੰਨੀ ਆ ਗਿਆ ਮੇਰੇ ਵੀਰੇ ਨੰਨੀ ਮੁੰਡਾ ਤਿਆਰ ਹੈ ਛੇ ਬਾਲਾਂ ਰਹਿ ਗਿਆ ਪੱਚੀ ਛੇ ਬਾਲਾਂ 25 ਰਹਿ ਗਏ ਕਮਲ ਸ਼ਰਮਾ ਜੀ ਵੀ ਆਏ ਹੋਏ ਆ 13 ਵਾਰੀ ਪੈਣਾ ਹੀ ਗੱਲਾਂ ਐਂ ਕਰਦਾ ਨਾ ਇੱਕ ਵਾਰੀ ਬਹੁਤ ਤਗੜਾ ਖੇਡੇ ਇਹਨਾਂ ਦੇ ਪਿੰਡਾਂ ਕੋਲੇ ਮਿਲਿਆ ਕਿੱਥੇ ਸੀਗਾ ਉਹ ਸਿਕੰਦਰਪੁਰੇ ਤੇ ਸਿਕੰਦਰਪੁਰੇ ਨੇ ਬਹੁਤ ਧੁੱਕੀ ਕੱਢੀ ਆ ਕਾਰਤਿਕ ਸਰਸੇ ਨੇ ਉੱਥੇ ਫੜੀ ਨਹੀਂ ਪੰਨੀ ਤੇ ਕੱਲਾ ਮੇਲਾ ਦਈਆ ਤੇ ਕਹਿੰਦੇ ਕਮਲ ਜਿਤਾ ਕੇ ਲੈ ਗਏ ਸੀਗੇ ਆਪਣੇ ਇਲਾਕੇ 'ਚ ਪਹਿਲੀ ਵਾਰੀ ਇਹ ਰਾਪਰੇ ਖੇਡਿਆ ਸੀਗਾ ਅੰਡਰ ਦੇ ਮੇਲੇ ਤੇ ਆਓ ਸਾਹਮਣੇ ਕਹਿੰਦੇ ਬਾਲ ਪਾਉਣ ਦੇ ਲਈ ਮੁੰਡਾ ਤਿਆਰ ਹੈ ਛੇ ਬਾਲਾਂ 25 ਹੈ ਪੰਜ ਬਾਲਾਂ 4 ਛੱਕੇ ਜਿੰਦਰ ਕੀ ਬਾਕੀ ਬਾਕੀ ਰਹਿ ਗਏ ਰਵੀ ਭਗਤ ਵਾਲਿਆ ਥੋੜਾ ਥੋੜਾ ਇਹਨਾਂ ਨੂੰ ਦੂਰ ਹੀ ਰਹਿ ਵੀ ਰਹਿਣ ਦਾ ਆਓ ਸਵਾਦ ਵੱਖਰਾ ਵੱਡੇ ਮੇਲੇ ਦਾ ਤੇ ਚੜਤੇ ਵੱਡੇ ਆ ਚੱਲਦਾ ਮੈਚ ਦੋ ਚੋਟੀ ਦੀਆਂ ਟੀਮਾਂ ਦੇ ਦਰਮਿਆਨ ਆਓ ਸਾਹਮਣੇ ਖੜਕਾ ਦੜਕਾ ਹੋ ਰਿਹਾ ਆ ਪੈਂਦੀ ਬਾਲ ਤੇ ਵੱਡੀ ਟਰਾਈ ਹੈ ਫੀਲਡਰ ਕਹਿੰਦੇ ਕੁੰਡੂ ਕੋਸ਼ਿਸ਼ ਕਰਦਾ ਮੇਰੇ ਮਿੱਤਰੋ ਜੱਜਮੈਂਟ ਕੀਤੀ ਆ ਮੁੰਡੇ ਨੇ ਤੇ ਕੈਚ ਜਿਹੜਾ ਫੜਿਆ ਗਿਆ ਵਿਕਟ ਦਾ ਜਿਹੜਾ ਪਤਨ ਹੈ ਅਗਲਾ ਖਿਡਾਰੀ ਜਿਹੜਾ ਪਹੁੰਚੇ ਦੀ ਜਲਦੀ ਦੇ ਨਾਲ ਖੇਡ ਦੇ ਮੈਦਾਨ ਦੇ ਵਿੱਚ ਵੀ ਜੱਟ ਸੌਦਾ ਹੁੰਦਾ ਇਹ ਡਿਪੈਂਡ ਰੱਬ ਤੇ ਚਾਹੇ ਲਾਕੇ ਆ ਗਈਆਂ ਨੇ ਤਕਨੀਕਾਂ ਨਵੀਆਂ ਤੇ ਟੋਚਣਾ ਚ ਜ਼ੋਰ ਕਦੇ ਜੱਜ ਹੁੰਦੇ ਨਾ ਉਹ ਪਿੱਛੇ ਜਦੋਂ ਪੈਂਦੀਆਂ ਨੇ 18 ਤਵੀਆਂ ਬਾਕੀ ਜ਼ੋਰ ਕਰੇ ਜੱਜ ਨਹੀਂ ਹੁੰਦੇ ਪਰ ਇਧਰਲੇ ਪਾਸੇ 4 ਦੇ ਜਿਹੜੇ ਵਾਧੇ ਆ 21 ਸਕੋਰ ਬਾਕੀ ਰਹਿ ਗਏ ਮੇਰੇ ਵੀਰੋ 21 ਸਕੋਰ ਜਿਹੜੇ ਬਾਕੀ ਹੈ ਮੈਚ ਨੂੰ ਜਿੱਤਣ ਦੇ ਲਈ ਚੱਲਦੇ ਮੈਚ ਦੇ ਵਿੱਚ ਲਗਭਗ ਤੈਅ ਹੋ ਗਿਆ ਵੀ ਟੀਮ ਜਿਹੜੀ ਸਿਰਸੇ ਦੀ ਬਾਜੀ ਮਾਰਦੀ ਨਜ਼ਰ ਆ ਰਹੀ ਹੈ ਤੇ ਸਿੰਘੇ ਵਾਲੇ ਦੀ ਸਾਰੀ ਟੀਮ ਦਾ ਬਹੁਤ ਵੱਡਾ ਧੰਨਵਾਦ ਆ ਵੱਡਾ ਸ਼ੁਕਰਾਨਾ ਮੁੰਡੇ ਬੜਾ ਤਕੜਾ ਖੇਡਿਆ ਲੈ ਵੀ ਸ਼ਰਮਾ ਜੀ ਉਹਨੇ ਗਲਤੀ ਕਰਤੀ ਜਿਹਦੇ ਤੁਸੀਂ ਬਾਹਲਾ ਮਾਣ ਕਰਦੇ ਸੀਗੇ ਵੀ ਨਰਿੰਜਣ ਤੇ ਚੋਟੀ ਦਾ ਫਿਲਡਰ ਚੱਕ ਫਤਿਹ ਸਿੰਘ ਵਾਲਾ ਤੇ ਚੱਕ ਬਖਤੂ ਨਾਲ ਕਪਿਲ ਧੂਰੀ ਜੀ ਤੇ ਬਿੱਟੂ ਸਾਡਾ ਵੱਡਾ ਬਾਈ ਹੈ ਦੋਵੇਂ ਆ ਜਾਣ ਅਗਲੇ ਮੈਚ ਦੇ ਬੁਲਾਰੇ ਹੋਣਗੇ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਲਹਿਰੇ ਵਾਲਾ ਉਸਤਾਦ ਜੀ ਵੀ ਪਹੁੰਚੇ ਹੋਏ ਹੈ ਉਂਗਲੀ ਫੜ ਕੇ ਇਹਨਾਂ ਮੈਦਾਨਾਂ ਦੇ ਵਿੱਚ ਲੈ ਕੇ ਆਏ ਹੈ ਤੇ ਬਹੁਤ ਵੱਡਾ ਧੰਨਵਾਦ ਹੈ ਸਾਰੇ ਵੱਡੇ ਛੋਟੇ ਭਰਾਵਾਂ ਦਾ ਜਿਨ੍ਹਾਂ ਤੋਂ ਰੋਜ਼ ਹੀ ਕੁਝ ਨਾ ਕੁਝ ਨਵਾਂ ਸਿੱਖਦੇ ਰਹੀਦਾ ਔਰ ਮੈਂ ਜਿਹੜਾ ਸਮਾਪਤ ਸਿਰਸੇ ਦੀ ਟੀਮ ਪਹਿਲੀ ਟੀਮ ਬਣੀ ਹੈ ਜਿਹੜੀ ਗਿੱਲ ਖੁਰ ਦੇ ਵੱਡੇ ਟੂਰਨਾਮੈਂਟ ਦੀ ਸੈਮੀ ਫਾਈਨਲ ਦੇ ਵਿੱਚ ਜਿਹੜੀ ਪ੍ਰਵੇਸ਼ ਕਰ ਗਈ ਹੈ ਅਗਲੇ ਮੈਚ ਦੀਆਂ ਨੈਕਸਟ ਮੈਚ ਦੀਆਂ ਟੀਮਾਂ ਟਾਸਕ ਕਰੋ ਜੀ ਕਾਰਤਿਕ ਸਿਰਸਾ ਮੈਨ ਉਹਦੀ ਮੈਨ ਲੈ ਜਿਹੜੀ ਆਪਣਾ ਕਾਰਤਿਕ ਐਂ ਕਰਾਂ ਵੀਰੇ ਮੈਨ ਉਹਦੀ ਮੈਨ ਚ ਸਾਰਾ ਸਿਰਸਾ ਇੰਝ ਆਖਦਾ ਵੀ ਯਾਰ ਇਹਨੇ ਰਨ ਤਾਂ ਕੋਈ ਬਣਾਇਆ ਨਹੀਂ ਦੋਨੇ ਓਵਰ ਜਮਾਂ ਖਾਲੀ ਪਾ ਕੇ ਦਿੱਤੇ ਆ ਕਾਰਤਿਕ ਸਿਰਸਾ ਬਾਈ ਆਪਣਾ ਮੈਨ ਉਹਦੀ ਮੈਨ ਚ ਲੈ ਜੀ ਟਾਸ ਕਰੋ ਜੀ ਟੀਮਾਂ ਚੱਕ ਵਰਸੀ ਚੱਕ ਹਰਕ ਵੀਰੇ ਪੁੱਛਦਾ ਗਰੀਬ ਪਲੇਅਰ ਬਾਈ ਭੱਜ ਗਏ ਬਾਜੀ ਪਲੇਅਰ ਕਰਿਓ ਜੀ ਪੁੱਛਦਾ ਆਓ ਜੀ ਬਿੱਟੂ ਦੇ
दास धूरी आने कपल धूरी बिट्टू कोट सुखिया आ दो जी मैन ओरी मैच सरपंच साहब होयो जी नेड़े मैंबर का दोनों मूहरे खड़े हैं भाई ये सच्ची मैंबर अपने चलो सकरा ये मैंबर मौजूदा जंग मंजे बस फिर तो हिसाब ही सीधा डैडी पटवारी एदा तू कहदा पटवारी वे सखराज रोवे अंबिया नूं गाना तो चलिया सीगा ते सखराज पंजा बावा रुपये रुपये ला रहे अगर खेडां दी वधिया गल है सरपंच बाई भी सर्वसंमति नाल बने पंचायत सारी कोई सर्वसंमति नाल फिर तो रुपये भी बावा दिते होणगे सरकार ने धरना ला दे फिर होर तो कुछ नहीं ਖਜ਼ਾਨਾ ਮੰਤਰੀ ਹੁਣ ਚੇਂਜ ਹੋਇਆ ਸ਼ੀਰੇ ਨੂੰ ਲਾ ਦਿਓ ਮੂਹਰੇ ਸ਼ੀਰਾ ਜਿਵੇਂ ਮੈਚਾਂ ਲੱਗ ਕਰੀ ਜਾਂਦਾ ਹਿਸਾਬ ਕਿਤਾਬ ਉਹੀ ਕੁਝ ਹੁਣ ਕਰੂ ਵੀ ਸ਼ੀਰਿਆ ਬਹੁਤ ਕੁਝ ਦੇਖਣਾ ਪੈਂਦਾ ਬਾਈ ਇਹ ਸਾਰਿਆਂ ਨਾਲ ਇਹ ਨਾ ਸੋਚੋ ਵੀ ਤੁਹਾਡੇ ਇਕੱਲਿਆਂ ਨਾਲ ਹੋਈਆਂ ਹਰ ਇੱਕ ਮੇਲੇ ਤੇ ਇੱਦਾਂ ਹੁੰਦਾ ਆਪਸੀ ਭਾਈਚਾਰਾ ਵੀ ਜ਼ਰੂਰੀ ਆ ਆਪਣਾ ਤੇ ਕ੍ਰਿਕਟ ਵੀ ਜ਼ਰੂਰੀ ਹੈ ਵੀ ਕਰਿੰਦਾ ਧੰਨਵਾਦ ਅਰਦਾਸ ਕਰ ਰਹੀ ਹੈ ਬਾਈ ਆਪਾਂ ਇਹ ਗੱਲ ਉੱਥੇ ਹੋ ਗਈ हेलो उधर मेरी बेनती है दोवे टीम चक्का दिया के खिलाड़ी संपर्क ने प्रबंध करा जरूर फैसला
हेलो भाई चक बतू चक फते सिंह दोनों टीमों को बेनती है भी 10 मिनट का डिसीजन दे दो भी खेडना या नहीं खेडना। ਵੀਰੇ ਚੱਕ ਬਖਤੂ ਦੀ ਟੀਮ ਆਵੇ ਚੱਕ ਬਖਤੂ ਚੱਕ ਬਖਤੂ ਦੀ ਟੀਮ ਆਵੇ ਚੱਕ ਬਖਤੂ ਆਓ ਜੀ ਮੈਚ ਦੀਆਂ ਟੀਮਾਂ चक बखतू कि चक बखतू हेलो वाहिगुरु जी का खालसा वाहिगुरु जी की फतेह। ओ भरावा क्लास भजाउंदा उत्थे अपने लंगर दे विच जे चाह पानी पीना ते नहीं बंद कर दोगे दोबारा फिर अच्छा हुंदा कि उत्थे क्लास पहुंचदे कर दो चाह पानी पीना ते नहीं फिर बंद कर दोगे लंगर चाकी जाओ उत्थों निकल। वाहिगुरु जी का खालसा वाहिगुरु जी की फतेह। ਭਾਈ ਮਨਪ੍ਰੀਤ ਕਿੱਥੇ ਆ ਮਨਪ੍ਰੀਤ ਉਰੇ ਆਈ ਭਾਜੀ ਮਨਪ੍ਰੀਤ ਦੇ ਭਾਜੀ ਆਇਓ ਕਰੋ
ਬਾਈ ਫੁੱਲੋ ਮਿੱਟੀ ਦਾ ਇੱਕ ਪਲੇਅਰ ਆਵੇ ਤੇ ਕਿ ਚੱਕ ਦੀ ਏ ਟੀਮ ਦਾ ਇੱਕ ਪਲੇਅਰ ਸਟੇਜ ਤੇ ਆਵੇ ਬਾਈ ਇੱਕ ਮਿੰਟ ਸੁਣੋ ਯਾਰ ਸਾਰੇ ਗੋਸਲਾ ਨੇ ਇੱਕ ਪਲੇਅਰ ਸਟੇਜ ਤੇ ਆਉਣਾ ਚਾਹੀਦਾ ਇੱਕ ਚੁੱਕਿਆਂ ਦਾ ਪਲੇਅਰ ਸਟੇਜ ਤੇ ਆਉਣਾ ਚਾਹੀਦਾ ਇੱਕ ਚੱਕਾਂ ਦੀਆਂ ਦੋਨੋਂ ਟੀਮਾਂ ਦੇ ਇੱਕ ਪਲੇਅਰ ਚੱਕ ਫਤਿਹ ਸਿੰਘ ਵਾਲਾ ਦੇ ਉੱਤੇ ਬਾਈ ਇੱਕ ਫੁੱਲੋ ਮਿੱਟੀ ਦਾ ਸਾਰੀਆਂ ਟੀਮਾਂ ਦੇ ਇੱਕ ਇੱਕ ਪਲੇਅਰ ਸਟੇਜ ਤੇ ਆ ਜਾਓ ਬਾਈ ਸਾਰੀਆਂ ਟੀਮਾਂ ਦਾ ਇੱਕ ਇੱਕ ਪਲੇਅਰ ਬਾਈ ਗੋਸਲ ਦੀ ਟੀਮ ਨੇ ਇੱਕ ਪਲੇਅਰ ਸਟੇਜ ਤੇ ਆਵੇ ਗੋਸਲ ਦੀ ਟੀਮ ਨੇ ਇੱਕ ਪਲੇਅਰ ਸੀਮੇ ਬਾਈ ਬੰਦਾ ਪੈਦਾ ਕਰੀ ਕਰਾਂ ਛੇਤੀ ਦੇ ਨੇ ਭੱਜ ਗਏ ਹਮਣੇ ਭੱਜ ਗਏ ਬਾਈ ਫੁੱਲੋ ਮਿੱਟੀ ਕਿੱਥੇ ਆ ਫੁੱਲੋ ਮਿੱਟੀ ਇੱਕ ਪਲੇਅਰ ਆਓ ਜੀ ਕਰਾਂ ਬਾਈ ਹੁਣ ਸਾਰੀਆਂ ਟੀਮਾਂ ਰੂਲ ਵੀ ਸੁਣ ਜਿਓ ਕਰੇ ਚਿੱਟੀ ਟੀ ਸ਼ਰਟ ਪਾਈ ਹੋਣੀ ਚਾਹੀਦੀ ਆ ਬਾਹਰਲੇ ਪਲੇਅਰ ਦੇ ਦੂਜੀ ਟੀਮ ਦੇ ਇੱਕੋ ਜਿਹੀਆਂ ਪਾ ਲਿਓ ਬਾਹਰਲੇ ਬੰਦੇ ਇੱਕ ਇੱਕ ਓਵਰ ਪਾਉਣਗੇ ਪਿੰਡ ਵਾਲਾ ਇੱਕ ਬੰਦਾ ਦੋ ਓਵਰ ਪਾਊਗਾ ਛੇ ਓਵਰਾਂ ਦਾ ਮੈਚ ਹੋਊ ਪੰਜ ਬਾਲਰ ਹੋਣਗੇ ਠੀਕ ਆ ਕਿਸੇ ਟੀਮ ਨੂੰ ਫੀਲਡਰ ਕੋਈ ਵੀ ਨਹੀਂ ਦਿੱਤਾ ਜਾਣਾ ਬਾਈ ਜਿੰਨੇ ਫੀਲਡਰ ਉੱਨੇ ਹੀ ਲੱਗਣਗੇ ਠੀਕ ਆ ਜੇ ਦਸ ਬੰਦੇ ਆ ਪਿੰਡ ਦੇ ਦਸ ਹੀ ਖੇਡਣਗੇ ਜੇ ਅੱਠ ਬੰਦੇ ਅੱਠ ਹੀ ਖੇਡਣਗੇ ਨੌਵਾਂ ਦੇ ਨੌ ਹੀ ਖੇਡਣਗੇ ਕਿਸੇ ਟੀਮ ਨੂੰ ਫੀਲਡਰ ਨਹੀਂ ਦਿੱਤਾ ਜਾਣਾ ਜੇ ਕੋਈ ਐਕਸਟਰਾ ਫੀਲਡਰ ਲਿਆ ਜਾਓ ਜਿੰਨੀਆਂ ਬਾਲਾਂ ਉਹ ਗਰਾਊਂਡ 'ਚ ਖੜੂ ਉੰਨੀਆਂ ਨੋ ਬਾਲਾਂ
गोसल की टीम डिसीजन दसे जी की है गोसल की टीम डिसीजन दसे भाई गोसल की टीम डिसीजन दसे की है सत श्री अकाल चाचा जी मेरे गोसल की टीम कितने गोसल आज टॉस करिए मेरे आप अगले मैच दी टीम बेनती है जरूर जरा ध्यान देन बॉलिंग करूगी गोसल की टीम ते जल्दी दे नाल जेडे आ जाण खिलाड़ी ग्राउंड चो डॉक्टर गुरप्रीत सिंह भी साढ़े विचकार पहुंच चुके हैं उन्होंने भी बहुत बहुत धन्यवाद जे किसी खिडारी कोई लोड़ होगी दवाई बूटी की भाई डॉक्टर साहब स्टेज पर बैठे उन्होंने संपर्क कर सकता है ਲੈ ਵੀਰੇ ਆ ਜਾਓ ਟੀਮਾਂ ਜਲਦੀ ਨਾਲ ਗਰਾਊਂਡ 'ਚ ਮੈਚ ਦੀਆਂ ਜਲਦੀ ਨਾਲ ਸਿੰਘ ਜਾ ਰਹੇ ਆ ਬਾਈ ਜੇ ਕਿਸੇ ਨੂੰ ਕੋਈ ਆਂਡਿਆਂ ਦੀ ਲੋੜ ਹੋਵੇ ਤਾਂ ਬਿੰਦਰ ਸਿੰਘ ਨਾਲ ਸੰਪਰਕ ਕਰ ਸਕਦਾ ਬਾਈ 100 ਰੁਪਏ ਦੀਆਂ 7 ਟਰੇਆਂ ਮੈਚ ਕਰੀਏ ਸ਼ੁਰੂ ਜੀ ਆ ਜਾਓ ਜਲਦੀ ਨਾਲ ਕਰਾ ਦੀ ਜੀ ਮੈਚ ਸ਼ੁਰੂ ਆਪਾਂ ਜਲਦੀ गोसल की टीम लावे फील्डिंग जल्दी इस तो अगलिया टीम जिदा मैच भी जी रेडी रहन चक वक्तू चक फतेह सिंह ये टीम जी रेडी रहन करा दी जी मैच शुरू आप फिर जल्दी ਕਰਦੋ ਮੇਰੇ ਲੋਕ
ਲੈ ਵੀ ਲਾਓ ਫੀਲਡਿੰਗ ਆਪਾਂ ਜਲਦੀ ਲਵੀ ਜਲਦੀ ਨਾਲ ਸੁੱਗੇ ਦੇ ਕਹਿੰਦੇ ਗੌਸਲ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਸ਼ੁਰੂ ਹੋਣ ਲੱਗਿਆ ਹੈ ਦੋਵੇਂ ਟੀਮਾਂ ਦੇ ਖਿਡਾਰੀ ਜਿਹੜੇ ਜਲਦੀ ਨਾਲ ਆ ਜਾਣ ਚੁੱਗੇ ਕਲਾਂ ਤੇ ਗੌਸਲ ਦਾ ਜਿਹੜਾ ਮੈਚ ਕਹਿੰਦੇ ਖੇਡਿਆ ਜਾਣਾ ਹੈ ਵੱਡੀਆਂ ਟੀਮਾਂ ਮੇਰੇ ਵੀ ਦਿਓ ਤੇ ਮੈਚ ਵੀ ਕਹਿੰਦੇ ਚੋਟੀ ਦਾ ਜਿਹੜਾ ਹੋਣਾ ਹੈ ਚੱਕ ਫਤਿਹ ਸਿੰਘ ਵਾਲਾ ਤੇ ਚੱਕ ਵਖਤੂ ਇਹ ਦੋ ਵੀ ਟੀਮਾਂ ਜਿਹੜੀਆਂ ਰੈਡੀ ਰਹਿਣਗੀਆਂ ਇਸ ਮੈਚ ਤੋਂ ਬਾਅਦ ਜੇਤੂ ਟੀਮ ਦੇ ਅੰਪਾਇਰ ਬਈ ਸਰਸੇ ਸਿਟੀ ਦੇ ਅੰਪਾਇਰ ਸਰਸਾ ਸਿਟੀ ਦੇ ਅੰਪਾਇਰ ਆ ਜਾਣ ਜਲਦੀ ਚੁੱਕੇ ਕਰਨ ਲਈ ਟੀਮ ਦਾ ਇੱਕ ਪਲੇਅਰ ਉਹ ਸਕੋਰ ਬੋਰਡ ਤੇ ਆ ਜੇ ਸਾਡੇ ਲਵੇ ਲੱਖੇ ਆਪਾਂ ਖੜ ਜੀ ਅੰਪਾਇਰ ਬੇਨਤੀ ਹੈ ਹਾਂ ਠੀਕ ਹੈ ਬੜੇ ਤਕੜੇ ਮੈਚ ਦੀ ਜਿਹੜੀ ਸ਼ੁਰੂਆਤ ਹੋਣੀ ਹੈ ਮੇਰੀ ਵੀ ਦਿਓ ਮੈਚ ਕਾਹਦਾ ਤੇ ਗੱਲਾਂ ਜਿਹੜੀਆਂ ਟਿਕਾਣੇ ਲੱਗਣਗੀਆਂ ਮੈਚ ਦੇ ਵਿੱਚ ਜਿਹੜਾ ਮੁੰਡਾ ਬਾਲਾਂ ਪਾਵੇਗਾ ਆ ਕਪੂਰਥਲੇ ਤੋਂ ਚੱਲ ਕੇ ਆਇਆ ਮੇਰੇ ਵੀਰੋ ਨਾਗ ਹੈ ਕਹਿੰਦੇ ਕਪੂਰਥਲੇ ਦੀ ਧਰਤੀ ਦਾ ਗੁੜਿਆਂ ਦੇ ਮੇਲੇ ਤੋਂ ਆ ਮੁੰਡੇ ਨੇ ਆਪਣੀ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਦਿੱਤੇ ਹੈ ਪਿਛਲੇ ਦਿਨੀ ਕਲਕੱਤਾ ਖੇਡ ਕੇ ਆਇਆ ਹੈ ਤੇ ਸਭ ਤੋਂ ਮਹਿੰਗੀ ਬੋਲੀ ਆ ਮੁੰਡੇ ਹੀ ਲੱਗੀ ਮੇਰੇ ਵੀਰੋ 2.5 ਲੱਖ ਦੇ ਵਿੱਚ ਲੈ ਕਪੂਰਥਲੇ ਵਾਲਿਆ ਸਾਹਮਣੇ ਕਹਿੰਦੇ ਚੋਟੀ ਦਾ ਮੱਲ ਬਣ ਗਿਆ ਵੱਡੇ ਖਿਡਾਰੀ ਖੇਡਦੇ ਆ ਆ ਗਿਆ ਕਹਿੰਦੇ ਮੱਤੀ ਵਾਲਾ ਕਾਲਾ ਨੌਜਵਾਨ ਕਹਿੰਦੇ ਖੇਡ ਬਰਾਮ ਦੇ ਵਿੱਚ ਮਾਨਸੇ ਵਾਲਾ ਮੁੰਡਾ ਜਿਹਦੇ ਪਹਿਲਾ ਓਵਰ ਪਾਉਣਾ ਹੈ ਕਹਿੰਦੇ ਕਪੂਰਥਲੇ ਵਾਲਾ ਨਾਗ ਆ ਨੌਜਵਾਨ ਆਹ ਸਾਹਮਣੇ ਕਹਿੰਦੇ ਪਹਿਲਾ ਓਵਰ ਪਾਉਣ ਦੇ ਲਈ ਕਹਿੰਦੇ ਖਿਡਾਰੀ ਤਿਆਰ ਪੁਰ ਤਿਆਰ ਆ ਜਲਦੀ ਦੇ ਨਾਲ ਜਿਹੜੀ ਸ਼ੁਰੂਆਤ ਕਰਦੀ ਆਪਾਂ ਬਹੁਤ ਤਕੜਾ ਮੁਕਾਬਲਾ ਸ਼ੋਣ ਲੱਗਿਆ ਪਹਿਲਾ ਓਵਰ ਕਹਿੰਦੇ ਨਾਗ ਆ ਕਪੂਰਥਲੇ ਦੀ ਧਰਤੀ ਦਾ ਦੂਜੇ ਬੰਨੇ ਕਹਿੰਦੇ ਆਹ ਮੱਤੀ ਵਾਲਾ ਕਾਲਾ ਦੁਨੀਆਂ ਦਾ ਵੱਡਾ ਮਾਲਾ ਇਧਰੇ ਪਾਸੇ ਪਹਿਲੀ ਬਾਲ ਪਈ ਰਹਿ ਤੇ ਪਹਿਲੀ ਬਾਲ ਕਹਿੰਦੇ ਸਿਰੇ ਦੀ ਕਰ ਦਿੱਤੀ ਹੈ ਬਾਲਾ ਪਾਉਣ ਲਈ ਕਹਿੰਦੇ ਨਾਗ ਲਾਓ ਸਾਹਮਣੇ ਕਹਿੰਦੇ ਬਰਾਂ ਦੇ ਵਧਿਆ ਹੋਇਆ ਹੈ ਇਹ ਦੂਜਾ ਕੁਆਟਰ ਫਾਈਨਲ ਮੁਕਾਬਲਾ ਹੈ ਜਿਹੜਾ ਧੁਰੀ ਵਾਲਾ ਖੇਡਿਆ ਜਾ ਰਿਹਾ ਹੈ ਲਾਓ ਕਪੂਰਥਲੇ ਵਾਲਾ ਨਾਗ ਆਓ ਮੇਰੇ ਵੀ ਉਹ ਕਪੂਰਥਲੇ ਤੋਂ ਚੱਲ ਕੇ ਆਇਆ ਹੈ ਉੱਥੋਂ ਚੱਲ ਕੇ ਆਇਆ ਇੱਥੇ ਰੇਲ ਗੱਡੀਆਂ ਦੇ ਇੰਜਣ ਵਰਦੇ ਮੇਰੇ ਵੀਰੋ ਪਰ ਸਾਹਮਣੇ ਆਓ ਮੱਤੀ ਵਾਲਾ ਕਾਲਾ ਮੱਤੀ ਵਾਲਾ ਕਾਲਾ ਮੋੜਤਾ ਦੇਖਾ ਆਓ ਮੋੜਤਾ ਮੱਤੀ ਵਾਲਾ ਕਾਲਾ ਇੱਕ ਵੱਡੀ ਵਿਕਟ ਦਾ ਪਤਨ ਹੋ ਗਿਆ ਹੈ ਆਓ ਸਾਹਮਣੇ ਮੱਤੀ ਵਾਲਾ ਵੀ ਕਹਿੰਦੇ ਐਨ ਘਾਟੀ ਦੇ ਬਾਹਰ ਆਉਂਦਾ ਹੈ ਨਾਲੇ ਹੱਸੀ ਜਾਂਦਾ ਉਹਨਾਂ ਨੇ ਸਟੋਰੀਆਂ ਪਾਈ ਬੈਠਾ ਹੁੰਦਾ ਹੈ ਆਓ ਸਾਹਮਣੇ ਦਲੇ ਪਾਸੇ ਲੈ ਵੀ ਆ ਵੀਰਾ ਭੱਟ ਗਏ ਆਓ ਸਾਹਮਣੇ ਕਹਿੰਦੇ ਦਲੇ ਪਾਸੇ ਨਾਗ ਹੈ ਕਪੂਰਥਲੇ ਵਾਲਾ ਇਧਰਲੇ ਬੰਨੇ ਕਹਿੰਦੇ ਮੇਰੇ ਮਿੱਤਰੋ ਖਿਡਾਰੀ ਤਿਆਰ ਪੁਰ ਤਿਆਰ ਹੈ ਦੂਜੇ ਪਾਸੇ ਸਟ੍ਰੈਕ ਤੇ ਯਾਦੂਆ ਕੋਠਾ ਚੇ ਸਿੰਘ ਵਾਲਾ ਪਿੰਡ ਦਾ ਖਿਡਾਰੀ ਦਾ ਜਿਹੜੀ ਕਹਿੰਦੇ ਸੜਕ ਬਠਿੰਡੇ ਤੋਂ ਮੁਕਤਸਰ ਨਾਲ ਜੋੜਦੀ ਹੈ ਉਸ ਰੋਡ ਦੇ ਉੱਪਰ ਕਰਕੇ ਵਸਿਆ ਪਿੰਡ ਹੈ ਆਪੇ ਦੀ ਬਾਲ ਤੇ ਗੱਲ ਕਰਦਾ ਹੋਇਆ ਵੀਰ ਸਾਡਾ ਲਾਓ ਸਾਹਮਣੇ ਕਪੂਰਥਲੇ ਵਾਲਾ ਬਾਲ ਪਾ ਰਿਹਾ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਆਓ ਜਾਦੂ ਹੈ ਕਹਿੰਦੇ ਕੋਠੇ ਚੇਤ ਸਿੰਘ ਵਾਲੇ ਦੀ ਧਰਤੀ ਦਾ ਨਾਮ ਸਟ੍ਰਾਈਕ ਤੇ ਚੁੱਗੇ ਕਲਾ ਪਿੰਡ ਹੈ
ਨੇ ਹਰਜੀਤ ਨਾ ਮੇਰੇ ਵੀਰੋ ਅੱਜ ਤੋਂ ਐਨ ਕਦੀਏ 7-8 ਸਾਲ ਪਹਿਲਾਂ ਬੋਲ ਕੇ ਆਇਆ ਸੀ ਮੈਂ ਚੁੱਗੇ ਦੇ ਵਿੱਚ ਮੇਰੇ ਵੀਰੋ ਗੱਲਾਂ ਤੇ ਹੁੰਦੀਆਂ ਪਰ ਸਾਹਮਣੇ ਵੇਖਾਂਗੇ ਇਧਰਲੇ ਪਾਸੇ ਆਓ ਦੇਖ ਜਾਦੂ ਆਓ ਬੱਲੇ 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 ਕਰਾ ਗਏ ਮੇਰੇ ਵੀਰੋ ਰਾਂਝੜੇ 6 ਦੇ ਵਾਦੇ ਕਰਕੇ ਆਏ ਕੋਠੇ ਚੇਤ ਸਿੰਘ ਵਾਲਾ ਪਿੰਡ ਹੈ ਜਿਹੜੇ ਮੇਲੇ ਤੇ ਆਓ ਕਹਿੰਦੇ ਭੁੱਚੋ ਵਾਲੇ ਬਲੈਕੀ ਨੇ ਸੀ ਜਿੱਤਿਆ ਸੀ ਲੈ ਵੀ ਬਿੱਟੂ ਕਰਦੇ ਗੱਲ ਜਬਾਨਾ ਪਾਰ ਸਾਹਮਣੇ ਦੇ ਪਾਸੇ ਕਹਿੰਦੇ ਖਰਾਰੀ ਖੇਡ ਦੇ ਮੈਦਾਨ ਵਿੱਚ ਨਾਗਾ ਨੌਜਵਾਨ ਵੀ ਟੱਪਿਆ ਨਹੀਂ ਕਪੂਰਥਲਾ ਜਦੋਂ ਨੰਗੇ ਕੁੱਲੂ ਦੇਖਾਂਗੇ ਅਜੇ ਘੜਾ ਕਲਦਾ ਆਉਣਾ ਹੈ ਜਦੋਂ ਭਰ ਕੇ ਡੁੱਲੂ ਦੇਖਾਂਗੇ ਆ ਟੱਪਿਆ ਨਹੀਂ ਕਪੂਰਥਲਾ ਜਦੋਂ ਨੰਗੇ ਕੁੱਲੂ ਦੇਖਾਂਗੇ ਆ ਖਿਡਾਰੀ ਬਾਲਾਂ ਪਾਉਣ ਲਈ ਕਹਿੰਦੇ ਮੈਦਾਨ ਦੇ ਵਧਿਆ ਹੋਇਆ ਆਓ ਯਾਦੂ ਨੇ ਕਹਿੰਦੇ ਟਰਾਈ ਕੀਤੀ ਕਮਾਲ ਕਰ ਦਿੱਤੀ ਤਾੜੀ ਮਾਰੋ ਯਾਰ ਆਓ ਖਿਡਾਰੀ ਆਊਟ ਹੋ ਗਏ ਕਹਿੰਦੇ ਵਾਪਸ ਹੈ ਆ ਗੱਲਾਂ ਬਾਤਾਂ ਲਾ ਦੀਆਂ ਟਿਕਾਣੇ ਮੇਰੇ ਮਿੱਤਰੋ ਆ ਟੱਕਰ ਸ਼ੇਰਾਂ ਦੀ ਦੁਨੀਆ ਖੜ ਖੜ ਵੇਦੀ ਹੈ ਆਓ ਮੇਲਾ ਬਣਿਆ ਪਿਆ ਮੇਰੇ ਮਿੱਤਰੋ ਇਧਰੇ ਪਾਸੇ ਕਹਿੰਦੇ ਫੇਰ ਖਿਡਾਰੀ ਤਿਆਰ ਜਲਦੀ ਨਾਲ ਲੱਖੂ ਆ ਗਿਆ ਉਧਰਲੇ ਪਾਸੇ ਅਗਲਾ ਬੈਟਸਮੈਨ ਉਰਲੇ ਪਾਸੇ ਕੌਣ ਆ ਜੀ ਹਰਜੀਤ ਲਾਓ ਚੁੱਗੇ ਗਲਾਂ ਵਾਲੇ ਮੁੰਡਿਆਂ ਦੇ ਦੂਜੇ ਪਾਸੇ ਕਹਿੰਦੇ ਗਸਲ ਦੀ ਟੀਮ ਆ ਖੇਡ ਮੈਦਾਨ ਦੇ ਵਿੱਚ ਚੋਟੀ ਦੀਆਂ ਟੀਮਾਂ ਦੇ ਦਰਮਿਆਨ ਟੱਕਰ ਹੈ ਆ ਖਿਡਾਰੀ ਕਹਿੰਦੇ ਬਾਲਾਂ ਪਾਉਣ ਦੇ ਲਈ ਵਧਿਆ ਹੋਇਆ ਇਧਰੇ ਪਾਸੇ ਕਹਿੰਦੇ ਪੈਂਦੀ ਬਾਲ ਨਾਗ ਕਹਿੰਦੇ ਆ ਕਪੂਰਥਲੇ ਵਾਲਾ ਬਾਂਦੀ ਹੋ ਰਹੀ ਸਾਂ ਆ ਜਿਹੜੀ ਟਰਾਈ ਕੀਤੀ ਹੈ ਦੋ ਸਕੋਰ ਆ ਸਾਹਮਣੇ 3 ਆ ਗਿਆ 9 ਬਾਲ ਹੈ ਤੇ ਰਾਂਝੜੇ 3 ਜਿਹੜੇ ਜੁੜ ਗਏ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਫਰੀ ਹਿੱਟ ਬਾਲ ਹੋਣੀ ਹੈ ਸਾਹਮਣੇ ਕਹਿੰਦੇ ਲੱਖੂ ਹੈ ਮੇਰੀ ਵੀਰਿਓ ਚੁੱਗੇ ਕਲਾਂ ਦੀ ਧਰਤੀ ਦਾ ਦੁਨੀਆ ਦੇ ਮਹਾਨ ਕਹਿੰਦੇ ਅੱਜ ਪਹੁੰਚੇ ਹੋਏ ਹੈ ਕਪੂਰਥਲੇ ਵਾਲਾ ਨਾਗ ਬਾਲ ਪਾਉਣ ਲਈ ਤਿਆਰ ਹੈ ਤੇ ਫਰੀ ਹਿੱਟ ਲੈ ਵੀ ਲੱਖੂ ਆਹ ਬਾਲ ਤੇ ਜੇ ਛੱਕਾ ਮਾਰਦੇ ਆਓ ਗੱਲ ਬਣ ਜਾਣੀ ਹੈ ਪਰ ਕਪੂਰਥਲੇ ਵਾਲਾ ਆਓ ਪਿਛਲੇ ਦਿਨ ਕਹਿੰਦੇ ਕਲਕੱਤਾ ਖੇਡ ਕੇ ਆ ਲੈ ਵੀ ਬਿੱਟੂ ਬਾਈ ਐਨ ਮੁੰਡੇ ਕਹਿੰਦੇ ਕਮਾਲ ਕੀਤੀ ਹੈ ਓਵਰ ਸਮਾਪਤ ਹੈ ਲੈ ਵੀ ਇੱਕ ਓਵਰ ਤੇ ਦੱਸੋ ਬਾਈ ਕਿੰਨੇ ਬਣ ਗਏ ਇੱਕ ਓਵਰ ਦੇ 9 ਬਣ ਗਏ ਲੈ ਵੀ ਬਿੱਟੂ ਹੁਣ ਦੇਖ ਹਰਜੀਤ ਸਾਹਮਣੇ ਹੈ ਔਰ ਸਾਹਮਣੇ ਦੇ ਪਾਸੇ ਕਹਿੰਦੇ ਖਿਡਾਰੀ ਖੇਡ ਦੇ ਮੈਦਾਨ ਵਿੱਚ ਕਹਿੰਦੇ ਤਿਆਰ ਪਰ ਤਿਆਰ ਹੈ ਓਵਰ ਪਾਉਣ ਦੇ ਲਈ ਮੇਰੇ ਮਿੱਤਰੋ ਗੱਲ ਕਹਿੰਦੇ ਟਿਕਾਣੇ ਲੱਗੀ ਪਈ ਹੈ ਸਾਊਂਡ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਵੱਡੀਆਂ ਆਵਾਜ਼ਾਂ ਬਖਸ਼ੀਆਂ ਨੇ ਖੇਡ ਦੇ ਮੈਦਾਨ ਵਿੱਚ ਵੀ ਬੜ ਮਸਤ ਮੌਲਾ ਲੁੱਟ ਨਜ਼ਾਰੇ ਜ਼ਿੰਦਗੀ ਦੇ ਟੈਨਸ਼ਨ ਲੈ ਕੇ ਵੱਡੇ ਵੱਡੇ ਰਾਜੇ ਮਰ ਗਏ ਹੈ ਆਹ ਸਾਹਮਣੇ ਮਸਤ ਬੰਦਾ ਹੈ ਇਧਰੇ ਪਾਸੇ ਅਗਲਾ ਓਵਰ ਕਿਹਦੇ ਪਾਉਣਾ ਨਾਂ ਦੱਸੋ ਵੀਰੇ ਕਪੂਰਥਲੇ ਨਾਂ ਪੁੱਛ ਬਾਈ ਦਾ ਕਰਮਜੀਤ ਜਸਪ੍ਰੀਤ ਜਸਪ੍ਰੀਤ ਆ ਖੇਡ ਮੈਦਾਨ ਦੇ ਵਿੱਚ ਓਵਰ ਪਾਉਣ ਲਈ ਵਧਿਆ ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ ਆਹ ਭੰਗੜੇ ਪੈਂਦੇ ਆ ਧੁਰੀ ਵਾਲਿਆ ਆਹ ਬਾਕੇ ਬਾਕੇ ਕਹਿੰਦੇ ਗੱਲ ਟਿਕਾਣੇ ਲੱਗੀ ਪਈ ਹੈ ਆਹ ਜਸਪ੍ਰੀਤ ਹੈ ਉਧਰਲੇ ਪਾਸੇ ਵੇਖਾਂਗੇ ਰਣ ਇੱਕ ਤੋਂ ਦੂਜੇ ਦੀ ਟਰਾਈ ਹੋਵੇਗੀ ਪਰ ਰਾਂਝੜੇ ਵੇਖਾਂਗੇ 4 ਦੇ ਵਾਧੇ ਸ਼ੀਰੇ ਹੋਣਾ ਦਾ ਧੰਨਵਾਦ ਹੈ ਲੱਖੇ ਹੋਣਾ ਦਾ ਧੰਨਵਾਦ ਹੈ ਸਾਡੀ ਜ਼ਿੰਦਗੀ ਦੇ ਬੜੇ ਸਤਿਕਾਰਯੋਗ ਵੀਰ ਹੈ ਵੱਡਾ ਮੇਲਾ ਇਹਨਾਂ ਦੇ ਇਹਨੇ ਸਹਿਯੋਗ ਹੈ ਜਿਹੜਾ ਕਰਵਾ ਦਿੱਤਾ ਹੈ ਕਰੀਏ ਗ੍ਰਾਮ ਪੰਚਾਇਤ ਸਮੁੱਚੀ ਨਗਰ ਦਾ ਆਹ ਵੱਡਾ ਧੰਨਵਾਦ ਹੈ ਆਹ ਸਾਹਮਣੇ ਜਸਪ੍ਰੀਤ ਬਾਲ ਪਾ ਰਿਹਾ ਹੈ ਤੇ ਉਧਰਲੇ ਪਾਸੇ ਮੁੰਡਾ ਹਰਜੀਤ ਹੈ ਮੇਰੇ ਵੀਰੋ ਆਹ ਬੱਲੇ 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 ਪਰ ਬਾਲ ਜਿਹੜੀ ਆਹ ਡਾਊਟ ਹੋ ਗਏ ਜਾਂ ਫੈਸਲੇ ਛੀਰਿਆ ਵਾਈਡ ਬਾਲ ਹੈ ਬਾਲ ਜਿਹੜੀ ਵਾਈਡ ਵਾਲੇ ਬਿੱਟੂ ਬਾਹਰ ਸਾਹਮਣੇ ਕਹਿੰਦੇ ਬਾਲ ਇਧਰਲੇ ਪਾਸੇ ਵਾਈਡ ਆ ਖਿਡਾਰੀ ਉਧਰਲੇ ਪਾਸੇ ਫੇਰ ਕਹਿੰਦੇ ਬਾਲਾਂ ਪਾਉਣ ਦੇ ਲਈ ਵਧਿਆ ਹੋਇਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ ਆ ਟੱਕਰ ਦੇਖਣ ਜੋਗਾ ਮੁਕਾਬਲੇ ਬੜੇ ਵੱਡੇ ਆ ਲਾਓ ਸਾਹਮਣੇ ਪੈਂਦੀ ਬਾਲ ਆ ਟਰਾਈ ਜਿਹੜੀ ਫੇਰ ਇਧਰਲੇ ਪਾਸੇ ਕੀਤੀ ਆ ਖਿਡਾਰੀ ਨੇ ਰਨ ਜਿਹੜੇ ਕਦੇ ਕਦੇ ਵਾਧੇ ਆਪਣੀ ਟੀਮ ਦੇ ਲਈ ਕਰ ਦਿੱਤੇ ਆ ਵੀ ਮਹਿਫਲ ਦੀ ਜਿੰਦ ਜਾਣ ਪੰਜਾਬੀ ਸ਼ੇਰ ਨੇ ਗੱਲਾਂ ਨੂੰ ਗਿੱਦੜ ਸ਼ੇਰ ਨਹੀਂ ਬਣਦੇ ਕਦਰ ਗਾ ਕੇ ਖੱਲਾਂ ਨੂੰ ਇੱਕ ਪਾਸੇ ਚੁੱਗੇ ਗਲਾਂ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਜਿਹੜੀ ਮੈਦਾਨ ਦੇ ਵਿੱਚ ਗੌਸਲ ਦੀ ਹੈ ਇਹ ਗੁਆਂਢ ਵਸੇ ਪਿੰਡਾਂ ਦੇ ਕਹਿੰਦੇ ਚਰਚੇ ਹੁੰਦੇ ਆ ਆ ਪੈਂਦੀ ਬਾਲ ਜਸਪ੍ਰੀਤ ਸਿੰਘ ਦੀ ਔਰ ਦੂਜੇ ਬੰਨੇ ਕਹਿੰਦੇ ਮੇਰੇ ਮਿੱਤਰੋ ਹਰ ਰਨ ਜਿਹੜੇ ਕਹਿੰਦੇ 4 ਦੇ ਵਾਧੇ ਆਪਣੀ ਟੀਮ ਦੇ ਲਈ ਖਿਡਾਰੀ ਕਰ ਗਿਆ ਵੀ ਭਰੂਗਾ ਉਡਾਰੀ ਖਿੱਚੀ ਬੈਠਾ ਹੈ ਤਿਆਰੀ ਲੋਕੋ ਸਰਾ ਤਾਰੀ ਆਲੇ ਚ ਰਹਿੰਦਾ ਪੰਛੀ ਆਓ ਭਰੂਗਾ ਉਡਾਰੀ ਖਿੱਚੀ ਬੈਠਾ ਹੈ ਤਿਆਰੀ ਲੋਕੋ ਸਰਾ ਤਾਰੀ ਆਲੇ ਚ ਰਹਿੰਦਾ ਪੰਛੀ ਆ ਬਾਲ ਪੈਂਦੀ ਹੈ ਤੇ ਵੱਡੇ ਜਿਹੜੇ ਮੇਲੇ ਦੀਆਂ ਵੱਡੀਆਂ ਗੱਲਾਂ ਨੇ ਲਾਓ ਸਾਹਮਣੇ ਜਸਪ੍ਰੀਤ ਦੀਆਂ ਬਾਲਾਂ ਪੈ ਰਹੀਆਂ ਖੇਡ ਗਰਾਊਂਡ ਦੇ ਵਿੱਚ ਵੇਖਾਂਗੇ ਉਧਰਲੇ ਪਾਸੇ ਆਓ ਮੁੰਡਾ ਕਹਿੰਦੇ ਲੱਖੂ ਹੈ ਲੱਖੂ ਆਓ ਰਾਂਝੜੇ ਫੇਰ ਆਓ 4 ਦੇ ਵਾਧੇ ਕਰ ਗਏ ਹੈ ਆਓ ਰਾਂਝੜੇ ਫੇਰ ਆਓ 4 ਦੇ ਵਾਧੇ ਕਰ ਗਏ ਹੈ ਐਨ ਗੱਲਾਂ ਜਿਹੜੀਆਂ ਟਿਕਾਣੀ ਹੈ ਵੱਡਾ ਮੇਲਾ ਹੈ ਅੱਜ ਕਹਿ ਦਈਏ ਗਿੱਲ ਖੁਰਦ ਪਿੰਡ ਹੈ ਮੇਰੇ ਵੀਡੀਓ ਰੌਣਕਾਂ ਲੱਗੀਆਂ ਹੋਈਆਂ ਜ਼ਿਲ੍ਹੇ ਬਠਿੰਡੇ ਦੀ
धरती है, मालवी की धरती है, सवाल वजिया पे है। लाओ बाल कहते फिर मुंडा जसप्रीत अले भी बिट्टू आ जा उठी नौजवाना बार सामने दले पासे जसप्रीत ते दूजे बंदे कहते की ट्राई खिलाड़ी ने आओ कमाल कर दी मेरे मित्रों भी महफल की जन जान पंजाबी शेर ने गलों किधर शेर नहीं बनते कद रगा के खलों आर सामने बाला पैदियां ने दुनिया ने वड्डे खिलाड़ी खेलते हैं नौ बाल ते फ्री हिट होनी है नौ बाल है ते फ्री हिट होनी है आओ जसप्रीत की बाल कहते फिर पैनी है फ्री हिट है सामने हरजीत है आओ बल्ले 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 इथे रखो नौजवाना इथे रख सवाल फिर है भी बापू पूरी मझ ले आवे जीदा दुध डेरी ना जावे अचार बकरे का पौना पैंदा है संधुआ पुत नू शेर बनाउणा घर खवाउणा पैंदा है फिर जाके गल्लां आउंदियां ने आ जसप्रीत दीआं बालां पै रहीआं ने आ दूजे बंदे कहिंदे खिलाड़ी तैयार तुर तैयार है मेरे मित्रों मैदान दे विच आ इह चुग्गे कलां पिंडां इन्हां वीरां दा जिले बठिंडे दी गल जिहड़ी चलदी है आओ बल्ले बल्ले हो गई मेरे मित्रों आओ बल्ले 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 बह जा हो गई है हरजीत दे नाल इक तारी मार लो वड्डी सारी मेरे वीरियो लगातार मुंडा आओ तन तन के छक्के ला रहा है चक बगतू ते चक फते सिंह वाला ये टीमां भी जिहड़ियां रेडी रहणगियां इस मैच तो बाद आओ मैच दे विच वीर कहिंदे खंडा ही खड़कूगा ओवर समाप्त है लवी दस्सो भाई दो ओवर ते किन्ने बन गए लवी जल्दी ना खेड दे बराण विच करिए शुरुआत दो ओवर बाद किन्ने बन गए जी सैंती सैंती आ सही है जी आर सामने कहते तीजा ओवर जी ने पाना है मुंडे का कहते रखड़ा पेंडा है जो चलीए नाभे तो पटियाले उस रोड के उपर करके वसिया पेंडा है ये पटियाले एरिए जो आया मुंडा जेड़ा खिलाड़ी इधरे पासे ओवर पाउन दे लई वधिया होया है आ ढिलवां वाला गुरप्रीत कहते बहुत माण करदा मुंडे की खेड के उपर लाओ सामने इधरे पासे पैंदी बाल और दूजे बंदे की ट्राई खिलाड़ी ने आओ लखू है लखू है लखू आओ रंजड़े दो जेड़े वाधे करके आए रखड़े कहते जीवा वाला पा रहे है आ मुंडे भी दो पल्सर जिंदे है पहला पल्सर मोटरसाइकिल गंडुआ ने कप तो दूजा पल्सर आ जोधपुर चीमे ने कप तो जित के बल्ले बल्ले कराई है पर लखू कहते चुके कला वाला और रन एक दे वादे करके हरजीत आ गया बिट्टू भाई आर सामने कहते हरजीत आ गया दे पासे कहते खेड़ ग्राउंड दे जिहड़ा खिलाड़ी कहते स्ट्राइक करता होया है बाला पाउंड लई रखड़े वाला जीवा आओ दुनिया दा वड्डा बाला इधरे पासे पैंदी बाल ओ कीती ट्राई मेरे मित्रों वांदी ओ रीसा नवीआं दा भी तू बड़ा में गल बन जे मेरी हर विगड़ी दा हल बन जे आओ मुद्दता तो तैनू भालदा नाले मत्थे टेकदा आ करदे खसमां साईआं लोकां दे बेचदा आ खिलाड़ी कहते फिर तैयार वधिया बाला पाउंड आ टक्कर कहते सिरे दिया आओ बड़िया टीमां खेड दिया ने आ सामने फिर खिलाड़ी पाउंड लई बाल वध्या होया है पर तगड़ी बाल जड़ी कहते पा दिती है लाओ सामने मेरे मित्रों खेड मैदान दे विच है और बड़िया टीमां खेड दिया ने पता लगता दुनिया के स्टारा का अज गिल खुरद पिंडा ते जिले बठिंडे की धरती है बड़ा बड़े नाम ने कट्टर वाला इलाका आओ सामने पैंदी बाल ने कमाल कर दिती है वाह दी उरीसा उंगल खड़ी खिलाड़ी आउट है आ जा वीरा भज गए लगी टॉस करा दी आप भरा बन के दोनों टीमों का मेरी बेनती है चक फतेह सिंह वाला चक वक्तू भी मेरे भी रेंपे होना दी टीम है जी स्पॉन्सर की हुई है एन गल्ला जड़िया टिकाने है आओ सामने रखड़े पिंड वाला जीवा बाल पाउन लई तैयार है ते सामने देखा दे चुके गला पिंड है मुंडे का हरजीत है मेरे भी आओ बल्ले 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 आओ रन जड़े शेरे वादे बाओ हरजीत बाओ हरजीत नहीं हो रही सह ओवर समाप्त हो गया दसो जी तीन ओवर ते किन्ने बन गए 47 47 रन जड़े बन गए हैं कपूरथले वाला नाग बड़ी लंबी दूरी तय करके है मेरे वीडियो बड़ा खिलाड़ी है साड़ी खेड कास्टू का तेले बालर का नाम पूछ ले बिट्टू की नाम मुंडे का लवी नाम दसी वीरा की है हाँ जी जोत लाओ जोत आ गया इधरले पासे कहते फिर पाउंड लई नौजवान खिलाड़ी वाधा होया है कि मिर्गा तेरे अंदर ही कस्तूरी है हर कम दे लई मेहनत बड़ी जरूरी है आ मोमबत्तियां दे कदे कड़ाहे रिझदे नहीं हुंदे
आओ सूरज कदे भी कड़ियां दे विच भिजदे नहीं हुंदे। आ पई बाल इधरे पासे कमाल कर दित्ती, इक तगड़ी विकट जिहड़ी हासिल कीती है। आर सामने आ जा वीरा कि मुरजा तो मुरजा भी बापड़े करा दो, फिर की करेगी पिछो जड़े दरा दो। आ मर जाने माना सिक्खी मंगदी सरा दो, आ मुरजा तो मुरजा भी बापड़े करा दो। आ खड़ारी कहिंदे फिर तैयार है, मैदान दे विच बाला पाउण दे लई वधिया होया। आओ दूजे बंदे कहिंदे फिर खड़ारी तैयार है, टक्कर बड़ी वड्डी है, टीमां खेड़दियां ने। आओ चरते हुंदे आ इधरे पासे फिर वधिया है खड़ारी बाला पाउण दे लई, ते दूजे बंदे कहिंदे फिर तैयार आ मुंडा। आओ वड्डियां वड्डियां टीमां वड्डे वड्डे खड़ारी आए है। आ पैंदी बाल लग्या जो आओ दूजे पासे कहिंदे कीती आ ट्राई, ते रंगड़े कहिंदे चार दे वादे कर दिते आ। आ सामने के मेहनत करनी पैंदी सारे छड स्वादा नो, ठेले कदे नहीं दिंदे शेरा मत उस्तादा नो। आओ चेले कदे नहीं दिंदे शेरा कदे मत उस्तादन, वाकई गल सच्ची है। लाओ बाल पाउण लई जोत है, उधर हरजीत है। आओ बल्ले बल्ले करा रहे है मेरे वीडियो चुगे कलां दी धरती दा। आओ हरजीत सामने तैयार है मेरे वीडियो, भी पट वेख के मां नूं पुत कहिंदा मेरे जहान कोई जहान अंदर, पट शीशे जां कच दीआं नालीआं नहीं, पता लगदा विच मैदान अंदर। बालियां वाले भी हले गए नहीं मन्ने होणी, उह भी गेड़े दिंदे फिरदे ऐ। ऐण गल्लां टिकाणियां समें नाल ही वेले हो गए, अज दे टाइम नाल ही वेले हो गए। पर सामने बल्ले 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 आ होगी कमाल, आ होगी कमाल, ते रांझे वेखांगे चार दे जिहड़े वाधे हो गए। बिट्टू बई मुंडा जोत वाला पा रहा है। हां मुंडा जोत कहिंदे बाला पा रहा, गिदड़ वाहे वाला भी आया इधरे पासे खेड मैदान दे विच बाल पैंदी मेरे मित्रों। आओ खरारी कहिंदे तैयार पर तैयार है, बाला कहिंदे जोत दीआं पैंदीआं ने। आओ चरते हुंदे रहिंदे आ। आ सामने फेर खरारी तैयार, बाल पाउण दे लई कहिंदे वधिया होया, जोत दी बाल पैंदी है। आओ दूजे बंदे कहिंदे ट्राई जिहड़ी फेर कीती खरारी ने, रन इधरे पासे जिहड़े वाधे कर दिते चार दे, चार रन दे वाधे कर दिते। हरजीत ने वादी वड्डी सारी मार दो मेरे वीडियो, लगातार चौके छके। आओ मुंडा कहिंदे ला रहे है मेरे वीडियो, हरजीत कहिंदे चुगे कलां दी धरती दा, और जोत तगड़ा होके बाला पा दे। जोत भाई आओ तगड़ा होके बाला पा दे, गोशल पिंड है मुंडे दा। आओ जोत जोत कहिंदे, आओ कहिंदे आ मुंडे नूं, पर सामने वेखांगे खेड ग्राउंड दे विच हरजीत चुगे कलां दी धरती दा सामने तैयार है। आओ होगी बल्ले बल्ले, पर बाल जिहड़ी वेखांगे शीरे ने फैसला किया भी बाल जिहड़ी बिट्टू वाइड है नौजवाना। आओ सामने कहिंदे वाइड बाल खेड मैदान दे विच आ, कहिंदे फिर गभरू बाला पाउण लई कहिंदे वध आया नोई हुण। आओ टक्कर शेरां दी, दुनिया खड़खड़ गल्लां करदी है। आ बाल पैंदी मेरे मित्रों मैदान दे विच, आओ दूजे पासे कहिंदे फिर आओ कीती ट्राई दे। आ कहिंदे नागा कपूरथले वाला, आओ सामने कमाल दा कैच कर गया, कमाल दा एफर्ट कर गया, कली कली बाल ते कहिंदे जोर लगा पिया। आओ सामने मेरे मित्रों दसो जी चार ओवर बाद एक रहिंदी बाल हले जी, एक बाल चौथे ओवर दी बाकी है। छे छे ओवर दे जेड़े क्वार्टर मैच खेडे जा रहे हैं। आ कहिंदे सामने दिले पासे मेरे मित्रों मैदान दे विच जिहड़ी कबाल चौथे ओवर दी रहिंदी है, ते दूजे बंदे कहिंदे फिर खिडारी तैयार पर तैयार है। आ टक्कर वड्डी पैंदी, बाल लगदा जोर वांदी ओह रीसा नौई आउंदा, राणे दिले पासे कहिंदे का दूजे लई मुंडा भज्जिया, पर ट्राई बड़ी वड्डी कीती है। एक राणा नाल ही चार ओवर समाप्त, धुरी वाला पुछ किन्ने बन गए है। लै भी किन्ने बन गए, चार ओवर काट बन गए, चार ओवर ते जड़े काट बन गए मेरे वीरियो। बाल पाउण लई देखांगे हुण पंजवां ओवर किहड़े मुंडे ने पाउणा है। लाओ बिक्की ने बाला पाउणी है कहिंदे खेड ग्राउंड दे विच, रौशल पिंड है मुंडे दा। पर सामने वेखांगे उधरले पासे हरमन है मेरी वीडियो चुगे कलां दी धरती दा। लाओ उधरले पासे हरमन है, ते बिक्की ने जिहड़ियां बाला पाउणियां कहिंदे खेड ग्राउंड दे विच। कॉस्को टीवी ते अज दा वड्डा मेला कहिंदे लाइव टैलीकास्ट कीता जा रहा है, भरा दा वड्डा धन्नवाद जिहड़ा भरावां ने आओ लाइव यूट्यूब ते दिखा रहे हैं, ते नाल साडा वीर गुरु हरसाए वाला आ प्रिंस आया होया है। आओ उधर
ਵੱਡੀਆਂ ਜ਼ਿੰਮੇਵਾਰੀਆਂ। 1 ਮਈ ਦਾ ਮੇਲਾ ਹੈ, ਹਾਰ ਪ੍ਰਿੰਸ ਦੇ ਪਿੰਡਾਂ ਦੀਆਂ ਗੱਲਾਂ ਚੱਲਣੀਆਂ। ਆਹ ਖਿਡਾਰੀ ਕਹਿੰਦੇ ਆਉਟ ਅੱਗੇ ਵਾਪਸ ਆ ਜਲਦੀ ਨਾ ਵੀਰਾ। 5ਵੇਂ ਓਵਰ ਦੀਆਂ ਬਾਲਾਂ ਪਾਉਣ ਦੇ ਦਰੇ ਪਾਸੇ ਖਿਡਾਰੀ ਕਹਿੰਦੇ ਫੇਰ ਵਾਧਾ ਹੋਇਆ ਹੈ। ਲਾਓ ਸਾਹਮਣੇ ਮੇਰੇ ਮਿੱਤਰੋ ਆਪਣੀ ਟੀਮ ਲਈ ਨੋਈਓਰ, ਆਹ ਸਾਹਮਣੇ ਕਿ ਹੱਥ ਉੱਤੇ ਹੱਥ ਧਰ ਮਿਲਦੀ ਨਹੀਂ ਰੋਟੀ। ਵਿਹਲਾ ਬੰਦਾ ਸੋਚੇ ਮੇਰੀ ਕਿਸਮਤ ਖੋਟੀ, ਕਰ ਦੱਸਣ ਦੀ ਕਿਰਤੋਂ ਦੀ ਰਜਾ ਵਿੱਚ ਰਹਿੰਦਾ ਉਹਨੂੰ ਭਾਹੀ ਜਾਂਦਾ ਏ। ਰੱਖ ਰੱਬ ਤੇ ਯਕੀਨ, ਬੰਦਾ ਮਰਦਾ ਨੀ ਭੁੱਖਾ, ਉੱਤੇ ਕੀੜਿਆਂ ਦੇ ਮੋਚਨ ਪਾਈ ਜਾਂਦਾ ਏ। ਲੈ ਵੀ ਜਲਦੀ ਕਰੀਏ ਵੀਰਾ। ਆਹ ਸਾਹਮਣੇ ਦੂਜੇ ਪਾਸੇ ਖਿਡਾਰੀ ਕਹਿੰਦੇ ਫੇਰ ਤਿਆਰ ਤੁਰ ਤਿਆਰ ਹੈ। ਆਹ ਚੋਟੀ ਦੇ ਮੱਲਾਂ ਦੀ ਟੱਕਰ ਹੈ, ਉਹ ਸਾਹਮਣੇ ਇੱਕ ਸਿਰੇ ਦੀ ਬਾਲ ਪਈ ਹੈ। ਰੰਗੜੇ ਦੇ ਪਾਸੇ ਇੱਕ ਦੇ ਵਾਧੇ ਕਰ ਦਿੱਤੇ ਖਿਡਾਰੀ ਨੇ, ਕਹਿੰਦੇ ਆਪਣੀ ਟੀਮ ਲਈ 1 ਰਨ ਦੇ ਵਾਧੇ ਜਿਹੜੇ ਕਰ ਦਿੱਤੇ ਹੈ। ਆਹ ਬਾਲਾਂ ਪਾਉਣ ਦੇ ਲਈ ਫੇਰ ਕਹਿੰਦੇ ਵਧਿਆ ਦੋਈ ਹੁਣ। ਆਹ ਟੱਕਰ ਸ਼ੇਰਾਂ ਦੀ, ਦੁਨੀਆਂ ਖੜ ਖੜ ਗੱਲਾਂ ਕਰਦੀ ਹੈ। ਆਹ ਦੇਖਣ ਯੋਗ ਮੁਕਾਬਲੇ ਹੈ। ਲਾਓ ਸਾਹਮਣੇ ਦਲੇ ਪਾਸੇ ਬਾਲ ਪਾਉਣ ਲਈ ਫੇਰ ਕਹਿੰਦੇ ਵਧਿਆ ਆਇਆ ਨੌਜਵਾਨ ਮੇਰੇ ਮਿੱਤਰੋ ਬ੍ਰਾਂਡ ਦੇ ਵਿੱਚ। ਆਹ ਟੱਕਰ ਸਿਰੇ ਦੀ ਵੀ ਮਹਿਫਲ ਦੀ ਜਿੰਦ ਜਾਣ ਪੰਜਾਬੀ ਸ਼ੇਰ ਨੇ ਗੱਲਾਂ ਨੂੰ। ਆਓ ਗਿੱਦੜ ਕਦੇ ਸ਼ੇਰ ਨਹੀਂ ਬਣਦੇ ਰੰਗਾ ਕੇ ਖੱਲਾ ਨੂੰ। ਲਾਓ ਸਾਹਮਣੇ ਰਵੀ ਆ ਰਵੀ, ਆਓ ਰਵੀ ਹੈ ਮੇਰੇ ਵੀਰੋ ਚੁੱਗੇ ਗਲਾਂ ਦੀ ਧਰਤੀ ਦਾ। ਔਰ ਵਿੱਕੀ ਕਹਿੰਦੇ ਆਓ ਚੜ ਕੇ ਵਾਲਾ ਪਾ ਗਏ ਮੇਰੇ ਵੀਰੋ। ਨਵੀਂ ਸ਼ੀਰੇ ਇਸ਼ਾਰਾ ਆਪਾਂ ਲੈਗ ਬਾਏ ਦਾ ਜਾਂ ਬਾਏ ਦਾ ਆਪਾਂ ਜ਼ਰੂਰ ਕਰ ਰਹੇ ਕਰੀਏ, ਬੇਨਤੀ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਸ਼ੀਰਾ ਤੇ ਬਾਈ ਲੱਖੇ ਹੁਣਾਂ ਦਾ ਵੱਡਾ ਧੰਨਵਾਦ ਹੈ ਮੇਰੀ ਵੀਰਿਓ। ਪਰ ਸਾਹਮਣੇ ਵੱਲ ਪੈਰੀ ਹੈ, ਇੱਧਰਲੇ ਪਾਸੇ ਖੇਡਿਆ ਸ਼ਾਟ ਤੇ ਰਨ ਜਿਹੜੇ ਦੋ ਦੇ ਜਿਹੜੇ ਵਾਧੇ ਹੋ ਗਏ ਨੇ ਵੀ ਦੇਖਣ ਯੋਗ ਮੁਕਾਬਲੇ ਹੈ। ਆਹ ਸਾਹਮਣੇ ਵੱਡੇ ਵੱਡੇ ਖਿਡਾਰੀ ਪੁੱਜੇ ਹੈ, ਗੱਲਾਂ ਹੋਣਗੀਆਂ। ਆਹ ਸਾਹਮਣੇ ਬਾਲ ਪੈਂਦੀ ਇਧਰਲੇ ਪਾਸੇ, ਖਿਡਾਰੀ ਫੇਰ ਤਿਆਰ, ਉਹ ਲੱਗ ਰਿਹਾ ਜ਼ੋਰ ਮੇਰੇ ਮਿੱਤਰੋ। ਇੱਕ ਕੀਪਰ ਦੇ ਨਾਂ ਤੇ ਤਾੜੀ ਮਾਰੋ ਯਾਰ, ਜਿਹੜੇ ਜਿਹੜੇ ਕੀਪਰ ਦੀ ਖੇਡ ਨੂੰ ਪਿਆਰ ਕਰਦੇ ਆ, ਜ਼ੋਰਦਾਰ ਤਾੜੀ ਮਾਰੋ। ਹੈਂਡੀਕੈਪਟਾ ਭਰਾ ਸਾਡਾ, ਪਰ ਟੀਮ ਦਾ ਕਹਿੰਦਾ ਕਿੱਦਾਂ ਸਾਥ ਦੇ ਰਿਹਾ ਹੈ। ਹੌਸਲਾ ਹੋਣਾ ਚਾਹੀਦਾ ਵੀ ਹੌਸਲੇ ਨਾਲ ਜਿੱਤੀਏ, ਮੈਦਾਨ ਸੋਹਣਿਆ, ਆਕੇ ਗੋਡਿਆਂ ਨੇ ਵਾਲਾ ਮਾਨ ਸੋਹਣਿਆ। ਆਓ ਲੱਖਾਂ ਦੇ ਕਰੋੜਾਂ ਵਿੱਚ ਖੜਾ ਦਿਸਦਾ ਵੱਖਰੀ ਪਛਾਣ ਖਾਲਸੇ ਦਲੇਰ ਦੀ। ਆ ਜੰਗਲਾਂ ਦੇ ਪੈਂਦੇ ਆ ਕਰੋੜ ਸਿੱਖਣੇ, ਤੇ ਦੱਬੀ ਦੀ ਨੀ ਪੈੜ ਕਦੇ ਭੁੱਖੇ ਸ਼ੇਰ ਦੀ। ਆ ਕਹਿੰਦੇ ਬਾਲ ਪੈਂਦੀ ਆ ਇੱਧਰੇ ਪਾਸੇ ਕਹਿੰਦੇ ਗਰਾਊਂਡ ਦੇ ਵਿੱਚ। ਆਓ ਦੂਜੇ ਬੰਦੇ ਫੇਰ ਖਿਡਾਰੀ ਕਹਿੰਦੇ ਤਿਆਰ ਪੁਰ ਤਿਆਰ ਆ ਨੋਈ ਹੁਣ। ਆਓ ਪੈਂਦੀ ਬਾਲ, ਲੱਗਦਾ ਜ਼ੋਰ, ਉਂਗਲ ਖੜੀ ਖਿਡਾਰੀ ਆਊਟ ਆ। ਲੈ ਵੀ ਕਰ ਧੁਰੀ ਵਾਲਾ ਗੱਲ ਮੁੰਡਿਆਂ ਦੀ। ਲਾਓ ਸਾਹਮਣੇ ਵਿੱਕੀ ਦੀਆਂ ਬਾਲਾਂ ਪੈ ਰਹੀਆਂ, ਕਹਿੰਦੇ ਖੇਡ ਗਰਾਊਂਡ ਦੇ ਵਿੱਚ ਗੌਸ਼ਲ ਪਿੰਡ ਹੈ ਮੁੰਡੇ ਦਾ, ਤੇ ਜਿਹੜਾ ਮੁੰਡਾ ਹੁਣ ਸਾਹਮਣੇ ਸਟ੍ਰਾਈਕ ਤੇ ਆ ਨਾ ਮੇਰੇ ਵੀਰਿਓ, ਇਹ ਬਲਜਿੰਦਰ ਹੈ, ਬਲਜਿੰਦਰ ਚੁੱਗੇ ਗਲਾਂ ਦੀ ਧਰਤੀ ਦਾ। ਓਵਰ ਸਮਾਪਤ ਹੈ ਜੀ, ਓਵਰ ਸਮਾਪਤ ਹੈ, 5 ਓਵਰ 68 ਬਣ ਗਏ, 5 ਓਵਰ ਤੇ 68 ਬਣ ਗਏ ਹੁਣ ਲਾਸਟ। ਇੱਕ ਨੋਟ ਕਰਿਓ ਵੀ 5 ਬਾਲ ਰਹੀ ਹੋਣੇ ਸ਼ੀਰੇ ਬਾਈ, ਇਹ ਸਾਰੀਆਂ ਟੀਮਾਂ ਨੋਟ ਕਰਨਗੀ, 5 ਬਾਲ ਰਹੀ ਹੋਣਗੇ। 6-6 ਓਵਰਾਂ ਦਾ ਮੈਚ ਹੈ ਤੇ ਬਾਲ ਜਿਹੜੇ 5 ਹੋਣੇ ਮੇਰੀ ਵੀਰੋ। ਲੱਖੀ ਲਹਿਰਾ ਜੀ ਨੂੰ ਬੇਨਤੀ ਹੈ ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰਨ। ਇਧਰਲੇ ਪਾਸੇ ਜਲਦੀ ਨਾ ਖੇਡਦੇ ਬਰਾਂਡ ਵਿੱਚ, ਖਿਡਾਰੀ ਕਹਿੰਦੇ ਤਿਆਰ ਹੈ ਬਾਲਾਂ ਪਾਉਣ ਦੇ ਲਈ ਮੇਰੇ ਮਿੱਤਰੋ। ਬਰਾਂਡ ਦੇ ਵਿੱਚ ਕਹਿੰਦੇ ਨੌਜਵਾਨ ਵਾਧਾ ਹੋਇਆ ਤੇ ਦੂਜੇ ਪਾਸੇ ਬੱਲੇਬਾਜ਼ ਤਿਆਰ ਆ, ਕੁਆਟਰ ਮੈਚ ਚੱਲ ਰਿਹਾ, ਗਿੱਲ ਖੁਰਦ ਪਿੰਡ ਆ, ਚਰਚੇ ਹੁੰਦੇ ਰਹਿੰਦੇ ਆ। ਆਹ ਸਾਹਮਣੇ ਕਹਿੰਦੇ ਬਾਲ ਪਾਉਣ ਦੇ ਲਈ ਖਿਡਾਰੀ, ਇਧਰੇ ਪਾਸੇ ਕਹਿੰਦੇ ਵਧਿਆ ਹੋਇਆ ਨੌਜਵਾਨ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਆਹ ਟੱਕਰ ਬੜੀ ਤਗੜੀ ਆ, ਪੈ ਗਈ ਬਾਲ ਸਾਹਮਣੇ ਖਿਡਾਰੀ, ਉਹ ਫੇਰ ਕਹਿੰਦੇ ਤਿਆਰ ਆ, ਪਰ ਬਾਲ ਉਧਰਲੇ ਪਾਸੇ ਵਾਇੜਾ ਖੇਡ ਮੈਦਾਨ ਦੇ ਵਿੱਚ। ਬਿਨਾ ਮੁਰਛਦਾ ਰਾਹ ਨਾ ਹੱਥ ਆਉਂਦੇ ਤੇ ਦੁੱਧਾ ਬਾਜਨ ਦੀ ਖੀਰ ਸਾਈ ਭਗਤੇ ਵਾਲਾ ਜੀਵਨ ਜ਼ਰੂਰ ਸੰਭਰ ਕਰੇ। ਬਹੁਤ ਬਹੁਤ ਧੰਨਵਾਦ ਆ ਖੇਡ ਦੇ ਮੈਦਾਨ ਵਿੱਚ ਖਿਡਾਰੀ ਭਰਾ ਨੇ, ਸਾਡੇ ਵੀਰ ਨੇ ਜੋ ਜ਼ਿੰਮੇਵਾਰੀਆਂ ਸਾਂਭ ਰਹੇ ਨੇ। ਆ ਬਾਲ ਪੈਂਦੀ ਮੁੰਡੇ ਦੀ ਤੇ ਦੂਜੇ ਬੰਦੇ ਕਹਿੰਦੇ ਤਿਆਰ ਆ ਖੇਡ ਦੇ ਮੈਦਾਨ ਵਿੱਚ। ਲੈ ਵੀ ਜੀਵਨ ਜ਼ਰੂਰ ਸੰਭਰ ਕਰੀ ਵੀਰਾ। ਇਧਰੇ ਪਾਸੇ ਗੱਭਰੂ ਬਾਲਾਂ ਪਾਉਣ ਦੇ ਲਈ ਕਹਿੰਦੇ ਵਧਿਆ ਨੌਜਵਾਨ ਆਓ ਪੈਂਦੀ ਬਾਲ, ਚਰਤੇ ਹੁੰਦੇ ਆ। ਆ ਸਾਹਮਣੇ ਲੱਗਿਆ ਜੋ ਕਪੂਰ ਥਲੇ ਵਾਲਾ, ਆਓ ਬੱਲੇ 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 ਰਣਜੀਤ ਕਰਾ ਗਏ ਮੇਰੀ ਵੀਰਿਓ, ਬੱਲੇ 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 ਆਓ ਰਣਜੀਤ ਕਰਾ ਗਏ ਹੈ। ਇੱਕ ਗੱਲ ਆ ਲੈ ਵੀ ਬਿੱਟੂ ਦੇਖ ਲੈ, ਪਹਿਲੇ ਓਵਰ ਦੇ ਵਿੱਚ ਹੀ ਕਹਿ ਸਕਦੇ ਆਪਾਂ ਤਾਲਾ ਮੱਤੀ ਵਾਲਾ ਮੁੜਿਆ ਹੈ, ਆਓ ਜਾਦੂ ਮੁੜਿਆ ਕੋਠੇ ਚੇਤ ਸਿੰਘ ਵਾਲੇ ਵਾਲਾ, ਤੇ ਆਹ ਵੇਖ ਮੁੰਡਿਆਂ ਨੇ ਆਓ ਤੁੰਨ ਤੁੰਨ ਕੇ ਛੱਕੇ ਲਾਏ ਹੈ, ਆਓ ਚੁੱਗੇ ਕਲਾ ਵਾਲਿਆਂ ਨੇ
कमाल कर दिती है मेरे वीरियो, पर सामने आ कोच दी वाल पै गई है, कोच है मेरे वीरियो, आओ कहिंदे मुंडा कहिंदे गोसल पिंड वाला मैं भी बिट्टू भाई रणजीत सामने है, पर सामने कहिंदे रणजीत कहिंदे सामने खेड़ दे वरान विच गल कहिंदे चलदी है बड़े स्टारां दी, आ सामने दले पासे फिर कहिंदे खिलाड़ी तैयारपुर तैयारां नूं हुण गल टक्कर कहिंदे सिरे दी है, टीमां दे दरमियान जोर लगा पिया, आ बाल पाउण लई फिर इधरे पासे खिलाड़ी कहिंदे वधान हुई हुण, आओ दूजे पासे फिर मुंडा तैयारपुर तैयार है, आओ सामने के देण वाला दाता एवें किसे तेरी सड़ी दा ओदियां दित्तियां दा शुकराना बस करी दा, सुखी लुबो बंदा वादा नहीं अगे देड़ा बैठा विचों विच घोली जावे जहर, छड़ीए ना दिल मिल जांदी है तरक्की, जे मिल जे तरक्की करे छड़ी देनी पैर, भाई जिंदर हीर के कितें जिंदर हीर के, जिंदर हीर के कपल वाले माइक ते आ जावे भाई, मेरी बेनती है डीटीओ साहब खड़ो जी करा जिंदर हीर के, लाओ सामने दले पासे खिलाड़ी कहते फिर बाला पाउण लई कहते वरान हुई हुण, ते दूजे पासे पैंदी बाल लगदा जोर फिल्टर मौजूद आए कै छे गए जिते ट्रैक्टर होए है, लाओ सामने दले पासे बाला पैदा खेड़ वरान पता कपूरथले भी लग गया है, और खेलना चर्चे होंगे रेंदे है, बाला पैदा दले पासे खिलाड़ी खेड़ वरान आओ तैयारपुर तैयारा नई हूँ वखरा दियारा, आओ सामने कहते फिर खिलाड़ी वो तैयारपुर तैयार तो मेहनत की हो बिना पछतावा मूहे आके खड़ दे ना, तो भगते वाले दुनिया देखने जी नहीं करता, और सामने दले पासे पैंती बाल फिर खिलाड़ी तैयार, आ टक्कर कहते सिरे दी है, और मेला कहते बनया होया है, आ गभरू बाला पाउण लई वध्या होया है, इधरे पासे कहते पहली डिगरे लास्ट ओवर दीआं बालां पैरियां ने, आओ खिलाड़ी दूजे पासे तैयार पर तैयार है, आ सिरे दे खिलाड़ियों दी कहते सिरे दी टक्कर है, बाल पाउण लई गभरू वध्या होया नौजवान अपनी टीम दे लई, मेरे मित्रों आ बाल पैंदी है ओ लग्या जोर, आओ फिर कोशिश करदा होया खिलाड़ी इधरे पासे रंगड़े कहते सिंगल दिवा दे कर दते है, पर लग भाई जी लग भाई सारा गोड़ा जी किन्ने बन गए किन्ने बनाने जी 79 बन गए टी करने हैं 80 जेडे 80 का टारगेट सैट हो अगले मैच दियां टीमां टास्क करो जी, भगते वाला जीवन पानी की सेवा सवर देर है साडा, रामपरे वाले आशू नूं पानी पिया देवे भगते वाला जीवन, लाओ सामने चोटी चोटी दी टीमां भाई फील्डिंग लावे जी जल्दी नाल टीम जिहड़ी ले भी जल्दी ना वीरा करिए मैच की शुरुआत, इधरले पासे कहते कितना टारगेट है जिंदर 80 का जी 80 का 80 का टारगेट है जी, आ जाओ जी अगले मैच की टॉस भी करा लो तुसी वीर जी, मेरी हो गया जी हो गया टॉस, चक वक्तू बाजी ते नाल टीम चक फतेह सिंह वाला इदियां ना गल्लां होणगियां, लाओ सामने सामने बड़े तगड़े मैच खेडे जाने ला भी चुगे कलां दी टीम जल्दी नाल फील्डिंग सैट कर लवे, चलिए अमरजीत भाई ला लीए फील्डिंग आपां, मत्ती वाला काला आया होया चरते वड्डे हुंदे आ दुनिया गेम चेंजर कहिंदी है, भगती दा जीवन भी आया होया बाकी बाकी दुनिया लंगर चेंजर कहिंदी है, जिथे जांदा लंगर दा रुख बदल दिंदा है, ले भी जल्दी ना खेड़ दे बरान विच धन्नवाद आ सारे सरकार जो भरावां दा, इधरले पासे जिहड़ी कहिंदे वड्डी शुरुआत बहुत तगड़ा जिहड़ा मेला जे धरती ते खेडा जा रहा है, बेनती है साडे सरकार जो भरावां नूं जल्दी दे नाल जिहड़ी करिए शुरुआत, आ टक्कर कहिंदे सिरे दी दोवे टीमां दे दरमियान 80 दा टारगेट है, लाओ सामने मैच बड़ा तगड़ा बई चुगे कराने टीम फील्डिंग क्यों नहीं ला रही जी, या तू ले भी आ वीरा भज के खेड़ मैदान दे विच रापरे वाला कहना भी करोना की बीमारी वांगू फैल जाए दूर दूर हो जी आपां ते मैच जिहड़ा शुरू कर दिए, उधरले पासे मोनू फौजी साडा भरा जिथे आवाजां नूं सुनदा
हैदराबाद स्टेज दे मोनू फौजी भरा साडा लवी जल्दी दे नाल जेड़ी कहिंदे शुरुआत कर दिए बड़ियां गल्लां बड़ियां बातां होणगियां खेड मैदान दे विच बेनती है साडे सरकार जो भरावां जिहड़ा मैच वो जल्दी प्ले कर दिए दी टक्कर होगी शेरां दी खड़ के देखो कुल जमाना है आप क्रिकेट कप हो जितने जिन्ना डौलिया पट्टा गुटा दे विच जाना है कप हो जितने जिन्ना ने डौलिया पट्टा गुटा दे विच जाना बाकी जित के उन्होंने जाना जेडे तगड़ा खेडणगे मेरे मित्रों लै भाई जी वीर जी बाला जेड़ा तीजा बंदा चेक करेगा जी बाला दे रहे जी ग्राउंड दे विच मेरी बेनती है डब्बे दे विच बाला नहीं हैगी ते होर दे रही बाला एक आ भैया बाल भैया करो चेक गोसलां दी टीम ने खिलाड़ी अगे बाला लै जावे ते एक सहा लवे वीर बाला आपदियां सारे ऐ खेडे बई हूं सारे ऐ खेडे बई ऐ खेडना पैना मैच बड़ा तगड़ा पाई दी इना टाइम यार फिर फिर कालिया अंपायर सीरे कोई गल नहीं गर्मी थोनू लग रही है हाथ नहीं ठंड कर देंगे अपा बहुत वाडा धन्यवाद है कूलर च पानी पाता मैच की अंपायरी करके तू बाद फिर अपा थोनू मंजा डा देना है बहुत वाडा धन्यवाद है मैंबर साहब है कल बैटिंग बहुत तगड़ी की है मुंडे ने ते चर्चे हुए है पासे बाल पैंदी खेड दे मैदान विच जल्दी नाल शुरुआत कर दिए वीरे पहला ओवर पाउणा है ये जिले मानसेरे पिंडा दा मुंडा है जिहड़ियां कहिंदे पिंडां दीआं गलीआं च खेड खेड के सुचा सूरमा बणिआ आओ सामने उसे इलाके दा मुंडा है आओ सामने मेरे मित्रों वड्डे वड्डे फनकार पैदा करने वाली धरती है इधर बंदे कहते पैंदी बाल रंजड़े कहते वादे पटियाले वाला रखड़े वाला आओ मुंडा जिहड़े कहते क्रम दे वादे कर गया वी मर जाणा मान वी खिडारी बड़ा वड्डा सी बागां वाले शहर पटियाले जीदा वड्डा सी गल्लां कहते हुंदियां है पर सामने कहते कौन कपूर थले दी धरती दा कहते राकेश थापर पूरा नाम आ मुंडे दा ते दुड़िया नाग कलकत्ते भी खेडिया ते चर्चे वड्डे आ जिंदगी दा पहला मोटरसाइकल गुड़े पिंडा करे चौंकी मान दे लागे उथों जितया ते चर्चे वड्डे हुंदे आ लाओ सामने खेड के मैदान में धन्यवाद करा नजारे आते फौजी हड़ी के नाल प्रिंस नू लाई बैठे गली आओ सामने मेरे मित्रों मैं लगता धुप दो छतरी दिती है फौजी ने प्रिंस नू आओ खिलाड़ी कहते फिर तैयार है बाला पाने लिये कहते बढ़िया होया आ दूजे पासे कहते ये नौजन नाग आ कपूर थले वाला आओ चर्चे होंगे ने खेड के मैदान में लाओ सामने मेरे मित्रों इधरे पासे कहते फिर खिलाड़ी तैयार पर तैयार है गभरू बाला पाउण दे लई वधिया होया आओ सामने पैंदी बाल ओ बल्ले बल्ले हो गई मेरे मित्रों खेड दे मैदान विच पैंदी बाल सामने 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 गलती वड्डी करती है चुगियां वालिया नाग शर्ता नाग हुण इहड़े कईआं नूं दसणा ते चार दे जिहड़े वधे आ खेड दे ग्राउंड दे विच जिहड़े चार जुड़ गए आ मत्ती वाला काला कहिंदे जिले मानसा दी धरती है गल्लां हुंदियां भीखी समाऊ पिंडा बाबे सच्चे सूरमे समाओ वाले सत्ती का नाम कबड्डी की दुनिया ने विच वड्डा है जिस इलाके दे विच कहिंदे चल के आया है आओ सामने बाल पै रही है उधरले पासे कहिंदे कपूर थले वाला नाग तैयार वर तैयार मेरे मित्रों बाल पैंदी है गल्लां टिकाने है आओ सामने थले पासे ट्राई खेड के मैदान इधर बने बल्ले बल्ले हो गई है तकड़ा आ जा वीरा आओ
ਲਾਓ ਸਾਹਮਣੇ ਮੇਰੇ ਮਿੱਤਰੋ ਕੇ ਭੁੱਲ ਕੇ ਦੁਨੀਆ ਦੇ ਚੇਤੇ ਤੇਰੇ ਹੀ ਜੋਗਾ ਰਹਿ ਗਿਆ ਸੱਤੀ ਪਿੰਡ ਲੋਹੇ ਖੇੜੇ ਦਾ ਸੱਤੀ ਹੁਣ ਨਰਮ ਪੈ ਗਿਆ ਔਰ ਸਾਹਮਣੇ ਦਲੇ ਪਾਸੇ ਮਾਨਸੇ ਵਾਲਾ ਮੁੰਡਾ ਤੇ ਦੂਜੇ ਪਾਸੇ ਕਹਿੰਦੇ ਕਪੂਰਥਲੇ ਵਾਲਾ ਇੱਕ ਪਟਿਆਲੇ ਵਾਲਾ ਬਠਿੰਡੇ ਵਾਲੇ ਮੁੰਡੇ ਗਰਾਊਂਡ ਦੇ ਵਿੱਚ ਆ ਗੱਲ ਕਹਿੰਦੇ ਟਿਕਾਣੇ ਲੱਗੀ ਪਈ ਹੈ ਆ ਸਾਹਮਣੇ ਖਰਾਰੀ ਦਲੇ ਪਾਸੇ ਵਧਿਆ ਹੋਇਆ ਬਾਲਾ ਪਾਉਣ ਦੇ ਲਈ ਮੇਰੇ ਮਿੱਤਰੋ ਬਜ਼ੁਰਗ ਵੀ ਆਇਆ ਬਹੁਤ ਬਹੁਤ ਧੰਨਵਾਦ ਆ ਬਹੁਤ ਗਰੀਬੀ ਚ ਉੱਠ ਕੇ ਨਾ ਕਮਾਇਆ ਬਹੁਤ ਗਰੀਬੀ ਚ ਉੱਠ ਕੇ ਜਿੰਦਰਾ ਨਾ ਬਣਾਇਆ ਮੁੰਡੇ ਨੇ ਬਾਕੀ ਬਾਕੀ ਹੁਣ ਫੋਨ ਲਾਈਦਾ ਜੇ ਕਹਿੰਦਾ ਭਾਰੀ ਡੇਢ ਚ ਹੈ ਨੀ ਬਾਕੀ 365 ਦਿਨ ਕ੍ਰਿਕਟ ਖੇਡਦਾ ਤੇ ਚਰਚੇ ਵੱਡੇ ਹੁੰਦੇ ਆ ਨੌਜਵਾਨ ਦੇ ਆਓ ਸਾਹਮਣੇ ਬਾਲ ਪਾਉਣ ਦੇ ਲਈ ਫਿਰ ਖਿਡਾਰੀ ਕਹਿੰਦੇ ਤਿਆਰਾ ਮੱਤੀ ਵਾਲਾ ਜ਼ਿਲ੍ਹੇ ਮਾਨਸੇ ਦਾ ਖਿਡਾਰੀ ਹੈ ਆ ਕਹਿੰਦੇ ਨੌਜਵਾਨ ਦੇ ਚਰਚੇ ਵੱਡੇ ਹੁੰਦੇ ਆ ਆਓ ਸਾਹਮਣੇ ਬਾਲਾਂ ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ ਕਪੂਰਥਲੇ ਵਾਲਾ ਕਪੂਰਥਲੇ ਵਾਲਾ ਨਾਗ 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 ਛੱਡਿਆ ਤੇ ਚਾਰ ਚਾਰ ਜੋੜ ਗਿਆ ਅਸੀਂ ਬਣਦਿਆਂ ਟਾਈਮ ਨੀ ਲੱਗਣਾ ਔਰ ਸਾਹਮਣੇ ਦਲੇ ਪਾਸੇ ਜਿਹੜੇ ਹਿਸਾਬ ਨਾਲ ਰੇਸ ਤੇ ਪੈਰ ਰੱਖਿਆ ਮੁੰਡਿਆਂ ਨੇ ਪਹਿਲਾ ਵਾਰ ਮੁੱਕਿਆ ਕਿੰਨੇ ਬਣੇ ਵੀਰੇ ਮੈਨੂੰ ਲੱਗਦਾ ਸਤਾਈ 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 ਤਰਵੰਜਾ ਰਹਿ ਗਏ ਸਤਾਈ ਬਣ ਗਏ ਤਰਵੰਜਾ ਰਹਿ ਗਿਆ ਯਾਦੂ ਆ ਗਿਆ ਕੋਠੇ ਚੇਤ ਸਿੰਘ ਵਾਲਾ ਪਿੰਡ ਆ ਨੌਜਵਾਨ ਦਾ ਸਾਹਮਣੇ ਕਹਿੰਦੇ ਵੇਖਦੇ ਆ ਰੱਖੜਾ ਜੀਵੇ ਜੀ ਰੱਖੜੇ ਪਿੰਡ ਦਾ ਕਹਿੰਦੇ ਜੀਵਾ ਨੌਜਵਾਨ ਇਸੇ ਲਈ ਤਿਆਨ ਬਰਤਿਆਰ ਆ ਤੇ ਆ ਕਹਿੰਦੇ ਮੁਰਸ਼ੀ ਲੱਗਿਆ ਹੋਇਆ ਭਾਰਸੋ ਥਾਣੇ ਦੇ ਵਿੱਚ ਤੇ ਚਰਚੇ ਹੁੰਦੇ ਆ ਚੱਕ ਫਤਿਹ ਸਿੰਘ ਵਾਲੇ ਦੀ ਟੀਮ ਦੱਸੇ ਜੀ ਕੀ ਕਰਨਾ ਚਾਹੁੰਦੀ ਆ ਪਹਿਲਾਂ ਬਾਲਾਂ ਪਾਉਣਗੇ ਮੁੰਡੇ ਤੇ ਚੱਕ ਬਖਤੂ ਦੀ ਜਿਹੜੀ ਉਹ ਬੈਟ ਫਸਟ ਹੋਣੀਆਂ ਗੱਲਾਂ ਅਗਲੇ ਮੈਚ ਦੀਆਂ ਲੈ ਵੀ ਆ ਜਲਦੀ ਨਾਲ ਖੇਡ ਦੇ ਮੈਦਾਨ ਵਿੱਚ ਧੰਨਵਾਦ ਆ ਸਾਰੇ ਸਰਕਾਰ ਰਘਵੀਰਾਂ ਦਾ ਲੈ ਵੀ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਇਹਦਾ ਕੋਠੇ ਚੇਤ ਸਿੰਘ ਵਾਲਾ ਪਿੰਡ ਆ ਯਾਦੂ ਯਾਦੂ ਕਹਿੰਦੇ ਮੇਰੇ ਮਿੱਤਰੋ ਬਾਬੇ ਦਾ ਕਹਿੰਦੇ ਵੀਰ ਆ ਔਰ ਸਾਹਮਣੇ ਇਧਰਲੇ ਪਾਸੇ ਰੱਖੜੇ ਵਾਲਾ ਜੀਵਾ ਆਓ ਪਟਿਆਲੇ ਵਾਲਾ ਮੁੰਡਾ ਜਿੱਥੋਂ ਦੇ ਬਾਗ ਪ੍ਰਸਿੱਧ ਹੈ ਗੱਲ ਚੱਲਦੀ ਲਹਿ ਗਿਆ ਉਹਦੀ ਆਓ ਰੇਸ਼ਮੀ ਨਾਲਿਆਂ ਦੀਆਂ ਗੱਲਾਂ ਆਓ ਪਟਿਆਲਾ ਸ਼ਾਹੀ ਪੱਗ ਤੇ ਪਟਿਆਲਾ ਸ਼ਾਹੀ ਪੈਗ ਦੇ ਚਰਚੇ ਹੁੰਦੇ ਆ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਆ ਜਿੱਥੋਂ ਦੀ ਪੰਜਾਬੀ ਯੂਨੀਵਰਸਿਟੀ ਦੇ ਚਰਚੇ ਆ ਆ ਬਾਲ ਪੈਂਦੀ ਮੇਰੇ ਮਿੱਤਰੋ ਦਲੇ ਬੰਨੇ ਬਠਿੰਡੇ ਵਾਲਾ ਮੁੰਡਾ ਆਓ ਝੀਲਾਂ ਦੇ ਸ਼ਹਿਰ ਦਾ ਖੇਡ ਮੈਦਾਨ ਦੇ ਵਿੱਚ ਆ ਪਰ ਹੁਣ ਥਰਮਾ ਪਲਾਟਾਂ ਨੂੰ ਪੱਕੇ ਤੌਰ ਤੇ ਜਿੰਦੇ ਲੱਗ ਗਏ ਆ ਝੀਲਾਂ ਕੱਲੇ ਆਓ ਕਿਸ਼ਤੀਆਂ ਚਲਾਉਣ ਦੇ ਕੰਮ ਆ ਗਈਆਂ ਹੁਣ ਲਓ ਸਾਹਮਣੇ ਹੁਰਦੇ ਹੁਰਦੇ ਗੱਲਾਂ ਹੋਰ ਹੀ ਹੋ ਗਈਆਂ ਸਮਾਂ ਬਦਲਿਆ ਮੇਰੇ ਮਿੱਤਰੋ ਬਾਲ ਪਾਉਣ ਲਈ ਕਹਿੰਦੇ ਯਾਦੂ ਕੋਠੇ ਚੇਤ ਸਿੰਘ ਵਾਲੇ ਪਿੰਡ ਦਾ ਕਹਿੰਦੇ ਤਿਆਰ ਬਰ ਤਿਆਰ ਆ ਸਾਹਮਣੇ ਰੱਖੜੇ ਪਿੰਡ ਤੋਂ ਚੱਲ ਕੇ ਆਇਆ ਵੱਡਾ ਨਾਮ ਆ ਕਹਿੰਦੇ ਸਿਆਸਤ ਦੀ ਦੁਨੀਆਂ ਦੇ ਵਿੱਚ ਲਓ ਚਾਰ ਦੇ ਕਹਿੰਦੇ ਵਾਧੇ ਫਿਰ ਆਪਣੀ ਟੀਮ ਦੇ ਹਿੱਸੇ ਕਰ ਦਿੱਤੇ ਆ ਉਹਨੂੰ ਵੀ ਪਤਾ ਵੀ ਵੱਡਾ ਟਾਰਗੇਟ ਆ ਤੇ ਏਦਾਂ ਹੀ ਕਰਨੀ ਪੈਣੀ ਆ ਫਿਰ ਗੱਲਾਂ ਲੱਗਣਗੀਆਂ ਟਕਾਰੇ ਲੈ ਵੀ ਜਾਦੂ ਜੇ ਮੈਚ ਜਿੱਤਣਾ ਜੇ ਮੈਚ ਦੇ ਵਿੱਚ ਬਣੇ ਰਹਿਣਾ ਇਹਨਾਂ ਦੋਵਾਂ ਚੋਂ ਇੱਕ ਨੂੰ ਸ਼ੈੱਡ ਦੀ ਥਾਵੇਂ ਕਰਨਾ ਪੈਣਾ ਫਿਰ ਫਿਰ ਚਰਚੇ ਹੋਣਗੇ ਲਓ ਸਾਹਮਣੇ ਪੈਂਦੀ ਬਾਲ ਤੇ ਰੱਖੜੇ ਵਾਲਾ ਮਾਰਤੀ ਛੱਕੇ ਮਾਰੀ ਤੁਰਿਆ ਆਉਂਦਾ ਬੇਫਿਕਰੀ ਨਾਲ ਖੇਡਦਾ ਮੁੰਡਾ ਲਓ ਸਾਹਮਣੇ ਨਾਲ ਕਹਿੰਦੇ ਨਾਗਾ ਕਪੂਰਥਲੇ ਵਾਲਾ ਤੇ ਭਗਤੇ ਵਾਲਾ ਨੇੜੇ ਹੁੰਦਾ ਜਾਂਦਾ ਪਾਣੀ ਲੈ ਕੇ ਆਰ ਕੋਠੇ ਜੇਤ ਸਿੰਘ ਵਾਲੇ ਪਿੰਡ ਦਾ ਯਾਦੂ ਹੈ ਇਧਰੇ ਪਾਸੇ ਜ਼ਿਲ੍ਹੇ ਬਠਿੰਡੇ ਵਾਲਾ ਪਟਿਆਲੇ ਵਾਲਾ ਸਾਹਮਣੇ ਆ ਉਰਲੇ ਪਾਸੇ ਕਪੂਰਥਲੇ ਵਾਲਾ ਉਹ ਪੈ ਗਈ ਬਾਲ ਉਹ ਲੱਗਿਆ ਜੋ ਬੱਲੇ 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 ਹਾਇਓ ਮੇਰਿਆ ਰੱਬਾ ਹਾਇਓ ਮੇਰਿਆ ਰੱਬਾ ਹਾਇਓ ਮੇਰਿਆ ਰੱਬਾ ਲਾਓ ਸਾਹਮਣੇ ਦੋ ਜੁੜ ਗਏ ਦੋ ਜੁੜ ਗਏ ਦੋ ਜੁੜ ਗਏ ਦੋ ਜੁੜ ਗਏ ਤੇ ਯਾਦੂ ਦੇ ਵੀ ਫੁੱਲ ਸੁੱਕਦੇ ਆ ਬਾਲਾਂ ਪਾਉਂਦੇ ਨੇ ਤੇ ਭਗਤੇ ਵਾਲੇ ਦਾ ਬਹੁਤ ਵੱਡਾ ਧੰਨਵਾਦ ਆ ਕੱਲੇ ਕੱਲੇ ਖਿਡਾਰੀ ਦੀ ਜਿਹੜੀ ਪਿਆਸ ਦੂਰ ਕਰ ਰਿਹਾ ਵੀਰਾ ਸਾਡਾ ਲਓ ਸਾਹਮਣੇ ਬਾਲ ਪੈਂਦੀ ਆ ਉਧਰਲੇ ਪਾਸੇ ਰੱਖੜੇ ਪਿੰਡ ਤੋਂ ਚੱਲ ਕੇ ਆਇਆ ਜੀਵਾ ਮੇਰੇ ਮਿੱਤਰੋ ਕਹਿੰਦੇ ਤਿਆਰ ਹੈ ਪੈਂਦੀ ਬਾਲ ਤੇ ਟਰਾਈ ਫੇਰ ਇੱਕ ਵੱਡੀ ਹਿੱਟ ਦੀ ਪਰ ਉਹ ਤੋਂ ਪਹਿਲਾਂ ਓਵਰ ਸਮਾਪਤ ਦੋ ਓਵਰ ਦੇ ਕਿੰਨੇ ਰਨ ਆਸ਼ੂ ਜੀ 41 51 ਰਨ ਹੈ
ਆਸ਼ੂਆ ਰਾਂਪਰੇ ਵਾਲਾ ਤੇ ਇਸ਼ਾਰੇ ਉਂਗਲਾਂ ਨਾਲ ਹੀ ਕਰਦਾ ਹੈ। ਘਰ ਦਾ ਮੇਲਾ ਖੇਡਿਆ ਜਾ ਰਿਹਾ ਹੈ। ਰਾਂਪਰੇ ਵਾਲੇ ਆਸ਼ੂ ਦਾ 51 ਬਣ ਗਏ, 29 ਰਹਿ ਗਏ, 29 ਰਹਿ ਗਏ, 24 ਵਾਲਾ ਮੇਰੇ ਮਿੱਤਰੋ ਦੋ ਓਵਰਾਂ ਦੇ ਵਿੱਚ ਮੈਚ ਖੋਲ ਦਿੱਤਾ। ਗੋਸਲ ਦੀ ਟੀਮ ਹੈ, ਪੂਲ ਵਾਲੇ ਦਿਨ ਮੈਨੂੰ ਲੱਗਦਾ ਮਾਰਚ ਖੇਡਿਆ ਜੋਗੇ ਵਾਲਾ ਤੇ ਅੱਜ ਮੁੰਡਿਆਂ ਨੇ ਆਹ ਖਿਡਾਰੀਆਂ ਤੇ ਬਾਨ ਕੀਤਾ ਤੇ ਮੱਦੀ ਵਾਲਾ ਵੀ ਪਿੱਛੇ ਖੜਾ ਤੇ ਗੱਲਾਂ ਹੁੰਦੀਆਂ ਮੇਰੇ ਮਿੱਤਰੋ ਜਿਸ ਇਲਾਕੇ ਨੇ ਵੱਡੇ ਵੱਡੇ ਗਵਈਏ ਵੱਡੇ ਵੱਡੇ ਕਲਾਕਾਰ ਪੈਰਾ ਕੀਤੇ ਆ ਗੱਲਾਂ ਕਦੇ ਧਰਮਪੁਰੇ ਦੇ ਆਰਨੇ ਦੀਆਂ ਹੁੰਦੀਆਂ ਕਦੇ ਚਾਣਕ ਵਾਲੇ ਹੀਰੇ ਨੇ ਕਹਿੰਦੇ ਲੋਕ ਤੱਥ ਗਾਏ ਆ ਤੇ ਦੁਨੀਆਂ ਲੋਕ ਤੱਥਾਂ ਦਾ ਬਾਦਸ਼ਾਹ ਕਹਿੰਦੀਆਂ ਮੇਰੇ ਮਿੱਤਰੋ ਜਿਹੜਾ ਕਹਿੰਦਾ ਹੁੰਦਾ ਹੋਈ ਜੇ ਮਰਗਤ ਹੋਵੇ ਮੰਜੀ ਨੀ ਡਾਹੀ ਦੀ ਨੀਵਾਂ ਕੋਈ ਹੋ ਕੇ ਆ ਜੇ ਇੱਜ਼ਤ ਨੀ ਲਾਹੀ ਦੀ ਟਿੱਚਰ ਨਾ ਕਰੀਏ ਕਦੇ ਬੰਦੇ ਦੁਖੀ ਤੇ ਬਿਮਾਰਾਂ ਨੂੰ ਇੱਜ਼ਤਾਂ ਦੀ ਸਾਰ ਹੁੰਦੀ ਨਾ ਰੰਨਾ ਬਦਕਾਰਾਂ ਨੂੰ ਕਦੇ ਚਾਣਕ ਵਾਲਾ ਸੱਚੀਆਂ ਕਰ ਗਿਆ ਪਰ ਆਹ ਮੁੰਡੇ ਦਾ ਚੁੱਗੇ ਕਲਾ ਪਿੰਡ ਹੈ। ਆਓ ਸਾਹਮਣੇ ਗੱਲ ਖੇਡ ਬਰਾਂਡ ਟਿਕਾਣੇ ਲੱਗੀ ਪਈ ਹੈ। ਰਵੀ ਨਾਂ ਕੀ ਹੈ ਬਾਲਰ ਦਾ? ਸੁਖਪਾਲ। ਸੁਖਪਾਲ ਆ ਕਹਿੰਦੇ ਸੁਖਪਾਲ ਆ ਖੇਡ ਬਰਾਂਡ ਦੇ ਵਿੱਚ ਆ। ਆਹ ਖਿਡਾਰੀ ਮੇਰੇ ਮਿੱਤਰੋ ਕਹਿੰਦੇ ਫੇਰ ਤਿਆਰ ਆ। ਆਹ ਬਾਲ ਪਾਉਣ ਲਈ ਮੇਰੇ ਮਿੱਤਰ ਉਧਰੇ ਪਾਸੇ ਵਧਿਆ ਨੌਜਰ। ਆ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਪਰ ਕਹਿੰਦੇ ਰਵੀ ਕਮਾਲ ਕਰ ਗਿਆ। ਆਹ ਸਾਹਮਣੇ ਕਹਿੰਦੇ ਕਪੂਰਥਲੇ ਵਾਲਾ ਆਓ ਵਾਪਸ ਮੋੜ ਦਿੱਤਾ। ਬਾਲਾਂ ਪੈਂਦੀਆਂ ਨੇ ਵੀ ਲੱਗਦੀ ਜਵਾਨੀ ਚੰਗੀ ਆਸਰੀ ਦੇ ਖੇਡ ਦੀ। ਆਹ ਜੱਜ ਦਾ ਬੜੇਪਾ ਜੇ ਸਿਆਣੀ ਗੱਲ ਕਰੇ ਤਾਂ ਇਹਦੇ ਤਕਵਾਰੀ ਦੀ ਜੇ ਡਰ ਬੰਦੇ ਮਾਪਿਆਂ ਦਾ ਆਓ ਸੂਰਮੇ ਦੀ ਸੋਭਾ ਦੇ ਮੈਦਾਨੇ ਜੰਗ ਲੜੇ ਦਾ। ਬਾਕੀ ਸੂਰਮੇ ਮੈਦਾਨਾਂ ਦੇ ਵਿੱਚ ਜੋਧੇ ਚੰਗੇ ਲੱਗਦੇ ਆ, ਜਿਹੜੇ ਮੈਦਾਨਾਂ ਦੇ ਵਿੱਚ ਜੋਧਿਆਂ ਲੜਦੇ ਆ, ਕੌਮਾਂ ਦੇ ਲਈ ਲੜਦੇ ਆ, ਉਹਨਾਂ ਨੂੰ ਦੁਨੀਆਂ ਰਹਿੰਦੀ ਦੁਨੀਆਂ ਤੱਕ ਯਾਦ ਕਰਦੀ ਆ ਮੇਰੇ ਮਿੱਤਰੋ। ਬਾਕੀ ਕਦੇ ਕਹਿੰਦੇ ਸੰਤ ਕਬੀਰ ਜੀ ਕਹਿ ਗਿਆ ਵੀ ਦੁਨੀਆਂ ਤੇ ਨਾਮ 100 ਸਾਲ ਜਿਉਂਦਾ ਰੱਖਣ ਦੇ ਲਈ ਜ਼ਰੂਰੀ ਨਹੀਂ ਵੀ 100 ਸਾਲ ਹੀ ਜਿਉਣਾ ਹੋਵੇ, ਕੁਝ ਕੰਮ ਹੀ ਏਦਾਂ ਦੇ ਕਰ ਦਿਓ ਕਿ ਦੁਨੀਆਂ 100 ਸਾਲ ਯਾਦ ਰੱਖੇ। ਆਓ ਸਾਹਮਣੇ ਬਾਲਾਂ ਪੈਂਦੀਆਂ, ਚੌਕੇ ਛੱਕੇ ਲੱਗ ਰਿਹਾ, ਮੁੰਡਾ ਗੁਸਲਾਂ ਦੀ ਧਰਤੀ ਦਾ ਕਰੇ ਤਿਆਰ ਆ। ਗਿੱਲ ਗੁਸਲ ਬੜੇ ਪ੍ਰਸਿੱਧ ਪਿੰਡ ਆ। ਆ ਸਾਹਮਣੇ ਬੱਲੇ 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 ਬੱਲੇ, 1 2 3 ਤੇ ਹੋ ਗਏ, ਦੋ ਆ ਪਰ ਦੋ ਆ ਦੋ ਆ ਆਰ ਗੱਲ ਕਹਿੰਦੇ ਟਿਕਾਣੇ ਲੱਗ ਗਈ ਖੇਡ ਦੇ ਮੈਦਾਨ ਵਿੱਚ। ਫੇਰ ਬਾਲਾਂ ਪਾਉਣ ਲਈ ਕਹਿੰਦੇ ਵਧਿਆ ਨੌਜਵਾਨ। ਆਓ ਦੂਜੇ ਪਾਸੇ ਕਹਿੰਦੇ ਤਿਆਰ ਪ੍ਰਤਿਆਰਾ ਖਿਡਾਰੀ। ਆ ਟੱਕਰ ਕਹਿੰਦੇ ਸਿਰੇ ਦੀ ਆ, ਲੋਕੀ ਗੱਲਾਂ ਕਰਦੇ ਆ ਵੀ ਅੱਜ ਦਾ ਮੇਲਾ ਬੜਾ ਪ੍ਰਸਿੱਧ ਹੈ। ਇੱਧਰ ਦੇ ਬੰਦੇ ਕਹਿੰਦੇ ਪੈਂਦੀ ਬਾਹਰ ਖੇਡ ਗਰਾਊਂਡ ਦੇ ਵਿੱਚ ਉਹ ਲੱਗਿਆ ਜੋ ਪਰ ਹੁਣ ਥੋੜਾ ਸਮਾਂ ਲੰਘਿਆ ਮੁੱਠੀ ਤੋਂ ਨਿਕਲਿਆ ਪਰ ਗੱਲਾਂ ਹਲੇ ਵੀ ਬਣ ਜਾਣੀਆਂ। ਆਹ ਬੱਲੇਬਾਜ਼ ਦਾ ਨਾਂ ਦੱਸੋ ਜੀ, ਇੱਕ ਪਲੇਅਰ ਆਰੋ ਬਾਈ ਯਾਰ ਗੋਸਲਾਂ ਦੀ ਟੀਮ ਦਾ ਸਕੋਰ ਬੋਰਡ ਤੇ ਜੇ ਨਾ ਆਇਆ ਸਕੋਰ ਆ 5 ਦੀ 20 ਹੋਣੀ ਆ। ਅਸੀਂ 29 ਕਹਿਣੇ ਆ, ਤੁਸੀਂ ਕੀ 30 ਕਹਿਣਾ ਜੇ ਮਾੜਾ ਮੋਟਾ ਫਰਕ ਪੈ ਗਿਆ ਫਿਰ ਗੱਲਾਂ ਹੋਰ ਹੋਣਗੀਆਂ। ਪਰ ਆਹ ਮੁੰਡੇ ਨੇ ਮੈਚ ਮੋੜਦਾ ਮੇਰੇ ਮਿੱਤਰੋ, ਗੱਲਾਂ ਟਿਕਾਣੇ ਆ। ਪਰ ਜਿੰਨਾ ਚਿਰ ਰੱਖੜੇ ਵਾਲਾ ਖੜਾ ਤੇ ਦਿਲ ਧੱਕ ਧੱਕ ਹੀ ਕਰਨਾ। ਉਧਰ ਪ੍ਰਬੰਧਕ ਕਮੇਟੀ ਕਹਿੰਦੀ ਆ ਵੀ ਲੰਗਰ ਜਿਹੜਾ ਅੱਧਾ ਘੰਟਾ ਹੀ ਚੱਲਣਾ, ਜਿਹੜੀਆਂ ਟੀਮਾਂ ਨੇ, ਜਿਹੜੇ ਪਲੇਅਰਾਂ ਨੇ, ਜਿਹੜੇ ਦਰਸ਼ਕ ਵੀਰਾਂ ਨੇ ਛਕਣਾ, ਗੁਰਮਰਜਾਰਾ ਦੇ ਨਾਲ ਲੰਗਰ ਛਕ ਲੋ। ਔਰ ਸਾਹਮਣੇ ਇਧਰਲੇ ਪਾਸੇ ਕਹਿੰਦੇ ਬਾਲ ਪੈਂਦੀ ਖੇਡ ਬਰਾਂਚ ਦੇ ਰਨ ਜਿਹੜੇ ਕਹਿੰਦੇ 4 ਦੇ ਵਾਧੇ ਹੋ ਗਏ ਨੇ, 4 ਸਕੋਰ ਦੇ ਵਾਧੇ ਜਿਹੜੇ ਹੋ ਗਏ ਨੇ। ਓਵਰ ਸਮਾਪਤ ਕਿੰਨੇ ਬਣ ਗਏ, ਕਿੰਨੇ ਰਹਿ ਗਏ ਪੁੱਛ ਵੀਰਾ? ਨੇੜੇ ਲੱਗ ਗਿਆ ਕੰਮ ਆਸ਼ੂ, ਕਿੰਨੇ ਰਹਿ ਗਏ? 63 ਹੋ ਗਏ, 17 ਰਹਿ ਗਏ, 18 ਬਾਲਾਂ 17 ਰਹਿ ਗਏ। ਔਰ ਸਾਹਮਣੇ ਦਲੇ ਪਾਸੇ ਜਿਹੜੇ 17 ਸਕੋਰ ਹੁੰਦੇ ਨੇ 18 ਬਾਲਾਂ ਦੇ ਵਿੱਚ। ਅਗਲੇ ਮੈਰੀਆਂ ਟੀਮਾਂ ਤਿਆਰੀ ਕਰ ਲੈਣ, ਬੇਨਤੀ ਆ ਸਾਡੇ ਸਰਕਾਰ ਯੋਗ ਭਰਾਵਾਂ ਨੂੰ, ਉਹ ਮੈਚ ਦੀਆਂ ਟੀਮਾਂ ਜਿਹੜੀ ਜ਼ਰੂਰ ਤਿਆਰੀ ਕਰ ਲੈਣ। ਬਹੁਤ ਬਹੁਤ ਧੰਨਵਾਦ, ਜਿਹੜੀ ਕਰੀਏ ਸ਼ੁਰੂਆਤ। ਲਾਓ ਸਾਹਮਣੇ ਦਲੇ ਪਾਸੇ ਬਾਲਾਂ ਪੈਂਦੀਆਂ ਨੇ ਤੇ ਦੁਨੀਆਂ ਨਜ਼ਾਰੇ ਲੈਂਦੀ ਹੈ। ਆਓ ਸਾਹਮਣੇ ਦਲੇ ਪਾਸੇ ਖਿਡਾਰੀ ਕਹਿੰਦੇ ਫੇਰ ਤਿਆਰ ਹੈ, ਬਾਲ ਪਾਉਣ ਦੇ ਲਈ ਕਹਿੰਦੇ ਵਧਿਆ ਹੋਇਆ ਆਪਣੀ ਟੀਮ ਦੇ ਲਈ ਨੌਜਵਾਨ। ਜਲਦੀ ਦੇ ਨਾਲ ਜਿਹੜੀਆਂ ਬਾਲਾਂ ਖਿਡਾਰੀ ਪਾਵੇਗਾ ਛੇਤੀ ਕਰੀਏ ਭਰਾ ਮੇਰਿਆ, ਵੱਡੇ ਬਾਈ ਆ ਜਾਓ ਕਰੀਏ ਮੈਚ ਸ਼ੁਰੂ। ਬਾਈ ਦੀ ਖੇਡਦੀ ਹੈ ਆਪਾਂ
एक दो मुंडे ही रह कर लिया करो लाओ सामने सामने मत्ती वाले उन्हें बाला नहीं पाइया जिहड़ा जहाज बनता होंदा ते चरते वड्डे होणगे खेड़ मैदान दे विच सतारा रहिंदे आ ते बाला अठारा पैणियां जे रखड़े वाला मुड़ गया लै भी पिट्टू बई मैच फिर भी मुड़ जाणा आओ सामने रखड़े वाला अज कई मोड़ के जाऊगा जिहड़े हिसाब नाल मोड़ चा और सामने कहिंदे बाला पैंदियां ने इधरे पासे कहिंदे रखड़ा पिंडा पटियाले दे लागे रहा यह नौजवान खिलाड़ी बड़ी दूरों दूरों धरती ने कहिंदे जिहड़े खिलाड़ी खेड लाया है आ रवि की बाल पैंदी है ते दूजे पासे कोशिश करता होया है यह है कहिंदे जीवा रखड़े की धरती रहा आर सामने स्ट्रैक करता होया बाला रवि पाउण लई तैयार है आओ कहिंदे पंजवां शानदार खेड का मेला है जिहड़ा दुनिया दी निगाह दे सामने खेडा जा रहा है इधरे पासे फिर पैंदी बाल आओ दूजे बंदे कहिंदे खिलाड़ी तैयार है आ टक्कर सिरे दी है अगले मैच के खिलाड़ी भी कहते तैयार और तैयार रहे और गल हो डॉक्टर दियां धुने दियां कल्याणा वाला कार्तिक कहते भरा साडा वैरो कहना हैरी ये सारे खिलाड़ी जिहड़े पुज गए ने अगला मैच भी कहते सार होके देखने वाला मैच होना है कला कला मैच बहुत तगड़ा खेडा जाना है ये क्वार्टर फाइनल मैच खेडे जा रहे हैं हीर क्या वाला कर गल मुंडे लाओ सबने क्वार्टर खेडे जा रहे हैं गल टिकाने टीम का बहुत वाला धन्यवाद बड़ा साथ पर दो जिहड़ा पिंड दे फैसले निबेड़दा है वह मैचां दे फैसले भी निबेड़ी जांदा है एन बहुत वड्डा धन्नवाद सार सामने खेड दे मैदान विच जीआ रखड़े वाला ते भारसो थाने दे विच कहिंदे मुंशी लगा ते गल चलदी है और मुंशी थाने दी मां हुंदी है आ सामने कहिंदे खिलाड़ी फिर तैयार है इधरले बंदे कहिंदे बाला पाउण लई और नौजवान कहिंदे मैदान दे जवादा होया है अगले मैच दीआं टीमां तैयारी दे विच ने आ बाल पै गई मेरे मित्रों लग्या जोर रखड़े वाला जीवा छे रन दे वादे कर गया इधर पासे छे स्कोर जिहड़े जोड़ दिते ने बाला पैंदियां ने चढ़ चढ़ के आओ खेड मैदान दे विच लवी पुछ वीर अठ के नौ रह गए नौ रह गए मुंडे ने तीजे चौथे ओवर दे विच ही गल्लां टिकाणे ला दित्तियां रखड़े वाले ने दस्या प्रूफ कीता भी अज आया होया ते बड़ा कुछ जित्या कास्को दी खेड दे विचों लाओ सामने बाल पाउण दे लई फिर रवि कहिंदे त्यारा चुगे कला पिंडा नौजवान दा जिहड़ी सड़क कहिंदे ऐण बठिंडे तों गिदड़वाही दे नाल जोड़दी उसे सड़क ते वसिया पिंड है कदे बल्लुआं ने पिंड दीआं गल्लां कदे चर्चे हुंदे आ प्यौड़ी पिंड दे उस इलाके की कहते टीम है मेरे मित्रों आ बाल पै रही है खेड़ ग्राउंड दे विच ते ट्राई फेर वड्डी करदा कहते छेड़े वाढे ते तीन रह गए आओ तीन स्कोर जिहड़े कहते बाकी दे खेड़ मैदान दे विच लाओ सामने गभरू कहते फिर तैयार है बाला पाउण लई आओ चक्कां दी टीम भी तैयारी करके आ गई है ते दूजे बंदे भी टीम जिहड़ी आओ भारी बनी है आओ सामने दोवां पिंडां दे कहते नामां दी इको कहते आओ गल्लां बातों तो शुरुआत आउंदियां ने इधरे पासे पैंदी बाल आओ खेड़ मैदान दे विच लाओ एक तगड़ी टक्कर है दोवे टीमां दे दरम्यान रंजड़े कहते मैदान दे इक दे वाधे कर दिंदे आ गभरू देश मेरे दे सोहणे चौड़ी अहिंका ते मणमोड़े आगे विच मैदानां दे ਵੇਖਣ ਵਾਲੇ ਹੁੰਦੇ ਦੋਸਤੋ ਜੋਰ ਜਵਾਨਾਂ ਦੇ ਧੁਨਾ ਭਾਜੀ ਵੀ ਆਏ ਹੋਏ ਆ ਆਓ ਸਾਹਮਣੇ ਗੱਲਾਂ ਟਿਕਾਣੇ ਆ ਤੇ ਦੋ ਸਕੋਰ ਬਾਕੀ ਆ ਚੱਲਦਾ ਮੈਂ ਜਿਹੜਾ ਉਹ ਇਸ ਲਈ ਪਕੜ ਮਜ਼ਬੂਤ ਆ ਮੁੰਡਿਆਂ ਦੇ ਦੋ ਰਹਿ ਗਏ ਆ ਬਾਲਾ ਪਾਈਏ ਜੀ ਰਹਿੰਦੀਆਂ ਆਪਾਂ ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਧੰਨਵਾਦ ਹੈ ਔਰ ਸਾਰੇ ਸਤਿਕਾਰਯੋਗ ਵੀਰ ਆ ਸਾਡੇ ਸਮੁੱਚੇ NRI ਵੀਰਾਂ ਦਾ ਵੱਡਾ ਧੰਨਵਾਦ ਹੈ ਆ ਗਿੱਲ ਖੁਰਦ ਦੇ ਬੱਚੇ ਦਾ ਇਕੱਲੇ ਪਿੰਡ ਵਾਸੀ ਦਾ ਬਹੁਤ ਵੱਡਾ ਧੰਨਵਾਦ ਹੈ ਬਾਕੀ ਜਿਹੜੇ ਵੀਰਾਂ ਨੇ ਸਾਥ ਦਿੱਤਾ ਹੈ ਲੈ ਵੀ ਬਿੱਟੂ ਬਾਈ ਗੱਲਾਂ ਸੁਣਨ ਚ ਆਈਆਂ ਕਈ ਵੀਰਾਂ ਨੇ ਕਣਕ ਵੱਢਣੀ ਸੀਗੀ ਪਰ ਉਹ ਕਹਿੰਦੇ ਵੀ ਪਿੰਡ ਦਾ ਨਾਮ ਵਾਲਾ ਗੱਲ ਹੈ ਪਿੰਡ ਦੀ ਮਸ਼ਹੂਰੀ ਇਸ ਕੰਮ ਦੇ ਵਿੱਚ ਤੇ ਜਿਹੜੇ ਕੰਮ ਦੇ ਵਿੱਚ ਪਿੰਡ ਨੂੰ ਲੋਕ ਚੰਗਾ ਕਹਿਣ ਉਹ ਕੰਮ ਨੂੰ ਪਹਿਲ ਦਿੱਤੀ ਹੈ ਬਾਈਆਂ ਨੇ ਬਹੁਤ ਵੱਡਾ ਧੰਨਵਾਦ ਹੈ ਮੈਨੂੰ ਲੱਗਦਾ ਵੀ ਜਦੋਂ ਮੈਂ ਅੱਜ ਨਿਬੜ ਕੇ ਕਣਕ ਨਾਲ ਦੀ ਨਾਲ ਮੰਡੀ 'ਚ ਆ ਜਾਣੀ ਹੈ ਆਉਰੀ ਟੀਮਾਂ ਜਲਦੀ ਨਾਲ ਹੀ ਲਹਿਰੇ ਵਾਲਾ ਉਸਤਾਦ ਜੀ
इधरले पासे बहुत तगड़ा कहते खेड मैदान मुकाबला शुरू हो गया है। एक पासे टीम जी कहते मैदान के चक बखतू की दूजे पासे टीम जी कहते वो मैदान मेरे मित्रों चक फतेह सिंह वाला गल्लां आउंदियां ने सिख गवर्नर दे पहले जिहड़े कहिंदे मुखी होए ने और सरकार दे युग साढ़े बाबे फतेह सिंह दा पिंड है। गल चलदी है सिख कौम दे पहले गवर्नर होए है और सामने बड़ा मान आ फरकारां दा पिंड है। इधरे पासे शुरुआत होण लगी है दोवे टीमां दे दरम्यान और तगड़ी टक्कर मेरे मित्रों दोवे टीमां दे दरम्यान है। बड़ा बड़ा मुकाबला जिहड़ा शुरू होण लग्या है रहमत सच्चे दरमियान मैं जिहड़ा शुरू होने जा रहा है। आओ सामने कहिंदे बड़े तगड़े मैच की शुरुआत होने जा रही है। गवांडी की कहिंदे गवांडी दे नाल टक्कर है आ मैच देखने दे लई जिहड़े दूजे गवांडी है ना पिंडां दे ओह वी नजारा लैणगे। डीडीओ कितने डीडीओ साहब मेहनत ही मैच ले जाओ जरा आ जाए करा भज गए रखड़े वाला जी वाले भी वकील भाई हो खड़े करा देिए मेहनत ही मैच ये मुंडा पंजाब लीग दे विच है ते चर्चे बहुत होंगे है तेरा दूर नहीं कनेडा साडे पिंड तो ते जिथे मरी कूक ना सुने गाना बहुत बजया है। आदेव जी मैनों दी मैच बई नू आर सामने खेड दे मैदान वजाउंदा लहरे वाला गाने रखड़े वालिया गल आउंदा टिकाणे लै भी जल्दी ना खेड दे मैदान विच करिए शुरुआतां वीरा और सामने दुले पासे कहते चक फतेह सिंह वाला पिंड जी ने बॉलिंग करनी है। हरकवीर अर्गे भरा साढ़े गुरी आ गया गोसलां एक बंदा जमा अखे ना लगी जे ओ अखे लग लिया तो गल खत्म हो जानी है। लाओ सामने खेड बराज गुरु रसाया ਘਲਦੇ ਵੀਰ ਨੂੰ ਗੱਲ ਬਣਾਉਣੀ ਹੈ ਹਾਰ ਸਾਹਮਣੇ ਦੇ ਪਾਸੇ ਭੱਗੜੇ ਪੈਂਦੇ ਆ ਚਰਤੇ ਖੇਡ ਦੇ ਮੈਦਾਨ ਵਿੱਚ ਕਹਿੰਦੇ ਸਿਰੇ ਦੀਆਂ ਆਹ ਟੀਮਾਂ ਦੇ ਦਰਮਿਆਨ ਕਹਿੰਦੇ ਟੱਕਰਾਂ ਗੱਲਾਂ ਹੋਣਗੀਆਂ ਜਲਦੀ ਨਾਲ बहुत तगड़ा मैच जिहड़ा शुरू होने जा रही है मेरे वीरो चौकियां वाला काका भी आया होया पिंड ते कहिंदे चक बखतू है खेड़दा चौकियां दे लई आया कहिंदे मोहनी भी है मेरे वीरो मोहना मनमोहना आया होया है ते गल्लां बातां जिहड़ियां टिकाने है लै वी लख्या थोड़ा नेड़े हो जा वीरे आ मैच है तैनूं इक गल दस्सदी दोने भाई है ते भाइयां दी भाइयां दे फिक्का ना जिहड़ी माड़ी जी गल करके पै जांदी है इंच का रौला हो इंच का भी कहने मसा ही लोट होना बाकी वकील सरपंच बाला पता होना यह गल है भी मेरे दो मैं टोने बढ़ ले ते मेरा एक मैं टोने बढ़ लिया ये भी वकील बाले रौले आना ये कहने अज का समय ही है जा मेरे वीर हम कहने पुराने दोने पासे चक बखतू की चक फतेह सिंह की बनती बहुत है लै भी बिटू ए पिंड चक फतेह सिंह है दश पातशाह ने कहने नौ दिन नौ रात नौ मिनट का समा है इस धरती से बतीत किया सिख कौम के पहले गवर्नर संत बाबा फतेह सिंह की कहने वसाई हुई धरती है मेरे वीरो चक फतेह सिंह वाला पिंड है और कहते पहला अगर गुरी ने पौना मेरे मित्रों तेरे पास चकों की धरती का गुरी रोई होना गल कदे भोले के चढ़ते हुए है आओ कदे कबड्डी के स्टारा का एरिया है आ पहली बाल कदे गुरी ने पा दी है आ नोयर कहते लुधियाने वाला कुणाल शर्मा है लोग धुने के ना जानते हैं तो लुधियाने वाला कहते धुना नोयर आओ सामने करण के वादे कर गया वकील भाई जरा सामने मुंडा बैठक से आया ना इन्हें नौ मोटरसाइकिल जिते है एक ना 11 ट्रैक्टर जिते आया लै भी डाक्टर करी फतेह सांझी करी बई आ मुंडा है जिन्हें कहने ना 11 ट्रैक्टर भी जिते है इन्हों ना पिछोकड़ आलमपुर मंदिरों में फादर साहब ने छाउणी दे विच जॉब करी ते हुण रहिंदा बाबा फरीद नगर कहिंदे बठिंडा च इह 10
सामने कहते डेढ़ साल दे विच इन्ना को जितया मुंडे ने डेढ़ पौने दो साल इन्ना को जितया आओ चरते करवाते हैं आ गया कहते गुरी बाला पौड़ी 18 नंबर की जर्सी है आ टक्कर कहते बड़ी तगड़ी है मैच बड़े बड़े लगे है क्वार्टर मैच चल रहे हैं गिल खुरद पिंडा मेरे मित्रों दे पासे पैंदी बाल लग्या जो ਬਠਿੰਡੇ ਵਾਲਾ ਕਿਸੇ ਦਾ ਦਬਦਬਾ ਨਹੀਂ ਬਣਦਾ ਜਿਹੜਾ ਸਟ੍ਰੈਕ ਤੇ ਖੜਾ ਤੇ ਜਿਹੜਾ ਸਾਲਾ ਪਾਉਂਦਾ ਦਬਦਬਾ ਵੀ ਘੱਟ ਹੀ ਮੰਨਦਾ ਮੇਰੇ ਵੀਰੇ ਇਕੱਤਰ ਸਿੰਘ ਦਾ ਪੁੱਤ ਹੈ ਮੇਰੇ ਵੀਰੋ ਚੱਕ ਫਤਿਹ ਸਿੰਘ ਵਾਲਾ ਪਿੰਡ ਹੈ ਆਹ ਮਨਦੀਪ ਫੌਜੀ ਹੈ ਇਹ ਵੀ ਬਿੱਟੂ ਆਹ ਆਉਂਦਾ ਤੁਰਿਆ ਮਨਦੀਪ ਫੌਜੀ ਤੇ ਗੱਲਾਂ ਬਾਤਾਂ ਹੁੰਦੀਆਂ ਹੈ ਗੁਰਵਿੰਦਰ ਸਿੰਘ ਸਿੱਧੂ ਇਕੱਤਰ ਸਿੰਘ ਸਿੱਧੂ ਦਾ ਪੁੱਤਰ ਫਿਰ ਤਿਆਰ ਹੈ ਖੇਡਾ ਹੋਇਆ ਸ਼ਾਟ ਹੈ ਮੇਰੇ ਵੀਰੋ ਬਾਲ ਜਿਹੜੀ ਡਾਟ ਹੈ ਕਾਜੇ ਨੇ ਇਹਨੂੰ ਕ੍ਰਿਕਟ ਦੀਆਂ ਬਰੀਕੀਆਂ ਸਿਖਾਤੀਆਂ ਤੇ ਡਾਕਟਰ ਨੇ ਕ੍ਰਿਕਟ ਦੇ ਵਿੱਚ ਧੁੰਮਾ ਪਾ ਦਿੱਤੀਆਂ ਡਾਕਟਰ ਨੇ ਕ੍ਰਿਕਟ ਦੇ ਵਿੱਚ ਭਗਤੇ ਵਾਲਾ ਪਾਣੀ ਦੀ ਸੇਵਾ ਕਰਦਾ ਆਓ ਦੁੱਖ ਟੁੱਟਦੇ ਆ ਮੇਲਾ ਦੇ ਕੇ ਅੱਜ ਜਿਹੜੇ ਹਿਸਾਬ ਨਾਲ ਟੀਮਾਂ ਬਣੀਆਂ ਲਹਿਰੇ ਵਾਲਾ ਚੱਕ ਲਾ ਮੈਂ ਕਰ ਗੱਲ ਵੀਰਾ ਉਹ ਗੱਲ ਤੇ ਸੱਚ ਹੈ ਬਾਲ ਕਹਿੰਦੇ ਨੋ ਹੈ ਮੇਰੇ ਵੀਰੋ ਮੇਰੇ ਮਿੱਤਰੋ ਬਰਾਂਡ ਦੇ ਵਿੱਚ ਆ ਕਹਿੰਦੇ ਬਾਲਾਂ ਗੁਰੀ ਪਾਉਣ ਲਈ ਤਿਆਰ ਆ ਆਓ ਚਰਤੇ ਕਰਵਾਦੇ ਆ ਬਠਿੰਡੇ ਵਾਲਾ ਸਟ੍ਰੈਕ ਕਰਦਾ ਲਹਿਰੇ ਵਾਲਾ ਚੱਕ ਮੈਗ ਦੇ ਕਰ ਗੱਲ ਵੀ ਸਾਹਮਣੇ ਕਹਿੰਦੇ ਬਠਿੰਡੇ ਵਾਲਾ ਡਾਕਟਰ ਫਿਰ ਤਿਆਰ ਹੈ ਮਾਪਿਆਂ ਨੇ ਨਾ ਬਲਵਿੰਦਰ ਸਿੰਘ ਰੱਖਿਆ ਤੇ ਕ੍ਰਿਕਟ ਵਾਲਿਆਂ ਨੇ ਡਾਕਟਰ ਡਾਕਟਰ ਕਿਹਾ ਕੋਈ ਬਹਿਮਾਂ ਦਾ ਡਾਕਟਰ ਹੈ ਕੋਈ ਹੱਡਾਂ ਪੈਰਾਂ ਦਾ ਡਾਕਟਰ ਹੈ ਕੋਈ ਦੰਦਾਂ ਦਾ ਡਾਕਟਰ ਹੈ ਕੋਈ ਪਸ਼ੂਆਂ ਦਾ ਡਾਕਟਰ ਹੈ ਪਰ ਆ ਕਹਿੰਦੇ ਕ੍ਰਿਕਟ ਵਾਲਿਆਂ ਦਾ ਡਾਕਟਰ ਹੈ ਆਓ ਸਾਹਮਣੇ ਬਾਲ ਜਿਹੜੀ ਵਾਈਡ ਹੈ ਅੰਪਾਇਰ ਨੇ ਇਸ਼ਾਰਾ ਕਹਿੰਦੇ ਵਾਈਡ ਬਾਲ ਦਾ ਦੇ ਦਿੱਤਾ ਹੈ ਅੰਪਾਇਰ ਨੇ ਇਸ਼ਾਰਾ ਜਿਹੜਾ ਹੈ ਉਹ ਵਾਈਡ ਬਾਲ ਦਾ ਦੇ ਦਿੱਤਾ ਹੈ ਐਨ ਗੱਲਾਂ ਬਾਤਾਂ ਗੱਲਾਂ ਬਾਤਾਂ ਗੱਲਾਂ ਬਾਤਾਂ ਗਿੱਲ ਖੁਰਦ ਦੇ ਵਿੱਚ ਹੈ ਇੱਕ ਗਾਣਾ ਵੱਜਿਆ ਸੀਗਾ ਗੱਭਰੂ ਗਵਾਂਢ ਪਿੰਡ ਦਾ ਜਾਊ ਦੱਸ ਕੇ ਸਾਰਾ ਸਰਨਾਮਾ ਹੈ ਤੇ ਆਂਢੀ ਗਵਾਂਢੀ ਕਹਿੰਦੇ ਭਿੜ ਗਿਆ ਹੈ ਲੈ ਵੀ ਬਿੱਟੂ ਬਾਲ ਪਾਉਣ ਦੇ ਲਈ ਮੁੰਡਾ ਫਿਰ ਤਿਆਰ ਹੈ ਲਾਓ ਉਧਰਲੇ ਪਾਸੇ ਖਿਡਾਰੀ ਕਹਿੰਦੇ ਫੇਰ ਬਾਲਾਂ ਪਾਉਣ ਲਈ ਕਹਿੰਦੇ ਤਿਆਰਪੁਰ ਤਿਆਰ ਹੈ ਆਓ ਸਾਹਮਣੇ ਮੇਰੇ ਮਿੱਤਰੋ ਵੱਡੇ ਖਿਡਾਰੀ ਭਿੜਦੇ ਆ ਦੁਨੀਆ ਗੱਲਾਂ ਕਰਦੀ ਹੈ ਨਾ ਖਿਡਾਰੀਆਂ ਦੀਆਂ ਤੇ ਬਠਿੰਡੇ ਵਾਲਾ ਉਧਰਲੇ ਪਾਸੇ ਸਟ੍ਰੈਕ ਕਰਦਾ ਹੋਇਆ ਆ ਬਾਲ ਪੈਂਦੀ ਗੁਰੀ ਦੀ ਦੂਜੇ ਬੰਨੇ ਆਓ ਇਸੇ ਕੰਮ ਨੂੰ ਖੜਾ ਸੀਗਾ ਇਹ ਬਹੁਤ ਟਾਈਮ ਦਾ ਮਨੀਲਾ ਦਾ ਮਨਪ੍ਰੀਤ ਖੱਬਾ ਵੀ ਆਇਆ ਹੋਇਆ ਹੈ ਨਾਲ ਬਾਜੀ ਹੈ ਨਾਲ ਕਹਿੰਦੇ ਮੇਰੇ ਵੀਰੋ ਰਿੰਪਾ ਆਇਆ ਹੈ ਤੇ ਮੋਹਣੀ ਆਇਆ ਹੋਇਆ ਵੀਰ ਆ ਸਾਡਾ ਹੈ ਨਾਲ ਕਹਿੰਦੇ ਵੱਡਾ ਬਾਈ ਕਾਕਾ ਪੁੱਜਿਆ ਹੋਇਆ ਹੈ ਦੂਜੇ ਪਾਸੇ ਸਟੇਰੀ ਵਾਲਾ ਕਹਿੰਦੇ ਭੋਲਾ ਵੱਡੀ ਸਪੋਰਟ ਦਿੰਦਾ ਚੱਕ ਫਤਿਹ ਸਿੰਘ ਵਾਲੇ ਦੀ ਟੀਮ ਨੂੰ ਮਹਾਂਪੁਰਸ਼ਾਂ ਦੀ ਧਰਤੀ ਹੈ ਸਾਧੂ ਸੰਤ ਫਕੀਰ ਖੁਦਾ ਦੇ
असली मर्द सियाने जेड़े मुख चो पाक निकल गए ओ फिर थे नहीं जाने एक कहते संता महापुरशां दी बड़ी पार कृपा है ते दूजे पासे कहते फिर बाला पाउण दे लई खिलाड़ी कहते बाद आया नौजवान आ सामने सिरे दे खिलाड़ियों दी टक्कर है आ कहते बठिंडे वाला डॉक्टर इधर पासे करदा स्ट्राइक ते दूजे पासे कहते फिर त्यार नौजवान लग्या जोर गल लगती है टिकाने लहरी वाले एंड होया पिया एंड ते जमा होया पिया गल ते सिरे लगी पई है एक ओवर आशु भाई किन्ने मर गया है जिंदल साहब बारह बारह बन गए हैं फौजी ने पिंड खुश करता सारा ते बन गया बारह आओ खेर दे मैदान दे अंदर उधर वकील सिंह जी सरपंच होना ना सखराज होना ना शीरे होना ना गगी होना ना मनदीप फौजी होना ना ते नाल कहंदे साडा निक्का वीरा कहंदे लखा गिल मेरे वीरो बहुत बड़ा धन्नवाद है लखे गले निके का भी धन्नवाद है दूजे ओवर की बाल आ मुंडा कहंदे नकोदर दे इलाके दे विचों मोटरसाइकिल का जेतू है कार्तिक है कहंदे नौजवान खेड दे मैदान दे अंदर लेवी जीवे अज सारे की सुननी कले पीते नहीं ना सुनी तेनों दसिया पीता पुछ ली भी केड़ा है वह सारे पिंड ने दस देना भी ये नवे नहीं होना और सामने दिले पासे कहंदे खेड दे वरान वेरे कल्याणा वाला कहंदे कार्तिक आवर पाउण दे लई खेड ग्राउंड दे विच देख लहरे वाले और दुनिया का बड़ा मल बन गया आ मुंडे का पूले थाने दे लागे करके दयालपुरा ते गल चलती है कहंदे कल्याणा की लागे करके वसिया दूजे पासे कहते लुधियाने वाला भी डेली दुध पीवे जरा ला के मलाई नी वेरका दी डेरी भी जटा ने बनाई नी आ पत्थरां नू पी के विच पा लिया कर साडे आलू क्यों समोसियां च पाउंदी जे इन्ना मान चंडीगढ़ ते लहंगे लैण लुधियाने कातों आउंदी ओ लहंगे लैण लुधियाने कातों आउंदी आ इह कहिंदे मापिआं दा कनाल है ते क्रिकेट वालिआं दा धुन्ना भाजी है इहदी सोशल मीडिया ते बाहली चढ़ाई चेतक जितया मोके चो पहली वाशिंग मशीन जीती गोके चो पहला कहने मोटरसाइकिल जितया शाहकोट तो यह नौजवान कहने पवन का वीर कार्तिक सिद्धू लोकी कहने सिद्धुआं दा मुंडा हारजू बापू वाले करजे की मार मारजू जेड़ी करती है दबावा मेरे लिए मेरी बेबे दे वजूद अगे रब हारजू आओ सामने दिले पासे खेड मैदान दे विच आ पैंदी बाल कट्ठे खेडे कट्ठे रहे है पर अज सजरे शरीक बने है आओ सामने कहंदे इधर बने कमाल वखरा रंजड़े कहंदे छे जुड़ गया है एक कार्तिका कल्याणा वाला जिहड़ा कहंदे मैदान दे विच वध आया बाला पाउण लई और दूजे पासे कहंदे आओ बापू दर्शन सिंह फौजी का पुत्र है आ नौजवान बापू सुरागर सिंह का पुत्र आओ पैंदी बाल लग रहा जोर रंजड़े कहंदे मैदान दे विच लाओ सामने दिले पासे चार जुड़ सामने दिले पासे कल्याणा वाला कार्तिक ते दूजे पासे कहते बठिंडे वाला आओ डॉक्टर मेरे मित्रों इन्हें नाट ग्यारह जितया पत्तो दे मेले का चर्चे करवा दे खिलाड़ी ने आओ बाल पैदी मेरे मित्रों एक सिरे दी टीमों ने दरम्यान टक्कर है आओ कहते पैदिया ने बाला कहें चढ़ चढ़ के आओ वेखदा जमाना सारा खड़ खड़ के पैदिया ने बाला यारो चढ़ चढ़ के हुण ए टीम वाले बी वालिआं दा मैच वेखदे आ अद्धे पौने घंटे नूं बी वाले ए टीम दा मैच वेखणगे चर्चे पूरे एक पासे बंटी अमना रमणा मत्ता इंद्रजीत दूजे पासे बाजी मनप्रीत नाल गब्बर लवी ए मुंडिआं दी टीम है एन चर्चे कहिंदे
ਸਾਡਾ ਪਿੰਡ ਵੇ ਪਿੰਡਾਂ ਵਾਲਿਆਂ ਦੀ ਤੂੰ ਤੇ ਜਾਣਦਾ ਨਹੀਂ ਹਿੰਡ ਵੇ ਇੱਕੋ ਸਾਡੀ ਗਲੀ ਇੱਕੋ ਸਾਡਾ ਪਿੰਡ ਵੇ ਖੇਡਿਆ ਸ਼ਾਰਟ ਬਾਲ ਜਿਹੜੀ ਹੋ ਗਈ ਡਾਟ ਦੋ ਵਾਰ ਮੁੱਕ ਗਏ ਆਸ਼ੂ 29 31 3 ਤੇ 1 30 ਤੇ 1 31 ਰਨ ਬਣ ਗਏ ਉਧਰ ਕਹਿੰਦੇ ਹਰਸ਼ਿਤ ਵੀ ਆਇਆ ਹੋਇਆ ਧੁੰਨੇ ਦੇ ਨਾਲ ਬੜੀ ਯਾਰੀ ਹੈ ਚਰਚੇ ਤੇ ਕਹਿੰਦੇ ਹੁੰਦੇ ਆ ਕਿਊਟ ਜਿਹਾ ਮੁੰਡਾ ਇੰਸਟਾ ਤੇ ਬਹੁਤ ਗੱਲਾਂ ਕਰ ਰਹਾ ਹੈ ਤੇ ਆਓ ਸਾਹਮਣੇ ਆ ਕਹਿੰਦੇ ਬਾਬੇ ਨਿਰੰਜਨ ਸਿੰਘ ਨੰਜੀ ਦਾ ਕਹਿੰਦੇ ਪੁੱਤ ਹੈ ਪਿੰਡ ਵਾਲਾ ਬੰਦਾ ਬਾਈ ਇੱਕ ਬੰਦਾ ਦੋ ਓਵਰ ਪਾਵੇਗਾ ਪੰਜ ਬਾਲਰ ਯੂਜ ਕਰ ਰਿਹਾ ਹੈ ਇਹ ਹੈ ਕਹਿੰਦੇ ਪੱਖੋ ਕਦੇ ਟੂਰਨਾਮੈਂਟ ਦਾ ਪੱਖੋ ਕਲਾਂ ਦੇ ਟੂਰਨਾਮੈਂਟ ਦਾ 21,000 ਦਾ ਜੇਤੂ ਇਹ ਹੈ ਪੈਰੋ ਕੇ ਪਿੰਡ ਹੈ ਬਿੱਟੂ ਚੱਕ ਮੈਂ ਕਿਤੇ ਦਸ ਵੀ ਪਿੰਡ ਪੈਂਦਾ ਤੇ ਪੈਂਦਾ ਕਿੱਥੇ ਹੈ ਔਰ ਸਾਹਮਣੇ ਦਲੇ ਪਾਸੇ ਖੇਡ ਦੇ ਮੈਦਾਨ ਵਿੱਚ ਵੈਰੋ ਕਿਉਂ ਦੀ ਧਰਤੀ ਦਾ ਹੈ ਰੀ ਨੋਈ ਹੁਣ ਗੱਲ ਚਲਦੀ ਕਰੇ ਰਾਜਿਆਂ ਨਾਲ ਸੁਬਾਨ ਸਰ ਸੇਖਾ ਕਲਾਂ ਤੇ ਨਾਲ ਹੀ ਲੱਡੇ ਪਿੰਡਾਂ ਲਾਗੇ ਕਹਿੰਦੇ ਰੋਡੇ ਪਿੰਡਾਂ ਔਰ ਕਦੇ ਸੇਖੇ ਦੀਆਂ ਗੱਲਾਂ ਇਸ ਨਵੀਂ ਦਾ ਮਾੜੀ ਮੁਸਫਾਰਾ ਏਰੀਆ ਜੀ ਨੇ ਅਗਲਾ ਅਵਰ ਪਾਉਣਾ ਆ ਗਿਆ ਨੋਈਣ ਵੈਰੋ ਕਿਉਂ ਦੀ ਧਰਤੀ ਦਾ ਹੈ ਰੀ ਔਰ ਸਾਹਮਣੇ ਦਲੇ ਪਾਸੇ ਤਿਆਰ ਹੈ ਦੂਜੇ ਪਾਸੇ ਲੁਧਿਆਣੇ ਵਾਲਾ ਤੇ ਲੁਧਿਆਣੇ ਬਾਰੇ ਦੱਸਣ ਦੀ ਲੋੜ ਹੀ ਨਹੀਂ ਲੋਕਾਂ ਨੂੰ ਆ ਇੱਕ ਵੱਡੇ ਮੱਲਾਂ ਦੀ ਕਹਿੰਦੇ ਟੀਮ ਬਣੀ ਹੈ ਲੈ ਵੀ ਜਲਦੀ ਨਾ ਵੀਰਾ ਭਗਤੇ ਵਾਲਿਆ ਪਾਣੀ ਆਪ ਬਾਅਦ ਚ ਪੀ ਲਾ ਪਹਿਲਾਂ ਇਹਨਾਂ ਨੂੰ ਪਿਆ ਦੇ ਜਿਹਨਾਂ ਨੇ ਕਹਿੰਦੇ ਕੁਝ ਕਰਨਾ ਆਪਾਂ ਇਹ ਸੇਵਾ ਦੇ ਪੱਕੇ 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 ਡਿਊਟੀ ਦੇ ਪੱਕੇ ਹੈ ਗੌਰ ਕਰਨਾ ਪੈਣਾ ਆਰ ਸਾਹਮਣੇ ਦਲੇ ਪਾਸੇ ਖਿਡਾਰੀ ਤਿਆਰ ਜਲਦੀ ਦੇ ਨਾਲ ਜਿਹੜੀ ਸ਼ੁਰੂਆਤ ਕਰ ਦਈਏ ਇਧਰੇ ਪਾਸੇ ਵੈਰੋ ਕੇ ਪਿੰਡ ਵਾਲਾ ਹੈਰੀ ਆਓ ਗੱਲ ਲੱਗਦੀ ਟਿਕਾਣੇ ਕਹਿੰਦਾ ਆਓ ਸਾਹਮਣੇ ਕੱਲਾ ਮੂੰਹ ਨਹੀਂ ਕਾਲਾ ਹੋਣਾ ਚਾਹੀਦਾ ਤੇ ਧੌਣ ਤੇ ਭਾਵੇਂ ਆਓ ਦੂਰੋਂ ਚ ਪਤਾ ਲੱਗ ਜੇ ਆਰ ਸਾਹਮਣੇ ਦਲੇ ਪਾਸੇ ਕਹਿੰਦੇ ਫੇਰ ਖਿਡਾਰੀ ਤਿਆਰ ਹੈ ਬਾਲ ਪਾਉਣ ਦੇ ਲਈ ਖਿਡਾਰੀ ਵਾਧਾ ਲਹਿਰੇ ਵਾਲਾ ਲੱਖੀ ਵੱਡਾ ਵੀਰ ਗੱਲ ਕਰਦਾ ਹੋਇਆ ਆਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਅੰਦਰ ਮੁੰਡਾ ਫੇਰ ਕੋਸ਼ਿਸ਼ ਕਰ ਰਿਹਾ ਹੈ ਇਹ ਵੀ ਧੁੰਨਿਆ ਜਿਹੜੇ ਕੰਮ ਨੂੰ ਤੈਨੂੰ ਸੱਦਿਆਣਾ ਹੈ ਉਹ ਕੰਮ ਤੇ ਕਹਿੰਦੇ ਚੱਕਾ ਵਾਲੇ ਕਰਨ ਨੂੰ ਫਿਰ ਰਿਹਾ ਹੈ ਪਰ ਖੇਡ ਦੇ ਮੈਦਾਨ ਦੇ ਅੰਦਰ ਮੁੰਡਾ ਬੱਲੇ ਬੱਲੇ ਕਰਾ ਰਿਹਾ ਹੈ ਇਹ ਵੀ ਕਬਲ ਕਰ ਲਾ ਰੈਸਟ ਦੇ ਅਗਲੇ ਮੈਚ ਆ ਜੀ ਵੀਰਿਆ ਤੂੰ ਵੀਰ ਆ ਸਾਡਾ ਅਸੀਂ ਨਹੀਂ ਚਾਹੁੰਦੇ ਵੀ ਕੋਈ ਤੰਗ ਹੋਵੇ ਇਹ ਗੱਲ ਤੇ ਹੈਗੀ ਹੈ ਤੂੰ ਵੀਰ ਹੈ ਕੋਈ ਗੱਲ ਨਹੀਂ ਥੋੜਾ ਕਹਿੰਦੇ ਬਿਮਾਰ ਆ ਪਰ ਆਇਆ ਧੂਰੀ ਵਾਲਾ ਲੈ ਵੀ ਲੱਖਿਆ ਆਇਆ ਜ਼ਰੂਰ ਆ ਭਾਵੇਂ ਬਿਮਾਰ ਸੀਗਾ ਇਹਦਾ ਇੰਨਾ ਹੀ ਧੰਨਵਾਦ ਹੈ ਵੀ ਤੂੰ ਸਾਡੇ ਇਲਾਕੇ ਦੇ ਵਿੱਚ ਦੇਵ ਸਾਹਿਬ ਆਏ ਹੋ ਇਹ ਕਪਲ ਦੇਵ ਆ ਇੱਕ ਸ਼ਾਹਰੁਖਾਨ ਦੇਵ ਬਣਿਆ ਹੁੰਦਾ ਹੈ ਇਹ ਉਹ ਵੀ ਇਹਦੇ ਚਰਚੇ ਕਹਿੰਦੇ ਬਣ ਰਿਹਾ ਹੈ ਐਨ ਖੇਡ ਦੇ ਮੈਦਾਨਾਂ ਦੇ ਅੰਦਰ ਤੇ ਨੌਜਵਾਨ ਕਹਿੰਦੇ ਹੈਰੀ ਬੈਰੋ ਕੇ ਪਿੰਡ ਹੈ ਸਾਹਮਣੇ ਤਿਆਰ ਕਹਿੰਦੇ ਡਾਕਟਰ ਹੈ ਹੈਰੀ ਵੀ ਤੂੰ ਕਰ ਗੱਲ ਹਾਰ ਸਾਹਮਣੇ ਦਲੇ ਪਾਸੇ ਕਹਿੰਦੇ ਹੈਰੀ ਆ ਬੈਰੋ ਕੇ ਦੀ ਧਰਤੀ ਦਾ ਦੂਜੇ ਬੰਦੇ ਕਹਿੰਦੇ ਬਠਿੰਡੇ ਵਾਲਾ ਆਓ ਮੇਰੇ ਮਿੱਤਰੋ ਕਹਿੰਦੇ ਤਿਆਰਪੁਰ ਤਿਆਰਾਂ ਨੌਜਵਾਨ ਇਧਰੇ ਪਾਸੇ ਕਹਿੰਦੇ ਕੀਤੀ ਆ ਟਰਾਈ ਬੜੀ ਵੱਡੀ ਆ ਤਗੜੀ ਵੱਲ ਪਾ ਦਿੱਤੀ ਹੈ ਆਓ ਸਾਹਮਣੇ ਮੇਰੇ ਮਿੱਤਰੋ ਰਨ ਜਿਹੜੇ ਕਹਿੰਦੇ ਚਾਰ ਦੇ ਵਾਧੇ ਹੋ ਗਏ ਨੇ ਆਓ ਸਾਹਮਣੇ ਕਹਿੰਦੇ ਚਾਰ ਸਕੋਰ ਦੇ ਵਾਧੇ ਹੋ ਗਏ ਨੇ ਕਿ ਅਣਖੀ ਨਾ ਕਦੇ ਕਿਸੇ ਗੱਲੋਂ ਥੋੜਿਆ ਮਰਦਾਂ ਦੇ ਨਾਲ ਸਰਕਲ ਜੁੜਿਆ ਜਿਹਦੀ ਉਹ ਬਣੀ ਉਹ ਕਦੇ ਨਹੀਂ ਡੋਲਦਾ ਝੂਠਾ ਬੰਦਾ ਹਰ ਥਾਂ ਤੋਂ ਖਾਲੀ ਮੁੜਿਆ ਆਓ ਛੱਡਣਾ ਦੀ ਐਵੇਂ ਕਹਿੰਦੇ ਦਿਲ ਚਾਹੀਦਾ ਆ ਮਰਦਾਂ ਦੇ ਸਰਾਂ ਚੜਦੀਆਂ ਲੈਂਦੀਆਂ ਆ ਜੋਰਾਂ ਨਾਲ ਸ਼ੇਅਰ ਕਰਦੇ ਆ ਰਾਜ ਵੀ ਹੋਰ ਕਿਹੜਾ ਜੰਗਲਾਂ ਚ ਵੋਟਾਂ ਪੈਂਦੀਆਂ ਆ ਖਿਡਾਰੀ ਕਹਿੰਦੇ ਫੇਰ ਤਿਆਰ ਹੈ ਇਹਦਾ ਵੈਰੋ ਕੇ ਪਿੰਡ ਆ ਗੱਲ ਚੱਲਦੀ ਆ ਕਹਿੰਦੇ ਕਬੱਡੀ ਦੇ ਸਟਾਰਾਂ ਦੀ ਆਓ ਨੌਜਵਾਨ ਬਾਲ ਪਾਉਣ ਦੇ ਲਈ ਵਧਿਆ ਹੋਇਆ ਆ ਮੁੰਡਾ ਬਠਿੰਡੇ ਵਾਲਾ ਆਓ ਬਠਿੰਡੇ ਵਾਲਾ ਕਾਜੇ ਨੇ ਚੰਡ ਕੇ ਦਿੱਤਾ ਤੁਰੀਆਂ ਨੂੰ ਚੇਲਾ ਆਓ ਸਾਹਮਣੇ ਵੇਖੋ ਮੇਰੇ ਮਿੱਤਰੋ ਉਂਗਲ ਖੜੀ ਖੇਡ ਗਰਾਊਂਡ ਦੇ ਵਿੱਚ ਹੋ ਗਈ ਹੈ ਉਂਗਲ ਖੜੀ ਹੈ ਤੇ ਬਠਿੰਡੇ ਵਾਲਾ ਆਓ ਦੱਬੇ ਦੱਬੇ ਪੈਰੀ ਤੁਰਿਆ ਜਾਂਦਾ ਵੀ ਪਿੱਛੇ ਪਿੱਛੇ ਆਉਂਦਾ ਮੇਰੀ ਪੈਣ ਵੇਦਾ ਆਈ ਵੇਦਾ ਆਈ ਵੇ ਜੀਰੇ ਵਾਲਿਆ ਮੇਰਾ ਲੌਂਗ ਵਾਚਾ ਨਿਗਾ ਮਾਰਦਾ ਆਈ ਵੇ ਉਹ ਨਿਗਾ ਮਾਰਦਾ ਆਈ ਵੇ ਮੇਰਾ ਲੌਂਗ ਵਾਚਾ ਕਿੰਨੇ ਹੋ ਗਿਆ ਬਈ ਤੇ ਮੁੰਡਾ ਕਹਿੰਦੇ ਮਨਪ੍ਰੀਤ ਆ ਗਿਆ ਇਹ ਵੀ ਉੱਥੇ ਰਹਿੰਦਾ ਜਿਹੜੇ ਮੁੰਡਿਆਂ ਨੇ ਕਹਿੰਦੇ 55,000 ਰੁਪਏ ਦਾ ਕਰਿਆ ਨਾ ਮਨੀਲਾ ਚ ਤੇ ਮੁੰਡਾ ਕਹਿੰਦੇ ਮਨੀਲਾ ਰਹਿੰਦਾ ਹੈ ਜਿੱਥੇ ਕਹਿੰਦੇ ਦਰਸ਼ਨ ਰਹਿੰਦਾ ਮਨੀਲਾ ਵਾਲਾ ਹੈ ਤੇ ਮੁੰਡਾ ਕਹਿੰਦੇ ਤਿਆਰ ਹੈ ਕਦੇ ਹਰਦੀਪ ਮਨੀਲਾ ਦੇ ਅਮਨਦੀਪ ਮਨੀਲਾ ਹੁਣਾ ਦਾ ਕਹਿੰਦੇ ਸਾਥੀ ਮੇਰੇ ਵੀਰੋ ਇਹ ਆ ਮਨਪ੍ਰੀਤ ਦੁਨੀਆ ਖੱਬਾ ਖੱਬਾ ਕਹਿੰਦੀ ਹੈ ਖੇਡ ਦੇ ਮੈਦਾਨ ਦੇ ਅੰਦਰ ਪਿਛਲੇ ਦਿਨੀ ਮੇਲਾ ਕਰਾਇਆ ਹੈ ਦੋ ਮੇਲੇ ਹੋਏ ਆ ਚੱਕਾ ਚ ਤੇ ਦੋਨਾਂ ਦੇ ਰਿਕਾਰਡ ਟੁੱਟੇ ਆ ਮੇਰੇ ਵੀਰੋ ਹੈਰੀ ਕਹਿੰਦੇ ਬੈਰੋ ਕੇ ਪਿੰਡ ਦਾ ਬਾਗੇ ਪੁਰਾਣੇ ਦਾ ਇਲਾਕਾ ਹੈ ਤਿਆਰ ਬਰਤਿਆਰ ਹੈ
अगले पास खेडते मैदान में बाल जड़ी कहते वायड़ा है वैरो कहती धरती का हैरी बाला पौड़ लिए वध्या होया है आओ दूजे पासे कहते तैयार आ तो हूँ बड़े चोटी के मलों की कहते टक्कर है देखने योग मुकाबले खेडे जा रहे हैं लो सामने कहते मुंडा फिर तैयार पर तैयार है मेरे वीर एन सिरे की टकरा है सिरे का मेला है धरती गिल खुरद पिंड की है भी साडे पिंड ते रब दियां मेहरां ने हर मां का पुत कमाऊ है साडे पिंड ते रब दियां मेहरां ने हर मां का पुत कमाऊ है खेड दे मैदान दे अंदर कहिंदे मुंडा फिर तैयार पर तैयार है एक पासे कहिंदे पाके पुराने का इलाका है जिला कहिंदे मोगा है ते बाल जिहड़ी ओ वाइड़ा वाइड़ा आओ सामने बाल उधरले पासे वाइड खेड मैदान दे विच हो गई है आओ खिलाड़ी कहिंदे फिर बाला पाउण लई वधिया होया है लाओ सामने मेरे मित्रों आ नईण कहिंदे वैरो कहिंदी धरती दा हैरी है ते दूजे पासे फिर खिलाड़ी तैयार है गल कदे गोरे दी जल्ली है गल कदे हैप्पी दी आओ तगड़ी खेड खेड दे मुंडे भरा वेखो उधरले पासे अज दे टाइम दा आ मुंडा वैरो के पिंड दा वड्डा मल बन गया वैरो क्या बड़ा हैरी है बाला पाउण लई वधिया होया है दूजे पासे कहिंदे आओ मेरे मित्रों चक बगतू पिंड है इधर बने की ट्राई खिलाड़ी ने वादी उरीसा कदे चक बगतू की गल कदे चक फतेह सिंह वाला दोवे टीम बराबर दस इलाके जड़िया भिड़दिया ने आओ सामने बाल पैंदी मेरे मित्रों के सबर शुकर नाल खा लो जिहड़ी मौला दे देवे बहुती देर नहीं चलता डेरा सार पखंडी का जेडे मुल्क रख खाइए उस रब होरां नहीं मंगी दा लख परदेसी होइए अपना देश नहीं भंडी दा लख परदेसी होइए अपना देश नहीं भंडी दा खब्बा कहिंदे फिर कोशिश करदा ते बाल जिहड़ी फिर डॉट हो चुकी है किन्नियां बाल हो गईआं बई ओवर हो गया जी तीन ओवर किन्ने हो गए भीरे 38 तीन ओवर ते 38 रन हो गए है तीन ओवर की खेड पहली निकली जिहड़ी बाकी है मेरे वीरो ते बाल पाउण दे लई कहिंदे जी यू आर आई लिखिया होया है गुरी आ गया है 71 सिंह दा पोता है ते बाल पाउण दे लई तैयार है मित्रां च खड़क पई जरा सुन के जाई सरदारा मित्रां च खड़क पई जरा सुन के जाई सरदारा पिंड बेना सारा है ते बाल फिर गुरी आ गया है लै वी लुधियाणे वालिया है तेरे ते मान कहिंदे सारे चक्कां ने करिया है ते चक आया भी सारा है ते जाऊ भी उदों जदों चौथा क्वार्टर कहिंदे खत्म हो गया है जे जित गए ते बह जाणगे जे हार गए ते फिर चौथा क्वार्टर दे के जे चौथे वाले जित गए फिर सैमी दे के जे सैमी जित गए फिर ते कहिंदे हथ ने जाणगे हथ ने आओ सामने लुधियाणे वाला धुन्ना कहिंदे तैयार है बेकाबू भीड़ है इत्थे बेकाबू है लाणा है ना लुधियाणे दा बदल के रख दो आटो खाना पैर पैर ते ठेका इत्थे पैर पैर ते ठाणा ना चाहुंदे होए भी बंदा कहिंदा मैं पी के है जाणा है लंघदी टबरी तों भी गिल उतर जाणा चिबड़ां दी चटरी ना यार दुपहर दा खवाउण गए खाणा आओ सामने इधरले पासे खेड़ दे मैदान विच जल्दी दे नाल जिहड़ी कहिंदे शुरुआत कर दईए गुरी आ गया ओवर पाउण दे लई भरा वीरां छेती करिए वीरां जल्दी नाल लो वगदी है आओ गल्लां हुंदियां ने कहिंदे भरा वीक दिन जिहड़े और परमात्मा उधारे दे देवे किसानां दी मेहनत दा मुल पैणा ते सच्चे पातशाह लाज रखे क्योंकि किन्नी वड्डी मेहनत कीती है किन्नी दुनिया पलदी है किसान मेहनत करदा है ते आपां सारे दुआ करिए भी आ वीक दिन उधारे दे देवे मंगमे दे देवे क्योंकि किसानां दी मेहनत दा मुल है खेतां च सोना विछिया पिया है और जिहड़ा कहिंदे वड्डा माण है पंजाब दे सिर ते कई घर कई जिहड़ी दुनिया पलदी है कई स्टेटां पलदियां है कई मुल्क पलदियां लहरे वालिया जे पंजाब दे किसान मेहनत करदे है सारी दुनिया कहिंदे पंजाब दे सिर तों ढिड भरदे है मेरे वीरो ਇਹਦੇ ਬਿੱਦੂ ਨੇ ਗੱਲ ਬਿਲਕੁਲ ਸੋਲਾ ਨੇ ਸੱਚ ਕਹੀ ਹੈ ਸੋਨਾ ਕਹਿੰਦੇ ਵਿਸਿਆ ਪਿਆ ਹੁਣ ਲੈ ਵੀ ਲੱਖੇ 20 ਮਿੰਟ ਹੋ ਗਏ ਹੈ ਤੇ ਚੌਥਾ ਓਵਰ ਪੈਂਦਾ ਜੀ ਹੁਣ ਇਹਦੇ ਚ ਅਸੀਂ ਜੇ ਕੁਝ ਕਹਿਣਾ ਫਿਰ ਤੂੰ ਕਹਿਣਾ
ਤੁਸੀਂ ਆਪ ਹੀ ਦੋਨੇ ਕਮੇਟੀ ਦੇ ਮੈਂਬਰ ਹੋ, ਤੁਸੀਂ ਆਪ ਹੀ ਅੰਪਾਇਰ ਖੜੇ ਹੋ। ਬਾਈ ਅੰਨਾ ਥੋੜੀ ਕਾਲੀ ਕਰਕੇ ਰੱਖੀ ਆਪਾਂ ਏਰੀਏ ਦਾ ਮੇਲਾ, ਇਹ ਨਾ ਹੋਵੇ ਵੀ ਸੈਮੀ ਫਾਈਨਲ ਆ ਜਿਹੜੇ ਚਾਰ ਚਾਰ ਦੇ ਰਹਿ ਜਾਣ, ਫਾਈਨਲ ਤਿੰਨ ਦਾ ਰਹਿ ਜਾਵੇ। ਲੈ ਕਾਰਤਿਕ ਕਹਿ ਮੁੰਡਿਆਂ ਨੂੰ ਥੋੜੀ ਕਾਹਲੀ ਕਰੀਏ ਵੀਰੇ ਆਪਾਂ, ਸਾਡੀ ਬੇਨਤੀ ਆ। ਡੇਢ ਵੱਜ ਗਿਆ ਤੇ ਹਜੇ ਤੀਜਾ ਕੁਆਟਰ ਹੈ, ਫਿਰ ਚੌਥਾ, ਫਿਰ ਦੋ ਸੈਮੀ ਤੇ ਇੱਕ ਫਾਈਨਲ। ਬਾਹ ਜਿਹੜੀ ਵਾਈਡ ਹੋ ਚੁੱਕੀ ਹੈ, ਮੁੱਲ ਪੈਂਦੇ ਆ ਸਰੀਰਾਂ ਦੇ ਜਿਹੜੇ ਲਾਉਂਦੇ ਆ ਮਿਹਨਤ ਉੱਠ ਕੇ। ਧੰਨ ਜੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆਹ ਜਵਾਨੀ ਕਹਿੰਦੇ ਲੁੱਡੀਆਂ ਪਾਰੀ ਖੇਡ ਦੇ ਮੈਦਾਨ ਵਿੱਚ। ਇਧਰੇ ਪਾਸੇ ਤੀਜਾ ਕੁਆਟਰ ਖੇਡਿਆ ਜਾ ਰਿਹਾ ਹੈ, ਗੱਲ ਚੱਲਦੀ ਮੇਰੇ ਮਿੱਤਰੋ। ਆਹ ਸਾਹਮਣੇ ਕਹਿੰਦੇ ਗੁਰੀ ਦੀਆਂ ਵਾਲਾਂ ਪੈਂਦੀਆਂ ਨੇ ਲਹਿਰੇ ਵਾਲਿਆ। ਆਹ ਦੁਨੀਆ ਪੰਜਵੇਂ ਮੇਲੇ ਤੇ ਪਹੁੰਚੀ ਹੈ, ਵੱਡਾ ਮੇਲਾ ਅੱਜ ਕਹਿੰਦੇ। ਆਹ ਮੇਰੇ ਮਿੱਤਰੋ ਜਿਹੜਾ ਕੀਤਾ ਜਾ ਰਿਹਾ ਸਿੱਧਾ ਸਾਡੇ ਕੌਮੀ ਯੋਧਿਆਂ ਨੂੰ। ਆਹ ਸਾਹਮਣੇ ਕਹਿੰਦੇ ਬਾਲ ਪੈਂਦੀ ਖੇਡ ਦੇ ਮੈਦਾਨ ਵਿੱਚ। ਔਰ ਕਹਿੰਦੇ ਦੂਜੇ ਬੰਦੇ ਕਹਿੰਦੇ ਫੇਰ ਖਿਡਾਰੀ ਤਿਆਰ ਪਰ ਤਿਆਰ ਹੈ। ਆਹ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੋ ਕੁੱਲ ਜਮਾਨਾ, ਆਹ ਟੱਕਰ ਸ਼ੇਰਾਂ ਦੀ ਹੈ। ਤੇ ਕਹਿੰਦੇ ਗੁਰੀ ਦੀਆਂ ਬਾਲਾਂ ਪੈਂਦੀਆਂ ਨੇ, ਚੱਕ ਫਤਿਹ ਸਿੰਘ ਵਾਲਾ ਪਿੰਡ ਹੈ, ਜ਼ਿਲ੍ਹਾ ਬਠਿੰਡਾ ਵੀ ਅੰਮ੍ਰਿਤਸਰ ਗੁਰੂਆਂ ਦੀ ਧਰਤੀ। ਆਹ ਮੋਗੇ ਵਾਲੇ ਫੌਜ ਵਿੱਚ ਬਾਹਲੇ ਭਰਤੀ, ਲੋਹੇ ਨਾਲ ਮੱਥਾ ਮਾਰਦੇ ਮਲੋਟ ਦੇ, ਤੇ ਮਾਨਸੇ ਦੇ ਜੱਟ ਸਲਝਾਉਣ ਮਸਲਾ, ਲੁਧਿਆਣੇ ਆਟੋ ਚੰਡੀਗੜ੍ਹ ਆਖਸ਼ੀ। ਤੇ ਮੁੱਕਣਾ ਨੀ ਕਦੇ ਵੀ ਬਠਿੰਡੇ ਅਸਲਾ, ਮੁੱਕਣਾ ਨੀ ਕਦੇ ਵੀ ਬਠਿੰਡੇ ਅਸਲਾ। ਬਾਲ ਬਾਈ ਰਾਹ ਸ਼ੀਰੇ ਬਾਈ, ਥੋੜਾ ਧਿਆਨ ਦੇਈਏ ਬਾਈ ਆਪਾਂ, ਥੋੜਾ ਧਿਆਨ ਦੇਈਏ ਆਪਾਂ। ਕੀ ਆ ਬਾਲ ਬਾਈ, ਇਹ ਬਾਈ ਦਾ ਜਾਂ ਡੈਡਾ ਹੈ? ਗੱਗੀ ਉਹ ਤੂਤਾ ਥੱਲੇ ਆ ਜਾ, ਹੁਣ ਉਹਦਾ ਉਹਦੀ ਤਾਂ ਮਜਬੂਰੀ ਆ, ਤੂੰ ਕਹਿੰਦਾ ਧੁੱਪੇ ਖੜਾ, ਬਾਲਾਂ ਲੈ ਕੇ ਆਉਣਾ, ਥੱਲੇ ਆ ਜਾ ਫਿਰ ਥੱਲਿਓ ਵੀ ਮਿਲ ਜਾਣੀਆਂ। ਬਾਲ ਡੈਡਾ ਜੀ ਇਹ ਦਿਓ ਜੀ ਧਿਆਨ, ਗੋਪਾ ਆਇਆ ਹੋਇਆ ਤੇ ਜੇ ਰਿੰਪਾ ਆਇਆ ਹੋਇਆ ਤੇ ਗੋਪਾ ਨੇੜੇ ਨੇੜੇ ਹੋਣਾ ਉਹਦੇ, ਇਹ ਗੱਲਾਂ ਤੇ ਪੱਕੀਆਂ। ਤੇ ਗੋਪਾ ਇਹਨੂੰ ਐ ਨੀ ਪਤਾ ਲੱਗਦਾ ਪਿੰਡ ਕਿਹੜੇ ਫਿਰਦਾ, ਐ ਨੀ ਪਤਾ ਗਿੱਲ ਕਲਾਂ ਨੂੰ ਗਿੱਲ ਖੁਰਦ ਕਹਿੰਦੇ ਤੇ ਗਿੱਲ ਖੁਰਦ ਨੂੰ ਗਿੱਲ ਕਲਾਂ ਕਹਿੰਦੇ। ਅਗਲੇ ਮੈਚ ਦੇ ਲਈ ਫੁੱਲੋ ਮਿੱਠੀ ਤੇ ਚੱਕ ਬਖਤੂ ਦੀ ਇਹ ਟੀਮ ਆ ਕੇ ਡਾਂਸ ਕਰੇ ਜੀ ਕਰਾਂ, ਫੁੱਲੋ ਮਿੱਠੀ ਤੇ ਚੱਕ ਬਖਤੂ, ਇਹ ਇਹਨਾਂ ਦਾ ਮੈਚ ਹੋਣਾ ਹੈ। ਰਣ ਚਾਰ ਜਿਹੜੇ ਜੁੜ ਗਏ ਆ, ਰਣ ਚਾਰ ਜਿਹੜੇ ਜੁੜ ਗਏ ਆ ਬਾਈ, ਜਿਹੜੇ ਬੈਠੇ ਹੈਗੇ ਇੱਥੇ। ਇੱਕ ਮਿੰਟ ਬਾਈ ਸੀਰੇ, ਬਾਈ ਜੀ ਆ ਜਾਓ ਇੱਧਰ ਨੂੰ, ਉਹ ਟਕੜੋ ਯਾਰ ਵੀਰਾਂ ਨੇ, ਕੋਈ ਵੀ ਆ ਵੀਰਾਂ ਨੇ ਭਾਵੇਂ। ਡਾਕਟਰ ਇੱਕ ਜਣਾ ਖੜ ਜਾਓ ਬਾਈ, ਜੇ ਚੌਕਾ ਰੋਕਿਆ ਫਿਰ ਔਖਾ ਹੋ ਜਾਣਾ। ਸੁਖਰਾਜ ਹੁਣ ਤੂੰ ਤਾਂ ਆਪ ਬੈਠਾ, ਹੁਣ ਆਪਾਂ ਕਿਹਨੂੰ ਕਹੀਏ? ਸੁਖਰਾਜ ਮੈਂਬਰ ਸਾਹਿਬ ਦਿਓ ਜੀ ਧਿਆਨ ਜਰਾ ਵੀਰੇ, ਮਾੜਾ ਜਾ ਰਣ ਛੇ ਜਿਹੜੇ ਜੁੜ ਗਿਆ। ਹੁਣ ਕਾਲੀ ਟੀ ਸ਼ਰਟ ਵਾਲਿਆ ਬਾਈ ਤੈਨੂੰ ਕੀ ਕਮਾਂ, ਕਾਲੀ ਟੋਪੀ ਵਾਲਿਆ ਜੀ ਦੇ ਡੱਬੀਆਂ ਵਾਲੀ ਸ਼ਰਟ ਪਾਈ, ਉਹ ਟਕੜੋ ਜੀ ਇੱਥੋਂ ਬਾਈ ਜੀ, ਮਿਹਰਬਾਨੀ ਹੋਣੀ ਆ, ਉੱਠੋ ਜੀ, ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ, ਹੋਵੋ ਖੜੇ, ਆਜੋ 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 ਭਰਾ ਬਣੇ ਯਾਰ, ਡਾਕਟਰ ਆਜੋ ਯਾਰ, ਬਾਈ ਨੇ ਬਾਈ ਟਾਸ ਕਰੋ ਅਗਲੀਆਂ ਦੋਨੋਂ ਟੀਮਾਂ, ਮੇਰੀ ਬੇਨਤੀ ਆ। ਫੁੱਲੋ ਮਿੱਟੀ ਤੇ ਵਿਰੋਧੀ ਟੀਮ ਜਿਹੜੀ ਉਹ ਟਾਸ ਕਰੇਗੀ ਚੱਕ ਬਖਤੂ ਦੀ। ਇਹ ਕਿੰਨੇ ਰਨ ਬਣ ਗਿਆ ਬਾਈ, ਚਾਰ ਓਵਰ? ਹਾਂਜੀ 52 ਸਹੀ ਆ। ਆਸ਼ੂ ਜੀ 52 ਹੀ ਆ ਵੀਰੇ। ਲਾਲ ਸਾਹਮਣੇ ਦਲੇ ਪਾਸੇ ਕਹਿੰਦੇ ਅਗਲੇ ਵਰ ਦੀ ਸ਼ੁਰੂਆਤ ਕਰਨ ਦੇ ਲਈ ਖਿਡਾਰੀ ਕਹਿੰਦੇ ਫੇਰ ਤਿਆਰ ਪਰ ਤਿਆਰ ਆ ਹੋਈ ਹਨ। ਜਲਦੀ ਦੇ ਨਾਲ ਜਿਹੜਾ ਕਰੀਏ ਮੈਚ ਸ਼ੁਰੂ ਆਪਾਂ। ਲਾਓ ਸਾਹਮਣੇ 52 ਬਣ ਗਏ ਨੇ, ਚਾਰ ਓਵਰ ਬਾਅਦ ਅਗਲਾ ਓਵਰ ਕਿਹੜੇ ਮੁੰਡੇ ਨੇ ਪਾਉਣਾ ਤੇ ਗੱਲ ਸਮੇ ਰਹੀ ਹੈ। ਮਿਹਨਤ ਵੱਡੀ ਵੀਰਾਂ ਦੀ, ਜਲਦੀ ਦੇ ਨਾਲ ਜਿਹੜੀ ਕਰਦੀ ਹੈ ਸ਼ੁਰੂਆਤ। ਤਕੜੇ ਜਿਹੜੇ ਮੁਕਾਬਲੇ ਖੇਡੇ ਜਾ ਰਹੇ ਹੈ ਦੋਵੇਂ ਟੀਮਾਂ ਦੇ ਦਰਮਿਆਨ।
ओ भाई हुण दोने दी मां ध्यान दिओ जी, जे कोई खड़े ते पलटी लगूगी भाई 25 मिंट होए गए, चार ओवर पए आ यार रहे। शीरे भाई समझ ला यार मारी जी रिस्पोंसिबिलिटी भरा बने भाई, इन्ना कट्ठे ना होए हुण भाई, इन्ना हाथ बन के बेनती आ साडिया टीमां नूं एरिए दा मेला थोड़ा देईए ध्यान। आपां हरकबीर आ गया मेरे वीरो, मुंडा कहिंदे पंजाब पुलिस दे विच जॉब करदा है भी, मुंडा मोढ़े उत्ते पीटी लिखाई फिरदा है, सामने लुधियाने वाला धुन्ना है, खेड दे मैदान दे अंदर तैयार है। हार सामने दले पासे खेड दे मैदान विच मेरे मित्रों खिलाड़ी कहिंदे फिर तैयार आ दोईण, वधाया बल्ला पाउण लई हरकबीर दी पई बाल लुधियाने, हो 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 ਸੋਹਣਾ ਸੁਨੱਖਾ ਹੈ ਤੇ ਗੱਲਾਂ ਦੇ ਕਹਿੰਦੇ ਹੁੰਦੀਆਂ ਆ ਉਹ ਕਹਿੰਦੇ ਫੇਰ ਹਰਕਬੀਰ ਬਾਲ ਪਈ ਆ ਬਾਲ ਜਿਹੜੀ ਫੇਰ ਬੈਠਣਾ ਹੈ ਮੈਚ ਚੋਟੀ ਦਾ ਹੈ ਹਰਕਬੀਰ ਦੀ ਬਾਲ ਜਿਹੜੀ ਪੈਂਦੀ ਹੈ ਆ ਲੁਧਿਆਣੇ ਵਾਲਾ ਕਹਿੰਦੇ ਧੁੰਦਾ ਟਰਾਈ ਕਰਦਾ ਹੋਇਆ ਖੇਡ ਬ੍ਰਾਂਡ ਦੇ ਵਿੱਚ, ਪਰ ਬੱਲੇ ਬੱਲੇ ਕਰ ਦਿੱਤੀ ਮੁੰਡੇ ਨੇ ਔਰ ਮਿਹਨਤਾਂ ਨੇ ਵੱਡੀਆਂ, ਗਿੱਲ ਖੁਰਦਾ ਮੇਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਆ ਟੱਕਰ ਦੇਖਣ ਜੋਗਾ ਪੈਂਦੀ ਬਾਲ ਮੇਰੇ ਮਿੱਤਰੋ, ਆਓ ਦੂਜੇ ਬੰਦੇ ਕਹਿੰਦੇ ਫੇਰ ਆਓ ਤਿਆਰ ਪੁਰ ਤਿਆਰਾਂ ਦੋਈ ਹੁਣ ਵੀ ਟੱਕਰ, ਆਓ ਸਿਰੇ ਦੀ ਫੁੱਲੋ ਮਿੱਠੀ ਦੀ ਟੀਮ ਆਵੇ, ਜਿਹਨੇ ਟੋਕਾ ਲੰਗਰ ਛਕਣਾ ਜੀ ਉਹ ਜਾ ਕੇ ਛਕ ਸਕਦਾ, ਫਿਰ ਲੰਗਰ ਜਿਹੜਾ ਵਧਾ ਦਿੱਤਾ ਜਾਣਾ ਹੈ। ਮੇਰੀ ਬੇਨਤੀ ਹੈ ਜਿਹੜੀ ਟੀਮ ਲੰਗਰ ਛਕਣਾ ਚਾਹੁੰਦੀ ਹੈ ਜਾ ਕੇ ਛਕ ਸਕਦੀ ਹੈ, ਲਓ ਹਰਕਬੀਰ ਆ ਮੇਰੇ ਵੀਰੋ ਜੱਗ ਫਤਿਹ ਸਿੰਘ ਵਾਲੇ ਦੀ ਧਰਤੀ ਆ, ਉਹ ਬੱਲੇ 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 ਰਣ ਕਹਿੰਦੇ ਛੇ ਆ ਛੇ, ਰਣ ਕਹਿੰਦੇ ਛੇ ਆ ਛੇ, ਆ ਮੁੰਡਾ ਬੱਲੇ ਬੱਲੇ ਕਰਾਈ ਆਉਂਦਾ ਹੈ, ਮੁੰਡਾ ਕਹਿੰਦੇ ਧੁੱਕੀ ਕੱਢੀ ਆਉਂਦਾ ਹੈ, ਐਵੇਂ ਨੀ ਇਹਦਾ ਇੰਤਜ਼ਾਰ ਕਰਿਆ ਹੈ ਕਿਸੇ ਗੱਲ ਕਰ ਕੀ ਕਰਿਆ ਹੈ, ਆ ਉਹ ਸਾਹਮਣੇ ਬਾਲ ਕਹਿੰਦੇ ਫੇਰ ਉਹ ਬੱਲੇ ਉਹ ਮੁੰਡਿਆ ਖੇਡਿਆ ਸ਼ਾਟ ਸਿੰਗਲ ਤੇ ਡਬਲ ਦੀ ਟਰਾਈ ਹੋਵੇਗੀ ਪਰ ਉਹਨੇ ਮਨਾ ਕਰਦਾ ਹੈ, ਮਨੀਲਾ ਵਾਲਾ ਕਹਿੰਦੇ ਖੱਬਾ ਆ ਗਿਆ ਹੈ, ਮਨੀਲਾ ਵਾਲਾ ਕਹਿੰਦੇ ਆਓ ਖੱਬਾ ਆ ਗਿਆ, ਇਧਰੇ ਪਾਸੇ ਖੇਡ ਦੇ ਮੈਦਾਨ ਵਿੱਚ ਗੱਲ ਚੱਲਦੀ ਹੈ ਵੱਡੇ ਸਟਾਰਾਂ ਦੀ, ਆ ਸਾਹਮਣੇ ਗੱਭਰੂ ਕਹਿੰਦੇ ਫੇਰ ਤਿਆਰ ਪਰ ਤਿਆਰ ਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਔਰ ਵੱਡੀਆਂ ਟੀਮਾਂ ਦੀ ਵੱਡੀ ਟੱਕਰ ਹੈ, ਔਰ ਦੁਨੀਆ ਵੇਖਦੀ ਹੈ ਗੱਲਾਂ ਕਰਦੀ ਹੈ ਸਟਾਰਾਂ ਦੀਆਂ, ਆ ਵੇਖੋ ਸਾਹਮਣੇ ਹਰਕਬੀਰ ਦੀ ਬਾਲ ਪੈਂਦੀ ਹੈ, ਔਰ ਨੌਜਣ ਕਹਿੰਦੇ ਚੱਕਾਂ ਵਾਲਾ ਬਾਲਾਂ ਪਾ ਰਿਹਾ, ਦੂਜੇ ਪਾਸੇ ਚੱਕ ਬਖਤੂ ਪੈਂਦਾ ਗੱਲ ਕਹਿੰਦੇ ਟਿਕਾਣੇ ਲੱਗੀ ਪਈ ਹੈ, ਆਓ ਸਾਹਮਣੇ ਕਹਿੰਦੇ ਸਿਰੇ ਦੀ ਬਾਲ ਇਧਰੇ ਪਾਸੇ ਖਰਾਜ ਨੇ ਕਰ ਦਿੱਤੀ ਹੈ, ਬਾਂਹ ਦੀ ਉਰੀਸਾ ਆਓ ਸਾਹਮਣੇ ਬਾਲ ਪਾਉਣ ਲਈ ਫੇਰ ਖਿਡਾਰੀ ਕਹਿੰਦੇ ਵਧਿਆ ਨੋਈਣ ਤੇ ਸਾਹਮਣੇ ਲੁਧਿਆਣੇ ਵਾਲਾ ਧੁੰਨਾ ਕਹਿੰਦੇ ਤਿਆਰ ਪਰ ਤਿਆਰ ਆ, ਆ ਤੀਜਾ ਕੁਆਟਰ ਚੱਲ ਪਿਆ, ਇੱਕ ਕੁਆਟਰ ਮੈਚ ਬਾਕੀ ਹੈ, ਦੋ ਸੈਮੀ ਇੱਕ ਫਾਈਨਲ, ਆਓ ਸਾਹਮਣੇ ਹੋ ਗਈ ਬੱਲੇ ਬੱਲੇ ਬੱਲੇ, ਬਾਂਹ ਦੀ ਉਰੀਸਾ ਨੋਈਣ ਰੱਜੜੇ ਕਹਿੰਦੇ ਛੇ ਦੇ ਵਾਧੇ ਪੰਜ ਓਵਰ ਸਮਾਪਤ, ਇਕੱਠੇ ਨੀ ਹੋਣਾ ਬਾਈ ਇਕੱਠੇ ਨਹੀਂ ਹੋਣਾ, ਜਿਹਨੇ ਬਾਲ ਪਾਉਣੀਆਂ ਬਾਲਿੰਗ ਤੇ ਆਓ ਜੀ ਕਰਾਂ, ਜੋਤੀ ਆ ਭੱਜ ਕੇ ਵੀਰਿਆ, ਆ ਜੋਤੀ ਆ ਗਿਆ, ਜੋਤੀ ਮੌਲੀ ਦੇ ਟੂਰਨਾਮੈਂਟ ਦਾ ਮੁੰਡਾ ਮੋਟਰਸਾਈਕਲ ਦਾ ਜੇਤੂ ਆ ਜਿਹੜਾ ਕਹਿੰਦੇ ਹੁਣ ਬਾਲ ਪਾਉਣ ਦੇ ਲਈ ਆਇਆ ਹੈ ਗਗਨਦੀਪ ਸਿੰਘ, ਜੋਤੀ ਕਿੰਨੇ ਬਣ ਗਏ ਬਾਈ ਪੰਜ ਓਵਰ 71 74 ਹੋ ਗਿਆ, ਥੋੜੀ ਅੰਗਰੇਜ਼ੀ ਦੱਸਿਆ ਕਰ, 74 ਹੋ ਗਏ ਆ, ਬਾਕੀ ਮਨਪ੍ਰੀਤ ਨੂੰ ਸਾਰਾ ਕੋਈ ਫੌਜੀ ਨੂੰ ਪਤਾ ਹੀ ਹੈ ਵੀ ਬਣਦਾ ਤੇ ਬਣਦਾ ਕੀ ਹੈ, 74 ਰਨ ਬਣ ਗਿਆ ਹੈ ਤੇ ਬਾਲਾ ਕਹਿੰਦੇ 6 ਬਾਕੀ ਹੈ, ਉਹ ਮੈਚ ਕਹਿੰਦੇ ਚੋਟੀ ਦਾ ਹੈ ਬਾਜੀ, 11 ਬੰਦੇ ਪੂਰੇ ਕਰਦਾ ਹੈ, ਲਾਣੇਦਾਰ ਦੇਖੀ ਜਾਂਦਾ ਹੋਣਾ ਹੈ ਤੇ ਗੱਲ ਉਹ ਨਾ ਹੋਵੇ ਵੀ ਬਸ ਮੁੰਡਿਆ ਤੂੰ ਤੇ ਗੱਲਾਂ ਵਾਲਾ ਏ, ਤੇ ਬਾਲ ਕਹਿੰਦੇ ਫਿਰ ਪੈਰੀ ਆ ਰਹੀ ਹੈ, ਇੱਕ ਪਾਸੇ ਗਗਨਦੀਪ ਜੋਤੀ ਚੱਕ ਫਤਿਹ ਸਿੰਘ ਵਾਲੇ ਦੀ ਧਰਤੀ, ਗੱਭਰੂ ਕਹਿੰਦੇ ਤਿਆਰ ਹੈ, ਜਦ ਪੈਰ ਪੱਟਣ ਗੱਭਰੂ ਧਰਤੀ ਹਿਲਦੀ ਧਰਤੀ ਹਿਲਦੀ, ਇਹ ਖੇਡ ਤਾਕਤਾਂ ਦੀ ਨਾਲੇ ਹੈਗੀ ਵੱਡੇ ਦਿਲ ਦੀ, ਔਰ ਧਿਆਨ ਨਾਲ ਵੀਰਾ ਧਿਆਨ ਨਾਲ ਬੱਜ ਕੇ ਹੋਏ ਵੀਰੇ, ਸੱਚੇ ਪਾਤਸ਼ਾਹ ਬੱਜ ਕੇ ਹੋਏ ਵੀਰੇ,
ਹਾਰਾ ਜਿੱਤਾਂ ਇੱਕ ਪਾਸੇ ਜ਼ਿੰਦਗੀ ਦੀਆਂ ਠੀਕ ਹੈ ਮਨਪ੍ਰੀਤ ਬਾਈ ਪਹਿਲਾਂ ਸਿਹਤ ਕਾਬੂ ਹੋਣੀ ਚਾਹੀਦੀ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਇਹਨੇ ਦਸ ਦਿਨਾਂ ਨੂੰ ਫਿਰ ਮਨੀਲੇ ਜਾਣਾ ਤੇ ਮੁੰਡਾ ਕਹਿੰਦੇ ਮਨਪ੍ਰੀਤ ਪਟਿਆਲਿਆਂ ਮੈਂ ਪਹਿਲਾਂ ਦੱਸਿਆ ਸਰਸੇ ਵਾਲੇ ਕਦੇ ਇੱਧਰ ਨੂੰ ਤੁਰ ਜਾਂਦੇ ਆ ਕਦੇ ਇੱਧਰ ਨੂੰ ਤੁਰ ਜਾਂਦੇ ਆ ਤੇ ਬਾਲ ਪਾਉਣ ਦੇ ਲਈ ਜੋਤੀ ਦੇ ਨੌਣ ਸ਼ੇਖ ਦੇ ਬਾਜੀ ਸਾਹਮਣੇ ਕਹਿੰਦੇ ਧੁੰਨਾ ਬਾਈ ਫੁੱਲੋ ਮਿੱਠੀ ਦੀ ਟੀਮ ਹੁਣ ਨਾ ਹੀ ਆਵੇ ਤਾਂ ਜੇ ਤੂੰ ਦੇਣ ਲੱਗਿਆ ਫੁੱਲੋ ਮਿੱਠੀ ਨੂੰ ਦੂਜੀਆਂ ਟੀਮ ਨੂੰ ਅਸੀਂ ਬਾਈ ਫੁੱਲੋ ਮਿੱਠੀ ਨਹੀਂ ਬਾਈ ਅਸੀਂ ਯਾਰ ਦੂਜਿਆਂ ਨੂੰ ਟੌਸ ਜੇ ਤੂੰ ਦੇਣ ਲੱਗੇ ਹਾਂ ਬਾਈ ਆਹ ਇਨਿੰਗ ਦੇ ਵਿੱਚ ਆ ਗਿਆ ਕਿ ਤਾਂ ਠੀਕ ਹੈ ਨਹੀਂ ਦੂਜੀ ਟੀਮ ਟੌਸ ਜੇ ਤੂੰ ਆ ਬਾਈ ਔਰ ਸਾਹਮਣੇ ਇਧਰਲੇ ਪਾਸੇ ਨੂੰ ਪਤਾ ਲੱਗ ਗਿਆ ਆਉਂਦਾ ਹੁਣ ਰੇਸ ਫੜੀ ਇਧਰਲੇ ਪਾਸੇ ਕਹਿੰਦੇ ਖੇਡ ਦੇ ਮੈਦਾਨ ਵਿੱਚ ਤੁਹਾਡਾ ਦੂਜੇ ਦਾ ਚੌਥਾ ਮੈਚ ਹੋਇਆ ਬਾਲਾ ਹਸਣਾ ਮਰੀ ਵੀ ਨੀ ਚੰਗਾ ਆਹ ਸਾਹਮਣੇ ਬਾਲਾ ਜਾਗਣਾ ਵੀ ਨੀ ਚੰਗਾ ਤੇ ਬਾਲਾ ਸੌਣਾ ਵੀ ਨੀ ਚੰਗਾ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਖੇਡ ਮੈਂ ਮੁੱਠੀ ਬੰਦ ਹੀ ਰਹੇ ਜੇ ਖੁੱਲ ਗਈ ਤਾਂ ਪਵਾੜੇ ਪਾਊਗੀ ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ ਲਵੀ ਜਲਦੀ ਨਾਲ ਖੇਡ ਦੇ ਮੈਦਾਨ ਵਿੱਚ ਆਹੋ ਸਾਹਮਣੇ ਮੁੰਡਾ ਕਹਿੰਦੇ ਗਗਨਦੀਪ ਸਿੰਘ ਫਿਰ ਬਾਲ ਪਾਉਣ ਦੇ ਲਈ ਤਿਆਰ ਹੈ ਸੁੱਟੀ ਹੋਈ ਬਾਲ ਪਰ ਕਹਿੰਦੇ ਧੁੰਨਾ ਭਾਜੀ ਦੁਨੀਆ ਕਹਿੰਦੀ ਹੈ ਡਾਕਟਰਾਂ ਇਹਨੂੰ ਧੁੰਨਾ ਭਾਜੀ ਕਹਿੰਦੇ ਹੈ ਐਨ ਕਹਿੰਦੇ ਫਾਦਰ ਸਾਹਿਬ ਵੱਡੇ ਬਿਜ਼ਨਸਮੈਨ ਹੈ ਤੇ ਚਰਚੇ ਕਹਿੰਦੇ ਬੜੇ ਆ ਕਹਿੰਦੇ ਲੁਧਿਆਣੇ ਵਾਲੇ ਧੁੰਨੇ ਦੇ ਫੁੱਲੋ ਮਿੱਟੀ ਦੀ ਟੀਮ ਡਿਸੀਜਨ ਦੇ ਦੇਵੇ ਤੇ ਮੈਚ ਫੁੱਲੋ ਮਿੱਟੀ ਦੇ ਚੱਕ ਬਖਤੂ ਵੱਡੀਆਂ ਟੀਮਾਂ ਕਹਿੰਦੇ ਚੱਕ ਬਖਤੂ ਨੇ ਹਰਾਈਆਂ ਹੈ ਭਾਵੇਂ ਲੁਧਿਆਣੇ ਦੀ ਗੱਲ ਹੈ ਭਾਵੇਂ ਪਿੰਡ ਦੀ ਟੀਮ ਦੀ ਗੱਲ ਹੈ ਤੇ ਭਾਵੇਂ ਗੱਲ ਕਹਿੰਦੇ ਬਾਲੇ ਵਾਲੀ ਦੀ ਹੈ ਉਸ ਸਾਹਮਣੇ ਦਲੇ ਪਾਸੇ ਟਰਾਲੀ ਜੋ ਆਪ ਹੀ ਉੱਡਣ ਗੱਦੇ ਬਾਹਰ ਨੂੰ ਆਉਂਦੇ ਆ ਗੱਲਾਂ ਲੱਗਦੀਆਂ ਟਿਕਾਣੇ ਮੇਰੇ ਮਿੱਤਰੋ ਆ ਗੱਭਰੂ ਕਹਿੰਦੇ ਫੇਰ ਤਿਆਰ ਹੈ ਬਾਲਾਂ ਪਾਉਣ ਦੇ ਲਈ ਕਹਿੰਦੇ ਵਧਾ ਨਹੀਂ ਹੁਣ ਆ ਕਹਿੰਦੇ ਜੋਤੀ ਹੈ ਮੋਟਰਸਾਈਕਲ ਵੀ ਜਿੱਤਿਆ ਮੁੰਡੇ ਨੇ ਪਹਿਲਾਂ ਅੰਦਰ ਦੇ ਮੇਲਿਆਂ ਦੇ ਬੜੀ ਕਹਿੰਦੇ ਹਲਚਲ ਮਚਾਈ ਹੈ ਪਰ ਲੁਧਿਆਣੇ ਵਾਲਾ ਪਹਿਲਾਂ ਅੰਦਰ ਦੇ ਮੇਲੇ ਖੇਡਿਆ ਆਓ ਸਾਹਮਣੇ ਫੇਰ ਉੱਪਰ ਦੇ ਵਿੱਚ ਕਹਿੰਦੇ ਚਰਚੇ ਕਰਵਾਦੇ ਆ ਆ ਬਾਲ ਪੈਂਦੀ ਮੇਰੇ ਮਿੱਤਰੋ ਇਧਰੇ ਪਾਸੇ ਖਿਡਾਰੀ ਦੀ ਆ ਜੋਤੀ ਬਾਲਾਂ ਪਾਉਣ ਦੇ ਲਈ ਵਧਿਆ ਹੋਇਆ ਕਿ ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੈ ਹਰ ਕੰਮ ਦੇ ਲਈ ਮਿਹਨਤ ਬੜੀ ਜ਼ਰੂਰੀ ਹੈ ਆ ਮੋਮਬੱਤੀਆਂ ਦੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ ਆ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਉਹ ਭੇਜਦੇ ਨਹੀਂ ਹੁੰਦੇ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭੇਜਦੇ ਨਹੀਂ ਹੁੰਦੇ ਬਿੱਟੂ ਕਹਿੰਦੇ ਗੱਲਾਂ ਟਿਕਾਣੇ ਲਾ ਰਹੇ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ ਬਹਿਜਾ ਹੋਈ ਪਈ ਹੈ ਸ਼ੀਰਿਆ ਪੰਚਾ ਕਿੰਨੇ ਸਕੋਰ ਆ ਰਨ 6 ਆ 6 ਪੰਚ ਇਸ਼ਾਰੇ ਕਰਦਾ ਹੈ ਬਾਈ ਫੀਲਡ ਦੇ ਲਈ ਨੇੜੇ ਆਓ ਜੀ ਚੱਕ ਬਖਤੂ ਜੰਟੇ ਬਾਈ ਆ ਜਾਓ ਨੇੜੇ ਗਰਾਂ ਬਾਈਆਂ ਨੇ ਆਓ ਬਾਲ ਪੈ ਗਈ ਹੈ ਹੁਣ ਥੱਲੇ ਡਿੱਗੀ ਹੈ ਰਨ 6 ਹੈ ਗੋਸਲਾਂ ਦੀ ਟੀਮ ਦਾ ਤੇ ਚੁੱਗੇ ਦੀ ਟੀਮ ਦਾ ਬਹੁਤ ਧੰਨਵਾਦ ਹੈ ਜਿਹੜੇ ਮੁੰਡੇ ਸਮੇਂ ਸਿਰ ਮੇਲਾ ਖੇਡੇ ਹੈ ਇਹ ਟੀਮਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ ਬਾਲ ਕਹਿੰਦੇ ਫਿਰ ਪੈਣ ਜਾ ਰਹੀ ਹੈ ਵੀ ਤੂੰ ਕਰੀ ਗੱਲ ਲਾਲ ਦਲੇ ਪਾਸੇ ਖਿਡਾਰੀ ਕਹਿੰਦੇ ਫੇਰ ਆ ਬਾਲਾਂ ਪਾਉਣ ਦੇ ਲਈ ਕਹਿੰਦੇ ਵਾਧਾ ਹੋਇਆ ਨਹੀਂ ਹੁਣ ਆ ਸਿਰੇ ਦੀਆਂ ਟੀਮਾਂ ਦੇ ਦਰਮਿਆਨ ਟੱਕਰ ਹੋਰ ਵਾਦੀ ਹੋ ਰੀਸਾ ਇਹੋ ਜਿਹਾ ਕੁਝ ਫੌਜੀ ਤੁਸੀਂ ਕੱਲ ਕਰਨਾ ਸੀਗਾ ਜਿਹੜੇ ਆਹ ਕਰੀ ਜਾਂਦੇ ਆ ਇਹ ਵੀ ਸਖਰਾਜ ਗੱਲ ਨੀ ਮੰਨੀ ਤੂੰ ਐ ਦੱਸੀ ਕਿੰਨੇ ਬਣ ਗਏ ਪੂਰੇ 99 ਤੇ ਬਣਾਉਣਾ ਪੂਰਾ 100 ਬਾਕੀ ਸਾਰੇ ਤੇ ਆ ਜਿਹੜਾ ਲਾਸਟ ਵਾਲਾ ਛਕਾਣਾ ਇਹ ਘੁੰਮਣ ਕੇ ਰੀ ਪਾਊ ਪਰ ਬੈਰੋ ਕੇ ਵਾਲਿਆ ਬਹੁਤ ਦਿਨ ਹੋ ਗਏ ਅੱਜ ਗੁੱਬ ਘਵਾਟ ਆਣਾ ਜਿਹੜਾ ਸਾਰੀ ਖੜਦੇ ਕੋਹਲੀ ਕੀ ਕਰੋਗੇ ਪਹਿਲਾਂ ਟਾਸ ਨੂੰ ਲੇਟ ਫਿਰ ਡਿਸੀਜਨ ਨੂੰ ਲੇਟ ਪਹਿਲਾਂ ਮੈਚ ਨੂੰ ਲੇਟ ਪਹੁੰਚੇ ਨੀ ਨਾ ਮਿੰਤਾਂ ਕਢਾ ਕੇ ਪਹੁੰਚੇ ਬਾਹਲੇ ਨਰਮਾ ਗਿੱਲ ਖੁਰਦ ਵਾਲੇ ਜੇ ਗਰਮੀ ਫੜ ਗਏ ਇਹਨਾਂ ਨੇ ਜਿਹੜਾ ਕੋਈ ਬੋਲਣਾ ਫਿਰ ਤੁਸੀਂ ਸੁਣਨਾ ਨੀ 99 ਬਣ ਗਏ ਤੇ 100 ਦਾ ਟਾਰਗੇਟ ਹੈ 99 ਬਣੇ ਤੇ 100 ਦਾ ਟਾਰਗੇਟ ਹੈ 30 ਸੈਕਿੰਡ ਦਾ ਸਮਾਂ ਜੀ ਲੱਖੇ ਅੱਧਾ ਮਿੰਟ ਦੇ ਇਹਨਾਂ ਨੂੰ ਯਾਰ ਜੇ ਫੀਲਡਰ ਆ ਗਈ ਠੀਕ ਹੈ ਨਹੀਂ ਉਤਲੇ 9 ਕੱਟ ਕੇ 90 ਤੇ 91 ਦਾ ਟਾਰਗੇਟ ਕਰ ਦੀ
ਸੋਣੀ ਬਈ ਤੈਨੂੰ ਗੋਪਾ ਬਾਈ ਯਾਦ ਕਰਦਾ ਆਪਣਾ ਗੋਪਾ ਬਾਈ ਆ ਸਾਡਾ ਨਿੱਕਾ ਤੇ ਚਰਚੇ ਕਹਿੰਦੇ ਹੁੰਦੇ ਆ ਨਾ ਤੇ ਸਾਰੇ ਜੱਗਾਂ ਤੋਂ ਮੋਹਣੀ ਲੋਟ ਆਇਆ ਤੇ ਨਾ ਮੋਹਣੀ ਤੋਂ ਕਦੇ ਗੋਪਾ ਲੋਟ ਆਇਆ ਐਨ ਚਰਚੇ ਬਹੁਤ ਆ ਮੋਹਣੀ ਆ ਗੋਪਾ ਅੜਵਾਈਆਂ ਕਰਦਾ ਹੱਥ ਨੇ ਤਾਂ ਦੇਖਦੇ ਨੀ ਮੋਹਣੀ ਕਿੱਧਰ ਲੰਘ ਜਾਂਦਾ ਕਪਲ ਨੇ ਬਹੁਤ ਲਾਂਭੇ ਦਿੱਤੇ ਆ ਆਓ ਸਾਹਮਣੇ 99 ਬਣੇ ਆ ਤੇ 100 ਦਾ ਟਾਰਗੇਟ ਆ ਉਧਰ ਇੱਕ ਗਰੁੱਪ ਫੁੱਟ ਹੋ ਰਹੀ ਆ ਇਹ ਫੋਟੋਆਂ ਖਿੱਚਣੀਆਂ ਬਹੁਤ ਜ਼ਰੂਰੀ ਆ ਸ਼ੀਸ਼ੇ ਕਦੇ ਪਾਠ ਨਹੀਂ ਦਿਖਾਇਆ ਕਰਦੇ ਤੇ ਫੋਟੋਆਂ ਦਿਖਾਉਂਦੀਆਂ ਵੀ ਪਹਿਲਾਂ ਬਚਪਨ ਕਿਹੋ ਜਿਹਾ ਸੀਗਾ ਜਵਾਨੀ ਕਿਹੋ ਜਿਹੀ ਆ ਤੇ ਬੁਢਾਪਾ ਬੰਦੇ ਦਾ ਕਿਹੋ ਜਿਹਾ ਗੋਗਾ ਕੋਚ ਵੀ ਆਇਆ ਹੋਇਆ ਹੈ ਸਾਰੇ ਪੰਜਾਬ ਤੋਂ ਪੁੱਛ ਲਿਆ ਵੀ ਟੀ ਸ਼ਰਟਾਂ ਬਣਾਉਣੀਆਂ ਪਿੰਡ ਵਾਲਿਆਂ ਨੇ ਤੇ ਇਹਦੇ ਮੇਜ ਦੀ ਇੱਕ ਵੀ ਟੀ ਸ਼ਰਟ ਨਹੀਂ ਬਣਾ ਕੇ ਦਿੱਤੀ ਸਾਰੇ ਪੰਜਾਬ ਵਾਲੇ ਕਹਿੰਦੇ ਹੱਥ ਖੜੇ ਕਰ ਗਿਆ ਹੈ ਵੀ ਗੋਗੇ ਦੇ ਮੇਜ ਦੀ ਮੱਟਾ ਕਹਿੰਦਾ ਸਾਰੇ ਪਿੰਡ ਤੋਂ ਪੁੱਛ ਲਏ ਇਹਦੀ ਟੀ ਸ਼ਰਟ ਨਹੀਂ ਆਈ ਗੱਲਾਂ ਤਾਂ ਮੂਸੇ ਪਿੰਡ ਦੇ ਵਿੱਚ ਬਾਅਦ ਲੈ ਵੀ ਗੋਗਿਆ ਚੱਲੀਆਂ ਚਰਚੇ ਬਹੁਤ ਆ ਤੇ ਮੈਚ ਕਰ ਰਹੀਏ ਜੀ ਸ਼ੁਰੂ ਆਪਾਂ ਗੋਗੇ ਸੱਦਾ ਸਿੰਘ ਵਾਲੇ ਤੇ ਦੋ ਵਾਰੀ ਗੱਡੀਆਂ ਰੱਖੀਆਂ ਗਈਆਂ ਤੈਨੂੰ ਪਤਾ ਗੋਗੇ ਸੱਦਾ ਸਿੰਘ ਵਾਲੇ ਚ ਬਹੁਤ ਗੱਲਾਂ ਹੋਈਆਂ ਹੈ ਸੰਦੀਪ ਉਹਨਾਂ ਦਾ ਪਿੰਡ ਹੈ ਸੰਦੀਪ ਨੰਬਰਦਾਰ ਕਦੇ ਕਹਿੰਦੇ ਗੱਲਾਂ ਚੱਲੀਆਂ ਸਿਮਰ ਹੁਣਾਂ ਦੀਆਂ ਹੈ ਆਓ ਸਾਹਮਣੇ ਖੇਡ ਦੇ ਮੈਦਾਨ ਦੇ ਅੰਦਰ ਕਹਿੰਦੇ ਉਹ ਬਾਈ ਪਾਲਾ 5-7 ਚੈੱਕ ਕਰ ਲਓ ਤੇ ਮੈਚ ਸ਼ੁਰੂ ਕਰ ਦਿਆਂ ਲੈ ਵੀ ਕਹਿ ਬਿੱਟੂ ਮੁੰਡਿਆਂ ਨੂੰ ਲਾਓ ਗੱਲੇ ਪਾਸੇ ਖੇਡ ਦੇ ਮੈਦਾਨ ਵਿੱਚ ਗੱਭਰੂ ਕਹਿੰਦੇ ਤਿਆਰਪੁਰ ਤਿਆਰਾ ਕਹਿੰਦੇ ਬਠਿੰਡੇ ਵਾਲਾ ਜਿਹਨੇ ਕਹਿੰਦੇ ਪਹਿਲਾ ਆਵਰ ਪਾਉਣਾ ਡਾਕਟਰ ਕਹਿੰਦੇ ਮੇਰੇ ਮਿੱਤਰੋ ਲਾਓ ਸਾਹਮਣੇ ਦਲੇ ਪਾਸੇ ਖੇਡ ਡਾਕਟਰਾਂ ਦੇ ਕੋਈ ਦਵਾਈ ਪਰ ਦਵਾਈ ਆਓ ਡਾਕਟਰ ਨੂੰ ਵੀ ਪਰਾ ਕਿਹਨੂੰ ਦੇਣੀ ਦੇ ਕਿਹੋ ਜਿਹੀ ਦੇਣੀ ਹੈ ਆਹ ਸਾਹਮਣੇ ਦਲੇ ਪਾਸੇ ਕਰੀਏ ਸ਼ੁਰੂਆਤ ਵੀਰ ਲਾਓ ਦਲੇ ਪਾਸੇ ਖੇਡ ਦੇ ਮੈਦਾਨ ਵਿੱਚ 100 ਦਾ ਕਹਿੰਦੇ ਟਾਰਗੇਟ ਆ ਗੱਲ ਲੱਗਣੀ ਟਿਕਾਣੇ ਜਲਦੀ ਦੇ ਨਾਲ ਇਧਰੇ ਪਾਸੇ ਸ਼ੁਰੂਆਤ ਕਰ ਦਈਏ ਵੀਰਾ ਬੜਾ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਦੋਹੇ ਟੀਮਾਂ ਦੇ ਦਰਮਿਆਨ ਵੀ ਮਿਹਨਤ ਵੱਡੀ ਆ ਵੀਰਾਂ ਦੀ ਜਲਦੀ ਨਾਲ ਇੱਕ ਪਾਸੇ ਜੋਤੀ ਆ ਗਿਆ ਤੇ ਦੂਜੇ ਪਾਸੇ ਖਿਡਾਰੀ ਕਹਿੰਦੇ ਤਿਆਰਪੁਰ ਤਿਆਰ ਹੈ ਜਲਦੀ ਨਾਲ ਸ਼ੁਰੂਆਤ ਹੈਰੀ ਕਹਿੰਦੇ ਵੈਰੋ ਕਹਿੰਦੀ ਧਰਤੀ ਰਾ ਆਓ ਸਾਹਮਣੇ ਮੇਰੇ ਮਿੱਤਰੋ ਪਹਿਲਾ ਆਵਰ ਕਹਿੰਦੇ ਬਠਿੰਡੇ ਵਾਲਾ ਡਾਕਟਰ ਪਾਉਣ ਲਈ ਤਿਆਰ ਹੈ ਪੂਰੇ 100 ਟਾਰਗੇਟ ਆ ਭਗਤੇ ਵਾਲੇ ਦਾ ਬਹੁਤ ਬਹੁਤ ਧੰਨਵਾਦ ਹੈ ਆਸ਼ੂ ਸਾਡਾ ਵੀਰ ਹੈ ਰਾਮਪੁਰੇ ਵਾਲਾ ਇਸ ਇਲਾਕੇ ਦਾ ਵੱਡਾ ਅਪਡੇਟਰ ਹੈ ਪੂਰੀ ਦੁਨੀਆਂ ਦੇ ਵਿੱਚ ਨਾਮ ਚਮ ਗਿਆ ਭਰਾ ਸਾਡੇ ਦਾ ਔਰ ਮੇਰੇ ਮਿੱਤਰੋ ਸਪੋਰਟ ਦਾ ਸਾਰਾ ਸਮਾਨ ਵੀ ਮਿਲਦਾ ਇਹ ਵੀਰ ਕੋਲੋਂ ਜੇ ਕਿਸੇ ਨੂੰ ਲੋੜ ਆ ਸਾਰਾ ਸਮਾਨ ਉਪਲਬਧ ਹੈ ਲੈ ਵੀ ਜਲਦੀ ਨਾਲ ਮੈਚ ਸ਼ੁਰੂ ਕਰੀਏ ਨਾਲ ਉਧਲੇ ਪਾਸੇ ਜਤਿੰਦਰ ਕੁਮਾਰ ਦੀ ਆਈਡੀ ਤੇ ਪਹਿਲੇ ਦਿਨ ਤੋਂ ਸੇਵਾਵਾਂ ਦੇ ਰਿਹਾ ਭਰਾ ਸਾਡਾ ਪ੍ਰਿੰਸ ਆਇਆ ਹੋਇਆ ਗੁਰੂ ਹਰਸਾਏ ਵਾਲਾ ਯਾਰੀ ਪੈ ਗਈ ਪੱਕੇ ਤੌਰ ਤੇ ਔਰ ਹਾਂਜੀ ਫੁੱਲੋ ਮਿੱਠੀ ਦੀ ਟੀਮ ਬਾਲਿੰਗ ਕਰੂਗੀ ਲੱਗਦਾ ਬਾਲਿੰਗ ਕਰ ਰਹੀ ਫੁੱਲੋ ਮਿੱਠੀ ਜੀ ਕੋਹਲੀ ਫੁੱਲੋ ਮਿੱਠੀ ਵਾਲੇ ਹੈ ਕਿੱਥੇ ਯਾਰ ਬਾਲਿੰਗ ਕਰ ਰਹੀ ਬਾਲਿੰਗ ਸੱਜੇ ਹੱਥ ਝਾਕ ਕੋਹਲੀ ਆਪਦੇ ਬੈਟਿੰਗ ਕਰ ਰਹੀ ਹੈ ਜੀ ਬੈਟਿੰਗ ਕਰ ਰਹੀ ਹੈ ਟੀਮ ਨੇ ਲਾਓ ਸਾਹਮਣੇ ਦਲੇ ਪਾਸੇ ਕਹਿੰਦੇ ਬਾਲ ਪਾਉਣ ਲਈ ਖਿਡਾਰੀ ਖੇਡ ਦੇ ਮੈਦਾਨ ਵਿੱਚ ਬਠਿੰਡੇ ਵਾਲਾ ਡਾਕਟਰ ਆ ਗਿਆ ਆਓ ਪਹਿਲੀ ਵਾਰ ਪਈ ਦੇ ਪਹਿਲੀ ਦੇ ਵੇਖੋ ਲਹਿਰੇ ਵਾਲਿਆ ਗੱਲ ਲਾਤੀ ਟਿਕਾਣੇ ਗੱਲ ਲਾਤੀ ਵੀਰਾ ਟਿਕਾਣੇ ਉਹ 9 ਮੋਟਰਸਾਈਕਲਾਂ ਦੇ ਜੇਤੂ ਨੂੰ ਕਹਿੰਦੇ ਉਹਨੇ ਢਾਲਿਆ ਜਿਹੜਾ ਨਵਾਂ ਨਵਾਂ ਮੋਟਰਸਾਈਕਲ ਜਿੱਤਿਆ ਤੇ ਇਹਦਾ ਹੌਸਲਾ ਕਹਿੰਦੇ 7ਵੇਂ ਅਸਮਾਨ ਤੇ ਹੈ ਮੇਰੇ ਵੀਰੋ ਦਾਦੇ ਨੂੰ ਬੜਾ ਮਾਣ ਹੈ ਆਪਣੇ ਪੋਤੇ ਦੀ ਖੇਡ ਦੇ ਉੱਪਰ ਮੇਰੇ ਵੀਰੋ ਪਰਿਵਾਰ ਕਹਿੰਦੇ ਪ੍ਰੇਸ਼ਾਂ ਦੇ ਵਿੱਚ ਰਹਿੰਦਾ ਹੈ ਬੜੀ ਚੜ੍ਹਾਈ ਬੜੀ ਚੜ੍ਹਦਾ ਹੈ ਇਹ ਕਹਿੰਦੇ ਜੋਤੀ ਜੋਤੀ ਤੇ ਬੱਲੇ ਬੱਲੇ ਕਰਾਉਂਦਾ ਹੈ ਚੱਕ ਦੀ ਧਰਤੀ ਹੈ ਰਣ ਕਹਿੰਦੇ 4 ਜੁੜ ਗਏ ਹੈ ਭਾਵੇਂ ਮੁੰਡਿਆ ਹੈ ਆਓ ਡਾਕਟਰ ਤੇ ਰਣ 4 ਕਹਿੰਦੇ ਜੋਤੀ ਨੇ ਜੋੜਦੇ ਹੈ ਆਓ ਸਿਰੇ ਦਾ ਮੇਲਾ ਹੈ ਸਿਰੇ ਦੀ ਟੱਕਰ ਹੈ ਐਨ ਮੁੰਡੇ ਕਹਿੰਦੇ ਦੋਨੇ ਚੱਕਾਂ ਦੇ ਆਪਸ ਦੇ ਵਿੱਚ ਖੇਡਦੇ ਕਿਨੂੰ ਵੱਡਾ ਚੱਕ ਕਹਿੰਦੇ ਹੈ ਤੇ ਦੂਜਾ ਕਹਿੰਦੇ ਜਦੋਂ ਲਹਿਰੇ ਵਾਲੇ ਪਾਸੋਂ ਆਈ ਉਹ ਤਾਂ ਵੀ ਪਹਿਲਾ ਚੱਕ ਆ
ज्योति कोशिश कर रहा है आप पेंदी बाल ट्राई कर रहा है नोईण खेड ग्राउंड दे विच लाओ सामने तेरे पासे कहते बड़ी रौनक लगी पई है मेरा दाते दी ते सच्चे पातशाह चढ़दी कला रखे साडे सरकार जो भरावां नूं बड़ी रौनक लगी है अज दे खेड मेले दे पार साडे सरकार दे युग भरा दे ते कहते जिन्हां दा वड्डा खेड मेला है आओ खेडा जा रहा है और साउंड वाले बाई दा भी दिलों धन्नवाद है आओ सामने मेरे मित्रों बाला पाउंद लई खिलाड़ी इधरे पासे कहते त्यार है दूजा कुंभ करना मैनूं लगदा आओ सामने बाल पैंदी है खेड ग्राउंड दे विच आर डॉक्टर दी ते दूजे पासे वैरो बैरो के पिंड दा कहिंदे हैरी है कदे हैप्पी दे कदे संतरे दे कदे गोरे दे चर्चे हुए है अज बड़ा मेला कहिंदे किल खुरद दे विच है समुची क्रिकेट कमेटी है समुची ग्राम पंचायत है एनआरआई वीरां दा सहयोग है शहीद कहिंदे पिंदर सिंह दी फौजी दी याद है भाई बलकरन दी याद है ते याद कहिंदे कौमी योधे दीप सिद्धू दी है आओ सामने बाल डॉट है उधर रामन वाजदा कुलदीप ते नाल कहिंदे ओह वी आया है जिहनूं किरना किरना दुनिया कहिंदी है हर किशनपुरे पिंड वाला है आओ जट मौजा करदा है जट ने थोड़ कोई नहीं रखी इधरे पासे खेड दे वरान विच बाला पाउंड लई नोईण कहिंदे वधिया होया अपनी टीम दे लई मेरे मित्रों आओ मिन्नी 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 पाउंड वगदी है आर भूर पैंदी है गल्लां लगदियां टिकाणे इहदा कहिंदे 30 तरीक नूं सन्मान होया मोगे दे विच 20 फरवरी वाले दिन कहिंदे चर्चे होए है ताईओ ते कहिंदे पिंड पिंड करदा रोज इहदा कोट सुखिया पिंड है ते गल्लां बातां कहिंदे टिकाणे है बाकी जदों ना मनदीप ਬਾਈ ਕੋਲੋਂ ਗਿਆ ਤੇ ਚਰਚੇ ਕਹਿੰਦੇ ਪੂਰੇ ਆ ਆਓ ਬੈਰੋ ਕੇ ਪਿੰਡ ਦਾ ਕਹਿੰਦੇ ਫੇਰ ਹੈਰੀ ਆ ਡਾਕਟਰ ਦੇ ਹੈਰੀ ਹੈਰੀ ਦੇ ਡਾਕਟਰ ਡਾਕਟਰ ਦੇ ਹੈਰੀ ਹੈਰੀ ਦੇ ਡਾਕਟਰ ਪੈ ਗਈ ਬਾਲ ਬੱਲੇ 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 ਆਓ ਛੇ ਆਸ਼ੇ ਆਓ ਛੇ ਆਸ਼ੇ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ ਕਰਨਾ ਜਿਹੜੇ ਅੱਜ ਕੱਲੇ ਕੱਲੇ ਦਾ ਲਵੀ ਕਹਿੰਦੇ ਬੜੇ ਕਬਰਬਾਰ ਵੀਰਾ ਜ਼ਰੂਰ ਸਾਥ ਦੇਵਾਂਗੇ ਆਪਾਂ ਇਧਰੇ ਪਾਸੇ ਕਬਰਬਾਦ ਕਹਿੰਦੇ ਜੀ ਜਿਹੜੇ ਪੰਜ ਨੇ ਸਤਾਰਾਂ ਰਣਾ ਜੀ ਸਤਾਰਾਂ ਇੱਕ ਉਮਰ ਦੀ ਸਮਾਪਤੀ ਹੈ ਰਣ ਕਹਿੰਦੇ ਸਤਾਰਾਂ ਬਣ ਗਏ ਮੇਰੇ ਵੀਰੋ ਬਾਲਾਂ ਦੇ ਦੋ ਜੀ ਬਾਲਾਂ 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 ਮੇਰੀ ਰਾਉਂਡ ਦੇ ਵਿੱਚ ਇਹ ਜਿਹੜੇ ਪੰਜ ਛੇ ਜਾਣਿਆਂ ਦਾ ਮਨਦੀਪ ਨਾਲ ਨਖੇੜਦੇ ਬਾਈ ਵੀਰੇ ਜਿਹੜੇ ਹਿਸਾਬ ਨਾਲ ਆਪਾਂ ਚੱਲਦੇ ਆ ਮੈਨੂੰ ਲੱਗਦਾ ਮੈਂ ਜੋ ਤੁਸੀਂ ਪੰਜਾਂ ਦੀ ਕਰਾਉਂਗੇ ਸੈਮੀ ਫਾਈਨਲ ਐ ਨਹੀਂ ਪਤਾ ਬਾਲਾਂ ਦਿਓ ਜੀ ਬਾਲਾਂ ਦਿਓ ਬਾਲਾਂ ਮੇਰੀ ਬੇਨਤੀ ਆ ਖੇਡ ਬਰਾਂਡ ਕਰਨਾ ਸਾਡਾ ਵੀਰ ਆਰ ਕਿਸ਼ਨਪੁਰੇ ਪਿੰਡ ਵਾਲਾ ਨਾਲ ਕੁਲਦੀਪ ਬਣੀ ਵੀਰ ਸਾਡੇ ਰਾਮਨ ਬਾਦ ਦਾ ਕੁਲਦੀਪ ਆਇਆ ਹੋਇਆ ਨਾਲ ਖੇਡਣਾ ਆਇਆ ਹਰ ਕਿਸ਼ਨਪੁਰੇ ਪਿੰਡ ਦਾ ਚਰਚੇ ਕਹਿੰਦੇ ਨਰੋਲ ਦੇ ਵੱਡੇ ਮੇਲੇ ਦੇ ਹੁੰਦੇ ਆ ਐਤਕੀ ਵੀ ਬਾਬਾ ਸੁੱਖ ਰੱਖੇ ਕਹਿੰਦੇ ਮੇਲਾ ਨਰੋਲ ਦੇ ਹੀ ਕਰਾਉਣਾ ਹੈ ਟੀਮਾਂ ਵੀ ਮੈਨੂੰ ਲੱਗਦਾ ਉਹੀ ਐਂਟਰ ਹੋਣਗੀਆਂ ਜਿਹੜੀਆਂ ਆਪਦੇ ਪਿੰਡ ਨਰੋਲ ਮੇਲਾ ਕਰਾਉਂਦੀਆਂ ਹੈ ਚਰਚੇ ਕਹਿੰਦੇ ਹਰ ਕਿਸ਼ਨਪੁਰੇ ਪਿੰਡ ਦੇ ਆ ਏਰੀਏ ਨੂੰ ਪਹਿਲ ਦਿੱਤੀ ਜਾਂਦੀ ਹੈ ਹਰ ਇੱਕ ਮੇਲੇ ਦੇ ਤੇ ਚਰਚੇ ਦੇ ਕਹਿੰਦੇ ਹੁੰਦੇ ਆ ਇਹ ਵੀ ਬਿੱਟੂ ਗੱਲਾਂ ਕਹਿੰਦੇ ਜੂਨ ਦੇ ਵਿੱਚ ਲਹਿਰੇ ਆ ਤੇ ਜਿਹੜਾ ਦਿਨ ਚਿੱਤ ਕਰਿਆ ਨਾ ਤੇ ਬੈਗ ਚੱਕ ਕੇ ਆ ਜੀ ਤੈਨੂੰ ਪਹਿਲਾਂ ਹੀ ਦੱਸਤਾ ਇਹਨੂੰ ਮੈਂ ਆਪਾਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ ਕਮੈਂਟੇਟਰਾਂ ਨੂੰ ਐਤਕੀ ਵੀ ਕਿਹਾ ਬਾਈ ਜਿਹਦਾ ਜਿਹੜਾ ਦਿਨ ਚੰਗਾ ਲੱਗਿਆ ਪਹਿਲਾਂ ਦੱਸ ਦਿਓ ਵੀ ਮੈਂ ਇਸੇ ਦਿਨ ਵਿਹਲਾਂ ਤੇ ਆ ਜਾਇਓ ਭਾਈ ਹੋ ਤੁਸੀਂ ਤੁਹਾਡੇ ਘਰ ਕੀ ਆ ਆਓ ਬੱਲੇ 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 ਧਰਨ ਪਾਣੀ ਤੇ ਮਿੱਤਰਾ ਸਾਨੂੰ ਆਓ ਕੱਢਣੀ ਆਉਂਦੀ ਹੈ ਧਰਨ ਪਾਣੀ ਤੇ ਮਿੱਤਰਾ ਸਾਨੂੰ ਆਓ ਕੱਢਣੀ ਆਉਂਦੀ ਅਗਲੇ ਪਾਸੇ ਖੇਡ ਦੇ ਵਿਰਾਨ ਵਿੱਚ ਬਾਲਾਂ ਪੈ ਰਹੀ ਉਹਦੇ ਇੱਧਰ ਦੇ ਬੰਦੇ ਕਹਿੰਦੇ ਫੇਰ ਖਿਡਾਰੀ ਤਿਆਰ ਹੈ ਲਾਓ ਸਾਹਮਣੇ ਬਾਲ ਪਾਉਣ ਲਈ ਕਹਿੰਦੇ ਮੁੰਡਾ ਵਧਿਆ ਹੈ ਨੋਈ ਹੁਣ ਆਹ ਟੱਕਰ ਸਿਰੇ ਦੀ ਹੈ ਲਾਓ ਸਾਹਮਣੇ ਮੇਰੇ ਮਿੱਤਰੋਂ ਬਾਲ ਪਾਉਣ ਲਈ ਫੇਰ ਲੁਧਿਆਣੇ ਵਾਲੇ ਕਹਿੰਦੇ ਭਾਜੀ ਵਧੇ ਹੋਏ ਨੇ ਲੁਧਿਆਣਾ ਜ਼ਿਲ੍ਹਾ 37-38 ਲੱਖ ਤੋਂ ਉੱਪਰ ਵਧੀ ਹੈ ਔਰ 900 ਤੋਂ ਪਲੱਸ ਪਿੰਡ ਹੈ ਜਿਹੜੇ ਲੁਧਿਆਣੇ ਨੂੰ ਪੈਂਦੇ ਹੈ ਆਹ ਮੁੰਡਾ ਉਹਨਾਂ
ਦਾ ਏਰੀਆ ਦਾ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਦੇ ਦਿਦਾਰ ਸਿੰਘ ਸੰਧੂ ਨੂੰ ਜਨਮ ਦਿੱਤਾ ਤੇ ਵਕੀਲੇ ਦੇ ਪਿੰਡ ਵੀ ਉਹਨਾਂ ਪਿੰਡਾਂ ਦੇ ਵਿੱਚ ਗੱਲ ਚੱਲਦੀ ਆ ਵੱਡੇ ਸਟਾਰਾਂ ਦੀ ਵੱਡੇ ਫਨਕਾਰਾਂ ਦੀ ਆਓ ਸਾਹਮਣੇ ਤੇਰੇ ਪਾਸੇ ਮੇਰੇ ਮਿੱਤਰੋ ਕਦੇ ਗੱਲ ਚੱਲੀ ਆ ਧਰਮਿੰਦਰ ਦੀ ਉਸੇ ਇਲਾਕੇ ਦੇ ਆਓ ਪਿੰਡਾਂ ਦੀ ਗੱਲਾਂ ਆਉਂਦੀਆਂ ਨੇ ਇਧਰੇ ਬੰਦੇ ਕਹਿੰਦੇ ਫੇਰ ਕਰਾਰੀ ਤਿਆਰ ਆ ਬਾਲਾਂ ਪਾਉਣ ਦੇ ਲਈ ਗੱਭਰੂ ਵਾਧਾ ਹੋਇਆ ਤੇ ਦੂਜੇ ਪਾਸੇ ਕਹਿੰਦੇ ਵੈਰੋ ਕਹਿੰਦੀ ਧਰਤੀ ਹੈ ਹੈਰੀ ਨਾਮ ਹੈ ਇਸ ਖਿਡਾਰੀ ਨੌਜਵਾਨ ਦਾ ਜਿਹੜਾ ਕਹਿੰਦੇ ਸਾਹਮਣਾ ਕਰਦਾ ਹੋਇਆ ਆ ਪੈਂਦੀ ਵਾਲ ਧੁੰਡੇਰੀ ਤੇ ਦੂਜੇ ਪਾਸੇ ਫੇਰ ਕੋਸ਼ਿਸ਼ ਕੀਤੀ ਉਹ ਗੱਲ ਤੇ ਕੋਸ਼ਿਸ਼ ਦੀ ਹੈ ਗੱਲ ਤੇ ਐਫਰਟ ਦੀ ਹੈ ਮੇਰੇ ਵੀਰੋ ਲੁਧਿਆਣੇ ਵਾਲੇ ਦੀਆਂ ਬਾਟਾਂ ਵੀ ਬੜੀਆਂ ਦੂਰ ਦੀਆਂ ਹੈ ਤੇ ਨੇੜੇ ਕਰਨ ਨੂੰ ਕਹਿੰਦੇ ਚੱਕ ਫਤਿਹ ਸਿੰਘ ਵਾਲੇ ਵਾਲੇ ਫਿਰਦੇ ਆ ਭੋਲੇ ਆਸਟ੍ਰੇਲੀਆ ਦੀ ਬਹੁਤ ਵੱਡੀ ਸਪੋਰਟ ਆ ਮੁੰਡਿਆਂ ਨੂੰ ਤੇ ਆਓ ਸਾਹਮਣੇ ਕਹਿੰਦੇ ਜੋਤੀ ਆ ਜੋਤੀ ਦੇ ਜੋਤੀ ਦੇ ਪਰਿਵਾਰ ਦੀ ਬਹੁਤ ਵੱਡੀ ਸਪੋਰਟ ਆ ਚੱਕ ਫਤਿਹ ਸਿੰਘ ਵਾਲੇ ਦੀ ਟੀਮ ਨੂੰ ਗੱਲਾਂ ਤੇ ਹੁੰਦੀਆਂ ਬਾਲ ਪੈ ਗਈ ਹੈ ਸ਼ਾਟ ਖੇਡਿਆ ਹੈ ਚੱਕਾਂ ਵਾਲਿਆਂ ਨੇ ਮੇਲਾ ਕਰਾਇਆ ਚੱਕ ਫਤਿਹ ਸਿੰਘ ਵਾਲੇ ਦੇ ਵਿੱਚ ਕੱਚੀ ਵਿਕਟ ਤੇ ਐਨ ਗੱਲਾਂ ਜਿਹੜੀਆਂ ਸਿਰੇ ਲੱਗੀਆਂ ਹੈ ਉਹ ਵਿਕਟ ਬਣਾਈ ਜਿਹਦਾ ਕਰੇਜ ਘਟਦਾ ਜਾ ਰਿਹਾ ਹੈ ਪਰ ਮੁੰਡਿਆਂ ਨੇ ਕਹਿੰਦੇ ਬੜੇ ਡਿਸਿਪਲਨ ਦੇ ਨਾਲ ਗੱਲਾਂ ਕਰਾਈਆਂ ਹੈ ਤੇ ਕਰਾਉਣੀਆਂ ਵੀ ਚਾਹੀਦੀਆਂ ਹੈ ਡੈਰੀ ਭਗੇਲੇ ਵਾਲੀਆਂ ਬਹੁਤ ਮੈਚ ਹੋ ਗਏ ਤੇ ਹੁਣ ਗੱਲਾਂ ਤੈਨੂੰ ਸਿਰੇ ਲਾਉਣੀਆਂ ਪੈਣਗੀਆਂ ਹੈ ਉਹ ਬੱਲੇ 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 ਇੱਧਰ ਤੇ ਦੋਈ ਆ ਦੋਈ ਹੈ ਇੱਧਰ ਭਾਵੇਂ ਭਗੇਲੇ ਵਾਲੇ ਮਾਰ ਸਾਹਮਣੇ ਖੇਡਦੇ ਬਰਾਂਡ ਵਿੱਚ ਗੱਲ ਲੱਗ ਰਹੀ ਟਿਕਾਣੇ ਮੇਰੇ ਮਿੱਤਰੋ ਬਹੁਤ ਦੂਰ ਆ ਗੱਲਾਂ ਹੋਣ ਗਈਆਂ 95 ਰੁਪਏ ਕਰਤਾ ਆਓ ਸਾਹਮਣੇ ਜਿਹੜੀ ਗੱਡੀ ਦੇ ਸੁੱਖਾ ਆਉਂਦਾ ਔਰ ਗੱਲਾਂ ਲੱਗਦੀਆਂ ਟਿਕਾਣੇ ਪੁੱਛੇ ਟੋਲ ਕੋਲ ਦੀ ਲੰਘਦਾ ਮੈਨੂੰ ਲੱਗਦਾ ਉਹ ਵੀ 400 ਚ ਪੈਂਦਾ ਕਹਿੰਦਾ 200 ਚ ਪੈਂਦਾ ਇੱਕ ਪਾਸਾ ਔਰ ਸਾਹਮਣੇ ਦਲੇ ਪਾਸੇ ਖੇਡਦੇ ਬਰਾਂਡ ਵਿੱਚ ਤੇ ਜੇ ਰਾਤ ਕੱਟੀ ਜਾਵੇ ਤੇ ਫਿਰ ਤਾਂ 400 ਚ ਪਊ ਆਓ ਚਰਚੇ ਕਹਿੰਦੇ ਪੂਰੇ ਆ ਵਾਧੇ ਘਾਟੇ ਆ ਪਰ ਅੰਪਾਇਰ ਨੇ ਫੈਸਲਾ ਕੀ ਦੇਣਾ ਹੈ ਨਟ ਆਊਟ ਹੈ ਆਹ ਨਟ ਆਊਟ ਦੇ ਜਿਹੜੇ ਫੈਸਲੇ ਹੋਏ ਆ ਖੇਡ ਦੇ ਗਰਾਊਂਡ ਦੇ ਅੰਦਰ ਯਾਰ ਤੁਸੀਂ ਕਾਹਨੂੰ ਆਸ ਦੇ ਵਿੱਚ ਉਹ ਕਰੇ ਅੰਪਾਇਰਾਂ ਨੇ ਜੋ ਫੈਸਲਾ ਲੈਣਾ ਲੈ ਲੈਣਾ ਕਿੰਨੇ ਰਨ ਹੋ ਗਿਆ ਬਾਈ ਦੋ ਓਵਰ 25 ਰਨ ਹੈ ਦੋ ਓਵਰਾਂ ਦੀ ਸਮਾਪਤੀ ਦੇ 75 ਰਹਿ ਗਏ ਹੈ 24 ਬਾਲਾਂ ਤੇ 75 ਰਹਿ ਗਏ ਹੈ ਉਹ ਬਾਈ ਜਲਦੀ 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 ਉਹ ਸਾਹਮਣੇ ਕਹਿੰਦੇ ਗੱਗੂ ਬਾਲਾਂ ਪਾਉਂਦਾ ਤੇ ਪਹਿਲੀ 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 ਤੇ ਗੱਲਾਂ ਜਿਹੜੀਆਂ ਟਿਕਾਣੇ ਹੈ ਧੁੰਨੇ ਨੇ ਅੱਖਾਂ ਤੇ ਉਬਰ ਪਾ ਕੇ ਦਿੱਤਾ ਹੈ ਪਰ ਹੁਣ ਸਾਰੀਆਂ ਗੱਲਾਂ ਬਾਤਾਂ ਪਿੰਡ ਵਾਲੇ ਮੁੰਡਿਆਂ ਤੇ ਖੜੀਆਂ ਹੈ ਤੇ ਬਾਲ ਪਾਉਣ ਦੇ ਲਈ ਕਹਿੰਦੇ ਗੱਗੂ ਬਾਈ ਬਾਲ ਦੇ ਦਿਓ ਯਾਰ 6 ਆ ਜੀ 6 ਬਾਲ ਦੇ ਦਿਓ ਗੁਰੀ ਬਾਲ ਸੁੱਟਦੇ ਬਾਈ ਅੰਦਰੇ ਹੱਥਾਂ ਵਾਲੀਆਂ ਬਾਲਾਂ ਸਹੀ ਨੀ ਬਾਈ ਬਾਲਾਂ ਦੇ ਦਿਓ ਯਾਰ ਗਰਾਊਂਡ ਚ
ਉਹ ਸਾਹਮਣੇ ਕਹਿੰਦੇ ਬਾਲ ਬਣ ਦੇ ਨਹੀਂ ਮੁੰਡਾ ਫਿਰ ਤਿਆਰ ਹੈ ਉਹ ਬੱਲੇ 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 ਬੈਰੋ ਕੇ ਵਾਲਾ ਬੈਰੋ ਕੇ ਵਾਲਾ ਬੈਰੋ ਕੇ ਵਾਲਾ ਪੰਜਾਂ ਚ ਕੰਮ ਨੇੜੇ ਕਰਨ ਨੂੰ ਫਿਰਦਾ ਹੈ ਬੈਰੋ ਕੇ ਵਾਲਾ ਪੰਜਾਂ ਚ ਕੰਮ ਨੇੜੇ ਕਰਨ ਨੂੰ ਫਿਰਦਾ ਹੈ ਆਹੋ ਸਾਹਮਣੇ ਕਹਿੰਦੇ ਮੁੰਡਾ ਫਿਰ ਤਿਆਰ ਹੈ ਲਾ ਉਧਰਲੇ ਪਾਸੇ ਖੇਡ ਦੇ ਵਰਾਂ ਵਿੱਚ ਖਿਡਾਰੀ ਕਹਿੰਦੇ ਫੇਰ ਤਿਆਰ ਬਾਲਾ ਪਾਉਣ ਦੇ ਲਈ ਕਹਿੰਦੇ ਵਾਧਾ ਹੈ ਨੌਜਵਾਨ ਆ ਟੱਕਰ ਕਹਿੰਦੇ ਟਿਕਾਣੇ ਦੀ ਮੇਰੇ ਮਿੱਤਰੋ ਗੱਭਰੂ ਕਹਿੰਦੇ ਫੇਰ ਬਾਲਾ ਪਾਉਣ ਦੇ ਲਈ ਵਧਿਆ ਹੋਇਆ ਆ ਜੋਤੀ ਆ ਨੌਜਵਾਨ ਜੀਰਾ ਕਹਿੰਦੇ ਵੱਡਾ ਨਾਮ ਹੈ ਆ ਸਾਹਮਣੇ ਚੱਕ ਫਤਿਹ ਸਿੰਘ ਵਾਲਾ ਪਿੰਡ ਹੈ ਇਧਰਲੇ ਪਾਸੇ ਖਿਡਾਰੀ ਕਹਿੰਦੇ ਫੇਰ ਤਿਆਰ ਹੈ ਆ ਬਾਲ ਪੈਂਦੀ ਹੈ ਆਹ ਦੁਨੀਆ ਕਹਿੰਦੀ ਆ ਨਜ਼ਾਰੇ ਵੱਜੇ ਪਏ ਆ ਆਹ ਸਾਹਮਣੇ ਪੈਂਦੀ ਬਾਲ ਦੇ ਕਰਦਾ ਹੋਇਆ ਟਰਾਈ ਮੇਰੇ ਮਿੱਤਰੋ ਖਿਡਾਰੀ ਰੱਜੜੇ ਕਹਿੰਦੇ ਬਰਾਂਡ ਦੇ ਵਿੱਚ ਇਧਰੇ ਪਾਸੇ ਕਰੇ ਵਾਧੇ ਹੋ ਗਏ ਨੇ ਇੱਕ ਰਨ ਦੇ ਵਾਧੇ ਖੇਡ ਬਰਾਂਡ ਦੇ ਵਿੱਚ ਲੋ ਸਾਹਮਣੇ ਕਹਿੰਦੇ ਗੱਗੂ ਫਿਰ ਬਾਲ ਪਾਉਣ ਦੇ ਲਈ ਤਿਆਰ ਹੈ ਮੇਰੇ ਵੀਰੋ ਬਾਲ ਪਈ ਆ ਤੇ ਬਾਲ ਜਿਹੜੀ ਵਾਈਡ ਹੋ ਚੁੱਕੀ ਹੈ ਮੇਰੀ ਆਸ਼ੂ ਕਿੰਨੇ ਬਣ ਗਏ ਤੇ ਕਿੰਨੀਆਂ ਬਾਲਾਂ ਦੇ ਵਿੱਚ ਕਿੰਨੇ ਰਹਿ ਗਏ ਨਿੱਕੇ ਬਾਈ ਦੱਸੀ ਜਰਾ 40 ਬਣ ਗਏ 42 ਬਣ ਗਿਆ ਤੇ ਰਨ 58 ਰਹਿ ਗਿਆ ਮੈਚ ਜਿੱਤਣ ਦੇ ਲਈ ਔਰ ਸਾਹਮਣੇ ਦੇ ਪਾਸੇ ਖਿਡਾਰੀ ਕਹਿੰਦੇ ਫੇਰ ਤਿਆਰ ਪਰ ਤਿਆਰ ਹੈ ਗੱਭਰੂ ਮੇਰੇ ਮਿੱਤਰੋ ਬਾਲਾਂ ਪਾਉਣ ਦੇ ਲਈ ਵਧਿਆ ਨੋਈ ਹੁਣ ਆਹ ਦੂਜੇ ਬੰਦੇ ਪੈਂਦੀ ਬਾਲ ਲੱਗਿਆ ਜੋ ਆਓ ਸਾਹਮਣੇ ਕਹਿੰਦੇ ਟੱਕਰ ਟਿਕਾਣੇ ਦੀ ਆ ਰੰਗੜੇ ਕਹਿੰਦੇ ਬਰਾਂਡ ਦੇ ਵਿੱਚ ਚਾਰ ਜੁੜ ਗਏ ਨੇ ਵੀ ਹੌਸਲੇ ਨਾਲ ਜਿੱਤੀਏ ਬਰਾਂਡ ਸੋਹਣਿਆ ਆਖੇ ਗੋਡੇ ਵਾਲੇ ਵਾਲਾ ਮਾਨ ਸੋਹਣਿਆ ਲੱਖਾਂ ਦੇ ਕਰੋੜਾਂ ਵਿੱਚ ਖੜਾ ਦਿਸਦਾ ਆ ਵੱਖਰੀ ਪਛਾਣ ਖਾਲਸੇ ਦਲੇਰ ਦੀ ਆ ਜੰਗਲਾਂ ਦੇ ਪੈਂਦੇ ਆ ਕਾਨੂੰਨ ਸਿੱਖਣੇ ਤੇ ਦੱਬੀ ਦੀ ਨੀ ਪੈਣ ਕਦੇ ਭੁੱਖੇ ਸ਼ੇਰ ਦੀ ਆਓ ਦੱਬੀ ਦੀ ਨੀ ਪੈਣ ਕਦੇ ਭੁੱਖੇ ਸ਼ੇਰ ਦੀ ਹੁਣ ਕਹਿੰਦੇ 54 ਜਿਹੜੇ ਰਹਿ ਗਏ ਆ ਮੈਚ ਜਿੱਤਣ ਦੇ ਲਈ ਰਹਿੰਦੀਆਂ ਬਾਲਾਂ ਹੈ ਤੇ ਆ ਬਾਲਾਂ ਦੇ ਜਿਹੜਾ ਗੱਗੂ ਸਾਰਾ ਮੈਚ ਖੜਾ ਹੈ ਸਮਾਂ ਹੁਣ ਬਹੁਤ ਲੱਗ ਗਿਆ ਮੈਚ ਦੇ ਤੇ ਬਾਲ ਪਾਉਣ ਦੇ ਲਈ ਮੁੰਡਾ ਕਹਿੰਦੇ ਫਿਰ ਤਿਆਰ ਹੈ ਬੱਲੇ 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 52 ਬਣ ਗਏ ਤੇ 48 ਰਹਿ ਗਏ 52 ਬਣ ਗਏ ਤੇ 48 ਰਹਿ ਗਏ ਆਓ ਸਾਹਮਣੇ ਗੱਲ ਕਹਿੰਦੇ ਖੇਡ ਦੇ ਵਰਾਂ ਵਿੱਚ ਕਹਿੰਦੇ ਟਿਕਾਣੇ ਲੱਗ ਗਈ ਹੈ ਔਰ ਗੱਲਾਂ ਹੁੰਦੀਆਂ ਨੇ ਬੜੇ ਚੋਟੀ ਦੇ ਮੱਲਾਂ ਦੀ ਕਹਿੰਦੇ ਟੱਕਰ ਹੈ ਰੰਗਲੇ ਪੰਜਾਬ ਦਾ ਪ੍ਰਸਿੱਧ ਪਿੰਡ ਹੈ ਗੱਲ ਗਿਲ ਖੁਰਦ ਦੀ ਚੱਲਦੀ ਹੈ 2 ਵੱਜ ਗਏ ਵੀਰਾ ਇੱਕ ਮੈਚ ਜਿਹੜਾ ਖੇਡ ਵਰਾਂ ਦੇ ਕੁਆਟਰ ਬਾਕੀ ਆ ਫਿਰ ਸੈਮੀਆਂ ਦੇ ਚਰਚੇ ਹੋਣਗੇ ਥੋੜੀ ਛੇਤੀ ਕਰੀਏ ਇਕੱਠੇ ਨਹੀਂ ਹੋਣਾ ਵੀਰੇ ਭਰਾ ਮੇਰਿਆ ਕਿੰਨੇ ਬਾਕੀ ਕਿੰਨੀਆਂ ਬਾਲਾਂ ਚ ਲਹਿਰੇ ਵਾਲਿਆ 10 ਦੁਨੀਆਂ ਨੂੰ 18 ਮੱਲਾਂ ਰਹਿ ਗਏ 48 ਅੱਠ ਛੱਗੇ ਚਾਹੀਦੇ ਆ ਕੱਲ੍ਹ ਦੇ IPL ਵਾਲੇ ਵੀ ਇਹੀ ਕਹੀ ਜਾਂਦੇ ਸੀਗੇ 6 ਬਾਲ ਵੀ 30 ਸਿਕਸ ਚਾਹੀਏ ਹਰਭਜਨ ਕਹੀ ਜਾਂਦਾ ਸੀਗਾ ਗਿੱਲ ਸਾਹਿਬ ਕਮਾਲ ਕਰਦੀ ਹੈ ਉਹ ਸਾਹਮਣੇ ਜੇ ਆਪਣੇ ਅੜਕਾ ਆਉਂਦਾ ਉਹਦੀ ਕਹਿਣ ਦਾ
ਵੀ ਤੂੰ ਫਲਾਨੇ ਨੂੰ ਵੀ ਜਾਣਦੀ ਫਲਾਨੇ ਨੂੰ ਵੀ ਜਾਣਦੀ ਤੇ ਤੂੰ ਵੱਡੀਆਂ ਮਜਾਜਾਂ ਨੇ ਗਿੱਲ ਨੂੰ ਨਹੀਂ ਜਾਣਦੀ। ਕੱਲ ਸ਼ੁਭਮ ਗਿੱਲ ਨੇ ਵੀ ਕਮਾਲ ਕਰਤੀ, ਕਮਾਲ ਤੇ ਉਹਨੇ ਕਰੀ ਜਿਹਨੇ ਬਾਲ ਫੜ ਕੇ ਥਰੋ ਕਰਿਆ ਤੇ ਪਿੱਛੋਂ ਦੋ ਛੱਕੇ ਖਾਧੇ ਆ। ਆਓ ਸਾਹਮਣੇ ਬਾਲ ਪਾਉਣ ਦੇ ਲਈ ਆਓ ਆ ਗਿਆ, ਆਓ ਆ ਗਿਆ, ਆਓ ਆ ਗਿਆ, ਬਾਜੀ ਆ ਗਿਆ, ਬਾਜੀ ਆ ਗਿਆ, ਬਾਜੀ ਆ ਗਿਆ। ਹੁਣ ਬਾਈ ਦੱਸੋ ਫੈਸਲਾ ਤੁਸੀਂ ਲੈਣਾ ਕੀ ਹੈ, ਕੀ ਹਿਸਾਬ ਕਿਤਾਬ ਆਉਣਾ? ਕਾਸਕੋ ਟੀਵੀ ਨਵਾਂ ਬਣਿਆ ਸਾਨੂੰ ਵੀ ਨਹੀਂ ਪਤਾ, ਹਿੰਮਤਪੁਰੇ ਵਾਲੇ ਹੈਪੀ ਦਾ ਜਿਹੜਾ ਚੈਨਲ ਆ ਤੇ ਬਹੁਤ ਵੱਡਾ ਧੰਨਵਾਦ ਆ ਵੀਰ ਦਾ ਹੈ। ਜੋਤੀ ਦੇ ਕਹਿੰਦਾ ਕੰਮ ਠੀਕ ਹੈ ਤੇ ਬਾਕੀ ਦੇਖਦੇ ਆ ਬਣਦਾ ਤੇ ਬਣਦਾ ਕੀ ਹੈ। ਮੋਹਣੀ ਹਰਕਵੀਰੇ ਦੇ ਲਵੇ ਆ ਠਾਕਰ ਆਸਟ੍ਰੇਲੀਆ ਹੁਣਾਂ ਨੇ ਕਹਿੰਦੇ 11-11 ਯਾਰ ਦਿੱਤਾ ਹਰਕਵੀਰ ਤੇ ਟੀਟੀ ਨੂੰ ਤੇ ਬਾਲ ਪਾਉਣ ਦੇ ਲਈ ਕਹਿੰਦੇ ਬਾਜੀ ਆ ਬਾਜੀ ਚੱਕਾਂ ਦੀ ਧਰਤੀ ਦਾ ਹੈ ਹੁਣ ਤੇ ਲੈ ਕੇ ਸਪਿੰਨਾਂ ਪਾਉਂਦਾ ਮੁੰਡਾ ਹੈ ਬਾਲ ਪਾਉਣ ਦੇ ਲਈ ਤਿਆਰ ਹੈ ਪਹਿਲੀ ਬਾਲ ਹੈ ਉਧਰ ਮੇਰੀ ਦੇਈ ਬਣਿਆ ਜਿਹੜੀਆਂ ਟੀਮਾਂ ਦੇ ਖਿਡਾਰੀਆਂ ਦੇ ਦਰਸ਼ਕਾਂ ਨੇ ਪ੍ਰਸ਼ਾਦਾ ਬਣੀ ਛਕਣਾ ਤੇ ਗੁਰੂ ਕਾ ਲੰਗਰ ਚੱਲ ਰਿਹਾ ਵੀਰੇ ਪ੍ਰਸ਼ਾਦਾ ਬਣੀ ਛਕਣ ਬਾਅਦ ਜਿਹਨਾਂ ਵੀਰਾਂ ਨੇ ਮੈਚ ਦੇਖ ਰਹੇ ਹੈ ਮੇਰੀ ਬੇਨਤੀ ਵੀਰਾਂ ਨੂੰ ਚਾਹ ਦਾ ਲੰਗਰ ਵੀ ਚੱਲ ਰਿਹਾ ਤੇ ਪ੍ਰਸ਼ਾਦਾ ਪਾਣੀ ਚੱਲ ਰਿਹਾ ਜਿਹਨੂੰ ਲੋੜ ਆ ਲੋੜ ਮੁਤਾਬਕ ਛਕ ਲੈਣ ਵੀ ਨਾਨਕੀ ਦੇ ਭਾਗੋ ਦੇ ਪੂੜੇ ਠੁਕਰਾ ਕੇ ਬੈਠਾ ਹੋਣਾ ਲਾ ਲੋ ਦੀ ਉਹ ਝੌਪੜੀ 'ਚ ਜਾ ਕੇ ਧੀਰਾ ਮੁੱਢ ਤੋਂ ਗਰੀਬਾਂ ਨਾਲ ਵਾਹ ਮੈਂ ਤਾਰਿਆਂ ਤੋਂ ਪੁੱਛਦੀ ਫਰਾਂ ਮੈਨੂੰ ਦੱਸੋ ਨਨਕਾਣੇ ਵਾਲਾ ਰਾਹ ਲੈ ਵੀ ਆ ਵੀਰਾ ਭੱਜ ਗਏ ਖੇਡ ਦੇ ਮੈਦਾਨ ਵਿੱਚ ਵੱਡੀ ਟੇਛੜਾ ਮੈਨੂੰ ਲੱਗਦਾ ਲੱਖੇ ਗਿੱਲ ਤੋਂ ਨਾਤਾ ਨਹੀਂ ਗਿਆ ਜਦੋਂ ਦੇ ਮੈਚ ਚੱਲੇ ਆ ਲੈ ਵੀ ਜਲਦੀ ਸ਼ੁਰੂਆਤ ਕਰ ਦਈਏ ਜਦੋਂ ਪਿਛਲੇ ਵਾਰੀ ਬਿੱਟੂ ਆਇਆ ਸੀਗਾ ਉਹੀ ਕੈਪਰੀ ਤੇ ਉਹੀ ਕੈਪਰੀ ਅੱਜ ਆਇਆ ਉਦੋਂ ਕਾਲਾ ਕੁੜਤਾ ਪਜਾਮਾ ਪਾਇਆ ਸੀ ਉਹ ਨੀ ਪੈਦਲ ਲਾਉਣ ਦਾ ਟਾਈਮ ਮਿਲਿਆ ਕਿਉਂਕਿ ਮੁੰਡੇ ਕੋਲ ਏਡੀ ਜ਼ਿੰਮੇਵਾਰੀ ਵੱਡੀ ਹੈ ਐਤਕੀ ਕੈਪਰੀ ਦੇ ਕਹਿੰਦੇ ਟੀ ਸ਼ਰਟ ਲੋਰ ਲਾਉਣ ਦਾ ਕਹਿੰਦੇ ਟਾਈਮ ਨੀ ਮਿਲਿਆ ਜ਼ਿੰਮੇਵਾਰੀਆਂ ਵੱਡੀਆਂ ਹੈ ਸਰਪੰਚਾ ਪਟਵਾਰੀ ਹੋ ਪੰਚਾਂ ਪਟਵਾਰੀ ਵੀ ਆ ਤੇ ਕਹਿੰਦੇ ਪੰਚ ਵੀ ਹੈ ਹੁਣ ਆਪ ਹੀ ਆਂਡੀ ਗਵਾਂਡੀਆਂ ਤੇ ਜਿਹੜਾ ਕੁਝ ਕਹਿਣਾ ਤੁਸੀਂ ਆਪ ਹੀ ਕਰ ਲਓ ਹੁਣ ਆਹ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਵਿੱਚ ਬਾਲਾ ਫੋੜਦੇ ਵਧਾ ਹੋਰ ਗੱਲਾਂ ਲੱਗਦੀਆਂ ਟਿਕਾਣੇ ਆਹ ਸਾਹਮਣੇ ਖੇਡ ਦੇ ਮੈਦਾਨ ਲੈ ਵੀ ਜਲਦੀ ਨਾਲ ਵੀਰੇ ਜਲਦੀ ਨਾਲ ਆ ਕੀ ਹੋ ਗਿਆ ਜਲਦੀ ਨਾਲ ਰੌਲਾ ਰੱਪਾ ਪੈਂਦਾ ਕਰੀਏ ਮੈਚ ਸ਼ੁਰੂ ਵੀਰੇ ਬੇਨਤੀ ਆ ਭਰਾਵਾਂ ਨੂੰ ਮੈਚ ਸ਼ੁਰੂ ਕਰੀਏ
ਲਾਓ ਦਿੱਲੀ ਪਾਸੇ ਖੇਡਦੇ ਵਰਾਂਡ ਵਿੱਚ ਬਾਲ ਪੌਦਲੇ ਖਰਾਰੀ ਮੇਰੇ ਮਿੱਤਰੋ ਵਧਿਆ ਨੌਜਵਾਨ ਪੈਂਦੀ ਬਾਲ ਸਾਹਮਣੇ ਆ ਜੋਤੀ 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 ਟਰਾਈ ਕਰਦਾ ਰੰਗੜੇ ਕਹਿੰਦੇ ਕਦੇ ਵਾਅਦੇ ਕਰ ਦਿੱਤੇ ਆ ਆ ਸਾਹਮਣੇ ਕਹਿੰਦੇ ਫੇਰ ਬਾਲਾ ਪਾਉਣ ਦੋ ਨੌਜਵਾਨ ਵਧਿਆ ਆਇਆ ਆ ਦੂਜੇ ਪਾਸੇ ਵੈਰੋ ਕੇ ਪਿੰਡਾ ਹੈਰੀ ਦਾਵਾ ਖਿਡਾਰੀ ਦਾ ਲਵਲੀ ਲਵਲੀ ਔਰ ਸਾਹਮਣੇ ਦਰੇ ਪਾਸੇ ਬਾਲਾਂ ਲਵਲੀਆਂ ਪੈਂਦੀਆਂ ਨੇ ਖੇਡ ਵਰਾਂਡ ਦੇ ਵਿੱਚ ਆਓ ਟੱਕਰ ਸਿਰੇ ਦੀ ਆ ਇਹਦਾ ਚੱਕ ਵਕਤੂ ਪਿੰਡਾ ਤੇ ਦੂਜੇ ਪਾਸੇ ਮੁੰਡਾ ਕਹਿੰਦੇ ਆਓ ਚੱਕ ਫਤਿਹ ਸਿੰਘਲ ਦੀ ਟੀਮ ਦੇ ਲਈ ਖੇਡਦਾ ਵੈਰੋ ਕੇ ਪਿੰਡ ਹੈਰੀ ਨਾਮ ਆਓ ਚੋਟੀ ਦੇ ਮੱਲਾਂ ਦੀ ਟੱਕਰ ਇਧਰਲੇ ਪਾਸੇ ਫੇਰ ਖਿਡਾਰੀ ਤਿਆਰ ਲਹਿਰੇ ਵਾਲਿਆ ਕਾਰਗਲ ਵੀਰਾਂ ਦੀ ਆਓ ਸਾਹਮਣੇ ਕਹਿੰਦੇ ਲਵਲੀ ਫਿਰ ਤਿਆਰ ਹੈ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਅੰਦਰ ਕਹਿੰਦੇ ਕਬਰੋ ਤਿਆਰ ਪਰ ਤਿਆਰ ਹੈ ਮੈਚ ਚੋਟੀ ਦਾ ਹੈ ਸੁੱਟੀ ਹੋਈ ਬਾਲ ਆ ਤੇ ਪੈਰੋ ਕੇ ਵਾਲੇ ਨੇ ਕਹਿੰਦੇ ਛੇ ਜਿਹੜੇ ਜੋੜ ਦਿੱਤੇ ਆ ਤੇ ਮੈਨੂੰ ਲੱਗਦਾ ਵੀ 40 ਰਹਿ ਗਏ ਆ 40 ਇੱਕ ਬਾਈ ਰਹਿ ਗਈ ਸੀਗੀ 40 ਰਹਿ ਗਏ ਆ 40 ਰਹਿ ਗਏ ਸੀ ਆ ਜਿਹੜੀ ਤੂੰ ਗਲੀ ਥੱਲੇ ਨੂੰ ਕਰੀ ਮੈਂ ਕਿਤੇ 41 ਕਹਿਣਾ ਹੈ 40 ਰਹਿ ਗਏ ਮੇਰੇ ਵੀਰੋ ਆਓ ਸਾਹਮਣੇ ਬਾਲਾ ਕਹਿੰਦੇ ਦੋ ਆ ਤੇ ਇੱਕੋ ਤਿੰਨ ਆ 15 ਬਾਲਾਂ ਦੇ ਵਿੱਚ 40 ਰਹਿ ਗਏ ਆ ਬੈਰੋ ਕਿਆਲਾ ਕਹਿੰਦੇ ਫੇਰ ਤਿਆਰ ਪਰ ਤਿਆਰ ਆ ਸੁੱਟੀ ਹੋਈ ਬਾਲ ਬੱਲੇ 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 ਰਨ ਕਹਿੰਦੇ 6 ਆ 6 ਰਨ ਕਹਿੰਦੇ 6 ਆ ਤੇ 34 ਰਹਿ ਗਏ ਆਰ ਕਹਿੰਦੇ 34 ਰਹਿ ਗਏ ਖੇਡ ਦੇ ਵਰਾਂਡ ਵਿੱਚ ਆ ਕਹਿੰਦੇ ਲਵਲੀ ਬਾਲਾਂ ਪਾਉਣ ਦੇ ਲਈ ਵਧਿਆ ਆ ਚੱਕ ਬਖਤੂ ਪਿੰਡਾ ਦੂਜੇ ਪਾਸੇ ਚੱਕ ਫਤਿਹ ਸਿੰਘਲਾ ਪਿੰਡਾ ਗੱਲ ਚੱਲਦੀ 17 ਦੀ ਆਓ ਦੁਨੀਆ ਗੱਲਾਂ ਕਰਦੀ ਆ ਵੀ ਅੱਜ ਗਿੱਲ ਖੁਰ ਦੇ ਵਿੱਚ ਦੁਨੀਆ ਦੇ ਟੌਪ ਦੇ ਖਿਡਾਰੀ ਪੁੱਜੇ ਹੋਏ ਆ ਕੀ ਰੌਲਾ ਪੈ ਗਿਆ ਮਹਿਰ ਸਾਹਿਬ ਸੀਰੇ ਬਾਈ ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ ਰਾਜ਼ੀਨਾਮਾ ਹੋ ਜੇ ਨਿਬੜ ਜਾਂਦੇ ਨੇ ਲੈ ਵੀ ਆ ਜਲਦੀ ਨਾ ਵੀਰਾ ਖੇਡ ਦੇ ਬਰਾਂਡ ਵਿੱਚ ਫੇਰ ਬਾਲ ਪਾਉਣ ਦੇ ਲਈ ਪਾਸੇ ਵਧਿਆ ਨੌਜਵਾਨ ਮੇਲਾ ਵੱਡਾ ਕੋਸਕੋ ਟੀਵੀ ਦੇ ਜਤਿੰਦਰ ਕੁਮਾਰ ਦੀ ਆਈਡੀ ਦੇ ਉੱਪਰ ਮੇਲਾ ਅੱਜ ਦਾ ਲਾਈਵ ਕੀਤਾ ਜਾ ਰਿਹਾ 5 ਦਿਨ ਹੋ ਗਿਆ ਔਰ ਭਰਾ ਸਾਡੇ ਨੇ ਉੱਚੇ ਥਾਂ ਜ਼ਿੰਮੇਵਾਰੀ ਸਾਂਭੀ ਹੈ ਇਧਰਲੇ ਬੰਨੇ ਪੈਂਦੀ ਬਾਲ ਉਹ ਸਾਹਮਣੇ ਹੋ ਗਈ ਕਮਾਲ ਰਾਜੜੇ 6-9-7 ਆ ਗਏ ਹੈ 7 ਆ ਗਏ ਹੈ ਬਿਨਾਂ ਕਿਸੇ ਬਾਲ ਦੇ ਹੱਥ 12 ਪੱਟਾਂ ਤੇ ਉੱਜੜ ਗਿਆ ਬਾਗ ਖਿਲਰ ਗਈਆਂ ਕਲੀਆਂ ਹੁਣ ਛਮ ਛਮ ਰੋਂਦੀ ਹੈ ਬੀਤ ਗਿਆ ਵੇਲਾ ਮਲਦੀ ਤਲੀਆਂ ਆ ਸਾਹਮਣੇ ਕਹਿੰਦੇ ਫੇਰ ਖਿਡਾਰੀ ਤਿਆਰ ਹੈ ਖੇਡ ਬਰਾਂਡ ਦੇ ਵਿੱਚ ਇਧਰਲੇ ਬੰਨੇ ਮੇਰੇ ਮਿੱਤਰੋ ਔਰ ਵਧਿਆ ਆਇਆ ਮੁੰਡਾ ਬਾਲਾਂ ਪਾਉਣ ਲਈ ਟੱਕਰ ਟਿਕਾਣੇ ਦੀ ਆਓ ਸਿਰੇ ਦੀ ਟੱਕਰ ਹੈ ਮੇਰੇ ਵੀਰੋ ਹੁਣ ਤੇ ਮੁਸੀਬਤ ਦੇ ਵਿੱਚੋਂ ਜੇ ਕੱਢ ਸਕਦਾ ਤੇ ਜੰਟੇ ਹੀ ਕੱਢ ਸਕਦਾ ਹੈ ਇਹ ਗੱਲ ਹੈ ਵੀ ਹੁਣ ਤੇ ਜੰਟੇ ਨੂੰ ਕੁਝ ਨਾ ਕੁਝ ਕਰਨਾ ਪੈਣਾ ਹੈ ਪਰ ਲਵਲੀ ਕਹਿੰਦੇ ਫੇਰ ਬਾਲ ਪੈ ਗਿਆ ਹੈ ਬੈਰੋ ਕੇ ਬੈਰੋ ਕੇ ਬੈਰੋ ਕੇ ਬੈਰੋ ਕੇ ਬੈਰੋ ਕੇ ਬੈਰੋ ਕੇ ਜਿਹਨੂੰ ਜਿਹਨੂੰ ਬਾਈ ਹੈਰੀ ਦੀ ਬੈਟਿੰਗ ਵਧੀਆ ਲੱਗੀ ਹੈ ਇੱਕ ਤਾੜੀ ਦਾ ਮਾਰ ਦੋ ਬਾਈ ਆਹ ਦੇਖ ਮੁੰਡੇ ਕਹਿੰਦੇ ਨਜ਼ਾਰਾ ਲੈਂਦੇ ਆ ਰਨ 6 ਜਿਹੜੇ ਜੋੜ ਦਿੱਤੇ ਆ ਕਿੰਨੇ ਰਹਿ ਗਏ ਬਾਈ ਮੈਂ ਵੀ 7 ਕਢਾਣੇ ਸੀਗੇ ਉਹਦੇ 34 ਚੋਂ 27 ਤੇ 6 ਆ 21 ਰਹਿ ਗਏ 21 ਰਹਿ ਗਏ ਆ ਸੁੱਖੇ ਦਾ ਬਹੁਤ ਧੰਨਵਾਦ ਆ ਜਿਹੜਾ ਕੈਲਕੂਲੇਟ ਪੂਰਾ ਵਧੀਆ ਕਰੀ ਜਾਂਦਾ ਹੈ ਜਵਾਬ ਦੇ ਦਾ ਵੀ ਗਿੱਲ ਖੁਰਦ ਜਾਣਾ ਭਰਾਵਾਂ ਨੇ ਕਿਹਾ ਆਓ ਸਾਹਮਣੇ ਦੇ ਪਾਸੇ ਖੇਡ ਦੇ ਬਰਾਂਡ ਵਿੱਚ ਅੱਡੇ ਜੋ ਮੋੜੀ ਹੈ ਟੀਮ ਕਹਿੰਦਾ ਅੱਜ ਨਹੀਂ ਫੇਰ ਕਿਸ ਦਿਨ ਚੱਲਾਂਗੇ ਹੁਣ ਸਾਹਮਣੇ 19 ਰਹਿ ਗਿਆ 19 ਰਹਿ ਗਿਆ 12 ਬਾਲਾਂ ਦੇ ਵਿੱਚ 19 ਰਨ ਜਿਹੜੇ ਬਾਕੀ ਪਏ ਆ ਮੈਚ ਜਿੱਤਣ ਦੇ ਲਈ ਆ ਗਿਆ ਕਹਿੰਦੇ ਜੰਟਾ ਇਹਦੇ ਤੇ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਹੈ ਮੇਰੇ ਵੀਰੋ ਜੰਟੇ ਤੇ ਜ਼ਿੰਮੇਵਾਰੀਆਂ ਹੈ ਤੇ ਹੁਣ ਕਹਿੰਦੇ 12 ਬਾਲਾਂ ਦੇ ਵਿੱਚ 19 ਰਹਿ ਗਏ ਹੈ 12 ਬਾਲਾਂ ਦੇ ਵਿੱਚ 19 ਰਹਿ ਗਏ ਹੈ ਇਹ ਵੀ ਜੰਟੇ ਹੁਣ ਤੈਨੂੰ ਕੁਝ ਨਾ ਕੁਝ ਤੇ ਕਰਨਾ ਪੈਣਾ ਵੀਰੇ ਜੰਟਾ ਕਹਿੰਦੇ ਬਾਲ ਪਾਉਣ ਦੇ ਲਈ ਤਿਆਰ ਹੈ ਇੱਕ ਗੱਲ ਆ
ਹੈਗਾ ਜੱਟ ਦੇ ਜੀਵਨ ਦੇ ਭਾਰ ਦੇ ਵਿੱਚ ਕੋਈ ਬਾਲਾ ਫਰਕ ਨਹੀਂ ਹੈਗਾ ਪਹਿਲੀ ਬਾਲ ਪਈ ਹੈ ਰਣ ਕਹਿੰਦੇ ਚਾਰ ਜੁੜ ਗਏ ਹੈ ਪੰਦਰਾਂ ਰਹਿ ਗਏ ਗਿਆਰਾਂ ਬਾਲਾਂ ਦੇ ਕਰੀ ਗੱਲ ਆਓ ਸਾਹਮਣੇ ਅਗਲੇ ਪਾਸੇ ਖੇਡ ਦੇ ਵਰਾਂ ਦੇ ਗਿਆਰਾਂ ਬਾਲਾਂ ਚ ਪੰਦਰਾਂ ਰਹਿ ਗਏ ਹੈ ਆਓ ਸਾਹਮਣੇ ਕਹਿੰਦੇ ਫੇਰ ਖਿਡਾਰੀ ਤਿਆਰ ਹੈ ਬਾਲਾਂ ਪਾਉਣ ਲਈ ਵਰਾਂ ਦੇ ਵਿੱਚ ਵਧਿਆ ਦੋਈ ਹੁਣ ਦੂਜੇ ਪਾਸੇ ਸਿਰੇ ਦੀਆਂ ਟੀਮਾਂ ਦੀ ਟੱਕਰ ਹੈ ਆਹ ਬਾਲ ਪੈ ਗਈ ਮੇਰੇ ਮਿੱਤਰੋ ਆਓ ਲੱਗਿਆ ਜ਼ੋਰ ਜੋਤੀ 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 ਗੱਲ ਲਾ ਗਿਆ ਟਿਕਾਣੇ ਜੋਤੀ ਕਹਿੰਦੇ ਬੱਲੇ ਬੱਲੇ ਕਰਾ ਗਿਆ ਤੇ ਦਸਾਂ ਚ ਨੌ ਰਹਿ ਗਏ ਹੈ ਇਕਾਨਵੇਂ ਬਣ ਗਿਆ ਤੇ ਨੌ ਰਨ ਜਿਹੜੇ ਬਾਕੀ ਰਹਿ ਗਏ ਆ ਮੈਚ ਜਿੱਤਣ ਦੇ ਲਈ ਚੱਕਾ ਵਾਲਾ ਕਹਿੰਦੇ ਸੀਰੀਜ਼ ਵੀ ਇੱਕ ਪਾਸੇ ਕਰਨ ਨੂੰ ਫਿਰਦੇ ਆ ਦੋਨੇ 51-51 ਸੌਆ ਹੈ ਇੱਕ ਪਿੰਡ ਵਾਲੇ ਨੂੰ 5100 ਇੱਕ ਬਾਹਰ ਵਾਲੇ ਨੂੰ 5500 ਇੱਕ ਚੱਕਾ ਦੀ ਟੀਮ ਆ ਖੇਡੀ ਜਾਂਦੀ ਹੈ ਤੇ ਦੂਜੀ ਟੀਮ ਆਓ ਆ ਗਈ ਹੈ ਮੇਰੇ ਵੀਰੋ ਹੁਣ ਵੇਖਦੇ ਆ ਬਣਦਾ ਤੇ ਬਣਦਾ ਕੀ ਹੈ ਪਿਓ ਪੁੱਤ ਵੀ ਆ ਗਏ ਕਹਿੰਦੇ ਇੰਦਰਜੀਤ ਦੇ ਨਾਲ ਇੰਦਰਜੀਤ ਦਾ ਮੁੰਡਾ ਵੀ ਆ ਗਿਆ ਹੈ ਤੇ ਬਣਦਾ ਕੀ ਹੈ ਹਜੇ ਤੱਕ ਮੱਟੇ ਦੇ ਬਚਾਏ ਹੋਏ ਬੰਟੀ ਤੁਰੇ ਫਿਰਦੇ ਆ ਹੁਣ ਕਰ ਲਓ ਜੇ ਕੁਝ ਹੁੰਦਾ ਹੈ ਅਗਲੀ ਬਾਲ ਫੇਰ ਮੇਰੀ ਕਰੀ ਗੱਲ ਔਰ ਸਾਹਮਣੇ ਅਗਲੇ ਪਾਸੇ ਖਿਡਾਰੀ ਕਹਿੰਦੇ ਫੇਰ ਤਿਆਰ ਬਾਲਾ ਪਾਉਣ ਲਈ ਮੇਰੇ ਮਿੱਤਰੋ ਵਧਿਆ ਦੋਈ ਹੁਣ ਆਹ ਟੱਕਰ ਸਿਰੇ ਦੀ ਆ ਦੇਖਣ ਯੋਗ ਮੁਕਾਬਲੇ ਆ ਜਿਹੜੇ ਦੁਨੀਆਂ ਦੇ ਸਾਹਮਣੇ ਖੇਡੇ ਜਾ ਰਹੇ ਆ ਆਹ ਬਾਲਾ ਪਾਉਣ ਲਈ ਫੇਰ ਕਹਿੰਦੇ ਤਿਆਰ ਆ ਦੋਈ ਹੁਣ ਤੇ ਦੂਜੇ ਪਾਸੇ ਵੈਰੋ ਗਏ ਪਿੰਡ ਵਾਲਾ ਆਓ ਖਿਡਾਰੀ ਤਿਆਰ ਲੱਗਦਾ ਜ਼ੋਰ ਮੇਰੇ ਮਿੱਤਰੋ ਰਹਿ ਵਾਧੇ ਨੇ ਇੱਕ ਰਹਿ ਗਿਆ ਜੀ ਇੱਕ ਰਹਿ ਗਿਆ ਇੱਕ ਰਹਿ ਗਿਆ ਇੱਕ ਰਹਿ ਗਿਆ ਹੈ ਮੈਚ ਜਿੱਤਣ ਦੇ ਲਈ ਫੀਲਡ ਸੈੱਟ ਕਰੇ ਜੀ ਚੱਕ ਬਖਤੂ ਦੀ ਟੀਮ ਕਪਲ ਧੂਰੀ ਜੀ ਤੇ ਜਿੰਦਰ ਹੀਰ ਕੇ ਆ ਜਾਣਗੇ ਅਗਲੇ ਮੈਚ ਦੇ ਲਈ ਧੂਰੀ ਵਾਲਾ ਕਹਿੰਦੇ ਕਪਲ ਤੇ ਨਾਲ ਕਹਿੰਦੇ ਹੀਰ ਕਹਿੰਦਾ ਜਿੰਦਰ ਬਾਲ ਪਈ ਹੈ ਤੇ ਬਾਲ ਜਿਹੜੀ ਡਾਟ ਹੈ ਔਰ ਸਾਹਮਣੇ ਖੇਡ ਦੇ ਬਰਾਂਡ ਵਿੱਚ ਇਧਰਲੇ ਪਾਸੇ ਗੱਭਰੂ ਬਾਲਾਂ ਪਾਉਣ ਲਈ ਕਹਿੰਦੇ ਫੇਰ ਬਾਅਦ ਆ ਦੋਈ ਹੁਣ ਲੈ ਵੀ ਠੀਕ ਆ ਧੂਰੀ ਵਾਲਾ ਨਹੀਂ ਹੋਰ ਰੈਸਟ ਕਰ ਲਾ ਵੀਰਾ ਕੋਈ ਗੱਲ ਨਹੀਂ ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਮੈਚ ਹੁੰਦੇ ਰਹਿਣੇ ਪਹਿਲਾਂ ਤੰਦਰੁਸਤੀ ਚਾਹੀਦੀ ਹੈ ਸਰੀਰ ਦੇ ਬਹੁਤ ਬਹੁਤ ਧੰਨਵਾਦ ਆ ਸਾਰੇ ਸਰਕਾਰ ਜੁਗ ਵੀਰਾਂ ਦਾ ਜਿੰਦਰ ਹੀਰ ਕੇ ਕਪਲ ਧੂਰੀ ਬਰਾਸਟ ਬਹੁਤ ਬਹੁਤ ਧੰਨਵਾਦ ਹੈ ਮੇਥੋਂ ਪਹਿਲਾਂ ਲੱਖੀ ਲਹਿਰਾ ਤੇ ਜਿੰਦਰ ਹੀਰ ਕੇ ਔਰ ਵੱਡਾ ਧੰਨਵਾਦ ਸਾਡਾ ਭਰਾ ਕਹਿ ਦਈਏ ਬਿੱਟੂ ਕੋਟ ਸੁਖੀ ਹੈ ਕਿਉਂਕਿ ਭਰਾ ਨੇ ਤੇ ਭਰਾ ਤੇ ਭਰਾਵਾਂ ਦੀਆਂ ਬਾਹਾਂ ਕਰਦੀਆਂ ਵੱਡਾ ਧੰਨਵਾਦ ਹੈ ਇੱਕ ਵਾਰੀ ਫੇਰ ਤੋਂ ਬਿੱਟੂ ਕੋਟ ਸੁਖੀ ਹੈ ਇੱਕ ਵੱਡਾ ਬੁਲਾਰਾ ਮੇਰੀ ਵੀਡੀਓ ਤੇ ਨਾਲ ਜਿੰਦਰ ਹੀਰ ਕੇ ਲੱਖੀ ਲਹਿਰਾ ਸਾਡੇ ਭਰਾਵਾਂ ਦਾ ਧੰਨਵਾਦ ਲੈ ਵੀ ਜਿੰਦਰ ਮੈਚ ਬੜਾ ਤਕੜਾ ਕਹਿੰਦੇ ਖੇਡਿਆ ਜਾਣਾ ਹੈ ਮੈਚ ਬੜਾ ਤਕੜਾ ਖੇਡਿਆ ਜਾਣਾ ਇੱਕ ਪਾਸੇ ਕਹਿੰਦੇ ਚੱਕ ਬਖਤੂ ਪਿੰਡ ਹੈ ਇੱਕ ਟੀਮ ਪਹਿਲਾਂ ਖੇਡ ਕੇ ਗਈ ਹੈ ਇੱਕ ਟੀਮ ਹੁਣ ਮੈਦਾਨ ਦੇ ਵਿੱਚ ਆਈ ਹੈ ਪਹਿਲਾਂ ਬਾਜੀ ਵਰਗੇ ਮੁੰਡੇ ਖੇਡੇ ਆ ਹੁਣ ਗੱਲਾਂ ਮੱਟੇ ਵਰਗੇ ਬੰਟੀ ਵਰਗੇ ਮੁੰਡਿਆਂ ਦੀਆਂ ਕਹਿੰਦੇ ਹੋਣਗੀਆਂ ਤੇ ਦੂਜੇ ਪਾਸੇ ਫੁੱਲੋ ਮਿੱਠੀ ਪਿੰਡ ਹੈ ਰਾਜੇ ਸਿੱਧੂ ਦੇ ਪਿੰਡ ਦੇ ਨੌਜਵਾਨ ਇੱਕ ਵੱਡੀ ਟੀਮ ਬਣਾ ਕੇ ਲੈ ਕੇ ਆਏ ਹੈ ਉਹ ਆ ਗਿਆ ਪੋਪੜ ਕਹਿੰਦੇ ਮਲੂਕਪੁਰ ਦੀ ਧਰਤੀ ਦਾ ਨਾਲ ਕਹਿੰਦੇ ਜਸ਼ਨਾ ਗਿੱਦੜ ਬਾਹੇ ਮੰਡੀ ਵਾਲਾ ਉਹ ਗੱਲਾਂ ਵੱਡੇ ਵੱਡੇ ਪਲੇਅਰਾਂ ਦੀਆਂ ਹੋਣਗੀਆਂ ਮੇਰੇ ਮਿੱਤਰੋ ਤੇ ਦੂਜੇ ਪਾਸੇ ਵੇਖਦਾ ਮੈਂ ਹਿਰਨਾ ਵਾਲੀ ਪਿੰਡ ਦਾ ਕਹਿੰਦੇ ਨੌਜਵਾਨ ਮੰਨੋ ਆਇਆ ਹੋਇਆ ਨਾਲ ਬਘੇਲੇ ਪਿੰਡ ਤੋਂ ਚੱਲ ਕੇ ਕਹਿੰਦੇ ਸੁੱਖਾ ਆਇਆ ਆ ਟੱਕਰ ਵੀ ਕਹਿੰਦੇ ਵੇਖਣ ਯੋਗ ਹੈ ਤੇ ਚੱਕ ਬਖਤੂ ਦੀ ਟੀਮ ਨੂੰ ਬੇਨਤੀ ਆ ਰਹੀ ਬਿਨਾਂ ਕਿਸੇ ਦੇਰੀ ਤੋਂ ਫੀਲਡਿੰਗ ਲਾ ਕੇ ਮੈਚ ਸ਼ੁਰੂ ਕਰ ਦਈਏ ਬਾਕੀ ਜੀ ਮੈਚ ਸ਼ੁਰੂ ਕਰਾ ਦਈਏ ਜੀ ਆਪਾਂ ਜਲਦੀ ਮੈਚ ਸ਼ੁਰੂ ਕਰਾ ਦਈਏ ਇੱਕ ਵੱਡੇ ਮੈਚ ਦੀ ਜਿਹੜੀ ਸ਼ੁਰੂਆਤ ਹੋਣੀ ਹੈ ਬਲਜਿੰਦਰ ਵੀ ਆਇਆ ਹੋਇਆ ਸਾਡਾ ਯਾਰਾਂ ਦਾ ਯਾਰ ਜੇਤੂ ਦੇ ਅੰਪਾਇਰ ਆ ਜਾਣ ਜੀ ਜੇਤੂ ਟੀਮ ਦੇ ਦੋ ਅੰਪਾਇਰ ਆਉਣਗੇ ਬੇਨਤੀ ਹੈ ਜੇਤੂ ਟੀਮ ਦੇ ਦੋ ਅੰਪਾਇਰ ਚੱਕ ਫਤਿਹ ਸਿੰਘ ਵਾਲੇ ਦੇ ਸੀਨੀਅਰ ਖਿਡਾਰੀ ਜਿਹੜੇ ਦੋ ਅੰਪਾਇਰ ਆ ਜਾਣਗੇ ਉਧਰ ਕਾਕਾ ਕਹਿੰਦੇ ਕੋਚ ਵੀ ਆਇਆ ਹੋਇਆ ਮਾ ਖੇਡ ਕਬੱਡੀ ਦਾ ਵੱਡਾ ਖਿਡਾਰੀ ਹੈ ਮੇਰੀ ਵੀਡੀਓ ਆਹ ਕਾਕੇ ਦਾ ਵੀ ਵੱਡਾ ਧੰਨਵਾਦ ਸਾਡੇ ਭਰਾਵਾ ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਹੈ ਪਰ ਮੈਚ ਆ ਚੋਟੀ ਦਾ ਕਹਿੰਦੇ ਖੇਡਿਆ ਜਾਣਾ ਹੈ ਹਿਰਨਾਲੀ ਦੀ ਧਰਤੀ ਦਾ ਮਨੂ ਹੈ ਜਿਹੜੇ ਮੁੰਡੇ ਨੇ ਕਹਿੰਦੇ ਪਹਿਲੇ ਓਵਰ ਦੀ ਸ਼ੁਰੂਆਤ ਕਰਨੀ ਹੈ ਜਾਂ ਫਿਰ ਸੁੱਖਾ ਵਾਲਾ ਪਾਵੇਗਾ ਬਘੇਲੇ ਪਿੰਡੀਆਂ ਮੇਰੇ ਵੀਡੀਓ ਪਰ ਸਾਹਮਣੇ ਜਿਹੜਾ ਸਾਹਮਣੇ ਖੜਾ ਨਾ ਆ ਮਲੂਕਪੁਰੀ ਆ ਕਹਿੰਦੇ ਪੋਪਲ ਹੈ ਮੇਰੇ ਵੀਡੀਓ ਦੁਨੀਆਂ ਦਾ ਮਹਾਨ ਖਿਡਾਰੀ ਹੈ ਤਿੰਨ ਮੋਟਰਸਾਈਕਲ ਇੱਕ ਮਰੂਤੀ ਗੜੀ ਦਾ ਜੇਤੂ ਹੈ ਪਰ ਬਾਲ ਪਾਉਣ ਲਈ ਮੈਂ ਵੀ
ਰਾਜਿੰਦਰ ਦੇਖ ਸੁੱਖਾ ਬਘੇਲੇ ਵਾਲੇ ਦੀ ਧਰਤੀ ਦਾ ਲਾਓ ਸਾਹਮਣੇ ਸੁੱਖਾ ਕਦੇ ਬਘੇਲੇ ਵਾਲੇ ਦੀ ਧਰਤੀ ਦਾ ਜ਼ਿਲ੍ਹੇ ਮੋਗੇ ਦਾ ਕਦੇ ਖਿਡਾਰੀ ਆ ਕਦੇ ਮੁੰਡੇਰਾਂ ਵਾਲੇ ਪਿੰਡ ਦੇ ਕਦੇ ਚਰਚੇ ਕਦੇ ਘੋੜੀਏ ਪਿੰਡ ਦੀਆਂ ਗੱਲਾਂ ਕਦੇ ਚਰਚੇ ਸ਼ੋਸ਼ਣ ਪਿੰਡ ਦੇ ਕਦੇ ਡਗਰੂ ਕਦੇ ਡਰੌਲੀ ਪਿੰਡ ਬੜੇ ਪ੍ਰਸਿੱਧ ਪਿੰਡ ਆ ਉਸੇ ਇਲਾਕੇ ਦਾ ਕਦੇ ਖਿਡਾਰੀ ਹੈ ਕਦੇ ਘਾਲਾ ਪਿੰਡ ਦੇ ਕਦੇ ਚਰਚੇ ਹੁੰਦੇ ਆ ਪਰ ਸਾਹਮਣੇ ਕਹਿੰਦੇ ਨੌਜਵਾਨ ਪੋਪਲਾ ਮਲੂਕ ਪੁਰੂਆ ਬੜਾ ਕੁਝ ਜਿੱਤਿਆ ਕਾਸਕੋ ਕ੍ਰਿਕਟ ਖੇਡਦੇ ਆ ਰਾਜਸਥਾਨ ਹਰਿਆਣਾ ਪੰਜਾਬ ਦੇ ਮਾਝੇ ਮਾਲਵੇ ਦੁਆਬੇ ਦੇ ਵਿੱਚ ਕਹਿੰਦੇ ਬੜੀ ਚੜ੍ਹਾਈ ਇਸ ਨੌਜਵਾਨ ਦੀ ਬਾਈ ਜੀ ਚੱਕਾਂ ਦੀ ਟੀਮ ਨੂੰ ਬੇਨਤੀ ਹੈ ਬਿਨਾਂ ਦੇਰੀ ਤੋਂ ਫੀਲਡਿੰਗ ਲਾ ਕੇ ਮੈਚ ਸ਼ੁਰੂ ਕਰ ਦਈਏ ਤੇ ਦੋ ਅੰਪੀਅਰ ਆ ਜਾਣ ਚੱਕ ਫਤਿਹ ਸਿੰਘ ਵਾਲਾ ਆਓ ਵੱਡਾ ਧਰਮਾਂ ਦਾ ਸ਼ੀਰੇ ਹੋਣੀ ਸਾਡੇ ਭਰਾ ਨੇ ਲੱਖੇ ਹੋਣਾ ਨੇ ਕਹਿੰਦੇ ਵੱਡਾ ਮੇਲਾ ਕਰਵਾਤਾ ਮੇਰੀ ਵੀਡੀਓ ਅੱਜ ਕਹਿ ਦਈਏ ਗਿੱਲ ਖੁਰਦ ਧਰਤੀ ਹੈ ਉਧਰ ਸੈਮੀ ਫਾਈਨਲ ਦੀਆਂ ਜਿਹੜੀਆਂ ਟਾਈਆਂ ਪਾਈਆਂ ਜਾਣੀਆਂ ਮੇਰੀ ਬੇਨਤੀ ਹੈ ਜੇਤੂ ਟੀਮਾਂ ਦਾ ਇੱਕ ਇੱਕ ਖਿਡਾਰੀ ਉਹ ਲਾਈਵ ਦੇ ਸਾਹਮਣੇ ਆ ਜਾਏ ਬੇਨਤੀ ਹੈ ਜੇਤੂ ਟੀਮਾਂ ਦਾ ਸਿਰਸਾ ਸਿਟੀ ਚੱਕ ਫਤਿਹ ਸਿੰਘ ਵਾਲਾ ਇੱਕ ਜੇਤੂ ਤੇ ਇੱਕ ਗੋਸਲ ਏਦਾਂ ਹੀ ਆ ਨਾ ਆਸ਼ੂ ਇੱਕ ਗੋਸਲ ਦੀ ਟੀਮ ਨਾਲ ਪਲੇਅਰ ਆਵੇ ਜੀ ਇੱਕ ਤੋਂ ਵਾਧੂ ਪਲੇਅਰ ਨਾ ਆਵੇ ਪਰਚੀਆਂ ਬਣਾਈਆਂ ਪਈਆਂ ਬਈ ਤੁਹਾਡਾ ਇੰਤਜ਼ਾਰ ਕੀਤਾ ਜਾ ਰਿਹਾ ਹਾਂਜੀ ਲਓ ਪਹਿਲੀ ਬਾਲ ਕਹਿੰਦੇ ਪਹਿਲੀ ਬਾਲ ਪਹਿਲੀ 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 ਤੇ ਪੋਪਲ ਪੋਪਲ ਮਲੂਕਪੁਰੀਆ ਪੋਪਲ ਕਹਿੰਦੇ ਮਲੂਕਪੁਰੀਆ ਰਣ ਕਹਿੰਦੇ ਛੇ ਦੇ ਵਾਅਦੇ ਕਰ ਗਏ ਹੈ ਖੇਡ ਗਰਾਊਂਡ ਦੇ ਵਿੱਚ ਵੇਖਾਂਗੇ ਮੈਂ ਵੀ ਬਲਜਿੰਦਰ ਬਾਈ ਆਹ ਮੁੰਡੇ ਨੇ ਇੱਕ ਮਰੂਤੀ ਗੱਡੀ ਤੇ ਤਿੰਨ ਮੋਟਰਸਾਈਕਲ ਜਿੱਤੇ ਹੋਏ ਵੀ ਹੀਰਕਿਆਂ ਵਾਲਿਆ ਪਰ ਬਘੇਲੇ ਵਾਲਾ ਸੁੱਖਾ ਵਾਲਾ ਪਾ ਰਿਹਾ ਹੈ ਲਓ ਸਾਹਮਣੇ ਮੁੰਡਾ ਕਹਿੰਦੇ ਆ ਟੱਕਰ ਵੱਡੀ ਇੱਕ ਪਾਸੇ ਮੋਗੇ ਵਾਲਾ ਮੋਗੇ ਵਾਲਾ ਪਰ ਉਧਰਲੇ ਪਾਸੇ ਮਲੂਕਪੁਰੀਆ ਪੋਪਲ ਮੇਰੇ ਮਿੱਤਰੋ ਫਾਜ਼ਿਲ ਕੇ ਹਵੋਰ ਦੇ ਇਲਾਕੇ ਦਾ ਖਿਡਾਰੀ ਹੈ ਜਿਸ ਇਲਾਕੇ ਨੂੰ ਦੁਨੀਆ ਪੰਜਾਬ ਦਾ ਕੈਲੀਫੋਰਨੀਆ ਕਹਿੰਦੀ ਹੈ ਤੇ ਕਿਨੂਆਂ ਦੀ ਖੇਤੀ ਦਾ ਬੜਾ ਜ਼ੋਰ ਹੈ ਉਸ ਇਲਾਕੇ ਦੇ ਵਿੱਚ ਜਿੱਥੋਂ ਆ ਕਦੇ ਚੱਲ ਕੇ ਆਇਆ ਲਓ ਸਾਹਮਣੇ ਬਾਲ ਪਾਉਣ ਦੇ ਲਈ ਫਿਰ ਨੌਜਵਾਨ ਕਹਿੰਦੇ ਸੁੱਖਾ ਬਘੇਲੇ ਵਾਲੇ ਦੀ ਧਰਤੀ ਦਾ ਜਿਹੜਾ ਪੜਿਆ ਹੋਇਆ ਚੱਕ ਬੱਚੂ ਦੀ ਟੀਮ ਨੇ ਅੱਜ ਵੱਡੇ ਮਾਣ ਕੀਤੇ ਆ ਬੰਟੀ ਵਰਗੇ ਭਰਾ ਸਾਡੇ ਵੱਡਾ ਮੇਲਾ ਕਰਵਾਉਂਦੇ ਆ ਤੇ ਤੀਜੇ ਛੱਕੇ ਦੀ ਟਰਾਈ ਆ ਪਰ ਰਨ ਚਾਰ ਚਾਰ ਜਿਹੜੇ ਜੁੜ ਗਏ ਆ ਖੇਡ ਦੇ ਗਰਾਊਂਡ ਦੇ ਵਿੱਚ ਆਓ ਰਨ ਜਿਹੜੇ ਚਾਰ ਦੇ ਜਿਹੜੇ ਵਾਧੇ ਹੋ ਗਏ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਮਲੂਕਪੁਰੀਆ ਕਹਿੰਦੇ ਪੋਪਲ ਆਓ ਧੰਨ ਧੰਨ ਕਰਾ ਰਿਹਾ ਮੇਰੇ ਵੀਡੀਓ ਖੇਡ ਗਰਾਊਂਡ ਦੇ ਵਿੱਚ ਵੇਖਾਂਗੇ ਸੁੱਖਾ ਬਘੇਲੇ ਵਾਲੇ ਦੀ ਧਰਤੀ ਦਾ ਆਓ ਦੁਨੀਆ ਇਹਨਾਂ ਕੌਂਡਾ ਕਹਿੰਦੀ ਹੈ ਬਾਲ ਪਾਉਣ ਲਈ ਤਿਆਰ ਹੈ ਆਓ ਬੱਲੇ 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 ਆਓ ਰਨ ਜਿਹੜੇ ਛੇ ਦੇ ਵਾਧੇ ਹੈ ਲਾਓ ਸਾਹਮਣੇ ਮੋਗੇ ਵਾਲੇ ਦਾ ਪੂਰਾ ਮਾਨ ਤਾਨ ਕਰਤਾ ਖੇਡਦੇ ਮੈਦਾਨ ਦੇ ਵਿੱਚ ਚਾਰ ਪਾਈਆਂ ਤੇ ਚਾਰੇ ਦੀਆਂ ਚਾਰੇ ਵਾਰ ਆ ਲੈ ਵੀ ਬਘੇਲੇ ਵਾਲਿਆ ਐਨਾ ਕਰ ਐਨਾ ਕਰ ਇੱਕ ਟੀਮ ਹਲੇ ਹੁਣੇ ਹੁਣੇ ਬਾਹਰ ਗਈ ਆ ਤੇ ਕਿੱਟਾਂ ਲਾ ਕੇ ਪਾਸੇ ਕਰਤੀਆਂ ਹੋਣੀਆਂ ਕਿਤੇ ਇਹਨਾਂ ਨਾਲ ਵੀ ਉਵੇਂ ਨਾ ਹੋੜੇ ਪਰ ਪੋਪਲਾ ਮਲੂਕਪੁਰੀਆ ਆਓ ਸਾਹਮਣੇ ਕਹਿੰਦੇ ਵੱਡੀ ਟਰਾਈ ਕਰਦਾ ਨੌਜਵਾਨ ਪਹਿਲਾਂ ਸੈਮੀ ਫਾਈਨਲ ਸਰਸਾ ਸਿਟੀ ਤੇ ਚੱਕ ਫਤਿਹ ਸਿੰਘ ਵਾਲਾ ਜੇਤੂ ਤੇ ਗੋਸੋ ਖੰਡੇ ਹੀ ਖੜਕੂ ਵੱਡੇ ਵੱਡੇ ਆਹ ਵੱਡੇ ਮੈਚ ਕਹਿੰਦੇ ਖੇਡੇ ਜਾਣੇ ਹੈ ਪਰ ਸਾਹਮਣੇ ਵੇਖਾਂਗੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਲੈ ਵੀ ਸੁੱਖਿਆ ਤਕੜਾ ਹੋ ਜਾ ਆਹ ਮਲੂਕਪੁਰੀਆ ਪੋਪਲ ਆਹ ਮੋੜਨਾ ਪੈਣਾ ਨੌਜਵਾਨਾਂ ਮਲੂਕਪੁਰੀਆ ਪੋਪਲ ਤੇ ਆਹ ਫੜਨਾ ਪੈਣਾ ਪਰ ਸਾਹਮਣੇ ਵੇਖਾਂਗੇ ਆਹ ਰਨ ਜਿਹੜੇ ਸਿੰਗਲ ਦੇ ਵਾਧੇ ਹੈ ਰਨ ਜਿਹੜੇ ਸਿੰਗਲ ਦੇ ਵਾਧੇ ਆ ਪੰਜ ਤੇ ਮੈਨੂੰ ਲੱਗਦਾ 23 ਹੋ ਗਏ ਖੇਡ ਦੇ ਮੈਦਾਨ ਦੇ ਵਿੱਚ ਪਹਿਲੇ ਓਵਰ ਦੀ ਸਮਾਪਤੀ ਤੇ 23 ਰਨ ਹੈ ਪੋਪਲਾ ਮਲੂਕਪੁਰੀਆ ਵੱਡਾ ਸਟਾਰ ਆ ਵੱਡਾ ਨਾਮ ਆ ਕਾਸਕੋ ਦੀ ਦੁਨੀਆ ਦੇ ਵਿੱਚ ਤੇ ਮੱਟੇ ਵਰਗੇ ਮੁੰਡਿਆਂ ਨੂੰ ਤਜਰਬਾ ਬੜਾ ਹੈ ਲਾਸਟ ਕੁਆਟਰ ਫਾਈਨਲ ਦੀ ਖੇਡ ਖੇਡੀ ਜਾ ਰਹੀ ਹੈ ਪਹਿਲਾ ਸੈਮੀ ਫਾਈਨਲ ਕਾਹਦਾ ਨਿਕਲਿਆ ਤੇ ਦੁੱਖ ਤੋੜਨੇ ਆ ਕਹਿੰਦੇ ਕਾਸਕੋ ਵਾਲੇ ਮੁੰਡਿਆਂ ਨੇ ਗੱਲਾਂ ਹੋਣਗੀਆਂ ਮੇਰੇ ਮਿੱਤਰੋ ਸਰਸਾ ਸਿਟੀ ਦੇ ਚੱਕ ਫਤਿਹ ਸਿੰਘ ਵਾਲੇ ਦੀਆਂ ਟੀਮਾਂ ਟਾਸ ਕਰਕੇ ਆਪਣੇ ਆਪ ਨੂੰ ਤਿਆਰ ਕਰ ਲੈਣ ਪ੍ਰਪੇਅਰ ਕਰ ਲੈਣ ਅਗਲੇ ਮੈਚ ਦੇ ਚਰਚੇ ਹੋਣੇ ਆ ਦੂਸਰਾ ਓਵਰ ਪੌੜ ਦੇ ਲਈ ਵੇਖ ਧੂਰੇ ਵਾਲਿਆ ਕੌਣ ਮੁੰਡਾ ਕਦੇ ਮੱਟਾ ਆ ਗਿਆ ਚੱਕ ਬਖਤੂ ਦੀ ਧਰਤੀ ਲਾਓ ਮੱਟਾ ਆ ਗਿਆ ਮੇਰੇ ਵੀਰੇ ਚੱਕ ਬਖਤੂ ਪਿੰਡ ਹੈ ਕਦੇ ਗਬਰੂ ਦਾ ਆ ਓਵਰ ਕਹਿੰਦੇ ਆ
ਹੋ ਸਕਦਾ ਮੈਚ ਦਾ ਮੇਰੇ ਵੀਡੀਓ ਆਹ ਮੱਤਾ ਹੈ ਬੜੀ ਤਕੜੀ ਕ੍ਰਿਕਟ ਖੇਡੀ ਆ ਮੁੰਡੇ ਨੇ ਜਿਹੜਾ ਬਾਲ ਪਾਉਣ ਲਈ ਤਿਆਰ ਹੈ ਬੰਟੀ ਹੋਣੀ ਆਓ ਰਮਣੇ ਹੋਣਾ ਦਾ ਅਮਣੇ ਹੋਣਾ ਦਾ ਵੱਡਾ ਨਾ ਹੋਵੇ ਮੇਰੇ ਵੀਡੀਓ ਲਾਓ ਸਾਹਮਣੇ ਕਹਿੰਦੇ ਮਲੂਕ ਬੁੜੀਆ ਕਹਿੰਦੇ ਪੋਪਲ ਹੈ ਮੇਰੇ ਵੀਡੀਓ ਦੁਨੀਆਂ ਦੇ ਮਹਾਨ ਖਿਡਾਰੀ ਕਹਿੰਦੇ ਖੇਡ ਰਿਹਾ ਹੈ ਕਾਕਾ ਕੋਚ ਵੀ ਆਇਆ ਹੋਇਆ ਹੈ ਵੱਡਾ ਧੰਨਵਾਦ ਹੈ ਮੇਰੇ ਵੀਡੀਓ ਪਰ ਸਾਹਮਣੇ ਬੱਲੇ ਬੱਲੇ ਹੋ ਗਈ ਆਓ ਬੱਲੇ ਬੱਲੇ ਪਰ ਇੱਧਰ ਤੇ ਦੋ ਹੀ ਮਿਲਣੇ ਹੈ ਇੱਧਰ ਤੇ ਦੋ ਹੀ ਮਿਲਣੇ ਹੈ ਇੱਧਰ ਤੇ ਦੋ ਮਿਲਣੇ ਆ ਲੈ ਵੀ ਪੋਪਲਾ ਇੱਧਰ ਤੇ ਦੋ ਮਿਲਣੇ ਆ ਤੇ ਜ਼ੋਰ ਜ਼ੋਰ ਲਾਉਣਾ ਪੈਣਾ ਤੇ ਗੱਲਾਂ ਟਕਾੜਿਆ ਪਰ ਮੱਤਾ ਆ ਮੁੰਡੇ ਦੇ ਕਦੇ ਕ੍ਰਿਕਟ ਮੋਢਿਆਂ ਤੇ ਚੜ ਕੇ ਭੰਗੜਾ ਪਾ ਕੇ ਨੱਚੀਆ ਤੇ ਪੋਪਲ ਨੂੰ ਤਜਰਬਾ ਬੜਾ ਬੜੀ ਤਕਨੀਕ ਆ ਬੜੀ ਜਾਣ ਆ ਗੁੱਟਾਂ ਦੇ ਵਿੱਚ ਰਿਵਰਸ ਹੋਇਆ ਮੁੰਡੇ ਦੇ ਰੜੀ ਸ਼ੇਰੇ ਵਾਢੇ ਜਿਹੜੇ ਕਰ ਦਿੱਤੇ ਆ ਦੂਜੇ ਓਵਰ ਦੀਆਂ ਦੋ ਬਾਲਾਂ ਪਈਆਂ ਤੇ ਦੋਵੇਂ ਟਪਾਤੀਆਂ ਹਾਲੇ ਤੱਕ ਅੱਠ ਬਾਲਾਂ ਖੇਡੀਆਂ ਗਈਆਂ ਲੈ ਵੀ ਧੂਰੀ ਵਾਲਿਆਂ ਤੇ ਅੱਠਾਂ ਤੇ ਮੁੰਡਾ ਮਲੂਕਪੁਰੀਆ ਖੜਕਾ ਦੜਕਾ ਕਰੀ ਤੁਰੇ ਕਹਿ ਦੀਏ ਬਹਿ ਜਾ ਕਰਾ ਗਿਆ ਵੀ ਬਲਜਿੰਦਰ ਬਾਈ ਆਓ ਬੱਲੇ ਬੱਲੇ ਕਰਾ ਗਿਆ ਪਰ ਸਾਹਮਣੇ ਵੇਖਾਂਗੇ ਉਧਰਲੇ ਪਾਸੇ ਰਾਂਝਣੇ ਫੇਰ ਚਾਰ ਦੇ ਵਾਧਿਆ ਬਈ ਇੱਕ ਤਾੜੀ ਮਾਰ ਦੋ ਪੋਪਲ ਦੇ ਨਾਲ ਯਾਰ ਵੱਡੀ ਸਾਰੀ ਆਓ ਮੁੰਡਾ ਕਹਿੰਦੇ ਕਮਾਲ ਕਰਕੇ ਮੇਰੀ ਵੀਡੀਓ ਲਾਓ ਮੱਤੇ ਆ ਤਕੜਾ ਹੋ ਜਾ ਤਕੜਾ ਲੈ ਵੀ ਜਿੰਦਰ ਕਹਿ ਮੁੰਡੇ ਨੂੰ ਵੀ ਤਕੜਾ ਹੋ ਕੇ ਵਾਲਾਂ ਪਾਉਣੀਆਂ ਪੈਣੀਆਂ ਤਕੜਾ ਹੋਣਾ ਹੀ ਪੈਣਾ ਪਿੰਡ ਕਹਿੰਦੇ ਗਵਾਂਢ ਦੇ ਵਿੱਚ ਵੱਡੀ ਰੌਣਕ ਹੈ ਜਦੋਂ ਨੂੰ ਪਿੰਡ ਦੀ ਹੱਦ ਆਉਂਦੀ ਆ ਤੇ ਉਦੋਂ ਨੂੰ ਮੋਟਰਸਾਈਕਲ ਦਾ ਟਾਪ ਗੇਅਰ ਤੋੜਦੀ ਲੋੜ ਨਹੀਂ ਪੈਂਦੀ ਪਹਿਲਾਂ ਪਿੰਡ ਆ ਜਾਣਾ ਹੈ ਲਾਓ ਸਾਹਮਣੇ ਫਿਰ ਚਾਰ ਦੇ ਵਾਧੇ ਆ ਤੇ ਟੱਕਰ ਬਰਾਬਰ ਦੀ ਆ ਮੇਰੇ ਮਿੱਤਰੋ ਆ ਸਾਹਮਣੇ ਜ਼ੋਰ ਅੱਡੀ ਚੋਟੀ ਦਾ ਕਹਿੰਦੇ ਲੱਗਿਆ ਹੋਇਆ ਪੋਪਲਾ ਮਲੂਕਪੁਰ ਦੀ ਧਰਤੀ ਦਾ ਮੁੰਡਾ ਬਰਾੜਾਂ ਦੇ ਘਰ ਦੀ ਸੁਲਤਾਨ ਹੈ ਆਓ ਸਾਹਮਣੇ ਗੱਲਾਂ ਕਿਹੜੇ ਜਗਤਹਾਰ ਦੇ ਵਿੱਚ ਆ ਆ ਮੁੰਡੇ ਨੂੰ ਦੁਨੀਆਂ ਬੜਾ ਪਿਆਰ ਕਰਦੀ ਆ ਆ ਛੋਟਾਂ ਦੇ ਲੋਕ ਮਰੀਜ਼ ਆ ਲੋਕ ਫੈਨ ਆ ਆ ਇਹ ਮੁੰਡਾ ਬਰਾੜਾਂ ਦਾ ਤੇ ਖੜਕਾ ਦੜਕਾ ਪੂਰਾ ਕਰਦਾ ਆਓ ਖੜਕਾ ਦੜਕਾ ਕਹਿੰਦੇ ਪੂਰਾ ਕਰਦਾ ਮੇਰੇ ਵੀਡੀਓ ਰਾਂਝੜੇ ਚਾਰ ਦੇ ਜਿਹੜੇ ਵਾਧੇ ਹੋ ਗਏ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਮਲੂਕਪੁਰੀਆ ਪੋਪਲ ਦੁਨੀਆਂ ਦਾ ਮਹਾਨ ਹੈ ਬਘੇਲੇ ਵਾਲਾ ਸੁੱਖਾ ਆਇਆ ਹੋਇਆ ਹੈ ਗਿੱਦੜ ਵਾਹੇ ਦਾ ਜਸ਼ਨ ਹੈ ਆਓ ਗੱਲਾਂ ਤੇ ਹੁੰਦੀਆਂ ਹਿਰਨ ਵਾਲੇ ਦਾ ਕਦੇ ਮਨੂ ਹੈ ਪਰ ਸਾਹਮਣੇ ਬਾਲ ਪੈ ਗਈ ਬੱਲੇ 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 ਆਓ ਬੱਲੇ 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 ਆਓ ਰਾਂਝੜੇ ਛੇ ਦੇ ਜਿਹੜੇ ਵਾਧੇ ਮੇਰੀ ਵੀਡੀਓ ਓਵਰ ਸਮਾਪਤ ਆਸ਼ੂ ਜੀ ਨੰਜਾ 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 ਰਾਣਾ ਹੈ ਇੱਥੇ ਸਹੀ ਹੈ ਦੋ ਓਵਰ ਸਮਾਪਤ ਉੱਧਰ ਬੇਨਤੀ ਆ ਰਹੀ ਸੱਤ ਅੱਠ ਸਾਲ ਧੂਰੀ ਵਾਲੇ ਉਸਤਾਦ ਨੂੰ ਬੇਨਤੀਆਂ ਕਰਦੇ ਟਾਈਮ ਹੋ ਗਿਆ ਤੇ ਢਾਈ ਤਿੰਨ ਸਾਲ ਮੇਨੇ ਹੋ ਗਏ ਪੰਜ ਦਿਨ ਇੱਥੇ ਹੋ ਗਏ ਤੇ ਟੀਮਾਂ ਨੇ ਨਹੀਂ ਸੁਣੀ ਤੇ ਨਾ ਹੀ ਸੁਣਨੀ ਹੈ ਵੀਰੇ ਜਿਹੜੀਆਂ ਟੀਮਾਂ ਕੋਲ ਗਲਾਸ ਹੈ ਉਹ ਪਹੁੰਚ ਦੇ ਵਾਪਸ ਕਰ ਦਿਓ ਪੀਰਾ ਬਣਦਾ ਨਹੀਂ ਤੇ ਪ੍ਰਬੰਧਕਾਂ ਨੂੰ ਮਜਬੂਰੀ ਦੇ ਨਾਲ ਲੰਗਰ ਜਿਹੜਾ ਮਸਤਾਨਾ ਕਰਨਾ ਪੈਣਾ ਹੈ ਜਿੱਦਾਂ ਤੁਸੀਂ ਕਰਦੇ ਹੋ ਫਿਰ ਉੱਦਾਂ ਪ੍ਰਬੰਧਕਾਂ ਨੇ ਕਰਤੀ ਤੇ ਗੱਲਾਂ ਹੋਰ ਹੋਣਗੀਆਂ ਬੇਨਤੀ ਹੈ ਬਈ ਯਾਰ ਜਿਹੜੀਆਂ ਟੀਮਾਂ ਕੋਲ ਗਲਾਸ ਪਿਆ ਗਲਾਸ ਪਹੁੰਚ ਦੇ ਵਾਪਸ ਕਰ ਦਿਓ ਜੀ ਆਓ ਸਾਹਮਣੇ ਵੇਖਦੇ ਹਾਂ ਬਾਲ ਪਾਉਣ ਲਈ ਕੌਣ ਹਿਰਨਾ ਵਾਲੀ ਪਿੰਡ ਦਾ ਕਹਿੰਦੇ ਮਨੂ ਆ ਗਿਆ ਇੰਡੀਆ ਦਾ ਕਹਿੰਦੇ ਸਭ ਤੋਂ ਵੱਡਾ ਸੂਬਾ ਮੇਰੇ ਮਿੱਤਰੋ ਧਰਤੀ ਹੈ ਕਹਿੰਦੇ ਰਾਜਸਥਾਨ ਦੀ ਰਾਣੀ ਯੋਧਿਆਂ ਨੂੰ ਕਹਿੰਦੇ ਪੈਦਾ ਕੀਤਾ ਆਓ ਸਾਹਮਣੇ ਕਹਿੰਦੇ ਗੋਪਾੜੀ ਦੇ ਕਹਿੰਦੇ ਚਰਚੇ ਹੁੰਦੇ ਆ ਕਦੇ ਗੱਲਾਂ ਕਦੇ ਰਾਮ ਦੇ ਬਾਬੇ ਦੀਆਂ ਉਸੇ ਇਲਾਕੇ ਦਾ ਕਹਿੰਦੇ ਨੌਜਵਾਨ ਹੈ ਹਿਰਨਾ ਵਾਲੀ ਪਿੰਡ ਹੈ ਆਓ ਮਨੂ ਆ ਗਿਆ ਸਾਹਮਣੇ ਤੇ ਜਨਰੇਟਰ ਮੈਨੂੰ ਲੱਗਦਾ ਹਵਾ ਲੈ ਗਿਆ ਬਈ ਇਹ ਤੇ ਤੇਲ ਪਾਣੀ ਚੈੱਕ ਕਰ ਲੋ
बोलो जी हैली किन्ने स्कोर आ रही आशी स्कोर दसी करी 70 77 77 रन जेडे बन गए हां सामने मटा के बाला पा रहा मुंडा पंडता दा ते तजर्बा बहुत बड़ा रखदा कास्को दी खेड दा ओवर दी जेडी समाप्ति है खेड मैदान दे विच 4 ओवर हो गए 77 ही आना 4 ओवर 77 आ 4 ओवर भाई ग्लास इकट्ठे करके धर जो हुण असीं प्यार नाल बोलदे आ नहीं फिर प्रबंधक जिहड़े हिसाब नाल बोलदे आ ते गल्लां होर हुंदियां बेनती है जी ग्लास फड़ा दो लाओ बंटी ने बाला पाउणी है कहिंदे खेड ग्राउंड दे विच चक वक्तू पिंड है जिहड़ा पिंड कहिंदे बाजी होणा नहीं आओ रमणे होणा नहीं आओ बंटी होणा नहीं आओ प्रसिद्ध कीता मेरे वीडियो गल्लां मनप्रीत दीआं हुंदियां है रैंपा भी आया होया है साड़ी जिंदगी दा बड़ा सत्कारजग वीर है गोपे होनी भरा साढ़े पर बंटी दी बाल है इधरले पासे आओ बाल जिहड़ी वाइड हो गई कहिंदे खेड ग्राउंड दे विच काके कोच दे कहिंदे चर्चे हुंदे है मां खेड कबड्डी दा वड्डा खिडारी है मेरे वीडियो काका साड़ा वीर ओह भी विशेष तौर ते पहुंचा होया है मैं बलजिंदर बंटी दी बाल पैनी है लाओ सबड़े कहिंदे बंटी दीआं बालां पै रहीआं बंटियां नौजवान खेड दे ग्राउंड दे विच बालां चोटी चोटी दीआं पा रहे मेरे मित्रों आ सामने सिले कोहली कहिंदे सिंगल दे वाधे कर गया है अपनी टीम दे हिस्से बाल वाइड है एक वाइड आ ते दो स्कोर जिहड़े टोटल जुड़ गए है आओ कहिंदे बंटी दीआं बालां पै रहीआं कहिंदे हिम्मतपुरे दे बंटी ने कहिंदे गल्लां लिखीआं मेरे मित्रों खेड दे मैदानां दे विच अक्सर बुलारे कहिंदे चर्चे करदे है वी कीड़े खंजर चलाए कीड़े कीतियां दुआवां असीं सब जाणदे हां असीं सब सब जाणदे हां आओ बाह होए बंटी आओ मुंडा कहिंदे सिरे वी बाल पा के कहिंदे खेड ग्राउंड दे विच उधरले पासे आओ मुंडा कहिंदे फुल्लो मिठी वाला ला कोहली है मेरे वीडियो आओ पिन्ना भी कहिंदे खेडे ना ग्राउंडा दे विच पर बाल जिहड़ी वाइड हो गई हले भी सुखिया जे 100 प्लस हो गया है ते कम औखा होना नौजवाना जे 100 प्लस हो गया है ते कम औखा होना है आओ बंटी बाला पा रहे है ले भी जिंदर देख कोहली लाओ कोहली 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 मुंडा भुलरा दा ते चर्चा वड्डे वड्डे कप्पा दे हुंदा नौजवान दा पहला अंडर बड़ी तगड़ी खेडे अज कल कहिंदे ओपन दे विच कहिंदे आ मुंडे दा वड्डा बोल वाला वड्डे वड्डे मेलियां ते ते गल्लां कहदे हुंदियां ते कोट सुखी दे बिट्टू दा यार भी पुज गया बहुत वड्डा धन्नवाद आ बाल पाउण दे लई फिर इस वेले कहदे बंटी तैयार आ नौजवान ते गल्लां टिकाणे आ बाल पैरी आ कोहली फुल्लो वाला बल्ले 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 करा गए है फुल्लो मिठी पिंड है आओ रण कहंदे शेर जिहड़े वादे कर गया कहंदे खेड ग्राउंड दे विच ले वी बंटी तकड़ा होया तकड़ा रेंदियां वाला तकड़ा होके पावे आओ चक वक्तू आया पर सामने आओ बाहो नौजवाना बाहो गबरूआ रण कहंदे सिंगल दा जिहड़ा वादा हो गया कहंदे खेड ग्राउंड दे विच अज कह दिए आओ गिल खुरन दी धरती है रौनकां जिहड़ियां लगियां होईयां सवाल बजिया होया है गलां टिकाणे चक वक्तू दा मैच फुल्लो मिठी दे कन्ने खेडिया जा रहा है नवी जिंदर देख सामने मलूकपुरिया सिंगल तो दूजे भजू जरूर पर रन कहिंदे इक दा वाधा है लाओ सबड़े सिंगल दे नाल जिहड़ी संतुष्टि करनी पैणी है खेड दे मैदान दे विच चक्कां वाले कहिंदे बंटी दीआं बालां पै रहीआं आओ सबड़े वेखदे आ कोहली कहिंदे फुल्लो दी धरती दा जिहड़ा तैयार बुर तैयार है इक वड्डी हिट दी कोशिश करदा नौजवान लास्ट क्वार्टर दी खेड खेडी जा रही है आ मैच तो बाद कहिंदे गल्लां पहले सैमी दीआं चक फते दे नाल सिरसे सिटी दा कहिंदे टंबा खड़कू मेरे मित्रे किन्ने बन गए 5 ओवर 95 5 ओवर ते 95 बन गया फौजी भाई दा भी बहुत वड्डा धन्नवाद है वाकी वाकी जिहने सारिआं नूं धुप्पे छां लगन ला दी है ते फौजी आ साडा गल्लां जलंधर तक हुंदियां ते दीदार अरगे भरा सारे वड्डा मेला करवाया है
छियानवे स्कोर है भा भी फौजिया गल् टिकाणिया भी रग बैठिया पे ती आ तू वड़ के चीरा दे लिए फुला उठ तड़के गल् टिकाने खेड़ दे मैदान छियानवे स्कोर बन गया छे बाला पैनिया मुंडा चक वक्तू पिंड लाओ अमना बाला पावे कहते खेड ग्राउंड चक वक्तू पिंड मुंडे का अमना नाम है ते सामने वेखा दे मलूकपुरिया पोपल आ छे वाला ते सारा मैच है मेरे वीरो आ छे वाला ते सारा मैच है खेड ग्राउंड वेखा दे आ मुंडा कह दिए अमना चक वक्तू की धरती का बाल पाउंड लई तैयार है उडू उडू कर दी जवानी है सामने मलूकपुरिया पोपल आ बड़ी विकेट है हायो मेरिया रब्बा हायो मेरिया रब्बा हायो मेरिया रब्बा बाई का शरीर वेख लो कि वड्डा है पैरां नालों वड्ड ढिड हलदा ते ताइयो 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 कैद छड़दा ले भी गोगे कैद कहदा छड़ता नौजवाना इत हुण मैनू लगदा है हुण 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 जिहड़े छक्के बजणे ना गोगिया उह तैनू बजणे हुण जिहड़े छक्के बजणे है उह तैनू बजणे है क्योंकि मलूकपुरिए पोपल दा कज छड्डिया है हा वाह हा वाह ओए अमणिया इक ताड़ी मार लो दो वाला पाईआ है ते दोनों वाला सिर दीआं पा दित्तीआं मुंडे लाओ सबड़े मुंडा पिंड दा कहदे बल्ले बल्ले करवा रिहा खेड़ दे मैदान दे विच गल्लां कहदे हुंदीआं मेरे मित्रो समां बदलिआ ते कदे टैलीफोन दा टाइम सीगा हुण मोबाइलां दा फोन है कदे 2G चलदा सी अजकल 5G 4G दे चर्चे है वी बदल गई आ दुनिया दुनिया पहलां वर्गी नहीं हर रिश्ता हो गया कच कच तो पहले ही टुट जांदा ओ प्यार ते लोकी करदे सी जदों चिट्ठियां लिखदे सी आ नैट वाला ते नैट पैक तो पहला पहला मुक जांदा आ नैट वाला ते नैट पैक तो पहला मुक जांदा अमनेरियां बाला पैरियां चक बक्तू पिंडा कदे चक राम सिंह वाले पिंड दीआं गल्लां मेरे मित्रों कदे चक्कां वाले गोरे दे कदे चर्चे होए आ ते गल्लां होईआं पंजाबी इंडस्ट्री दे विच पर बाला पैंदी आ ते फैसले वाइड दे आ जिहने कदे गाया सीगा वी रेशमी दुपट्टे विच तिन धारियां ते पहिनणे नहीं दिंदियां कबीलदारियां आ सानूं पहिनणे नहीं दिंदियां कबीलदारियां बाल पै गई ते पोपल मलूकपुर दी धरती दा इस वेले वड्डी हिट दी कोशिश करदा चक वक्तू पिंड है गबरू का कहना धूरी वाला चिब्बे कढ़े हुए है गल जिहड़ी टिकाने लगी हुई है यारां दा यार है बड़ा मेला है अज धरती मेरे वीरो आओ गिल खुरदी है उधर अमने दी बार है फिर कम रेंजो बहर होना बल्ले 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 सामने रन जेड़े फिर चार दे वाधे अपनी टीम के हिस्से जेड़े कर दिते है खेड दे ग्राउंड दे विच लास्ट क्वार्टर की पहली पारी खेडी जा रही है ते दुनिया कहदे खुश है मेरे मित्रों ते गुरु नानक साउंड वाले का भी बहुत वड्डा धन्नवाद है हुण गल्लां टिकाणे लगियां आओ सामने आओ बाओ बा बा कोहली बा ओए कोहली फुल्लो मिठी आया कमाल कर दिती है 115 बन गए 116 दा टारगेट है पर एक गल है जेड़े बल्लेबाज हुण आउणगे ना एक ते मन्नू है कहिंदे हिरन वाली दी धरती दा जिहने एक वारी नहीं दो वारी लुधियाणा कल्ले ने तोरी है एक वारी नहीं दो वारी लुधियाणा कल्ले कल्ले ने तोरिया दे मत्थे अगे राह च सरचा ही मारदे जांदे आ वी हिरन वाली पिंड पैंदा किथेगा आओ सभणे चर्चे होणगे ओ आ गया कहिंदे जिहड़ा अपीलां वालियां करदा ते चर्चे होणगे बीटी अरगे मुंडे आ ते गल्लां करे भुल्लरां दे मुंडे दीआं वी हुंदीआं आया ते पिन्ना वी आ पर थोड़ा जख वी आ मुंडा ते टीम वड्डी आ फुल्लो मिठी दी नरोल दे वड्डे वड्डे मेलियां दे वड्डा दबदबा मुंडियां दा
ਤੇ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਕੱਲੇ ਕੱਲਾ ਪਲੇਅਰ ਤੇ ਕੱਲੀ ਕੱਲੀ ਟੀਮ ਦਾ ਬਹੁਤ ਵੱਡਾ ਧੰਨਵਾਦ ਹੈ। ਨਾਲ ਸੀਰਾ ਸਾਡਾ ਬਾਈ ਹੈ, ਨਾਲ ਕੁਲਦੀਪ ਹੈ ਤੇ ਗਰਮੀ ਬਾਹਲੀ ਮੰਨਦੇ ਆ। ਬਾਕੀ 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 ਹੈ ਭਾਈ ਲੱਖੇ ਹੋਣਾ ਦਾ ਵੱਡਾ ਧੰਨਵਾਦ। ਟਾਸ ਕਰਾ ਰਹੀ ਆਪਾਂ, ਸਰਸਾ ਆ ਗਈ ਹੈ, ਚੱਕ ਫਤਿਹ ਆਵੇ ਦੀ ਟਾਸ ਕਰੇ। ਲੈ ਵੀ ਗੂਰੀ ਬੰਦਾ ਭੇਜੀ ਆਪਾਂ ਚੱਕ ਫਤਿਹ ਸਿੰਘ ਵਾਲਾ ਤੇ ਸਰਸਾ ਸਿਟੀ। ਇੱਕ ਸੌ ਪੰਦਰਾਂ ਬਣ ਗਏ ਤੇ ਸੋਲਾਂ ਦਾ ਟਾਰਗੇਟ ਹੈ। ਲੈ ਵੀ ਮੈਨੂੰ ਕਦਮਾਂ ਦਾ ਤਾਲਮੇਲ ਥੋੜਾ ਵਧਾ ਦਿਓ, ਥੋੜਾ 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 ਤੇਜ਼ ਕਰ ਦਈਏ ਕਦਮਾਂ ਦਾ ਤਾਲਮੇਲ। ਬਘੇਲੇ ਵਾਲਾ ਕਿਹੜੇ ਸੁੱਖਾ ਵੀ ਆਇਆ ਹੋਇਆ ਹੈ ਤੇ ਚਰਚੇ ਵੱਡੇ ਆ, ਵੱਡੇ ਪਲੇਅਰ, ਵੱਡੀਆਂ ਟੀਮਾਂ ਹੈ ਤੇ ਵੱਡੇ ਮੇਲੇ ਦੇ ਵੱਡੇ ਪ੍ਰਬੰਧ ਹੈ। ਲੈ ਵੀ ਤਿੰਨ ਵੱਜ ਗਏ ਜੀ, ਓਵਰ ਦੇਖ ਲਓ ਜੀ, ਸੈਮੀ ਦੇ ਕਿੰਨੇ ਦੇਣੇ ਆ। ਲੈ ਵੀ ਸਿਰੇ ਬਾਈ ਛੇ ਆ, ਓਕੇ ਜੀ ਓਕੇ। ਚੱਕ ਫਟੇ ਸਿੰਘ ਵਾਲੇ ਦੀ ਟੀਮ ਨੂੰ ਲਾਸਟ ਕਾਲ ਆ ਜੀ, ਇਦੂ ਬਾਅਦ ਨਹੀਂ ਫਿਰ ਸਰਸੇ ਵਾਲੇ ਮੁੰਡੇ ਟਾ ਜੇਤੂ ਆ ਭਾਈ। ਲੈ ਵੀ ਜੋਤੀ ਭੇਜੀਏ ਬੰਦਾ ਆਪਾਂ ਜਲਦੀ ਗੁਰੀ ਬਾਈ, ਨਹੀਂ ਫਿਰ ਟਾਸ ਜੇਤੂ ਫਿਰ ਸਰਸੇ ਦੀ ਟੀਮ ਨੂੰ ਉਹ ਦੇ ਦਿੱਤਾ ਜਾਣਾ ਹੈ। ਬਾਕੀ ਬਾਕੀ ਉਧਰ ਭਗਤ ਵਾਲਾ ਵੀ ਫੋਟੋ ਕਰਾ ਗਿਆ ਲੱਗਦਾ, ਫੁੱਲੂ ਦੀ ਟੀਮ ਚ ਬਾਹਰੋਂ ਖੇਡਦਾ, ਚਿੱਟੀ ਸ਼ਰਟ ਪਾਈ ਹੋਈ ਹੈ। ਬਾਕੀ ਲੋਕ ਕਹਿੰਦੇ ਆ ਤੇ ਭਗਤ ਵਾਲਾ ਵੀ ਕਹਿੰਦੇ ਦੁਨੀਆਂ ਦਾ ਇੱਕ ਕਹਿੰਦੇ ਫੇਮਸ ਚਿਹਰਾ ਬਣ ਗਿਆ ਮੇਰੇ ਮਿੱਤਰੋ। ਕਾਸਪੁਰ ਕ੍ਰਿਕਟ ਨੇ ਬੜੇ ਘਰਾਂ ਦੀ ਗਰੀਬੀ ਦੂਰ ਕੀਤੀ ਹੈ ਤੇ ਬੜਿਆਂ ਨੂੰ ਪਹਿਚਾਣ ਦਿੱਤੀ ਹੈ। ਲੈ ਵੀ ਕਪਿਲ ਬਾਈ, ਕਾਸਕੋ ਦਾ ਦੇਣ ਕਦੇ ਵੀ ਦੇ ਸਕਦੇ, ਜਿੰਨਾ ਚਿਹਰਾ ਸਰੀਰ ਦੇ ਵਿੱਚ ਸਾਹ ਚੱਲਣਗੇ ਤੇ ਕੱਲਾ ਕੱਲਾ ਸਾਹ ਕਾਸਕੋ ਕ੍ਰਿਕਟ ਦਾ ਐਨ ਕਹਿੰਦੇ ਧੰਨਵਾਦ ਹੀ ਕਰਨਾ ਆਪਾਂ ਤੇ। ਇਹ ਗੱਲ ਪੱਕੀ ਹੈ, ਗੱਲ ਪੱਕੀ ਹੈ। ਬਾਲਾਂ ਦੇ ਦੀ ਆਪਾਂ, ਬਾਲਾਂ ਗਰਾਊਂਡ ਦੇ ਵਿੱਚ ਫੜਾ ਦਈਏ। ਉਹਦੇ ਚੱਕਾਂ ਦੀ ਟੀਮ ਨੇ ਟੌਂਚ ਤੇ ਹੈ ਤੇ ਬਾਲ ਕਰਨ ਦਾ ਫੈਸਲਾ ਲਿਆ ਹੈ। ਲੈ ਵੀ ਗੋਗੇ 116 ਕਰਦੇ ਹੈ, ਪਰ ਉਹ ਕਰੂ ਤੇ ਕਰੂ ਜਿਹੜਾ ਸਾਹਮਣੇ ਖੜਾ ਨਾ, ਜੇ 6 ਓਵਰ ਖੇਡ ਗਿਆ ਤੇ ਰਹਿੰਦੀਆਂ ਬਾਲਾਂ 116 ਰਨ। ਬਾਲਾਂ ਰਿਓੜੀ, ਬਾਲਾਂ ਰਿਓ ਮਹਾਰਾਜ, ਬਾਲਾਂ ਦੇ ਰਿਓੜੀ ਬਾਲਾਂ। ਲੈ ਵੀ ਫੌਜੀ ਬਾਲਾਂ ਭੇਜਦੀ ਆਪਾਂ ਜਲਦੀ। ਫੌਜੀ ਦੇ ਵਾਲੇ ਆ, ਪਰ ਜਿਹਦੀ ਦੁਨੀਆਂ ਮੰਗ ਕਰਦੇ ਹੋ ਇੱਕੋ ਹੀ ਹੈ। ਚਰਚੇ ਵੱਡੇ ਆ, ਫੌਜੀ ਵਾਲੇ ਆ, ਜਿਹਨੂੰ ਦੁਨੀਆਂ ਪਿਆਰ ਕਰਦੇ ਹੋ ਇੱਕੋ ਹੀ ਹੈ। ਆ ਵੀ ਮੈਚ ਸ਼ੁਰੂ ਕਰੀਏ ਜੀ, ਜਲਦੀ ਨਾਲ ਬਾਲਾਂ ਲੈ ਰਿਓ ਜੀ। ਉਧਰ ਕ੍ਰਿਸ਼ਨੇ ਦਾ ਵੀ ਬਹੁਤ ਵੱਡਾ ਧੰਨਵਾਦ ਹੈ। ਉਧਰ ਲਵੀ ਜਿੰਦਰ ਕਾਕੇ ਕੋਲ ਦਾ ਵੀ ਧੰਨਵਾਦ ਕਰਦੇ, ਸਾਡਾ ਭਰਾ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਹੈ ਵੱਡਾ ਇਸ ਏਰੀਏ ਦੇ ਵਿੱਚ ਆਈ ਦਾ ਤੇ ਬੜਾ ਪਿਆਰ ਮਿਲਦਾ ਮੇਰੀ ਵੀਰੋ। ਵਾਕੀ ਵਾਕੀ ਕਹਿੰਦਾ ਵੀ ਐਨ ਧੂਰੀ ਵਾਲੇ ਕਪਲ ਨੂੰ ਤੇ ਲਹਿਰੇ ਵਾਲੇ ਉਸਤਾਦ ਨੂੰ ਆਊਟਲੈਟ ਲੈ ਕੇ ਜਾਣਾ, ਪੁੱਛੋ ਚਰਚੇ ਹੋਣਗੇ ਤੇ ਗੱਲਾਂ ਲੱਗਣੀਆਂ ਟਿਕਾਣੇ। ਸੁਪਰ ਟਰਾਈ ਤੇ ਲੈ ਜੇ ਉਹਨੂੰ ਜਿੰਮ ਵਾਲਾ ਵਿਖਾ ਲੇ। ਹਾਂ ਵਾਕੀ ਵਾਕੀ ਸਹੀ ਆ ਨਾ, ਜਿਹਦੀ ਦੁਨੀਆਂ ਫੈਨ ਹੈ ਜਿੰਮ ਵਾਲੇ ਦੀ। ਚਰਚੇ ਵੱਡੇ ਹੁੰਦੇ ਆ, ਸੁਪਰ ਡਰਾਈ ਦੇ ਵਿੱਚ ਗੱਲਾਂ ਹੁੰਦੀਆਂ ਹੈ। ਲੈ ਵੀ ਧੂਰੀ ਵਾਲਾ ਇੱਥੇ ਲੈ ਕੇ ਜਾਣਾ ਤੈਨੂੰ, ਕਾਕਾ ਕੋਚ ਕਹਿੰਦਾ ਮੈਚ ਸ਼ੁਰੂ ਕਰ ਲਈਏ ਜਲਦੀ ਬਈ। ਲੈ ਵੀ ਭਗਤ ਵਾਲਾ ਜਿਹੜਾ ਕੰਮ ਆ ਨਾ ਕੋਈ ਉਹ ਸਾਂਭ ਲਈਏ ਵੀਰਿਆ, ਤੈਨੂੰ ਬਾਹਰੋਂ ਖੜਾਵਾਂਗੇ ਤਾਲੀਬਾਨ ਦੀ ਟੀਮ ਚ। ਹਾਂ ਜਦੋਂ ਵੀਰੇ ਲੱਗੇ ਨਾ ਤੈਨੂੰ ਤਾਲੀਬਾਨ ਚ ਬਾਹਰੋਂ ਖੜਾਵਾਂਗੇ। ਹੁਣ ਮੈਚ ਸ਼ੁਰੂ ਕਰਵਾ ਦੇ ਭਰਾਵਾਂ ਨੇ, ਮੈਚ ਸ਼ੁਰੂ ਕਰਾ ਦਈਏ, ਬਾਲਾਂ ਬਾਲਾਂ ਫੜਾ ਦਈਏ ਆਪਾਂ ਜੀ। ਲਓ ਪਹਿਲੇ ਓਵਰ ਦੀ ਸ਼ੁਰੂਆਤ ਗਿੱਦੜਵਾਹੇ ਦੀ ਧਰਤੀ ਦਾ ਕਹਿੰਦੇ ਜਸ਼ਨ ਆ ਮੇਰੇ ਵੀਰਿਓ। ਜਿਹੜੇ ਮੁੰਡੇ ਨੇ ਬਾਲ ਪਾਉਣੀ ਹੈ ਗਿੱਦੜਵਾਹੇ ਵਾਲਾ ਜਸ਼ਨ, ਜਿਹੜਾ ਗਿੱਦੜਵਾਹਾ ਹਰਕਿਸ਼ਨ ਕਾਲੀ ਨੇ ਆ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਕੀਤਾ। ਪੰਜਾਬ ਰਾਜ ਬਿਜਲੀ ਬੋਰਡ ਲਈ ਲੰਮਾ ਸਮਾਂ ਲੈਦਰ ਦੀ ਬਾਲ ਤੇ ਖੇਡਿਆ ਤੇ ਐਨ ਕਹਿੰਦੀ ਅੱਜ ਕੱਲ੍ਹ ਬ੍ਰੈਸਮੈਨ ਆਸਟ੍ਰੇਲੀਆ ਦੇ ਵਿੱਚ ਜਾ ਵਸਿਆ ਮੇਰੇ ਵੀਰਿਓ। ਗੱਲਾਂ ਹੁੰਦੀਆਂ ਸੋਨੂੰ ਪੰਪ ਵਰਗੇ ਦੀਆਂ, ਗੱਲਾਂ ਵਿੱਕੀ ਦੀਆਂ, ਹਰਜੀਤ ਦੇ ਚਰਚੇ ਹੁੰਦੇ ਆ ਮੇਰੇ ਵੀਰਿਓ ਤੇ ਗੱਲਾਂ ਮੇਲ ਮਿੱਤਲ ਦੀਆਂ, ਬਾਬੇ ਗੁਰਦਾਸ ਮਾਨ ਦੀਆਂ। ਕਹਿੰਦੇ
ਨਿਸ਼ਾਨੀ ਦੇ ਚਰਚੇ ਜੀ ਨੇ ਕਦੇ ਲਿਖਿਆ ਵੀ ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ ਯਾਰ ਮੇਰਾ ਤਿੱਤਲੀਆਂ ਵਰਗਾ ਯਾਰ ਮੇਰਾ ਤਿੱਤਲੀਆਂ ਵਰਗਾ ਆਓ ਜਾਨੀ ਦੇ ਚਰਚੇ ਹੈ ਗਿੱਦੜ ਵਾਹੇ ਵਾਲਾ ਆਓ ਜਸ਼ਨ ਹੈ ਤੇ ਜਿੰਦਰ ਬੋਲ ਤੇਰੇ ਹੋਣਗੇ ਲਓ ਸਭੜੇ ਜਸ਼ਨ ਆ ਕਰੇ ਰਣਪ ਤੇ ਆ ਗਿਆ ਬਾਲ ਬੋਲ ਦੇ ਲਈ ਗਿੱਦੜ ਵਾਹੇ ਦੀ ਧਰਤੀ ਦਾ ਨਵੀਂ ਨਕੋਰ ਉਮਰਾਂ ਤੇ ਮੁੰਡਾ ਕਾਸਕੋ ਦੇ ਵਿੱਚ ਤੂਫਾਨ ਬਣ ਕੇ ਉੱਠਿਆ ਹਿਰਨਾਲੀ ਦੇ ਮੰਨੂ ਨੂੰ ਕਹਿੰਦੇ ਬੱਚਾ ਬੱਚਾ ਪਿਆਰ ਕਰਦਾ ਤੇ ਗੱਲਾਂ ਹੁੰਦੀਆਂ ਵਿਸ਼ਵਾਸ ਚੌਧਰੀ ਵਰਗੇ ਮੁੰਡਿਆਂ ਦੀਆਂ ਨਿਰਦੋਸ਼ ਚੌਧਰੀ ਦੇ ਵੱਡੇ ਚਰਚੇ ਆ ਹਰਿਆਣਾ ਸਪੋਰਟਸ ਲਾਈਵ ਆਮ ਮੁੰਡੇ ਦਾ ਕਹਿੰਦੇ ਪੇਜ ਆ ਮੇਰੇ ਮਿੱਤਰੋ ਤੇ ਇੰਸਟਾਗ੍ਰਾਮ ਤੇ ਬੜੀ ਚੜ੍ਹਤਾ ਬੜੀ ਚੜ੍ਹਾਈ ਬਾਕੀ ਗੱਲਾਂ ਹੁੰਦੀਆਂ ਪਰ ਜਿੰਦਰਾ ਇੱਕ ਗੱਲ ਹੈ ਜੇ ਰਣ ਚੇਂਜ ਕਰ ਸਕਦਾ ਤੇ ਮਨੂ ਕਰ ਸਕਦਾ ਵੀ ਗੱਲ ਪੱਕੀ ਆ ਉਹ ਪਹਿਲੀ ਤੇ ਕੰਮ ਸ਼ੁਰੂ ਕਰਤਾ ਉਹਨੇ ਪਹਿਲੀ ਤੇ ਕੰਮ ਸ਼ੁਰੂ ਕਰਤਾ ਉਹਨੇ ਪਹਿਲੀ ਤੇ ਕੰਮ ਸ਼ੁਰੂ ਕਰ ਦਿੱਤਾ ਰਾਮਣ ਵਾਸ ਵਾਲਾ ਕੁਲਦੀਪ ਮਾਨ ਵੀ ਆਇਆ ਹੋਇਆ ਪਿਆਰ ਆ ਲੱਖੇ ਬਾਈ ਦੇ ਨਾਲ ਤੇ ਸਾਰੇ ਯਾਰਾਂ ਦੇ ਯਾਰ ਪਹੁੰਚੇ ਹੋਇਆ ਕੱਲੇ ਕੱਲੇ ਭਰਾ ਬਹੁਤ ਵੱਡਾ ਸਤਿਕਾਰ ਬਹੁਤ ਵੱਡਾ ਧੰਨਵਾਦ ਆ ਆਓ ਸਭੜੇ ਕਹਿੰਦੇ ਬਾਲ ਪਾਉਣ ਦੇ ਲਈ ਫਿਰ ਇਸ ਲਈ ਮੁੰਡਾ ਕਹਿੰਦੇ ਜਸ਼ਨ ਗਿੱਦੜ ਬਾਹੇ ਮੰਡੀ ਦਾ ਵਧਿਆ ਹੋਇਆ ਉਧਰਲੇ ਪਾਸੇ ਹਿਰਨਾਲੀ ਪਿੰਡ ਦਾ ਮੰਨੂ ਕਹਿੰਦੇ ਕੋਸ਼ਿਸ਼ ਕਰਦਾ ਪੜ ਲੈ ਵੀ ਹਿਰਨਾਲੀ ਵਾਲਿਆ ਇਹਦੇ ਵੈਰੀਏਸ਼ਨ ਸਮਝਣੇ ਪੈਣੇ ਆ ਫਿਰ ਜਾ ਕੇ 116 ਬਣਨੇ ਆ ਆਓ ਸਭੜੇ ਫੈਸਲੇ ਅੰਤਾਰਾਂ ਦੇ ਕਾਲੀ ਬੈਟਿੰਗ ਹੈ ਤੁਹਾਡੀ ਵਾਈਡ ਬਾਲ ਤੇ ਬਾਨਪ ਦੇ ਜਿਹੜੇ ਫੈਸਲੇ ਹੋਏ ਹੈ ਵਾਈਡ ਬਾਲ ਅਤੇ ਬਾਨਪ ਦੇ ਜਿਹੜੇ ਆਹ ਫੈਸਲੇ ਹੋ ਗਏ ਮੇਰੇ ਵੀਰੋ ਗਿੱਦੜ ਵਾਹੇ ਦਾ ਜਸ਼ਨ ਹੈ ਸਾਹਮਣੇ ਹਿਰਨਾਲੀ ਪਿੰਡ ਹੈ ਆਹ ਮਨੂ ਦੇਖੋ ਦੇਖ ਸ਼ਾਟ ਦੇਖ ਆਓ ਸ਼ਾਟ ਦੇਖ ਬਾਈ ਇੱਥੇ ਸ਼ਾਟ ਵਧੀਆ ਲੱਗੇ ਹੈ ਇੱਕ ਤਾੜੀ ਮਾਰ ਲਓ ਵੱਡੀ ਸਾਰੀ ਵੱਡੀ ਸਾਰੀ ਮਾਰ ਦੋ ਪਹਿਲਾਂ ਦੱਸਿਆ ਧੂਰੀ ਵਾਲੇ ਉਸਤਾਦ ਨੇ ਵੀ ਆਹ ਮੁੰਡੇ ਦੇ ਇੰਸਟਾਗ੍ਰਾਮ ਤੇ ਮਿਲੀਅਨ ਦੇ ਵਿੱਚ ਵਿਊ ਆਉਂਦੇ ਆ ਤੇ ਗੱਲਾਂ ਵੱਡੀਆਂ ਹੁੰਦੀਆਂ ਜਦੋਂ ਆਹ ਛੋਟਾਂ ਦੀਆਂ ਕਲਿੱਪਾਂ ਕੱਟ ਕੇ ਪਾਉਂਦਾ ਨਾ ਤੇ ਚਰਚੇ ਵੱਡੇ ਹੁੰਦੇ ਆ ਤਾਲ ਪੈਂਦੀ ਹੈ ਜਸ਼ਨ ਬਾਲ ਪਾਉਣ ਦੇ ਲਈ ਤਿਆਰ ਹੈ ਤੇ ਜਿੰਨਾ ਚਿਰ ਖੜਾ ਤੇ ਚੱਕ ਬਖਤੂ ਵਾਲਿਆਂ ਦਾ ਦਿਲ ਥਾਂ ਦੇ ਹਾਂ ਤੇ ਚਰਚੇ ਕਹਿੰਦੇ ਹੁੰਦੇ ਆ ਤਾਲ ਪੈਂਦੀ ਆ ਜਸ਼ਨੇ ਦੀ ਤੇ ਹਿਰਨਾਲੀ ਪਿੰਡ ਦਾ ਮਨੂ ਟਰਾਈ ਕਰਦਾ ਮੇਰੇ ਮਿੱਤਰੋ ਕਦੇ ਲੱਕੜਾਂ ਵਾਲੀ ਪਿੰਡ ਕਦੇ ਸੱਪਾਂ ਵਾਲੀ ਪਿੰਡ ਕਦੇ ਗੱਲਾਂ ਚੱਲੀਆਂ ਗਿੱਦੜਾਂ ਵਾਲੇ ਪਿੰਡ ਦੀਆਂ ਬੜੇ ਪ੍ਰਸਿੱਧ ਪਿੰਡ ਆ ਉਹਨਾਂ ਪਿੰਡਾਂ ਦਾ ਕਦੇ ਮਾਣ ਨੌਜਣ ਕਹਿੰਦੇ ਬੱਲੇ ਬੱਲੇ ਕਰਾ ਰਿਹਾ ਖੇਡਦੇ ਮੈਦਾਨਾਂ ਦੇ ਵਿੱਚ ਆਹ ਪੈਂਦੀ ਬਾਲ ਤੇ ਮਨੂ ਹਿਰਨਾ ਵਾਲੀ ਪਿੰਡ ਦਾ ਇੱਕ ਜ਼ੋਰਦਾਰ ਹਿੱਟ ਖੇਡਿਆ ਤੇ ਸਾਹਮਣੇ ਚਾਰ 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 ਜੁੜ ਗਏ ਆਓ ਰਾਂਝੜੇ ਚਾਰ ਦੇ ਜਿਹੜੇ ਵਾਧੇ ਹੈ ਪੋਪਲ ਆਓ ਸਮਝਾਉਂਦਾ ਹੈ ਵੀ ਜਸ਼ਨਾ ਫਿੱਟ ਹੋ ਜਾ ਫਿੱਟ ਤਕੜਾ ਹੋ ਕੇ ਬਾਲਾਂ ਪਾ ਦੇ ਪਰ ਸਾਹਮਣੇ ਹਿਰਨਾਲੀ ਦੀ ਧਰਤੀ ਦਾ ਆਓ ਮਨੂ ਮੇਰੇ ਵੀਰੋ ਆਹ ਮੁੰਡੇ ਨੇ ਇੱਕ ਵਾਰੀ ਨੀ ਦੋ ਵਾਰੀ ਕਹਿੰਦੇ ਲੁਧਿਆਣਾ ਕੱਲੇ ਨੇ ਧੋਰੀ ਹੈ ਆਓ ਬੱਲੇ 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 ਆਓ ਬੱਲੇ ਬੱਲੇ ਬਾਈ ਜੀ ਇੱਥੇ ਸ਼ਾਟ ਵਧੀਆ ਲੱਗਿਆ ਖੇਡ ਵਧੀਆ ਲੱਗੀ ਹੈ ਤਾੜੀ ਮਾਰ ਦੋ ਮਨੂ ਦੇ ਨਾਲ ਦੀ ਜੋਰ ਤਾੜੀ ਵੱਡੀ ਸਾਰੀ ਮਾਰ ਦੋ ਬਾਈ ਜੀ ਮੁੰਡੇ ਦੀ ਖੇਡ ਵਧੀਆ ਲੱਗੀ ਆ ਚੱਕਾ ਵਾਲਾ ਕੱਲਾ ਕੱਲਾ ਤਾੜੀ ਮਾਰਦਾ ਤੇ ਪਹਿਲੇ ਓਵਰ ਦੇ ਵਿੱਚ ਕਿੰਨੇ ਰਨ ਨੀ 25 ਕੰਮ ਬਰਾਬਰ ਦਿਆ ਜਿੰਨੇ ਚਾਹੀਦੇ ਆ ਓਨੇ ਬਣ ਗਏ ਆ ਤੇ ਫੇਰ ਹੀ ਚਰਚੇ ਹੋਣਗੇ ਪੋਪਲ ਆ ਗਿਆ ਮਲੂਕਪੁਰ ਗਿਆ ਸਾਹਮਣੇ ਕਦੇ ਬਘੇਲੇ ਵਾਲੀ ਆ ਸੁੱਖਾ ਬਾਵੀ ਸੁੱਖੇ ਪੋਪਲ ਨੇ 13 ਮਾਨ ਤਨ ਬੜਾ ਕੀਤਾ ਜੇ ਪੋਪਲ ਨੂੰ ਛੱਕੇ ਮਾਰੇ ਆਓ ਸਵਾਦ ਫੇਰ ਆਵੇ ਇਹਨੇ ਤੈਨੂੰ ਛੱਡਿਆ ਸੀ ਜੇ 25 ਤੇ ਛੱਡੇ ਸਵਾਦ ਫੇਰ ਆਵੇ ਆਓ ਸਵਾਦ ਫੇਰ ਆਵੇ ਜਿਵੇਂ ਸੈਣੀ ਕਹਿੰਦੇ ਹੈ
ਜੀ ਬਹੁਤਾ ਸਿਰੇ ਐਨ ਰੱਖਦੇ ਨੀ। ਇਹ ਗੱਲ ਪੱਕੀ ਹੈ ਵੀ ਹੀਰੇ ਤੋਂ ਮਿੱਟੀ ਬਣ ਜਾਗੇ ਪਰ ਹੱਥ ਨਾ ਅੱਡਾਂਗੇ। ਜੋ ਵੀ ਕਰਨਾ ਕਰ ਲੈ ਬੰਜ ਬਰਾਬਰ ਗੱਡਾਂਗੇ। ਆ ਪੰਜਾਬੀ ਭਾਜੀ ਕਦੇ ਰੱਖਦੇ ਨੀ ਹੁੰਦੇ। ਲੈ ਵੀ ਵੀਰੇ ਸਮਾਂ ਨੀ ਲਾਉਣਾ, ਸਮਾਂ ਨੀ ਲਾਉਣਾ। ਪਿਆਰ ਸਾਹਿਬ ਕੁਝ ਸੋਚ ਰਿਹਾ, ਕੁਝ ਵਿਚਾਰ ਰਿਹਾ ਤੇ ਸੋਚ ਵਿਚਾਰ ਤੋਂ ਬਾਅਦ ਮੈਚ ਆਪਾਂ ਸ਼ੁਰੂ ਕਰਵਾ ਦਈਏ ਜੀ, ਕਿਉਂਕਿ ਦੋ ਸੈਮੀ ਇੱਕ ਫਾਈਨਲ ਜਿਹੜਾ ਬਾਕੀ ਆ। ਪਾਲ ਪੈਂਦੀ ਆ ਸਾਹਮਣੇ ਬਘੇਲੇ ਵਾਲਾ। ਬੱਲੇ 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 ਉੱਥੇ ਉੱਧਰ ਉੱਧਰ ਜਿੱਥੇ ਮਰਜ਼ੀ ਰੱਖ ਇਹਨੂੰ ਬਾਹਰ ਰੱਖ, ਜਿੱਥੇ ਮਰਜ਼ੀ ਰੱਖ ਇਹਨੂੰ ਬਾਹਰ ਰੱਖ। ਆਉਂਦਾ ਨੀ ਯਾਰਾ ਆ ਸੁੱਖਾ ਬਘੇਲੇ ਵਾਲੇ ਦੀ ਧਰਤੀ ਦਾ। ਕਾਕਾ ਕੋਚ ਵੀ ਤੱਕ ਰਿਹਾ, ਰਿੰਪੇ ਹੋਣੀ ਬੈਠੇ ਹੈ, ਪਰ ਸਾਹਮਣੇ ਬਾਲ ਆ ਬੱਲੇ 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 ਜਿੰਦਰਾ ਇਹਨੇ ਮੈਨੂੰ ਲੱਗਦਾ ਮੇਰੀ ਗੱਲ ਸੁਣ ਲਈ ਹੈ ਵੀ ਧੂੜੀ ਵਾਲਾ ਪੱਚੀਆਂ ਦੀ ਛੱਡੂ ਇਹਨੂੰ, ਇਹਨੂੰ ਤਾਂ ਪੱਚੀਆਂ ਦੀ ਛੱਡੂ। ਆਓ ਸਾਹਮਣੇ ਸਾਹਮਣੇ ਮਾਨ ਤਾਨ ਬਰਾੜ ਦਾ ਪੂਰਾ ਕਰ ਦਿੱਤਾ ਨੌਜਵਾਨ ਨੇ। ਆ ਸਾਹਮਣੇ ਖੇਡਦੇ ਮੈਦਾਨ ਦੇ ਵਿੱਚ ਤੇ ਚਰਚੇ ਵੱਡਿਆ ਬਘੇਲੇ ਵਾਲਾ ਕਹਿੰਦੇ ਸੁੱਖਾ ਨੌਜਵਾਨ ਕਹਿੰਦੇ ਗੱਲਾਂ ਟਿਕਾਣੇ ਲਾ ਰਿਹਾ ਮੇਰੇ ਮਿੱਤਰੋ। ਇਹਨੇ ਵੀ ਤਿੰਨ ਮੋਟਰਸਾਈਕਲ ਜਿੱਤੇ ਆ, ਜਿਹੜਾ ਸਾਹਮਣੇ ਹੈ ਇਹਨੇ ਵੀ ਦੋ ਤਿੰਨ ਜਿੱਤੇ ਹੋਏ ਆ। ਉਹ ਪੈਂਦੀ ਬੱਲੇ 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 ਹੋ ਆ ਵੇਖਾ ਸਾਹਮਣੇ ਉਹ ਵੇਖ ਬਾਹਰ ਖਿਲਾਰ ਗਿਆ ਵੀ ਉੱਥੇ ਜਾ ਕੇ ਬਹਿ ਜਾ, ਉੱਥੇ ਜਾ ਕੇ ਬਹਿ ਜਾ ਜਿੱਥੇ ਸਾਰੀ ਟੀਮ ਚੱਕ ਵਕਤ ਦੀ ਬੈਠੀ ਹੈ। ਕਮਾਲ ਕਰ ਦਿੱਤੀ ਹੈ ਬਘੇਲੇ ਵਾਲੇ ਨੇ, ਆਪਣਾ ਕੰਮ ਕਰਤਾ, ਮੈਚ ਬਣਾ ਦਿੱਤਾ। ਲਓ ਸਾਹਮਣੇ ਲੈ ਵੀ ਬੰਟੀ ਤੇ ਹਿਰਨਾਲੀ ਵਾਲੇ ਦਾ ਸਾਥ ਦੇਣਾ ਪੈਣਾ ਜੇ ਮੈਚ ਜਿੱਤਣਾ ਤੇ ਟੱਕਰ ਕਿਹੜੇ ਬਰਾਬਰ ਦੀ ਹੈ ਵੀ ਹੁੰਦੇ ਭੱਜਦਿਆਂ ਨੂੰ ਇੱਕੋ ਜਿੰਨੇ ਬਾਣ ਮਿੱਤਰੋ। ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਉਹ ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਧੁੰਮ ਪੈ ਗਈ, ਧੁੰਮ ਪੈ ਗਈ। ਆਓ ਗਿੱਲ ਖੁਰ ਦੇ ਵੱਡੇ ਕੱਪ ਦੀ ਲਾਓ ਸਾਹਮਣੇ ਪੈ ਗਈ ਬਾਲ। ਮਲੂਕਪੁਰੀਆ ਪੋਪਲ ਹੁਣ ਚੜ ਕੇ ਬਾਲ ਪਾ ਗਿਆ ਹੈ। ਆਹ ਮਲੂਕਪੁਰੀਆ ਪੋਪਲ ਆਹ ਤਕੜੇ ਹੀ ਬਾਲ ਪਾ ਗਿਆ ਕਹਿੰਦੇ ਖੇਡ ਗਰਾਊਂਡ ਦੇ ਵਿੱਚ। ਪਰ ਬੰਟੀ ਇਹਦਾ ਸਾਥ ਦੇਣਾ ਪੈਣਾ ਹੈ ਹਿਰਨਾਲੀ ਦੇ ਮਨੂ ਦਾ, ਆਹ ਨਾਲ ਖੜਨਾ ਪੈਣਾ ਹੈ। ਬਾਲ ਸਾਹਮਣੇ ਬਾਲ ਪੋਪਲ ਦੀ, ਉਧਰ ਬੰਟੀ ਹੈ। ਆਹ ਬੱਲੇ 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 ਮੈਨੂੰ ਲਾ ਲੈ ਇੱਕ ਹੋਰ ਇੱਕ ਹੋਰ ਇੱਕ ਹੋਰ ਇੱਕ ਹੋਰ ਤੋਰਤਾ ਇੱਕ ਹੋਰ ਤੋਰਤਾ ਇੱਕ ਜਾਂਦਾ ਇੱਕ ਆਉਂਦਾ ਤੇ ਗੱਲਾਂ ਕਹਿੰਦੇ ਟਿਕਾੜੇ ਲੱਗੀਆਂ ਪਈਆਂ ਖੇਡਦੇ ਬਰਾਂ ਦੇ ਵਿੱਚ। ਕਹਿੰਦੇ ਸਵਾਦ ਵੱਡਾ ਵੱਡੇ ਮੇਲੇ ਦਾ। ਆਓ ਸਾਹਮਣੇ ਅਗਲਾ ਪਲੇਅਰ ਅਮਨ ਆ ਗਿਆ ਮੈਨੂੰ ਲੱਗਦਾ ਚੱਕ ਬਖਤੂ ਪਿੰਡ ਦਾ। ਲੈ ਵੀ ਪੋਪਲ ਨੇ ਮੇਲਾ ਬਣਾ ਦਿੱਤਾ, ਪਹਿਲਾਂ ਬੈਟਿੰਗ ਬੜੀ ਤਗੜੀ ਕੀਤੀ ਆ, ਹੁਣ ਬੋਲਿੰਗ ਦੇ ਵਿੱਚ ਕਮਾਲ ਕਰਤੀ ਹੈ ਤੇ ਚੱਕ ਬਖਤੂ ਵਾਲੇ ਮੁੰਡੇ ਸੋਚ ਰਿਹਾ ਵੀ ਹੁਣ ਗੱਲ ਬਣਾਉਣੀ ਪੈਣੀ ਹੈ। ਪਰ ਸਾਹਮਣੇ ਪੋਪਲਾ ਤੇ 5151 ਕਰੀ ਜਾਂਦਾ ਹੈ। ਹੈਟ੍ਰਿਕ ਹੋ ਗਈ ਜੀ ਮੈਨੂੰ ਲੱਗਦਾ। ਲੈ ਵੀ ਅਸੀਂ ਇੱਕ ਬਾਲ ਪੈ ਗਈ ਸੀ ਨਾ, ਹੈਟ੍ਰਿਕ ਹੋ ਗਈ। ਕਿੰਨੇ ਸਕੋਰ ਆ ਜੀ? ਸੈਂਤੀ, 116 ਕਰਨੇ ਆ। ਆਓ ਸਾਹਮਣੇ ਸਾਹਮਣੇ